ਆਇਆ ਹੈ। ਹੁਣ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿਹੜੇ ਸਾਡੇ ਸੇਵਾਦਾਰ ਹਨ ਉਹ ਆਪਣੀ ਆਪਣੀ ਡਿਊਟੀਆਂ ਦੇ ਉੱਤੇ ਪੂਰਨ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ। ਅਸੀਂ ਮੇਜ਼ਬਾਨੀ ਕਰ ਰਹੇ ਹਾਂ ਹਰਿਆਣੇ ਦੇ ਸਿੱਖਾਂ ਦੀ, ਉਹਨਾਂ ਦੀ ਮੇਜ਼ਬਾਨੀ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਾ ਰਹਿ ਜਾਵੇ। ਆਪ ਸੰਗਤਾਂ ਇਸੇ ਤਰ੍ਹਾਂ ਹੀ ਬੈਠ ਕੇ ਗੁਰੂ ਸਾਹਿਬ ਦੇ ਸਾਡੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਹਜੂਰੀ ਰਾਗੀ ਭਾਈ ਬਲਵਿੰਦਰ ਸਿੰਘ ਜੀ ਦਾ ਜਥਾ ਆਪ ਜੀ ਨੂੰ ਗੁਰੂ ਕੀਰਤਨ ਨਾਲ ਗੁਰੂ ਜਸ ਨਾਲ ਨਿਹਾਲ ਕਰੇਗਾ। ਅੱਧੇ ਘੰਟੇ ਦਾ ਸਮਾਂ ਹੈ ਜਥੇ ਕੋਲ। ਉਸ ਤੋਂ ਬਾਅਦ ਅਗਲੀ ਕਾਰਵਾਈ ਆਪ ਜੀ ਨਾਲ ਸਾਂਝੀ ਕੀਤੀ ਜਾਏਗੀ। ਗੁਰਦੁਆਰਾ ਮੰਜੀ ਸਾਹਿਬ ਤੋਂ ਹਜੂਰੀ ਰਾਗੀ ਜਥਾ ਭਾਈ ਬਲਵਿੰਦਰ ਸਿੰਘ ਜੀ ਆਪ ਜੀ ਨਾਲ ਸ਼ਬਦ ਕੀਰਤਨ ਰਾਹੀਂ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਡੰਡੋਤ ਬੰਦਨ ਅਨਿਕ ਬਾਰ ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ ਰਾਖੋ ਪ੍ਰਭੂ ਨਾਨਕ ਨਾਨਕ ਦੇ ਕਰ ਹੱਥ। ਨਾਨਕ ਦੇ ਕਰ ਹੱਥ। ਜੇ ਕੋ ਬੋਲੇ ਸੱਚ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕੂੜਾ ਜਲ ਜਾਵਈ। ਜੇ ਕੋ ਬੋਲੇ ਸੱਚ ਜੇ ਕੋ ਬੋਲੇ ਸੱਚ
ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ। ਜਿਨ੍ਹਾਂ ਅੰਦਰ ਕੂੜ ਵਰਤੈ, ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਪਾਵਈ, ਸੱਚ ਨਾ ਪਾਵਈ, ਜੇ ਕੋ ਬੋਲੇ ਸੱਚ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ। ਕੁੜਿਆਰੀ ਰਜੈ ਕੂੜ, ਕੁੜਿਆਰੀ ਰਜੈ ਕੂੜ, ਜੋ ਵਿਸਟਾ ਕਾਗ ਖਾਵਈ, ਜੋ ਵਿਸਟਾ ਕਾਗ ਖਾਵਈ, ਜਿਸ ਹਰ ਹੋਏ ਕਿਰਪਾ, ਜਿਸ ਹਰ ਹੋਏ ਕਿਰਪਾ, ਸੋ ਨਾਮ ਧਿਆਵਈ, ਸੋ ਨਾਮ ਧਿਆਵਈ, ਸੋ ਨਾਮ ਧਿਆਵਈ, ਸੋ ਨਾਮ ਧਿਆਵਈ, ਜੇ ਕੋ ਬੋਲੇ ਸੱਚ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ। ਹਰ ਗੁਰਮੁਖ ਨਾਮ ਆਰਾਧ, ਹਰ ਗੁਰਮੁਖ ਨਾਮ ਆਰਾਧ, ਹਰ ਗੁਰਮੁਖ ਨਾਮ ਆਰਾਧ, ਕੂੜ ਪਾਪ ਲਹਿ ਜਾਵਈ, ਕੂੜ ਪਾਪ ਲਹਿ ਜਾਵਈ, ਜੇ ਕੋ ਬੋਲੇ ਸੱਚ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ, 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 ਕੂੜਾ ਜਲ ਜਾਵਈ।
ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਕਾਉ ਕਪੂਰ ਨਾਚਕਈ ਦੁਰਗੰਧ ਸੁਖਾਵੇ ਕਾਉ ਕਪੂਰ ਨਾਚਕਈ ਦੁਰਗੰਧ ਸੁਖਾਵੇ ਹਾਥੀ ਨੀ ਨਵਾਲੀਐ ਸਿਰ ਛਾਲ ਉਡਾਵੇ ਹਾਥੀ ਨੀ ਨਵਾਲੀਐ ਸਿਰ ਛਾਲ ਉਡਾਵੇ ਸਭ ਸਾਕ ਮੁਹਾਵੇ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਤੁਮੇ ਅੰਮ੍ਰਿਤ ਸੰਜੀਐ ਕੋੜਤ ਨਾ ਜਾਵੇ ਤੁਮੇ ਅੰਮ੍ਰਿਤ ਸੰਜੀਐ ਕੋੜਤ ਨਾ ਜਾਵੇ ਸਿਮਲ ਰੁਖ ਸਰੇਵੀਐ ਫਲ ਹੱਥ ਨਾ ਆਵੇ ਸਿਮਲ ਰੁਖ ਸਰੇਵੀਐ ਫਲ ਹੱਥ ਨਾ ਆਵੇ ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ
ਨਿੰਦਕ ਨਾ ਵਿਹੂਣਿਆ ਸਤ ਸੰਗ ਨਾ ਪਾਵੇ। ਨਿੰਦਕ ਨਾਮ ਵਿਹੂਣਿਆ ਨਿੰਦਕ ਨਾ ਵਿਹੂਣਿਆ ਸਤ ਸੰਗ ਨਾ ਸਤ ਸੰਗ ਨਾ ਪਾਵੇ। ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ। ਅੰਨਾ ਆਗੂ ਜੇਤੀਐ ਕੁੱਤਾ ਰਾਜ ਬਹਾਲੀਐ। ਫਿਰ ਚੱਕੀ ਚੱਟੈ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਨਿੰਦਕ ਨਾ ਵਿਹੂਣਿਆ ਸਤ ਸੰਗ ਨਾ ਪਾਵੇ। ਸਤ ਸੰਗ ਨਾ ਪਾਵੇ। ਨਿੰਦਕ ਨਾਮ ਵਿਹੂਣਿਆ ਸਤ ਸੰਗ ਨਾ ਪਾਵੇ। ਨਿੰਦਕ ਨਾਮ ਵਿਹੂਣਿਆ ਸਤ ਸੰਗ ਨਾ ਪਾਵੇ। ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਸਭ ਸਾਥ ਮੁਹਾਵੇ ਸਭ ਸਾਥ ਮੁਹਾਵੇ। ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਸਭ ਸਾਥ ਮੁਹਾਵੇ। ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਸਭ ਸਾਥ ਮੁਹਾਵੇ। ਸਭ ਸਾਥ ਮੁਹਾਵੇ। ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ ਅੰਨਾ ਆਗੂ ਜੇਤੀਐ। ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਉਲਟੀ ਵਾਰ ਖੇਤ ਕੋ ਖਾਈ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ
ਰਾਜੇ ਪਾਪ ਕਮਾਵੰਦੇ ਕਮਾਵੰਦੇ ਰਾਜੇ ਪਾਪ ਕਮਾਵੰਦੇ ਉਲਟੀ ਵਾਰ ਖੇਤ ਕੋ ਖਾਈ ਉਲਟੀ ਵਾਰ ਖੇਤ ਕੋ ਖਾਈ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਕੱਲ ਆਈ ਉੱਤੇ ਮੁਹੀ ਕੱਲ ਆਈ ਉੱਤੇ ਮੁਹੀ ਖਾਜ ਹੋਇਆ ਮੁਰਦਾਰ ਗੁਸਾਈ ਖਾਜ ਹੋਇਆ ਮੁਰਦਾਰ ਗੁਸਾਈ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ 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 ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਉਲਟੀ ਵਾਰ ਖੇਤ ਕੋ ਖਾਈ ਉਲਟੀ ਵਾਰ ਖੇਤ ਕੋ ਖਾਈ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਪਰਜਾ ਅੰਤੀ ਗਿਆਨ ਬਿਨ ਪਰਜਾ ਅੰਤੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ ਕੂੜ ਕੁਸਤ ਮੁਖੋਂ ਆਲਾਈ ਚੇਲੇ ਸਾਜ ਵਜਾਏ ਦੇ ਨੱਚਨ ਗੁਰ ਬਹੁਤ ਬਿਦ ਪਾਈ ਨੱਚਨ ਗੁਰੂ ਬਹੁਤ ਬਿਦ ਪਾਈ ਨੱਚਨ ਗੁਰੂ ਬਹੁਤ ਬਿਦ ਪਾਈ ਨੱਚਨ ਗੁਰੂ ਬਹੁਤ ਬਿਦ ਪਾਈ ਰਾਜੇ ਪਾਪ ਕਮਾਵੰਦੇ ਰਾਜੇ ਪਾਪ ਕਮਾਵੰਦੇ ਉਲਟੀ ਵਾਰ ਖੇਤ ਕੋ ਖਾਈ ਉਲਟੀ ਵਾਰ
ਖਾਈ। ਰਾਜੇ ਪਾਪ ਤਮਾਮ ਦੇ, ਰਾਜੇ ਪਾਪ ਤਮਾਮ ਦੇ। ਕਾਜੀ ਹੋਏ ਰਿਸ਼ਵਤੀ, ਸੇਵਕ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਿਨਾੜੇ ਜਾਈ। ਗੁਰ ਉੱਠ ਘਰੀ ਤਿਨਾੜੇ ਜਾਈ। ਕਾਜੀ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖ ਦਾਮ ਹਿਤ, ਪਾਵੇਂ ਆਏ ਕਿਥਾਂ ਜਾਈ। ਵਰਤਿਆ ਕੂੜ ਵਰਤਿਆ ਪਾਪ, ਸਬਸ ਜਗ ਮਾਹੀ। ਵਰਤਿਆ ਪਾਪ, ਸਬਸ ਜਗ ਮਾਹੀ। ਰਾਜੇ ਪਾਪ ਤਮਾਮ ਦੇ, ਰਾਜੇ ਪਾਪ ਤਮਾਮ ਦੇ। ਉਲਟੀ ਵਾਰ ਖੇਤ ਕੋ ਖਾਈ, ਉਲਟੀ ਵਾਰ ਖੇਤ ਕੋ ਖਾਈ। ਰਾਜੇ ਪਾਪ ਤਮਾਮ ਦੇ, ਤਮਾਮ ਦੇ। ਰਾਜੇ ਪਾਪ ਤਮਾਮ ਦੇ, ਰਾਜੇ ਪਾਪ ਤਮਾਮ ਦੇ, ਤਮਾਮ ਦੇ। ਰਾਜੇ ਪਾਪ ਤਮਾਮ ਦੇ। ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਤਮਾਮ ਦੇ, ਰਾਜੇ ਪਾਪ ਤਮਾਮ ਦੇ। ਰਾਜੇ ਪਾਪ ਤਮਾਮ ਦੇ, ਰਾਜੇ ਪਾਪ ਤਮਾਮ ਦੇ। ਵਾਹਿਗੁਰੂ ਜੀ। ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕੀਰਤਨ ਕਰਦਿਆਂ, ਸੰਗਤ ਵਿੱਚ ਵਿਚਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦਸਰਿਆਂ ਪਾਸ ਹੋ ਜਾਂਦੀਆਂ ਹਨ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣ। ਸਤਿਗੁਰੂ ਜੀ ਕਿਰਪਾ ਕਰਨ। ਜਿਨ੍ਹਾਂ ਕਾਰਜਾਂ ਨੂੰ ਲੈ ਕੇ ਹਰਿਆਣੇ ਦੀ ਸਿੱਖ ਸੰਗਤ ਨੇ ਇਹ ਉਪਰਾਲੇ ਕੀਤੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ। ਸਤਿਗੁਰੂ ਜੀ ਆਪ ਸਹਾਈ ਹੋ ਕੇ ਇਹ ਕਾਰਜ ਸਫਲੇ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਘਰਾਂ ਪਰਿਵਾਰਾਂ ਅੰਦਰ ਖੁਸ਼ੀਆਂ ਦੀ ਦਾਤ ਬਖਸ਼ਿਸ਼ ਕਰਨ। ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਰਾਗੀ ਜਥਾ ਭਾਈ ਬਲਵਿੰਦਰ ਸਿੰਘ ਜੀ ਹਜੂਰੀ ਰਾਗੀ ਜਥਾ ਜੋ ਹੈ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ। ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਸਾਥੀ ਵੀਰ ਅਮਰਜੀਤ ਸਿੰਘ ਜੀ ਮੋਹੜੀ, ਵੀਰ ਬਲਜਿੰਦਰ ਸਿੰਘ ਜੀ ਚੜਿਆਲਾ ਜੋ ਭਾਰਤੀ ਕਿਸਾਨ ਯੂਨੀਅਨ ਸਰ ਛੋਟੂ ਰਾਮ ਦੇ ਪ੍ਰਧਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਵਿੱਚ
ਸੰਤ ਕਸ਼ਮੀਰਾ ਸਿੰਘ ਜੀ ਅਲੌਰਾ ਸਾਹਿਬ ਵਾਲੇ, ਉਹਨਾਂ ਵੱਲੋਂ ਇੱਥੇ ਜਥਾ ਪਹੁੰਚਿਆ ਹੈ। ਬਾਬਾ ਗੁਰਦੇਵ ਸਿੰਘ ਜੀ ਆਪਣੇ ਸਾਥੀਆਂ ਸਮੇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿੰਨੀ ਵੀ ਸੰਗਤ ਆ ਰਹੀ ਹੈ ਇੱਥੇ, ਸਭ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਤੁਸੀਂ ਪੰਡਾਲ ਦੇ ਵਿੱਚ ਗੁਰੂ ਕੀਰਤਨ ਨਾਲ, ਗੁਰੂ ਜਸ ਨਾਲ ਜੁੜੇ ਰਹੋ। ਹੁਣ 11 ਵਜੇ ਤੱਕ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਕਰਨਾਲ ਵਾਲੇ, ਉਹਨਾਂ ਦਾ ਰਾਗੀ ਜਥਾ ਜੋ ਹੈ ਉਹ ਸੰਗਤਾਂ ਨੂੰ ਗੁਰੂ ਜਸ ਨਾਲ ਜੋੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਕਿ ਜਿਹੜੀ ਸੰਗਤ ਲੰਗਰਾਂ ਦੇ ਵਿੱਚ ਪਹੁੰਚੀ ਹੈ, ਜੇ ਉਹਨਾਂ ਲੰਗਰ ਛਕ ਲਿਆ ਹੈ ਤੇ ਇਹ ਗੁਰੂ ਦੇ ਪੰਡਾਲ ਦੇ ਵਿੱਚ, ਗੁਰੂ ਦੀ ਹਾਜ਼ਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ। ਸਭਨਾ ਕੀ ਤੂੰ ਆਸ ਹੈ मेरे प्यारे, सबना की तू आस है मेरे प्यारे, मेरे प्यारे, मेरे प्यारे, मेरे प्यारे, मेरे प्यारे। सबना की आस है मेरे प्यारे, सबना की
आस है मेरे प्यारे। वाहेगुरु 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 वाहेगुरु। सबना की तू आस है मेरे प्यारे। सब तुझे ते आवे मेरे शाह, सब तुझे ते आवे मेरे शाह, सब तुझे ते आवे मेरे शाह, सब तुझे ते आवे मेरे शाह। सबना की तू आस है मेरे प्यारे। मेरे शाह मैं हर दर्शन सुख होए। मेरे शाह मैं हर दर्शन सुख होए। हमरी बेदन तू जानता शाह, अवर क्या जाने कोई, अवर क्या जाने कोई, अवर क्या जाने कोई। सबना की तू आस है मेरे प्यारे। सबना की तू आस है मेरे प्यारे। वाहिगुरु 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 वाहिगुरु। मेरे प्यारे मेरे प्यारे मेरे प्यारे मेरे प्यारे। सबना की तू आस है मेरे प्यारे। सबना की तू आस है मेरे प्यारे। साचा साहिब सच तू मेरे शाह, तेरा किया सच सब होए। साचा साहिब सच तू मेरे शाह, तेरा किया सच सब होए। झूठा किसको आखिए शाह, दूजा नहीं कोई। झूठा किसको आखिए शाह, दूजा नहीं कोई।
नहीं को सबना की तो आस है मेरे प्यारे, सबना की तो आस है मेरे प्यारे, मेरे प्यारे, मेरे प्यारे, मेरे प्यारे, मेरे प्यारे, सबना की तो आस है मेरे प्यारे, सबना की तो आस है मेरे प्यारे। सबना विच तू वरतदा शाह, सब तुझे ते आवे दिन रात। वाहे गुरु, वाहे गुरु, वाहे गुरु, वाहे गुरु, वाहे गुरु, वाहे गुरु, वाहे गुरु। सबना विच तू वरतदा शाह, सब तुझे ते आवे दिन रात। सब तुझ ही थाव मंगदे मेरे शाह, तू सबना करे इक दात। सबना विच तू वरतदा शाह, सब तुझे ते आवे दिन रात। सब तुझ ही थाव मंगदे मेरे शाह, तू सबना करे इक दात। तू सबना करे इक दात, तू सबना करे इक दात। सबना की तो आस है मेरे प्यारे, सबना की तो आस है मेरे प्यारे, मेरे प्यारे, मेरे प्यारे, मेरे प्यारे, मेरे प्यारे, सबना की तो आस है मेरे प्यारे, सबना की तो आस है मेरे प्यारे। सबको तुझ ही विच है मेरे शाह, तुझ ते बाहर कोई ना है। सबको तुझ ही विच है मेरे शाह, तुझ ते बाहर कोई ना है। सब जी तेरे तू सबसदा मेरे शाह, सब तुझ ही माहे समाहे। सब तुझ ही माहे समाहे,
सब तुझ ही बह समाए, सबना की तो आस है मेरे प्यारे, सबना की तो आस है मेरे प्यारे, मेरे प्यारे, मेरे प्यारे, मेरे प्यारे, मेरे प्यारे, सबना की तो आस है मेरे प्यारे, सबना की तो आस है मेरे प्यारे। सब तुझे ते आवे मेरे शाह, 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 जो पावे तू तू मेरे प्यारे, मेरे प्यारे, आस है मेरे प्यारे, सबना की तो आस है मेरे प्यारे, सबना की तो आस है मेरे प्यारे। हर हर अमृत नाम देहो पे आरे, देहो पे आरे, हर हर अमृत नाम देहो पे आरे, देहो पे आरे, हर हर अमृत नाम देहो पे आरे, देहो पे आरे, जिन यूनिया जिन ऊपर गुरमुख मन मानिया, तिनके काज सवारे, तिनके काज सवारे, हर हर अमृत नाम देहो पे आरे, देहो पे आरे, वाहिगुरु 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 वाहिगुरु, हर हर अमृत नाम देहो पे आरे, देहो पे आरे, हर हर अमृत नाम
देहो प्यारे, देहो प्यारे। जो जन दीन पए गुर आगे, जो जन दीन पए गुर आगे, तिनके दुख निवारे, तिनके दुख निवारे। जो जन दीन पए गुर आगे, जो जन दीन पए गुर आगे, तिनके दुख निवारे, तिनके दुख निवारे। अन दिन भगत करे गुर आगे, अन दिन भगत करे गुर आगे। गुर के शब्द सवारे जी, गुर के शब्द सवारे, गुर के शब्द सवारे, गुर के शब्द सवारे। हर हर अमृत नाम देहो प्यारे, देहो प्यारे। हर हर अमृत नाम देहो प्यारे, देहो प्यारे। जिन ऊपर गुरमुख मन मानिया, जिन ऊपर गुरमुख मन मानिया, तिनके काज सवारे, तिनके काज सवारे। हर हर अमृत नाम देहो प्यारे, देहो प्यारे। वाहिगुरु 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 वाहिगुरु, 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 वाहिगुरु वाहिगुरु। हर हर अमृत नाम देहो प्यारे, देहो प्यारे। हर हर अमृत नाम देहो प्यारे, देहो प्यारे।
ਹਿਰਦੇ ਨਾਮ ਅੰਮ੍ਰਿਤ ਰਸ ਰਸਨਾ। ਹਿਰਦੇ ਨਾਮ ਅੰਮ੍ਰਿਤ ਰਸ ਰਸਨਾ। ਰਸ ਗਾਵੇ ਰਸ ਵਿਚਾਰੇ, ਰਸ ਗਾਵੇ ਰਸ ਵਿਚਾਰੇ, ਰਸ ਗਾਵੇ ਰਸ ਵਿਚਾਰੇ, ਰਸ ਗਾਵੇ ਰਸ ਵਿਚਾਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ। ਗੁਰ ਪ੍ਰਸਾਦ ਮੋਖ ਦੁਆਰੇ, ਹੋਏ ਪਾਵੇ ਮੋਖ ਦੁਆਰੇ, ਹੋਏ ਪਾਵੇ ਮੋਖ ਦੁਆਰੇ, ਹੋਏ ਪਾਵੇ ਮੁਖ ਦੁਆਰੇ। ਹਰ ਹਰ ਅੰਮ੍ਰਿਤ ਨਾਮ ਦੇਹ ਪਿਆਰ ਮਾਨਿਆ। ਜਿਨ ਉਪਰ ਤਿਨ ਕੇ ਕਾਜ ਸਵਾਰੇ, ਤਿਨ ਕੇ ਕਾਜ ਸਵਾਰੇ। ਹਰ ਹਰ ਅੰਮ੍ਰਿਤ ਨਾਮ ਦੇਹ ਪਿਆਰੇ, ਦੇਹ ਪਿਆਰੇ। ਹਰ ਹਰ ਅੰਮ੍ਰਿਤ ਨਾਮ ਦੇਹ ਪਿਆਰੇ, ਦੇਹ ਪਿਆਰੇ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਹਰ ਹਰ ਅੰਮ੍ਰਿਤ ਨਾਮ ਦੇਹ ਪਿਆਰੇ, ਦੇਹ ਪਿਆਰੇ। ਸਤਿਗੁਰ ਪੁਰਖ ਅਚਲ ਅਚਲਾ ਮਤ, ਸਤਿਗੁਰ ਪੁਰਖ ਅਚਲ ਅਚਲਾ ਮਤ। ਜਿਸ ਦ੍ਰਿੜਤਾ ਨਾਮ ਆਧਾਰੇ, ਜਿਸ ਦ੍ਰਿੜਤਾ ਨਾਮ ਆਧਾਰੇ, ਜਿਸ ਦ੍ਰਿੜਤਾ ਨਾਮ ਆਧਾਰੇ।
ਜਿਸ ਦ੍ਰਿੜਤਾ ਨਾਮ ਆਧਾਰੇ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਪੁਰਖ ਅਚਲ ਅਚਲਾ ਮਤ। ਸਤਿਗੁਰ ਪੁਰਖ ਅਚਲ ਅਚਲਾ ਮਤ। ਜਿਸ ਦ੍ਰਿੜਤਾ ਨਾਮ ਆਧਾਰੇ। ਜਿਸ ਦ੍ਰਿੜਤਾ ਨਾਮ ਆਧਾਰੇ। ਜਿਸ ਦ੍ਰਿੜਤਾ ਨਾਮ ਆਧਾਰੇ। ਜਿਸ ਦ੍ਰਿੜਤਾ ਨਾਮ ਆਧਾਰੇ। ਤਿਸ ਆਗੇ ਜਿਉ ਤਿਉ ਆਪਣਾ। ਤਿਸ ਆਗੇ ਜਿਉ ਤਿਉ ਆਪਣਾ। ਹਉ ਸਤਿਗੁਰ ਕੈ ਬਲਿਹਾਰੇ। ਹਉ ਸਤਿਗੁਰ ਕੈ ਬਲਿਹਾਰੇ। ਹਉ ਸਤਿਗੁਰ ਕੈ ਬਲਿਹਾਰੇ। ਹਉ ਸਤਿਗੁਰ ਕੈ ਬਲਿਹਾਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ। ਦੇਹੁ ਪਿਆਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ। ਦੇਹੁ ਪਿਆਰੇ। ਜਿਨੀ ਉਪਰ ਗੁਰਮੁਖ ਮਨ ਮਾਨਿਆ। ਜਿਨੀ ਉਪਰ ਗੁਰਮੁਖ ਮਨ ਮਾਨਿਆ। ਤਿਨ ਕੇ ਕਾਜ ਸਵਾਰੇ। ਤਿਨ ਕੇ ਕਾਜ ਸਵਾਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ। ਦੇਹੁ ਪਿਆਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ। ਦੇਹੁ ਪਿਆਰੇ। ਮਨ ਮੁਖ ਪਰਮ ਦੂਜੇ ਪਾਏ ਲਾਗੇ। ਮਨ ਮੁਖ ਪਰਮ ਦੂਜੇ ਪਾਏ ਲਾਗੇ। ਅੰਤਰ ਅਗਿਆਨ ਗੁਬਾਰੇ। ਅੰਤਰ ਅਗਿਆਨ ਗੁਬਾਰੇ। ਅੰਤਰ ਅਗਿਆਨ ਗੁਬਾਰੇ। ਅੰਤਰ ਅਗਿਆਨ ਗੁਬਾਰੇ। ਸਤਿਗੁਰ ਦਾਤਾ ਨਦਰ ਨ ਆਵੇ। ਸਤਿਗੁਰ ਦਾਤਾ ਨਦਰ ਨ ਆਵੇ। ਨਾਉ
नायुरवर न पारे जी नायुरवर न पारे नायुरवर न पारे हर हर अमृत ना देह प्यारे देह प्यारे हर हर अमृत ना देह प्यारे देह प्यारे जिन ऊपर गुरमुख मन मानिया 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 इनके काज सवारे इनके काज सवारे हर हर अमृत ना देव प्यारे देव प्यारे वाहिगुरु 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 हर हर अमृत ना देह प्यारे देह प्यारे हर हर अमृत ना देह प्यारे देह प्यारे ਸਰਬੇ ਕਟ ਕਟ ਰਵਿਆ ਸਾਂਭੀ ਸਰਬੇ ਕਟ ਕਟ ਰਵਿਆ ਸਾਂਭੀ ਸਰਬ ਕਲਾ ਕਲ ਤਾਰੇ सर्व कला कल तारे सर्व कला कल तारे सर्व कला कल तारे नानक दासन दास कहत है नानक दासन दास कहत है कर कृपाल होयो बारे कर कृपाल होयो बारे कर कृपाल होयो बारे कर कृपाल होयो बारे कर कृपा कर कृपा कर कृपाल होयो बारे जी कर कृपा कर कृपा कर कृपाल होयो बारे हर हर अमृत ना देह प्यारे देह प्यारे हर हर
ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਜਿਨੀ ਉਪਰ ਗੁਰਮੁਖ ਮਨ ਮਾਨਿਆ, ਜਿਨੀ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ, ਤਿਨ ਕੇ ਕਾਜ ਸਵਾਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਵਾਹਿਗੁਰੂ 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 ਵਾਹਿਗੁਰੂ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਜਿਨੀ ਉਪਰ ਗੁਰਮੁਖ ਮਨ ਮਾਨਿਆ, ਜਿਨੀ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ, ਤਿਨ ਕੇ ਕਾਜ ਸਵਾਰੇ, ਤਿਨ ਕੇ ਕਾਜ ਸਵਾਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਦੇਹੁ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਕਰਨਾਲ ਵਾਲੇ ਹਜ਼ੂਰੀ ਰਾਗੀ ਜਥਾ, ਜੋ ਆਪ ਨੂੰ ਕੀਰਤਨ ਰਾਈ ਨਿਹਾਲ ਕਰ ਰਹੇ ਸਨ। ਅੱਜ ਦੇ ਇਸ ਇਤਿਹਾਸਿਕ ਸਿੱਖ ਸੰਮੇਲਨ ਦੇ ਵਿੱਚ ਪਹੁੰਚ ਰਹੀਆਂ ਹਰਿਆਣੇ ਦੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਵੱਡੀ ਗਿਣਤੀ ਦੇ ਵਿੱਚ ਜਥਿਆਂ ਦੇ ਵਿੱਚ ਇੱਥੇ ਪਹੁੰਚ ਰਹੇ ਹੋ।
ਸਟੇਜ ਵੱਲੋਂ, ਹਰਿਆਣਾ ਸਿੱਖ ਏਕਤਾ ਦਲ ਵੱਲੋਂ ਤੇ ਸਾਰੇ ਹੀ ਹਰਿਆਣੇ ਦੀਆਂ ਸਿੱਖ ਸੰਗਤਾਂ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜੋ ਇਹ ਸਿੱਖ ਸੰਮੇਲਨ ਹੈ, ਇਸ ਦਾ ਲਾਈਵ ਟੈਲੀਕਾਸਟ ਕਰਤਾਰ ਟੀਵੀ ਦੇ ਉੱਤੇ ਚੱਲ ਰਿਹਾ ਹੈ ਤੇ ਜਿਹੜਾ ਸਾਡਾ ਚੜ੍ਹਦੀ ਕਲਾ ਟਾਈਮ ਟੀਵੀ ਹੈ ਉਸ ਦੇ ਉੱਤੇ ਵੀ ਇਹਦੀ ਰਿਕਾਰਡਿੰਗ ਕੱਲ੍ਹ ਨੂੰ ਚੱਲੇਗੀ। ਤੇ ਸਾਡੇ ਹਰਿਆਣੇ ਦਾ ਇੱਕ ਬਹੁਤ ਹੀ ਜੋ ਲੋਕਪ੍ਰਿਯ ਚੈਨਲ ਹੈ ਸੱਤਿਆ ਖਬਰ, ਉਹਨਾਂ ਨੇ ਵੀ ਲਾਈਵ ਟੈਲੀਕਾਸਟ ਚਲਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ ਸਟੇਜ ਤੇ ਪਹੁੰਚ ਚੁੱਕੇ ਹਨ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਜੀ ਆਨੰਦਪੁਰ ਸਾਹਿਬ ਵਾਲੇ, ਉਹ ਵੀ ਪਹੁੰਚੇ ਨੇ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਸਮੂਹ ਸੰਗਤਾਂ ਵੱਲੋਂ। ਸਾਡੇ ਵਿੱਚ ਲਖਵਿੰਦਰ ਸਿੰਘ ਜੀ ਸਰਸਾ ਜੋ ਭਾਰਤੀ ਕਿਸਾਨ ਏਕਤਾ ਦੇ ਪ੍ਰਧਾਨ ਨੇ, ਵੱਡੇ ਜਥੇ ਦੇ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਥੇਦਾਰ ਅਵਤਾਰ ਸਿੰਘ ਜੀ ਚੱਕੂ, ਉਹ ਵੀ ਆਪਣੇ ਜਥੇ ਸਮੇਤ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਰਪੰਚ ਸਾਹਿਬ ਗੁਰਨਾਮ ਸਿੰਘ ਜੀ ਚੱਕੂ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਰਮਜੀਤ ਸਿੰਘ ਜੀ ਮੰਗੇਵਾਲਾ ਅਸੰਤ ਤੋਂ ਆਪਣੇ ਜਥੇ ਸਮੇਤ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਦੁਸੈਨ ਤੋਂ 2 ਬੱਸਾਂ ਦੇ ਨਾਲ ਵੱਡੇ ਕਾਫਲੇ ਦੇ ਨਾਲ ਸੰਗਤ ਪਹੁੰਚੀ ਹੈ। ਭਾਈ ਬਲਿਹਾਰ ਸਿੰਘ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਇਹ ਸਾਰੀਆਂ ਹੀ ਸਿੰਘ ਸੰਗਤਾਂ ਜਿੰਨੀਆਂ ਵੀ ਇੱਥੇ ਪਹੁੰਚ ਰਹੇ ਹੋ, ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਬਾਹਰ ਜੋ ਕੈਂਪ ਲੱਗਾ ਹੋਇਆ ਹੈ ਅਕਾਲ IAS, ਜੋ ਕਿ ਸਾਡੇ ਬੱਚੇ ਜਿਨ੍ਹਾਂ ਕੋਲ ਆਰਥਿਕ ਪੱਖੋਂ ਕਮਜ਼ੋਰੀ ਹੈ, ਉਹਨਾਂ ਦੀ ਇਹ ਮਦਦ ਕਰਦੇ ਨੇ। ਕਿਤਾਬਾਂ ਰਾਹੀਂ ਜੋ ਵੀ ਉਹਨਾਂ ਨੂੰ ਆਪਣਾ ਇਹਦੇ ਅਕੋਰਡਿੰਗ IAS ਦੀ ਪੜ੍ਹਾਈ ਕਰਨ ਵਾਸਤੇ ਚਾਹੀਦੀ ਹੈ ਸਹਾਇਤਾ, ਉਹ ਕਰ ਰਹੇ ਨੇ। ਉਹਨਾਂ ਦਾ ਬਾਹਰ ਕੈਂਪ ਵੀ ਲੱਗਾ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਇਸ ਕਰਕੇ ਤੁਸੀਂ ਜਿੰਨੇ ਵੀ ਇੱਥੇ ਸੰਗਤ ਪਹੁੰਚੀ ਹੋ, ਅਸੀਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਕਿਉਂਕਿ ਇਹ ਜਿਹੜੀ ਸਟੇਜ ਹੈ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਨਿਰੋਲ ਗੈਰ ਰਾਜਨੀਤਿਕ ਹੈ। ਹੁਣ ਅਸੀਂ ਕੁਝ ਬੁਲਾਰਿਆਂ ਨੂੰ ਬੇਨਤੀ ਕਰਾਂਗੇ ਜਿਹੜੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਮੈਂ ਸਟੇਜ ਵੱਲੋਂ ਬੇਨਤੀ ਕਰਾਂਗਾ ਕਿ ਅਸੀਂ ਸਾਰਿਆਂ ਨੂੰ, ਹਰਿਆਣੇ ਦੇ ਸਿੱਖਾਂ ਨੂੰ ਏਕੇ ਦੇ ਵਿੱਚ ਪਰੋਣ ਲੱਗੇ ਹਾਂ। ਇਸ ਕਰਕੇ ਅਸੀਂ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲਣਾ। ਮੈਂ ਬੁਲਾਰਿਆਂ ਨੂੰ ਬੇਨਤੀ ਕਰਾਂਗਾ, ਠੀਕ ਹੈ, ਸਾਡੀ ਸਰਕਾਰ ਦੇ ਨਾਲ ਲੜਾਈ ਹੋ ਸਕਦੀ ਹੈ, ਸਾਡੀ ਕਿਸੇ ਸੰਸਥਾ ਦੇ ਪ੍ਰਬੰਧਾਂ ਦੇ ਖਿਲਾਫ ਗੱਲ ਹੋ ਸਕਦੀ ਹੈ, ਪਰ ਨਿੱਜੀ ਤੌਰ ਤੇ ਅਸਾਂ ਕਿਸੇ ਦੇ ਖਿਲਾਫ ਕੋਈ ਬਚਨ ਨਹੀਂ ਬੋਲਣਾ। ਮੈਂ ਬੁਲਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਸਮੇਂ ਦੇ ਵਿੱਚ ਰਹਿ ਕੇ ਹੀ ਆਪਣੀ ਗੱਲ ਨੂੰ ਪੂਰੀਆਂ ਕਰਨਾ ਹੈ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਗੁਰਤੇਜ ਸਿੰਘ ਜੀ ਸੇਖੋਂ, ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹਿ ਚੁੱਕੇ ਨੇ ਕੁਰੂਕਸ਼ੇਤਰ ਦੇ, ਉਹ ਆਪ ਦੀ ਦੇ ਵਿੱਚ ਆਉਣਗੇ, ਆਪਣੇ ਵਿਚਾਰਾਂ ਦੇ ਰਾਹੀਂ ਸੰਗਤ ਨੂੰ ਸੰਬੋਧਨ ਕਰਨਗੇ। ਗੁਰਤੇਜ ਸਿੰਘ ਜੀ ਸੇਖੋਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਤੇ ਸਾਡੇ ਜਿਹੜੇ ਮਹਾਪੁਰਸ਼ ਆਏ ਨੇ ਉਹਨਾਂ ਨੂੰ ਤੇ ਹਰਿਆਣਾ ਸਿੱਖ ਏਕਤਾ ਦਲ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਹਰਿਆਣੇ 'ਚ ਪਹਿਲੀ ਵਾਰ ਇਹ ਉਪਰਾਲਾ ਕੀਤਾ ਕਿ ਆਪਾਂ ਸਾਰੇ ਹਰਿਆਣੇ ਦੀ ਸਿੱਖ ਸੰਗਤ ਆਪਣੇ ਸਿੱਖਾਂ ਦੇ ਮਸਲਿਆਂ ਨੂੰ ਲੈ ਕੇ ਇੱਥੇ ਇਕੱਤਰ ਹੋਏ ਹਾਂ ਤੇ ਆਪਾਂ ਵਿਚਾਰ ਵਟਾਂਦਰਾ ਕਰ ਰਹੇ ਹਾਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਧ ਸੰਗਤ ਜੀ ਕਹਿਣਾ ਚਾਹਾਂਗਾ ਕਿ 2022 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜਿਹਨੂੰ ਆਪਾਂ ਹਰਿਆਣਾ ਕਮੇਟੀ ਕਹਿੰਦੇ ਹਾਂ, ਉਹ ਬਣਾਈ ਗਈ। ਇਸ ਕਮੇਟੀ ਨੇ ਸਾਨੂੰ ਵੀ ਬੜੀ ਖੁਸ਼ੀ ਸੀ ਵੀ ਬਣੀ ਹੈ, ਪਰ ਮਰਿਆਦਾ ਦੇ ਅਨੁਸਾਰ ਕਾਰਨ ਨਹੀਂ ਕੀਤੇ ਤੇ ਇਹਨਾਂ ਨੇ ਇਹ ਆਪਸ ਹੀ ਇੱਕ ਦੂਜੇ ਨਾਲ ਮਾੜੀ ਸ਼ਬਦਾਵਲੀ ਵਰਤਦੇ ਰਹੇ। ਉਹਦੇ ਨਾਲ ਸਿੱਖ ਸੰਗਤ ਨੂੰ ਕਾਫੀ ਢਾਹ ਲੱਗੀ। ਆਪ ਸਭ ਜਾਣਦੇ ਹੀ ਹੋ, ਜਿਸ ਦਿਨ ਇਹਨਾਂ ਨੇ ਤਾਲੇ ਤੋੜ ਕੇ ਸੇਵਾ ਸੰਭਾਲੀ, ਅੱਜ ਤੱਕ ਇਹਨਾਂ ਨੇ ਇਹ ਜਨਤਕ ਨਹੀਂ ਕੀਤਾ ਕਿ ਉਸ ਦਿਨ ਖਾਤਿਆਂ ਵਿੱਚ ਕਿੰਨੇ ਪੈਸੇ ਸੀ,
ਕਿੰਨੀਆਂ ਐਫਡੀਆਂ ਸੀ, ਕਿੰਨੀਆਂ ਗੱਡੀਆਂ ਸੀ, ਕਿੰਨੀ ਜ਼ਮੀਨ ਸੀ, ਕਿੰਨਾ ਸੋਨਾ ਸੀ ਤੇ ਕਿੰਨੇ ਸੇਵਾਦਾਰ ਸੀ। ਅੱਜ ਤੱਕ ਵੀ ਕਿਸੇ ਸਿੱਖ ਸੰਗਤ ਨੂੰ ਇਸ ਚੀਜ਼ ਦਾ ਪਤਾ ਨਹੀਂ, ਨਾ ਹੀ ਕੋਈ ਸਰਕਾਰ ਨੇ ਇਹਦੀ ਕੋਈ ਐਫਡੀ ਬਣਵਾਈ, ਸਰਕਾਰ ਨੇ ਕੋਈ ਦੀ ਇਨਕੁਆਇਰੀ ਕਰਵਾਈ। ਇਹ ਜਿਹੜੀ ਕਮੇਟੀ ਬਣੀ, ਇਹ ਚੁਣੀ ਹੋਈ ਕਮੇਟੀ ਨਹੀਂ ਸੀ, ਇਹ ਸਰਕਾਰੀ ਬੰਦੇ ਸੀ, ਸਰਕਾਰ ਦੁਆਰਾ ਥੋਪੀ ਗਈ ਸੀ। ਤੇ ਇਸ ਕਮੇਟੀ ਨੇ ਮਰਿਆਦਾ ਦੇ ਅਨੁਸਾਰ ਕਾਰਜ ਨਹੀਂ ਕੀਤੇ, ਨਾ ਹੀ ਇਹਨਾਂ ਨੇ ਗੁਰੂ ਘਰ ਦੇ ਕੋਈ ਸੰਭਾਲ ਕੀਤੀ ਮਰਿਆਦਾ ਦੇ ਨਾਲ, ਨਾ ਹੀ ਸਿੱਖ ਸੰਗਤ ਦੀ। ਪਿੱਛੇ ਦਿਨੀ ਅਮੂਪੁਰ ਜ਼ਿਲ੍ਹਾ ਕਰਨਾਲ ਵਿੱਚ ਵੀ ਇਹ ਘਟਨਾ ਹੋਈ, ਸਿੱਖ ਸੰਗਤ ਦੇ ਮਕਾਨ ਢਾਹ ਢੇਰੀ ਕੀਤੇ ਗਏ। ਉੱਥੇ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਕਾਨ ਬਣਾ ਕੇ ਦੇਵਾਂਗੇ, ਜਗ੍ਹਾ ਦਵਾ ਕੇ ਦੇਵਾਂਗੇ। ਅੱਜ ਤੱਕ ਕੋਈ ਜਗ੍ਹਾ ਨਹੀਂ ਦਵਾਈ। ਅਸੀਂ ਤਾਂ ਕਿਹਾ ਸੀ ਭਾਈ ਇੱਕ ਗੱਡੀ ਘੱਟ ਖਰੀਦ ਲਿਓ ਤੇ ਜਗ੍ਹਾ ਲੈ ਕੇ ਦਿਓ ਸੰਗਤ ਨੂੰ। ਤੇ ਮੇਰੀ ਇਹ ਜਿਹੜੀ ਸਾਰੀ ਸਾਧ ਸੰਗਤ ਅੱਗੇ ਇੱਕ ਬੇਨਤੀ ਹੈ ਕਿ ਇਸ ਕਮੇਟੀ ਦਾ ਜਿਹੜਾ ਟਾਈਮ ਸੀ ਉਹ 31 ਮਈ 2024 ਨੂੰ ਸੰਪੂਰਨ ਹੋ ਗਿਆ ਸੀ। ਸਾਰੀ ਸਿੱਖ ਸੰਗਤ ਨੇ ਅਲੱਗ-ਅਲੱਗ ਮੁਜ਼ਾਹਰੇ ਕੀਤੇ ਬਈ ਸਾਡੇ ਇਲੈਕਸ਼ਨ ਕਰਵਾ ਦਿਓ, ਪਰ ਕਿਸੇ ਨੇ, ਸਰਕਾਰ ਨੇ ਕੋਈ ਇਲੈਕਸ਼ਨ ਨਹੀਂ ਕਰਵਾਇਆ, ਬਲਕਿ ਦੁਬਾਰੇ ਕਮੇਟੀਆਂ ਬਣਾ ਕੇ ਸਾਡੇ ਜ਼ਖਮਾਂ ਤੇ ਨੂਨ ਛਿੜਕਿਆ। ਸਾਡੀ ਇੱਕ ਕੁਰੂਕਸ਼ੇਤਰ ਦੇ ਵਿੱਚ 3 ਕਿੱਲੇ ਜ਼ਮੀਨ ਮਿਊਜ਼ੀਅਮ ਦੇ ਵਾਸਤੇ ਸਰਕਾਰ ਨੇ ਦਿੱਤੀ ਸੀਗੀ, ਉਹ ਜ਼ਮੀਨ ਵਾਪਸ ਲੈ ਲਈ। ਬਿਲਕੁਲ 6ਵੀਂ ਪਾਤਸ਼ਾਹੀ ਗੁਰਦੁਆਰਾ ਦੇ ਨਾਲ ਉਹ ਜ਼ਮੀਨ ਸੀਗੀ, ਉਹ ਜ਼ਮੀਨ ਵਾਸਤੇ ਵੀ ਕੋਈ ਆਵਾਜ਼ ਨਹੀਂ ਉਠਾਈ ਗਈ ਤਾਂ ਕਿ ਅਸੀਂ ਆਪਣਾ ਉੱਥੇ ਮਿਊਜ਼ੀਅਮ ਬਣਾ ਸਕਦੇ। ਤੇ ਮੇਰੀ ਆਪ ਸਭ ਨਾਲ ਬੇਨਤੀ ਹੈ ਕਿ ਹੁਣ ਆਪਾਂ ਸਭ ਨੇ ਇਕੱਠੇ ਹੋ ਕੇ ਇਹ ਜ਼ੋਰ ਮਾਰਨਾ ਹੈ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਹੀ ਸਾਡੀ ਸੇਵਾ ਗੁਰੂ ਘਰ ਦੀ ਕਰਨ। ਛੇਤੀ ਤੋਂ ਛੇਤੀ ਗੁਰੂ ਘਰਾਂ ਦੇ ਇਲੈਕਸ਼ਨ ਹੋਣ ਤੇ ਆਪਾਂ ਚੁਣੇ ਹੋਏ ਬੰਦੇ ਗੁਰੂ ਘਰਾਂ ਦੀ ਸੇਵਾ ਮਰਿਆਦਾ ਨਾਲ ਕਰਨ ਤੇ ਸਿੱਖ ਸੰਗਤ ਨੂੰ ਦੀ ਵੀ ਜੋ ਵੀ ਕਿਤੇ ਭੀੜ ਪੈਂਦੀ ਹੈ ਉਹਨੂੰ ਸੰਭਾਲ ਕਰਨ। ਮੈਂ ਦੁਬਾਰਾ ਫਿਰ ਆਪ ਸਭ ਦਾ, ਆਪਣੇ ਸਿੱਖ ਜਿਹੜੇ ਸਾਡੇ ਮਹਾਂਪੁਰਸ਼ ਆਏ ਨੇ ਉਹਨਾਂ ਦਾ, ਤੇ ਹਰਿਆਣਾ ਸਿੱਖ ਏਕਤਾ ਦਲ ਦੇ ਜਿੰਨੇ ਵੀ ਸਾਡੇ ਹੈਗੇ ਨੇ ਪ੍ਰਬੰਧਕ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਹਰਿਆਣੇ 'ਚ ਪਿੰਡ ਪਿੰਡ ਘਰ ਘਰ ਜਾ ਕੇ ਹੋਕਾ ਦਿੱਤਾ ਤੇ ਉਹਦੇ ਸਦਕਾ ਆਪਾਂ ਇੰਨੀ ਬੜੀ ਸੰਖਿਆ 'ਚ ਆਏ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੇਖੋ ਸਾਹਿਬ। ਆਪ ਜੀ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਸਹਿਜ ਪਾਠ ਸੇਵਾ ਸੰਸਥਾ ਵੱਲੋਂ ਵੀ ਬਾਹਰ ਕੈਂਪ ਲੱਗਾ ਹੋਇਆ ਹੈ। ਉਹਨਾਂ ਤੋਂ ਪੋਥੀਆਂ ਦੀ ਜਿਹੜੀ ਸੇਵਾ ਉਹ ਕਰ ਰਹੇ ਨੇ ਤੇ ਤੁਸੀਂ ਫਾਰਮ ਭਰ ਕੇ ਉਹ ਸੇਵਾ ਦਾ ਲਾਭ ਲੈ ਸਕਦੇ ਹੋ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਵਿੱਚ ਇਸਮਾਲਾਬਾਦ ਇਲਾਕੇ ਤੋਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੰਗਤ ਪਹੁੰਚੀ ਹੈ। ਸਮੂਹ ਇਸਮਾਲਾਬਾਦ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਨਿਰਭਉ ਨਿਰਵੈਰ ਸੇਵਾ ਸੁਸਾਇਟੀ ਜਿਹੜੀ ਹੈ ਸਾਡੀ ਕੁਰੂਕਸ਼ੇਤਰ ਤੋਂ, ਉਹ ਭਰਾਵਾਂ ਨੇ ਇਸ ਸਾਡੇ ਜੋ ਹਰਿਆਣਾ ਦੇ ਸਿੱਖਾਂ ਦਾ ਸੰਮੇਲਨ ਹੋ ਰਿਹਾ ਹੈ, ਪਹਿਲੇ ਦਿਨ ਤੋਂ ਬਹੁਤ ਵੱਡੀ ਸੇਵਾ ਕਰ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਰੀ ਸੰਸਥਾ ਇੱਥੇ ਸਾਡੇ ਨਾਲ ਸੇਵਾ ਦੇ ਵਿੱਚ ਵੀ ਸਹਿਯੋਗ ਕਰ ਰਹੀ ਹੈ। ਮੈਂ ਬੇਨਤੀ ਕਰਾਂਗਾ ਹੁਣ ਸਰਦਾਰ ਗੱਜਣ ਸਿੰਘ ਜੀ ਜੋ ਕੰਬੋਜ ਸਭਾ ਤੋਂ ਨੇ, ਉਹ ਆਉਣ ਤੇ ਆਪਣੇ ਵਿਚਾਰ ਜਿਹੜੇ ਆ ਸੰਗਤ ਦੇ ਨਾਲ ਸਾਂਝੇ ਕਰਨਗੇ। ਸਰਦਾਰ ਗੱਜਣ ਸਿੰਘ ਜੀ ਕੰਬੋਜ ਸਭਾ ਤੋਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਪੂਰਾ ਸੰਤ ਸਮਾਜ, ਸਾਹਮਣੇ ਬੈਠੇ ਹੋਏ ਗੁਰੂ ਦੀ ਪਿਆਰੀ ਫੌਜ, ਮੇਰੀਆਂ ਮਾਤਾ ਭੈਣਾਂ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਮੁੱਚੀ ਕੌਮ ਵੱਲੋਂ ਆਪ ਜੀ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿਣਾ, ਧੰਨਵਾਦ ਕਰਨਾ। ਇਹ ਜੋ ਉਪਰਾਲਾ ਹਰਿਆਣਾ ਦੀ ਸਿੱਖ ਸੰਗਤ ਨੇ, ਸਾਡੇ ਨੌਜਵਾਨ ਵੀਰਾਂ ਨੇ ਸਿੱਖ ਸੰਗਤ ਨੂੰ ਇੱਕ ਮੰਚ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਲਿਆਉਣ ਦਾ ਉਪਰਾਲਾ ਕੀਤਾ ਹੈ। ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਵੀਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸੰਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗਏ ਔਰ ਨਿਸ਼ਾਨ ਦੇ ਰੂਪ ਦੇ ਵਿੱਚ ਸਾਨੂੰ ਨਿਸ਼ਾਨ ਸਾਹਿਬ ਦੇ ਗਏ, ਤਾਂ ਕਿ ਅਸੀਂ ਉਸ ਨਿਸ਼ਾਨ ਸਾਹਿਬ ਦੇ ਹੇਠਾਂ ਔਰ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣੇ ਜੋ ਸਮਾਜਿਕ ਮੁੱਦੇ ਆ ਉਹਨਾਂ ਨੂੰ ਹੱਲ ਕਰ ਸਕੀਏ। ਮੈਂ ਛੋਟੀਆਂ ਦੋ ਬੇਨਤੀਆਂ ਕਰਕੇ ਖਿਮਾ ਦਾ ਜਾਚਕ ਹੋਵਾਂਗਾ। ਮੇਰਾ ਆਪਣਾ ਸੁਝਾਅ
ਇੰਨਾ ਵੱਡਾ ਮੈਂ ਨਹੀਂ ਕਿ ਮੈਂ ਸੁਝਾਅ ਦੇ ਸਕਾਂ, ਪਰ ਸੰਗਤ ਦਾ ਹੁਕਮ ਹੋਇਆ ਹੈ ਕਿ ਆਪਣੇ ਵਿਚਾਰ ਰੱਖਾਂ, ਤਾਂ ਮੈਂ ਇਹ ਚਾਹੁੰਦਾ ਕਿ ਸਾਡੀ ਪੂਰੀ ਕੌਮ ਨੂੰ, ਸੰਗਤ ਨੂੰ ਇਕੱਠੇ ਹੋ ਕੇ ਸਾਡੇ ਜਿਹੜੇ ਮਸਲੇ ਨੇ, ਸਾਡੇ ਵਿਖਰੇਵੇਂ ਨੇ, ਜੋ ਸਾਡੇ ਵਿੱਚ ਪਾੜ ਪਾਏ ਗਏ, ਉਹਨਾਂ ਪਾੜਾਂ ਨੂੰ ਦੂਰ ਕਰਨ ਦਾ ਯਤਨ ਕਰਨਾ ਚਾਹੀਦਾ ਹੈ। ਔਰ ਉਸ ਯਤਨ ਦੇ ਵਿੱਚ ਮੈਂ ਇਹ ਸਮਝਣਾ ਕਿ ਅੱਜ ਉਹ ਬੀਜ ਦਿੱਤਾ ਗਿਆ ਹੈ ਕਿ ਅਸੀਂ ਇੱਕ ਨਿਸ਼ਾਨ, ਇੱਕ ਸੰਵਿਧਾਨ ਦੇ ਨਾਲ ਖੜੇ ਹੋ ਜਾਈਏ। ਅੱਜ ਕੱਲ੍ਹ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਦੇਖਦੇ ਹਾਂ ਕਿ VIP ਕਲਚਰ ਬਹੁਤ ਹੋ ਗਿਆ। ਜੋ ਸਰਕਾਰੀ ਤੰਤਰ, ਸਰਕਾਰੀ ਨੁਮਾਇੰਦੇ ਗੁਰੂ ਘਰਾਂ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ, ਔਰ ਉਸ ਤੋਂ ਪਹਿਲਾਂ ਜੋ ਗੁਰੂ ਘਰਾਂ ਦੇ ਵਿੱਚ ਡਿਟੈਕਟਰ ਲਾ ਕੇ, ਹੋਰ ਲਗਾ ਕੇ ਜੋ ਚੈਕਿੰਗ ਕੀਤੀ ਜਾਂਦੀ ਹੈ, ਸਿੱਖ ਸੰਗਤ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਜਿਸ ਗੁਰੂ ਕੋਲੋਂ, ਜਿਸ ਪਿਓ ਕੋਲੋਂ ਅਸੀਂ ਮੰਗਣ ਜਾਂਦੇ ਹਾਂ, ਅਗਰ ਉਸੇ ਤੇ ਸਾਨੂੰ ਯਕੀਨ ਨਹੀਂ ਤਾਂ ਉਸ ਗੁਰੂ ਘਰ ਜਾਣ ਦਾ, ਮੰਦਿਰ 'ਚ, ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ। ਅਗਰ ਐਸੇ VIP ਲੋਕ ਗੁਰੂ ਮਰਿਆਦਾ ਦਾ ਘਾਣ ਕਰਦੇ ਨੇ ਤੇ ਸਾਨੂੰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਨੀ ਚਾਹੀਦੀ ਹੈ, ਭਾਈ ਜੇ ਤੁਹਾਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ, ਤੁਹਾਨੂੰ ਉਸ ਗੁਰੂ ਤੋਂ ਜਿੱਤੋਂ ਪੂਰੀ ਕਾਇਨਾਤ ਦਾਤਾਂ ਮੰਗਦੀ ਉੱਤੇ ਭਰੋਸਾ ਨਹੀਂ, ਤੇ ਫਿਰ ਉੱਥੇ ਮੱਥਾ ਟੇਕਣ ਦਾ ਵੀ ਕੋਈ ਫਾਇਦਾ ਨਹੀਂ, ਕੋਈ ਆਉਣ ਦੀ ਜ਼ਰੂਰਤ ਨਹੀਂ। ਦੂਸਰਾ, ਅੱਜ ਜੋ ਸਾਡਾ ਹਾਲਾਤ ਚੱਲ ਰਹੇ ਨੇ, ਸਰਕਾਰਾਂ ਦੀ ਗੱਲ ਨਹੀਂ ਕਰਦੇ, ਸਾਨੂੰ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਹੈ। ਗੁਰੂ ਘਰਾਂ ਦਾ ਪ੍ਰਬੰਧ ਹੈ, ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਦੀ ਗੱਲ ਕਰੀਏ, 4 ਚੁਫੇਰੇ ਜਿੱਥੇ ਸੁਣੀਏ ਇੱਥੇ ਬੇਅਦਬੀ ਹੋ ਗਈ, ਉੱਥੇ ਬੇਅਦਬੀ ਹੋ ਗਈ। ਸੋ ਪਿਆਰੀ ਸਿੱਖ ਸੰਗਤ ਜੀ, ਸਾਨੂੰ ਆਪਣੀ ਕਮਰ ਟਾਈਟ ਕਰਨ ਦੀ ਜ਼ਰੂਰਤ ਹੈ। ਦੁਬਾਰਾ ਫਿਰ ਉਹਨਾਂ ਸਿਧਾਂਤਾਂ ਤੇ ਜੋ ਸਾਡੇ ਮਹਾਂਪੁਰਖਾਂ ਨੇ ਸਾਨੂੰ ਸਿਖਾਏ ਸਨ, ਉਹਨਾਂ ਤੇ ਚੱਲਣ ਦੀ ਜ਼ਰੂਰਤ ਹੈ। ਔਰ ਸਰਕਾਰਾਂ ਅੱਗੇ ਵੀ ਅਪੀਲ ਹੈ ਕਿ ਜੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਦਾ ਹੈ, ਐਸਾ ਕਾਨੂੰਨ ਆਪ ਲੈ ਕੇ ਆਓ। ਇਹ ਪੂਰੀ ਸਿੱਖ ਸੰਗਤ ਦੀ ਆਵਾਜ਼ ਹੈ ਕਿ ਟਿਲ ਡੈਥ ਤੱਕ ਉਸ ਬੰਦੇ ਦੀ ਬੇਲ ਨਾ ਹੋਵੇ। ਜੋ ਆਪਣੇ ਗੁਰੂ ਦਾ ਨਹੀਂ, ਉਹ ਕਿਸੇ ਦਾ ਨਹੀਂ। ਸੋ ਪਿਆਰੀ ਸਾਧ ਸੰਗਤ ਜੀ, ਆਪ ਸਭ ਇੱਥੇ ਪਹੁੰਚੇ ਹੋ, ਪੂਰੇ ਹਰਿਆਣੇ ਦੀ ਸਿੱਖ ਸੰਗਤ ਇੱਥੇ ਪਹੁੰਚ ਰਹੀ ਹੈ। ਜੋ ਵੀਰ ਪਿੱਛੇ ਨੇ ਰਸਤਿਆਂ 'ਚ, ਉਹਨਾਂ ਨੂੰ ਵੀ ਅਸੀਂ ਸਲਾਮ ਔਰ ਸਿਜਦਾ ਕਰਦੇ ਹਾਂ, ਸਿਰ ਝੁਕਾ ਕੇ ਜੀ ਆਇਆਂ ਕਹਿੰਦੇ ਹਾਂ ਕਿ ਤੁਸੀਂ ਇਸ ਦਰਦ ਨੂੰ ਸਮਝਿਆ ਕਿ ਸਾਡੀ ਸਿੱਖ ਸੰਗਤ ਦੀਆਂ ਜੋ ਤਕਲੀਫਾਂ ਨੇ, ਰਾਜਨੀਤਿਕ, ਸਮਾਜਿਕ ਤੌਰ ਤੇ ਜੋ ਅਸੀਂ ਪਿਛੜ ਚੁੱਕੇ ਹਾਂ, ਅੱਜ ਉਸ ਦਰਦ ਨੂੰ ਸਮਝਦੇ ਹੋਏ ਅਸੀਂ ਸਾਰੇ ਇੱਕ ਨਿਸ਼ਾਨ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਦੇ ਨਾਲ ਨਾਲ ਇੱਕ ਛੋਟੀ ਜਿਹੀ ਹੋਰ ਮੇਰੀ ਬੇਨਤੀ ਹੈ ਕਿ ਜੋ ਵੀ ਸਾਡੇ ਵਾਲੰਟੀਅਰ ਵੀਰ ਜੋ ਸੇਵਾ ਨਿਭਾ ਰਹੇ ਨੇ, ਮੇਰੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਵੀ ਸੰਗਤ ਦੂਰ ਦਰੇਡੇ ਤੋਂ ਨੇੜੇ ਤੋਂ ਆਵੇ, ਆਪ ਜੀ ਦੇ ਵਿੱਚ ਇੰਨੀ ਨਿਮਰਤਾ ਹੋਏ ਕਿ ਸਾਹਮਣੇ ਵਾਲਾ ਆਪ ਦੇ ਉੱਤੇ ਕਾਇਲ ਹੋ ਜਾਏ। ਜੋ ਸਾਡੀ ਸਿੱਖ ਸੰਗਤ ਦੇ, ਸਿੱਖਾਂ ਦੇ ਸਿਧਾਂਤ ਤੋਂ ਰਸੂਲ ਸਨ, ਨਿਮਰਤਾ, ਉਹ ਸਭ ਤੋਂ ਪਹਿਲਾਂ ਸਾਨੂੰ ਗ੍ਰਹਿਣ ਕਰਨੀ ਪਏਗੀ। ਮੇਰੀ ਵਾਲੰਟੀਅਰ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਸਾਰੇ ਵੀਰ ਇਤਨੀ ਨਿਮਰਤਾ ਦੇ ਨਾਲ ਇਸ ਕਾਰਿਆਕਰਮ ਦਾ ਸਫਲ ਨਿਬੇੜਾ ਕਰਨ, ਤਾਂ ਕਿ ਜੋ ਵੀ ਸੰਗਤ ਇੱਥੋਂ ਦਰਸ਼ਨ ਕਰਕੇ ਸੁਝਾਅ ਲੈ ਕੇ ਮਿਲ ਕੇ ਜਾਵੇ, ਉਹ ਪਿੰਡ ਤੱਕ ਜਾਂਦੇ ਹੋਏ ਇਸੇ ਗੱਲ ਦਾ ਪ੍ਰਚਾਰ ਕਰਦੇ ਜਾਣ। ਔਰ ਜੋ ਵੀ ਸੰਗਤ ਇੱਥੇ ਪਹੁੰਚੀ ਹੈ ਔਰ ਲਾਈਵ ਰਾਹੀਂ ਦੇਖ ਰਹੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਭਰਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਗਾਓ। ਅੱਜ ਜ਼ਰੂਰਤ ਹੈ ਸਾਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦਾ ਸਮਾਂ ਵੀ ਹੈ। ਸਿੱਖ ਸੰਗਤ ਨੂੰ ਇਹ ਵੀ ਅਪੀਲ ਹੈ ਕਿ ਆਪਣੇ ਬੱਚਿਆਂ ਦੀਆਂ ਜੋ ਵੋਟਾਂ ਨੇ, ਹੁਣ SGPC ਦਾ ਚੁਣਾਵ ਆਉਣਾ ਹੈ, ਉਸ ਵਾਸਤੇ ਸੰਗਤ ਨੂੰ ਪ੍ਰੇਰਿਆ ਜਾਵੇ। ਸਭ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਵੋਟਾਂ ਬਣਾਉਣ ਦਾ ਵੀ ਕੰਮ ਕਰੋ। ਇਹਨਾਂ ਬੇਨਤੀਆਂ ਦੇ ਨਾਲ ਮੈਂ ਸਾਰੀ ਸਮੁੱਚੀ ਟੀਮ ਦਾ, ਸੰਤ ਸਮਾਜ ਦਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਡੇ ਦਿਮਾਗ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ ਇਹ ਸੋਝੀ ਪਾਈ ਕਿ ਅੱਜ ਜ਼ਰੂਰਤ ਹੈ ਫਿਰ ਇਕੱਠੇ ਹੋ ਕੇ ਅਸੀਂ ਇੱਕ ਜਗ੍ਹਾ ਤੇ ਬੈਠ ਕੇ ਆਪਣੇ ਫੈਸਲੇ ਕਰ ਸਕੀਏ, ਆਪਣੇ ਮਸਲਿਆਂ ਨੂੰ ਨਿਬੇੜ ਸਕੀਏ। ਸਾਰੇ ਅਸੀਂ ਭੈਣ ਭਰਾ ਇਕੱਠੇ ਹੋ ਕੇ ਹਮਲਾ ਮਾਰੀਏ ਤਾਂ ਕੋਈ ਐਸੀ ਚੀਜ਼ ਨਹੀਂ। ਤੁਸੀਂ ਉਹ ਕੌਮ ਦੇ ਵਾਰਸ ਹੋ ਜੋ ਦੂਜਿਆਂ ਦੇ ਵੀ ਹੱਕ ਲੈ ਕੇ ਦੇਣਾ ਜਾਣਦੇ ਹੋ। ਆਪਣੇ ਹੱਕਾਂ ਵਾਸਤੇ ਤੇ ਤੁਹਾਡੇ ਕੋਲੋਂ ਕੋਈ ਵੱਡੀ ਗੱਲ ਹੀ ਨਹੀਂ ਹੈ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਸਾਰੇ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ ਸਟੇਜ ਤੇ
ਸੁਭਾਏਮਾਨ ਨੇ, ਉਹ ਵੱਡੇ ਕਾਫਲੇ ਦੇ ਵਿੱਚ ਇੱਥੇ ਪਹੁੰਚੇ ਨੇ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕਿ ਬਾਬਾ ਜੀ ਦਾ ਇੰਨੇ ਵੱਡੇ ਜਥੇ ਨਾਲ ਆਏ ਨੇ, ਸੇਵਾ ਵੀ ਕਰ ਰਹੇ ਨੇ। ਬਾਬਾ ਦਿਲਬਾਗ ਸਿੰਘ ਜੀ ਵੀ ਬੈਠੇ ਨੇ, ਸ਼ੇਖਪੁਰਾ ਵਾਲੇ ਸੰਗਤ ਦੇ ਨਾਲ ਉਹ ਵੀ ਪਹੁੰਚੇ ਨੇ ਵੱਡੀ ਗਿਣਤੀ 'ਚ। ਇੱਕ ਜਕਾਰੇ ਦੇ ਨਾਲ ਬਾਬਾ ਜੀ ਦਾ ਅਸੀਂ ਧੰਨਵਾਦ ਕਰੀਏ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਪਿੰਡ ਨਲਵੀ ਸ਼ਾਹਬਾਦ ਤੋਂ ਸੰਗਤ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸ਼ਾਹਬਾਦ ਸ਼ਹਿਰ ਤੋਂ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਟੋਹਾਣਾ ਫਤਿਆਬਾਦ ਤੋਂ ਅਸੀਂ ਬੇਨਤੀ ਕਰਕੇ ਆਏ ਸਾਂ, ਅੱਜ ਵੱਡੀ ਗਿਣਤੀ ਦੇ ਵਿੱਚ ਇੱਥੋਂ ਬੱਸਾਂ ਦੇ ਵਿੱਚ ਸੰਗਤ ਪਹੁੰਚੀ ਹੈ। ਟੋਹਾਣਾ ਤੇ ਫਤਿਆਬਾਦ ਦੀ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਅਸੀਂ ਸਾਰੇ ਹੀ ਆਪੋ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਇੱਥੇ ਪਹੁੰਚ ਰਹੇ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਆਪਣੀਆਂ ਮਾਵਾਂ ਭੈਣਾਂ ਦਾ, ਬੀਬੀਆਂ ਦਾ ਕਰਨਾ ਵਾ, ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ। ਇਹ ਇੱਕ ਬੜੀ ਚੰਗੀ ਸ਼ੁਰੂਆਤ ਹੈ ਕਿ ਅਸੀਂ ਅੱਜ ਸਾਰੇ ਮਾਈ ਭਾਈ ਇੱਥੋਂ ਇੱਕ ਚੰਗਾ ਸੁਨੇਹਾ ਲੈ ਕੇ ਜਾਵਾਂਗੇ। ਏਕੇ ਦਾ ਜਿਹੜਾ ਸਾਨੂੰ ਅੱਜ ਇੱਥੇ ਸਬੂਤ ਦੇਣਾ ਚਾਹੀਦਾ ਹੈ, ਅਸੀਂ ਉਹਦੇ ਉੱਤੇ ਅੱਜ ਪੂਰੇ ਖਰੇ ਉਤਰਾਂਗੇ। ਇਹ ਸਟੇਜ ਵੱਲੋਂ, ਹਰਿਆਣਾ ਸਿੱਖ ਏਕਤਾ ਦਲ ਵੱਲੋਂ ਪੂਰਨ ਤੌਰ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਵੀਰ ਲਖਵਿੰਦਰ ਸਿੰਘ ਜੀ ਸਰਸਾ, ਜੋ ਭਾਰਤੀ ਕਿਸਾਨ ਏਕਤਾ ਦੇ ਪ੍ਰਧਾਨ ਨੇ, ਉਹ ਵੀ ਆਪਣੇ ਸ਼ਬਦ ਜਿਹੜੇ ਹੈ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਲੋਕ ਪਰਲੋਕ ਦੇ ਰਾਖੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦਸ਼ਮ ਪਿਤਾ ਦੀ ਬਖਸ਼ੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹਰਿਆਣਾ ਸਿੱਖ ਸੰਮੇਲਨ ਕਰਨਾਲ ਦੇ ਵਿੱਚ ਹੋਣ ਜਾ ਰਿਹਾ ਹੈ, ਇਸ ਗੁਰੂ ਸਾਹਿਬ ਦੀ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ ਜੋ ਹਰਿਆਣਾ ਸਿੱਖ ਸੰਮੇਲਨ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਹਰਿਆਣਾ ਸਿੱਖ ਏਕਤਾ ਦਲ ਦੇ ਉਪਰਾਲੇ ਨਾਲ, ਇਸ ਵਾਹਿਗੁਰੂ ਦੀ ਓਟ ਆਸਰੇ ਨਾਲ, ਇਸ ਦੇ ਆਸ਼ੀਰਵਾਦ ਦੇ ਨਾਲ ਹੋਣ ਜਾ ਰਿਹਾ ਹੈ। ਇਹ ਸੰਮੇਲਨ ਪਹਿਲਾਂ ਜਿਵੇਂ ਵੀਰ ਜੀ ਬੋਲ ਰਹੇ ਸੀ ਵੀ ਸਾਨੂੰ ਇੱਕ ਹੋਣਾ ਚਾਹੀਦਾ, ਇੱਕ ਸੂਤਰ 'ਚ ਹੋਣਾ ਚਾਹੀਦਾ ਹੈ। ਸੰਗਤ ਇੱਕ ਹੈ, ਸੰਗਤ ਦਾ ਹਮੇਸ਼ਾ ਸੰਗਤ ਏਕਤਾ ਦੇ ਵਿੱਚ ਹੈ, ਸੰਗਤ ਇੱਕ ਹੈ। ਲੇਕਿਨ ਜਿਹੜੇ ਸਾਥੀ ਪਹਿਲੋਂ ਵੀ ਝੱਬਰ ਸਾਹਿਬ ਨੇ ਕਿਹਾ, ਕਿਸੇ ਬਾਰੇ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ, ਕਿਸੇ ਵੀ ਵਿਅਕਤੀ ਵਾਸਤੇ ਅਸੀਂ ਕੁਝ ਸ਼ਬਦ ਨਹੀਂ ਬੋਲਾਂਗੇ, ਕਿਉਂਕਿ ਸਿੱਖ ਹਮੇਸ਼ਾ ਸਿੱਖਦਾ ਰਹਿੰਦਾ ਹੈ। ਇਸ ਗੁਰੂ ਤੋਂ ਸਿੱਖਣਾ। ਸੰਤ ਮਹਾਂਪੁਰਸ਼ ਬੈਠੇ ਨੇ, ਸਿੰਘ ਸਾਹਿਬਾਨ, ਤਖਤਾਂ ਦੇ ਸਿੰਘ ਸਾਹਿਬਾਨ ਪਹੁੰਚ ਰਹੇ ਨੇ। ਤੇ ਅੱਜ ਪੂਰੇ ਹਰਿਆਣਾ ਤੋਂ ਵੱਡੀ ਗਿਣਤੀ 'ਚ, ਚਾਹੇ ਸਾਡੇ ਸਿਰਸਾ ਜ਼ਿਲ੍ਹਾ, ਫਤਿਆਬਾਦ ਜ਼ਿਲ੍ਹਾ ਤੇ ਇੱਧਰ ਵਾਲੇ ਪੂਰੇ ਹਰਿਆਣੇ ਤੋਂ ਸਿੱਖ ਸੰਗਤ ਇੱਥੇ ਪਹੁੰਚੀ ਹੋਈ ਹੈ, ਆਪਣੇ ਵਲਵਲਿਆਂ ਨੂੰ ਲੈ ਕੇ, ਆਪਣੇ ਦਰਦਾਂ ਨੂੰ ਲੈ ਕੇ। ਕਿਉਂਕਿ ਅਸੀਂ ਕਿਸਾਨ ਅੰਦੋਲਨ ਨਾਲ ਜੁੜੇ ਹੋਏ ਹਾਂ 2020 ਤੋਂ ਲੈ ਕੇ। ਇਹ ਸਾਥੀ ਉਹੀ ਸਾਰੇ ਚਿਹਰੇ ਨੇ। ਇਸ ਜਿਹੜੀ ਦਸਤਾਰ ਸਾਨੂੰ ਦਸਵੇਂ ਪਿਛਾਂ ਨੇ ਬਖਸ਼ੀ ਆ, ਇਸ ਦਸਤਾਰ ਦੀ ਕਦਰ ਜਦੋਂ ਅਸੀਂ ਦਕਸ਼ਣ ਭਾਰਤ ਜਾਂ ਕਿਤੇ ਵਿਦੇਸ਼ਾਂ ਜਾਂਦੇ ਹਾਂ, ਉਦੋਂ ਬਹੁਤ ਮਾਣ ਹੁੰਦਾ ਸਾਨੂੰ ਵੀ ਅਸੀਂ ਜਿਹੜਾ ਸਾਡਾ ਜਨਮ ਆ ਉਹ ਸਿੱਖਾਂ ਦੇ ਘਰ ਹੋਇਆ, ਸਿੱਖੀ ਦੇ ਵਿੱਚ ਅਸੀਂ ਜਨਮ ਲਿਆ, ਤੇ ਉਸ ਨੂੰ ਬਰਕਰਾਰ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸਾਡੇ ਜਿਹੜਾ ਇਹ ਸੰਮੇਲਨ ਆ, ਇੱਕ ਨਵੀਂ ਸੇਧ, ਇੱਕ ਨਵੀਂ ਦਿਸ਼ਾ ਦੇ ਕੇ ਜਾਊਗਾ ਸਿੱਖਾਂ ਨੂੰ। ਬਹੁਤ ਸਾਰੀਆਂ ਸ਼ਕਤੀਆਂ ਨੇ ਇਸ ਸੰਮੇਲਨ ਨੂੰ। ਜਦੋਂ ਵੀ ਕੋਈ ਨਿਰੋਲ ਸਿੱਖ ਜਾਂ ਸੰਗਤ ਆਪਣੇ ਵਲਵਲੇ ਲੈ ਕੇ ਬਾਹਰ ਆਉਂਦੀ ਹੈ, ਤੇ ਜਿਹੜੇ ਲੋਕ ਜਿਨ੍ਹਾਂ ਨੇ ਹਮੇਸ਼ਾ ਚਾਕਰੀ ਕਰਨੀ ਚਾਹੀਦੀ ਸਾਨੂੰ ਗੁਰੂ ਸਾਹਿਬ ਦੀ, ਓਟ ਆਸਰਾ ਲੈਣਾ ਚਾਹੀਦਾ ਇਸ ਗੁਰੂ ਸਾਹਿਬ ਦਾ, ਲੇਕਿਨ ਉਹਨਾਂ ਰਾਜਨੀਤਿਕ ਲੋਕਾਂ ਦੀ ਝੋਲੀ ਜਾ ਕੇ, ਉਹਨਾਂ ਤੋਂ ਆਪਣੀਆਂ ਪ੍ਰਧਾਨਗੀਆਂ ਲੈ ਕੇ, ਉਹਨਾਂ ਤੋਂ ਮੈਂਬਰੀਆਂ ਲੈ ਕੇ, ਤੇ ਗੁਰੂ ਘਰਾਂ ਦੇ ਪ੍ਰਬੰਧ ਸਾਥੀਓ ਨਹੀਂ ਚਲਾਏ ਜਾਂਦੇ। ਸੰਗਤ ਜੀ ਉਹਨਾਂ ਦੇ ਪ੍ਰਬੰਧ ਨਹੀਂ ਚਲਾ ਸਕਦੇ। ਪ੍ਰਬੰਧ ਸੰਗਤ ਚਲਾ ਸਕਦੀ ਹੈ। ਸੰਗਤ ਤੋਂ ਚੁਣੇ ਹੋਏ ਨੁਮਾਇੰਦੇ, ਸੰਗਤ ਤੋਂ ਚੁਣੇ ਹੋਏ ਸਾਡੇ ਆਗੂ ਚਲਾ ਸਕਦੇ ਆ। ਸਰਕਾਰ ਚਾਹੇ ਕਿਸੇ ਦੀ ਹੋਵੇ, ਅੱਜ ਬੀਜੇਪੀ ਦੀ ਸਰਕਾਰ ਆ, ਅੱਜ ਉਹੀ ਲੋਕ ਬੀਜੇਪੀ ਦੀ ਝੋਲੀ 'ਚ ਉਹਨਾਂ ਦੇ ਜਾ ਕੇ ਪੈਰਾਂ 'ਚ ਬੈਠਦੇ ਆ,
ਤੇ ਪ੍ਰਧਾਨੀਆਂ ਲੈਂਦੇ ਆ, ਮੈਂਬਰੀਆਂ ਲੈਂਦੇ ਆ। ਕੱਲ ਦੂਜੀ ਆ ਜਾਊਗੀ, ਕੋਈ ਕਾਂਗਰਸ ਦੀ ਆ ਜਾਊ, ਕੋਈ ਹੋਰ ਆ ਜਾਊਗੀ, ਕਿਉਂਕਿ ਇਹ ਨਿਰੋਲ ਰਾਜਨੀਤਿਕ ਮੰਚ ਹੈ। ਅਸੀਂ ਵੀ ਗੈਰ ਰਾਜਨੀਤਿਕ ਮੰਚ ਹੈ ਔਰ ਅਸੀਂ ਵੀ ਗੈਰ ਰਾਜਨੀਤਿਕ ਮੰਚ ਤੋਂ ਸੰਬੰਧਿਤ ਹਾਂ। ਮੋਰਚਾ ਗੈਰ ਰਾਜਨੀਤਿਕ ਚਲਾ ਰੱਖਿਆ ਹੈ, ਚਾਹੇ 378 ਦਿਨ ਦਿੱਲੀ ਚਲਾਇਆ ਸੀ ਤੇ 13 ਫਰਵਰੀ ਤੋਂ ਸ਼ੰਭੂ ਖਨੌਰੀ ਤੇ ਰਤਨਪੁਰਾ ਬੈਠੇ ਹਾਂ। ਅਸੀਂ ਦਕਸ਼ਣ ਭਾਰਤ 'ਚ ਗਏ ਸਾਥੀਓ, ਮੈਂ ਉਹ ਵੀ ਸ਼ੇਅਰ ਕਰਦਾ। ਏਅਰਪੋਰਟ ਤੇ ਗਏ ਸਾਡੇ, ਮੈਂ ਵੀ ਚੈੱਕ ਇਨ ਕਰ ਲਿਆ, ਅੱਗੇ ਚਲੇ ਗਿਆ। ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਰਸਾ, ਸੁਖਦੇਵ ਸਿੰਘ ਬੋਰਾਜ, ਤਿੰਨਾਂ ਸਾਥੀਆਂ ਨੂੰ ਸ਼੍ਰੀ ਸਾਹਿਬ ਲੈ ਕੇ ਏਅਰਪੋਰਟ ਤੋਂ ਅੱਗੇ ਨਹੀਂ ਵਧਣ ਦਿੱਤਾ ਗਿਆ, ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ। ਹੋਰ ਚਰਚਾ ਕਰ ਰਹੀ ਸੀ 2020 ਦੇ ਵਿੱਚ ਸਰਸਾ ਦੇ ਵਿੱਚ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ। ਅਸੀਂ ਉਸ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਪ੍ਰੋਟੈਸਟ ਕੀਤਾ, ਐਲਮਬਾਦ ਦੇ ਸਬ ਡਿਵੀਜ਼ਨ ਦਾ ਘਿਰਾਵ ਕੀਤਾ ਤੇ ਅੱਜ ਹੁਣ ਇੱਕ ਸਾਜ਼ਿਸ਼ ਦੇ ਤਹਿਤ 5ਵੇਂ ਮਹੀਨੇ 'ਚ ਇਨਕੁਆਇਰੀ ਕਰਕੇ ਸਾਡੇ 14 ਸਾਥੀਆਂ ਤੇ ਮੇਰੇ ਸਮੇਤ 14 ਸਾਥੀਆਂ ਤੇ ਦੇਸ਼ ਦਰੋਹ ਦਾ ਪਰਚਾ ਦਰਜ ਕਰਤਾ ਉਸ ਹਰਿਆਣੇ ਦੀ ਸਰਕਾਰ ਨੇ। ਅਸੀਂ ਕਰ ਕੀ ਰਹੇ ਸੀ? ਆਪਣੇ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਘਿਰਾਵ ਕੀਤਾ ਹੋਇਆ ਸੀ। ਇਹ ਵਿਤਕਰੇ ਕੀਤੇ ਜਾ ਰਹੇ ਸਾਡੇ ਨਾਲ, ਇਹ ਕੁਝ ਸਾਡੇ ਨਾਲ ਬੀਤਿਆ ਜਾ ਰਿਹਾ ਹੈ। ਤੇ ਸਾਥੀਓ, ਬਹੁਤ ਵੱਡਾ ਉਪਰਾਲਾ ਅੱਜ ਹੋਇਆ ਹੈ। ਬਹੁਤ ਲੋਕਾਂ ਨੂੰ, ਬਹੁਤ ਰਾਜਨੀਤਿਕ ਲੋਕਾਂ ਨੂੰ ਤਕਲੀਫ ਹੈ ਵੀ ਅਗਰ ਇਹ ਮਾਰਸ਼ਲ ਕੌਮ, ਇਹ ਜੁਝਾਰੂ ਕੌਮ ਅਗਰ ਸਿੱਖ ਇੱਕ ਹੋ ਜਾਂਦਾ ਹੈ ਤੇ ਇਹਨਾਂ ਨੂੰ ਜਿਹੜਾ ਹੈਗਾ, ਜਿਹੜਾ ਵੱਖ-ਵੱਖ ਸਾਨੂੰ ਪਾਰਟੀਆਂ 'ਚ ਵੱਖ-ਵੱਖ ਧੜਿਆਂ 'ਚ ਵੰਡ ਕੇ ਜਿਹੜਾ ਸਾਨੂੰ ਵਰਤਦੇ ਆ, ਉਹ ਵਰਤਣਾ ਬੰਦ ਹੋ ਜਾਊਗਾ। ਤੇ ਇਸ ਕਰਕੇ ਅੱਜ ਇਸ ਮੰਚ ਤੋਂ ਬਹੁਤ ਵੱਡੇ ਐਲਾਨ ਵੀ ਹੋਣੇ ਆ। ਸਿੰਘ ਸਾਹਿਬ ਆਉਣੇ, ਉਹਨਾਂ ਨੇ ਐਲਾਨ ਵੀ ਕਰਨੇ ਆ। ਤੇ ਮੈਂ ਤੇ ਗੁਰੂ ਸਾਹਿਬ ਤੋਂ ਝੋਲੀ ਅੱਡ ਕੇ, ਸੰਗਤ ਤੋਂ ਝੋਲੀ ਅੱਡ ਕੇ, ਕਿਉਂਕਿ ਇਹ ਚਰਚਾ ਕਰ ਰਹੀ ਸੀ ਵੀ ਇਹ ਅਲਖ ਜਗਾਈ ਹੈ, ਇਸ ਨੂੰ ਰੁਕਣਾ ਨਹੀਂ ਹੈ। ਇਹ ਸੰਘਰਸ਼ ਅੱਜ ਸੰਗਤ ਦਾ ਇਕੱਠ ਆ। ਇਹ ਜਦੋਂ ਤੱਕ ਸਾਡੀਆਂ ਆਉਣ ਵਾਲੇ ਸਮੇਂ 'ਚ ਸਾਡੀਆਂ ਜਿਹੜੀਆਂ ਜਿਵੇਂ ਪ੍ਰਕਿਰਿਆ ਨਾਲ ਦੂਸਰੀਆਂ ਵੋਟਾਂ ਬਣਦੀਆਂ, ਉਸ ਹਿਸਾਬ ਨਾਲ ਸਾਡੀਆਂ ਸਿੱਖਾਂ ਦੀਆਂ ਵੋਟਾਂ ਬਣ ਕੇ ਨਿਰੋਲ ਉਹਨਾਂ ਵੋਟਾਂ ਦੇ ਰਾਹੀਂ ਚੁਣਿਆ ਹੋਇਆ ਨੁਮਾਇੰਦਾ, ਸਿੱਖ ਸੰਗਤ ਦਾ ਚੁਣਿਆ ਹੋਇਆ ਨੁਮਾਇੰਦਾ ਜਦੋਂ ਗੁਰੂ ਘਰਾਂ ਦੀ ਸੰਭਾਲ ਕਰੂਗਾ, ਉਦੋਂ ਦਿੱਕਤ ਨਹੀਂ ਆਊਗੀ ਸਾਥੀਓ। ਤੇ ਇਸ ਕਰਕੇ ਅਗਲਾ ਜਿਹੜਾ ਵੀ ਪ੍ਰੋਗਰਾਮ ਉਲੀਕਿਆ ਜਾਵੇ, ਅਸੀਂ ਸੰਗਤ ਕੋਲ ਝੋਲੀ ਅੱਡ ਕੇ ਗੁਰੂ ਸਾਹਿਬ ਤੋਂ ਮੰਗਦੇ ਹਾਂ ਵੀ ਅਗਲਾ ਜਿਹੜਾ ਪ੍ਰੋਗਰਾਮ ਦੇਣਾ ਉਹ ਸਾਡੇ ਸਰਸਾ ਜ਼ਿਲ੍ਹੇ 'ਚ ਦਿੱਤਾ ਜਾਵੇ। ਅਸੀਂ ਸਰਸਾ ਤੇ ਫਤਿਆਬਾਦ ਵਾਲੇ ਵੀ ਸਾਥੀ ਆਏ ਨੇ, ਮਿਲ ਕੇ ਉਸ ਨੂੰ ਵੀ ਅੱਗੇ ਹਮਾ ਕੇ ਭਰਾਂਗੇ। ਸੰਗਤ ਨੇ ਪ੍ਰਵਾਨਗੀ ਦੇਣੀ ਹੈ, ਸਿੰਘ ਸਾਹਿਬ ਹੋਣੀ ਆਉਣੇ ਆ, ਮੈਂਬਰ ਬੈਠੇ ਨੇ, ਹਰਿਆਣਾ ਸਿੱਖ ਏਕਤਾ ਦਲ ਦੇ ਸਾਥੀ ਬੈਠੇ ਨੇ, ਉਹਨਾਂ ਨੇ ਦੇਣਾ। ਤੇ ਸਾਡੇ ਵੱਲੋਂ ਪੂਰੇ ਜਿੰਨੇ ਵੀ ਇੱਥੇ ਸਿੱਖ ਸੰਗਤ ਪਹੁੰਚੀ ਹੈ, ਪੂਰੇ ਜਿੰਨੇ, ਕਿਉਂਕਿ ਅਸੀਂ 1 ਮਿੰਟ ਹੀ ਹੋਰ ਲਊਂਗਾ ਕਿਉਂਕਿ ਸਮਾਂ, ਅਸੀਂ ਸੰਤ ਮਹਾਂਪੁਰਖ ਆਏ ਆ, ਕੀਰਤਨ ਦਰਬਾਰ ਚੱਲਨੇ ਆ, ਢਾਡੀ ਸਿੰਘ ਆਏ ਹੋਏ ਆ, ਬਹੁਤ ਵਿਚਾਰਕ ਆਏ, ਵਿਚਾਰ ਸੁਣਨੇ ਆ। ਤੇ ਅਸੀਂ ਜਿਹੜੇ ਸਿੱਖੀ ਨੂੰ ਲੈ ਕੇ ਜਾਂ ਕਿਸਾਨੀ ਨੂੰ ਲੈ ਕੇ, ਅਸੀਂ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਐਮਐਸਪੀ ਦੀ। ਐਮਐਸਪੀ ਹਰਿਆਣਾ ਤੇ ਪੰਜਾਬ ਸਾਥੀਓ ਮਿਲ ਰਿਹਾ ਹੈ, ਜਿੰਨੇ ਜੋਗਾ ਹੈਗਾ ਥੋੜਾ ਬਹੁਤ ਮਿਲ ਰਿਹਾ ਹੈ। ਅਸੀਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਪਏ। ਕਿਉਂ ਲੜ ਰਹੇ ਹਾਂ? ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਸਿਖਾਇਆ ਹੈ। ਅਗਲੇ ਪਹਿਲੇ ਵਕਤਾ ਬੋਲ ਰਹੇ ਜੀ, ਸਾਨੂੰ ਅਸੀਂ ਆਪਣੀ ਲੜਾਈ ਦੇ ਨਾਲ ਜਿੱਥੇ ਵੀ ਜ਼ੁਲਮ ਹੁੰਦਾ ਉਸ ਜ਼ੁਲਮ ਦੇ ਖਿਲਾਫ ਅਸੀਂ ਖੜਦੇ ਹਾਂ। ਜਦੋਂ ਵੀ ਕਿਤੇ ਦੇਸ਼ ਤੇ ਵਿਪਤਾ ਪਈ ਹੈ, ਚਾਹੇ ਸੁਨਾਮੀ ਆਈ ਹੈ, ਚਾਹੇ ਭੂਕੰਪ ਆਇਆ, ਚਾਹੇ ਬਾੜ ਆਈ ਹੈ, ਚਾਹੇ ਕਰੋਨਾ ਕਾਲ ਸੀ, ਇਹ ਸਾਰੇ ਚਿਹਰੇ ਨੇ ਜਿਹੜੇ ਲੰਗਰ ਲੈ ਕੇ, ਜਿਹੜੇ ਆਪ ਉਸ ਬਿਮਾਰੀ ਦਾ ਨਾ ਡਰਦੇ ਹੋਏ ਸੰਗਤ ਵਾਸਤੇ ਖੜੇ ਨੇ, ਪੂਰੇ ਦੁਨੀਆ ਦੇਸ਼ ਵਾਸਤੇ ਖੜੇ ਨੇ। ਤੇ ਸਾਡੇ ਗੁਰੂਆਂ ਨੇ ਵੀ ਸਿਖਾਇਆ, ਜਦੋਂ ਗੁਰੂ ਪਹਿਲੇ ਪਾਤਸ਼ਾਹ ਨੂੰ ਜਨੇਊ ਧੱਕੇ ਨਾ ਪਾਉਣਾ ਚਾਹਿਆ, ਨਹੀਂ ਪਾਇਆ, ਤੇ ਉਸੇ ਜਨੇਊ ਦੀ ਰੱਖਿਆ ਵਾਸਤੇ 9ਵੇਂ ਜਾਮੇ 'ਚ ਆ ਕੇ ਆਪਣਾ ਆਪਾ ਵਾਰ ਕੇ ਉਸ ਜਨੇਊ ਦੀ ਰੱਖਿਆ ਕੀਤੀ। ਅਸੀਂ ਉਹ ਕੌਮ ਆ। ਜੋ ਜਕਾਰਿਆਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਊਂਗਾ। ਅਗਰ ਕੋਈ ਬੋਲਦਿਆਂ ਹੋਇਆ ਵੱਧ ਘੱਟ ਬੋਲਿਆ ਹੋਵੇ ਤੇ ਗੁਰੂ ਸਾਹਿਬ ਬਖਸ਼ਣ, ਸੰਗਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਉਰਲਾਣਾ ਤੋਂ ਜ਼ਿਲ੍ਹਾ ਪਾਣੀਪਤ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਪਿੰਡ ਜਲਮਾਣਾ ਤੋਂ ਵੀ ਸੰਗਤ ਬਹੁਤ ਵੱਡੀ ਗਿਣਤੀ 'ਚ ਪਹੁੰਚੀ ਹੈ, ਕਈ ਬੱਸਾਂ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੁਲਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਮਾਂ ਬਹੁਤ ਸੀਮਤ ਹੈ, ਇਸ ਕਰਕੇ ਸਮੇਂ ਦਾ ਲਿਹਾਜ਼ ਰੱਖੋ। 2 ਮਿੰਟ ਤੋਂ ਵੱਧ ਕੋਈ ਨਾ, ਕਿਉਂਕਿ ਸਿਰਫ ਉਹਦਾ ਸੰਦੇਸ਼ ਦੇਣਾ ਏਕੇ ਦਾ। ਤੇ ਮੈਂ ਬੇਨਤੀ ਕਰਾਂਗਾ
ਸਾਡੇ ਵਿੱਚ ਇੰਦਰਜੀਤ ਸਿੰਘ ਜੀ ਭੱਟੀ ਬੈਠੇ ਨੇ, ਪੰਜਾਬੀ ਐਸੋਸੀਏਸ਼ਨ ਟੀਚਰ ਦੇ ਉਹ ਪ੍ਰਧਾਨ ਨੇ, ਬੜਾ ਕੰਮ ਕੀਤਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਪੰਜਾਬੀ ਜੋ ਸਾਡੀ ਮਾਂ ਬੋਲੀ ਹੈ ਉਹਦੇ ਉੱਤੇ 2 ਲਾਈਨਾਂ ਦੇ ਵਿੱਚ ਜਿਹੜਾ ਹੈ ਉਹ ਕੋਈ ਚੰਗਾ ਸੰਦੇਸ਼ ਦੇਣ। ਆਓ ਜੀ, ਸਰਦਾਰ ਇੰਦਰਜੀਤ ਸਿੰਘ ਜੀ। ਅਦਬੋ ਇਬਾਦਤ ਅਤੇ ਇਲਮੋ ਇਲਾਹੀ ਦੇ ਸ਼ਹਿਨਸ਼ਾਹ ਸ਼ਬਦ ਗੁਰੂ ਸ਼ਬਦ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪੂਰੇ ਭਾਰਤ ਤੋਂ ਧਾਰਮਿਕ ਜਥੇਬੰਦੀਆਂ ਦੇ ਆਗੂ, ਸਰਹੱਦੀ ਖੇਤਰ ਤੋਂ ਆਏ ਧਾਰਮਿਕ ਆਗੂ ਅਤੇ ਪੂਰੇ ਹਰਿਆਣਾ ਦੇ ਜ਼ਿਲ੍ਹਿਆਂ ਤੋਂ ਆਏ, ਪਿੰਡਾਂ ਕਸਬਿਆਂ ਸ਼ਹਿਰਾਂ ਤੋਂ ਆਏ ਵਿਚਾਰਵਾਨ, ਸੂਝਵਾਨ, ਅਦੀਬ, ਅਜ਼ੀਜ਼, ਰਫੀਕ, ਆਲਿਮ ਤੇ ਆਲਿਮ, ਗੁਰੂ ਰੂਪ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਬਾਣੀ ਦਾ ਫਰਮਾਨ ਹੈ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ, जेता किस खाए सूरा सौ पहचानिए, जो लड़े दीन के हेत पुरजा पुरजा कट मरे कबू ना छारे खेत। मेरे सिख वीरो, आज करनाल विखे एक गुरु रूप विच पहुंची, एकत्र होई मेरिया भैणां, बजुर्ग, मातावां, बीबियां, छोटे वीर, नौजवान बच्चे। अज मैं टोहाणा अते जिला फतेहाबाद की नुमाइंदगी के रूप में हरियाणा एकता दल, हरियाणा सिख एकता दल का गुरु ग्रंथ साहब जी का जिथे धन्यवाद शुक्रिया अदा करता हाँ, जिन्हों ने अज एक नवेकली पहल करके एक वखरा कदम चुक के पूरे हरियाणा के सिखां नूं एक मंच ते इकट्ठा करन दा काम किया है। जोश भरिया है, होश लियांदी है, आनी भी चाहिए है। मेरी अपील है, सारे सिख सिखी नूं पछाणन, अपने विरसे नूं पछाणन, अपने सभ्याचार नूं पछाणन, अपनी मां बोली पंजाबी नूं पछाणन। अगर किसी कौम नूं तोड़ना है, उनके विरसे नालों, उहदी जुबान नालों, उहदे भाईचारे नाल तोड़ दिओ, तुहाडी कौम खत्म हो जाएगी। ते सच विच अज साडी कौम खत्म होण दे किनारे ते आ। अज सिख सिख तो डिग चुका है, सिख सिखी तो पतित हो चुका है। जोधियां दा इतिहास, पंजाबी दा इतिहास केवल 2 लाइनां च 1 मिनट च बयान नहीं किया जा सकता। पर मैं अज इस मंच तो ऐलान करदा कि अज आपां सारे इकट्ठे होके एक हरियाणे विच अजिहा इतिहासिक सिखां दा मंच, सारे भाईचारे दा मंच, जिहड़ी सरकार ने सानू ਵੱਖ-ਵੱਖ ਜਾਤਾਂ ਧਰਮਾਂ ਦੇ ਵਿੱਚ ਵੰਡ ਚੁੱਕਿਆ ਹੈ। ਸਾਡੀ 18 ਲੱਖ ਵੋਟ ਇੱਕੋ ਕੇ ਆਪਣਾ ਰਾਜਨੀਤਿਕ, ਆਪਣਾ ਧਾਰਮਿਕ, ਆਪਣਾ ਆਰਥਿਕ ਤੇ ਆਪਣੇ ਭਵਿੱਖ ਨੂੰ ਬਚਾ ਸਕੀਏ। सिख की पहचान है, खंजर लगे किसी को तड़पते हमें वीर, सारे जहां का दर्द हमारे जिगर में है, मिटा दे अपनी हस्ती को अगर कुछ मर्तबा चाहे कि दाना खाक में मिलकर गुले गुलजार होता है। इन्नियां बेनतियां स्वीकार करो, जो सुन के जाओ उस ते अमल करो, ताही अज दा मंच, अज दा सम्मेलन सफल होएगा। नहीं तो मंच विच बैठ के चले जाना, बंदा हो के जे बंदगी ना की ते फिर बंदा खवाउण दा की फायदा। साध हो के मन नूं सोधिया ना, एवें जटा वधाउण दा की फायदा। इन्नियां बेनतियां प्रवान करदा होया सब दा धन्नवाद। टोहाणा ते फतेहाबाद सरसा तो आज संगत दा धन्नवाद, जिन्हां ने अपना टाइम कढ के गुरु साहब दे सिख इतिहास के दर्शन किए ने। वाहिगुरू जी का खालसा, श्री वाहिगुरू जी की फतेह। वाहिगुरू जी का खालसा, वाहिगुरू जी की फतेह। बहुत बहुत धन्यवाद मास्टर जी का, इंदरजीत सिंह जी। साडे असंध इलाके तो वड्डी गिनती दे विच संगत पहुंची है, बहुत बहुत धन्यवाद। नाल लगदे इलाका इंदरी बहुत वड्डी गिनती जिथों भी संगत पहुंच रही है। नीलो खेड़ी, तरावड़ी, गराउंडा, हरियाणे के हर कोने कोने तो जिन्नी भी संगत पहुंच रही है, असी सब का बहुत बहुत धन्यवाद कर रहे हैं हरियाणा सिख एकता दल ते हरियाणे की समूह सिख संगत वालों। मूणक, नी सिंह, बालू पिंड ते एक पिंड नेसी,
ਬਹੁਤ ਵੱਡੀ ਗਿਣਤੀ ਵੇਖੋ ਜਿਹੜੇ ਦੂਰ ਤੋਂ ਪਿੰਡ ਨੇ, ਮੈਂ ਖਾਸ ਤੌਰ ਤੇ ਜ਼ਿਕਰਾ ਕਰਾਂਗਾ ਪਿੰਡ ਨੇਸੀ ਤੋਂ। ਉਹ ਭਾਈ ਸਾਹਿਬ ਕਹਿ ਰਹੇ ਅਸੀਂ ਬੱਸਾਂ ਤੇ ਗੱਡੀਆਂ ਕੋਈ ਜੀ ਨਹੀਂ ਘਰ ਰਹਿਣ ਦਿੱਤਾ, ਸਾਰਿਆਂ ਨੂੰ ਹੀ ਸੰਮੇਲਨ ਦੇ ਵਿੱਚ ਲੈ ਕੇ ਆਏ, ਘਰ ਘਰ ਜਾ ਕੇ ਸੱਦਾ ਦਿੱਤਾ। ਇਸ ਸਿੱਖ ਸੰਮੇਲਨ ਦਾ ਇਹਨਾਂ ਉਤਸ਼ਾਹ ਸੀ ਹਰਿਆਣੇ ਦੇ ਸਿੱਖਾਂ ਦੇ ਵਿੱਚ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਵੀਰ ਜੁਝਾਰ ਸਿੰਘ ਜੀ ਪਿੰਡ ਨੇਸੀ ਤੋਂ, ਉਹ ਸਾਡੇ ਵਿੱਚ ਪਹੁੰਚੇ ਨੇ, ਉਹ ਆਉਣਗੇ, ਆਪ ਸੰਗਤਾਂ ਦਾ ਧੰਨਵਾਦ ਵੀ ਕਰਨਗੇ। ਇਹਨਾਂ ਨੇ ਉਦੋਂ ਬਹੁਤ ਵੱਡੀ ਉੱਥੇ ਇਸਮਾਲਾਬਾਦ ਦੇ ਵਿੱਚ ਮੀਟਿੰਗ ਕਰਵਾਈ ਸਾਰੀ ਟੀਮ ਨੇ, ਤੇ ਇਹ ਉਹ ਟੀਮ ਹੈ ਜਿਹੜੀ 2 ਮਹੀਨੇ ਤੋਂ ਲਗਾਤਾਰ ਹਰਿਆਣੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰਚਾਰ ਕਰ ਰਹੀ ਸੀ। ਅਸੀਂ ਆਪਣੀ ਇਹਨਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਕਿਉਂਕਿ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਨਾ ਬੜਾ ਔਖਾ ਹੁੰਦਾ ਹੈ। ਖਰਕੜੇ ਪਿੰਡ ਤੋਂ, ਉਰਲਾਣੇ ਤੋਂ ਸਰਪੰਚ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ, ਵੀਰ ਗੁਲਾਬ ਸਿੰਘ ਜੀ ਇਹ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਹੁਣ ਬੇਨਤੀ ਕਰਾਂਗਾ ਵੀਰ ਜੁਝਾਰ ਸਿੰਘ ਨੇਸੀ ਨੂੰ 2 ਮਿੰਟ ਵਾਸਤੇ ਉਹ ਵੀ ਸੰਗਤਾਂ ਦਾ ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਹਜ਼ੂਰੀ 'ਚ ਜੁੜ ਬੈਠੀ ਦੂਰੋਂ ਦਰੇਡਿਓਂ ਨੇੜਿਓਂ ਜਿੰਨੀ ਵੀ ਸੰਗਤ ਆਈ ਹੈ, ਗੁਰੂ ਸਾਹਿਬ ਦੀ ਬਖਸ਼ੀ ਫਤਿਹ ਬੁਲਾ ਕੇ ਆਪਣੀ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮਸ਼ਾਲ ਨੂੰ ਅਗਨ ਦੇਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਹ ਸਾਡੀ ਜ਼ਰੂਰਤ ਹੈ। ਨੇੜੇ ਨੇੜੇ ਤੁਸੀਂ ਵੇਖਿਆ ਹੈ ਬੜਾ ਸਿੱਖਾਂ ਨਾਲ ਧੱਕਾ ਹੋਇਆ ਹੈ। ਇਹਨਾਂ ਵੀਰਾਂ ਨੇ ਜਾ ਕੇ ਨੇੜਿਓਂ ਨੇੜਿਓਂ ਸੰਗਤਾਂ ਇਕੱਠੀਆਂ ਕਰਕੇ ਆਪਣਾ ਸਾਥ ਦਿੱਤਾ ਹੈ। ਸੋ ਮੈਂ ਇੰਨੇ ਕੁ ਗੱਲਾਂ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਣਾ ਹਾਂ ਤੇ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਔਰ ਹੋਈਆਂ ਗਲਤੀਆਂ ਦੀਆਂ ਜਾਂ ਕੋਈ ਭੁੱਲ ਬੋਲਦਿਆਂ ਤੋਂ ਵਾਧਾ ਘਾਟਾ ਹੋ ਗਿਆ ਹੋਏ ਤੇ ਸੰਗਤ ਤੇ ਗੁਰੂ ਸਾਹਿਬ ਬਖਸ਼ਣਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਮੱਖਣ ਸ਼ਾਹ ਸੁਸਾਇਟੀ ਕੁਰਸ਼ੇਤਰ 9ਵੀਂ ਪਾਤਸ਼ਾਹੀ ਤੋਂ ਬੱਸ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਰੰਬਾ ਤੋਂ ਸਰਪੰਚ ਸਾਹਿਬ ਗੁਰਵਿੰਦਰ ਸਿੰਘ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਨਿਗਦੂ ਪਿੰਡ ਤੋਂ ਵੀ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਯਮੁਨਾ ਨਗਰ ਜ਼ਿਲ੍ਹੇ ਤੋਂ ਸਤਗੋਲੀ ਪਿੰਡ
ਲੱਗਦੇ ਇਲਾਕੇ ਤੋਂ ਵੀ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੰਬਾਲੇ ਜ਼ਿਲ੍ਹੇ ਤੋਂ ਕਈ ਬੱਸਾਂ ਜਿਹੜੀਆਂ ਨੇ ਕਾਫਲੇ ਦੇ ਰੂਪ ਦੇ ਵਿੱਚ ਪਹੁੰਚੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦਿਆਲ ਖੇੜਾ ਪਿੰਡ ਤੋਂ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਸਿਕੰਦਰਾ ਪਿੰਡ ਹੈ, ਉੱਥੋਂ ਪ੍ਰਧਾਨ ਜੀ ਨੇ ਗੁਰਬਾਜ ਸਿੰਘ ਜੀ ਪੁਰਬ ਥੜਾ ਸਾਹਿਬ ਗੁਰਦੁਆਰਾ ਸਾਹਿਬ ਦੇ, ਉਹ ਵੀ ਵੱਡੀ ਗਿਣਤੀ ਵਿੱਚ ਸੰਗਤ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਬੇਨਤੀ ਕਰਾਂਗਾ ਸਾਰੇ ਹੀ ਵਕਤਿਆਂ ਨੂੰ ਕਿ ਉਸ ਤੋਂ ਬਾਅਦ ਸਾਡੇ ਜੋ ਗੁਰਦੁਆਰਾ ਮੰਜੀ ਸਾਹਿਬ ਦੇ ਹੈੱਡ ਗ੍ਰੰਥੀ ਨੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਕਥਾ ਕਰਨਗੇ ਤੇ ਤੁਸੀਂ ਸਿਰਫ 2 ਮਿੰਟ ਵਾਸਤੇ ਹੀ ਆਪਣਾ ਸੰਗਤ ਨੂੰ ਹਾਜ਼ਰੀ ਲਵਾਇਓ ਜੇ। ਮੈਂ ਬੇਨਤੀ ਕਰਾਂਗਾ ਨਿਰਭਉ ਨਿਰਵੈਰ ਸੇਵਾ ਦਲ ਜੋ ਹੈ ਉਹਦੇ ਮੁਖੀ ਨੇ ਸੁਖਦੀਪ ਸਿੰਘ ਜੀ ਖਾਲਸਾ ਕੁਰਸ਼ੇਤਰ ਤੋਂ, ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਇਹਨਾਂ ਦੀ ਜਿਹੜੀ ਸੁਸਾਇਟੀ ਹੈ ਉਹ ਬਹੁਤ ਵਧੀਆ ਸੇਵਾ ਕਰ ਰਹੀ ਹੈ, ਸਮਾਜ ਦੇ ਵਿੱਚ ਇਹਨਾਂ ਦਾ ਬੜਾ ਚੰਗਾ ਰੁਤਬਾ ਹੈ। ਅੱਜ ਇਹਨਾਂ ਦੀ ਸੇਵਾ ਦਲ ਵੱਲੋਂ ਬਾਹਰ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ, ਉਹਦੇ ਵਾਸਤੇ ਜਿੰਨੇ ਵੀ ਆਪਣਾ ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਖੂਨਦਾਨ ਕਰਨਾ ਉਹ ਕਰ ਸਕਦਾ ਹੈ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਉਹ ਆਉਣ ਤੇ ਸੰਗਤਾਂ ਦੇ ਦਰਸ਼ਨ ਕਰਨ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣਾ ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਜਿੱਦਾਂ ਅੱਜ ਆਪਾਂ ਤੇ ਇਕੱਠੇ ਹੋਏ ਆ ਸਾਰੇ, ਉਹ ਮੇਨ ਜਿਹੜੇ ਮਸਲੇ ਨੇ, ਮੇਨ ਜੋ ਮੁੱਦੇ ਨੇ, ਮੇਨ ਜੋ ਮੰਗਾਂ ਨੇ ਆਪਣੀਆਂ, ਉਹ ਤੁਹਾਨੂੰ ਸਾਰਿਆਂ ਨੂੰ ਡਿਟੇਲ ਦੇ ਵਿੱਚ ਪਤਾ ਹੀ ਹੈ ਕਿ ਜੇ ਆਪਾਂ ਅੱਜ ਸਾਰੇ ਸਿੱਖ ਇੱਥੇ ਇਕੱਠੇ ਹੋ ਗਏ ਆ ਤੇ ਆਪਾਂ ਨੂੰ ਅੱਗੇ ਵੀ ਇਕੱਠੇ ਹੋਣਾ ਪੈਣਾ ਹੈ। ਜਦੋਂ ਤੱਕ ਆਪਾਂ ਇਕੱਠੇ ਨਹੀਂ ਹੋ ਸਕਾਂਗੇ ਆਪਣੀ ਕੌਮ ਦਾ ਕੁਝ ਨਹੀਂ ਹੋ ਸਕਦਾ। ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਸਿੱਖਾਂ ਨੂੰ ਖਤਮ ਕਰਨ ਤੇ, ਸਾਡੇ ਪੰਥ ਨੂੰ ਖਤਮ ਕਰਨ ਤੇ, ਸਾਡੇ ਗ੍ਰੰਥ ਨੂੰ ਖਤਮ ਕਰਨ ਤੇ। ਅੱਜ ਸਿੱਖਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਸਿੱਖ ਏਕਤਾ ਦਲ ਹਰਿਆਣਾ ਵੱਲੋਂ ਜੋ ਇਹ ਪ੍ਰੋਗਰਾਮ ਵੰਡਿਆ ਗਿਆ ਹੈ, ਇਹ ਬਹੁਤ ਵੱਡਾ ਉਪਰਾਲਾ ਹੈ। ਸਾਰਿਆਂ ਸਿੱਖਾਂ ਨੂੰ ਇੱਕ ਸਟੇਜ ਤੇ ਇਕੱਠੇ ਹੋਣ ਦਾ ਇਹ ਬਹੁਤ ਵੱਡਾ ਉਪਰਾਲਾ ਹੈ। ਦਿਨ ਰਾਤ ਇਹਨਾਂ ਨੇ ਇੱਕ ਕਰਕੇ ਰੱਖੀ। ਅੱਜ 6 ਤੋਂ 7 ਮਹੀਨੇ ਹੋ ਗਏ ਨੇ, ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਬੇਨਤੀਆਂ ਕੀਤੀਆਂ, ਗੁਰੂ ਘਰਾਂ ਦੇ ਵਿੱਚ ਮੀਟਿੰਗਾਂ ਕੀਤੀਆਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਇਹਨਾਂ ਪੂਰੀ ਟੀਮ ਨੇ ਪੂਰੇ ਸਿੱਖਾਂ ਨੂੰ ਇਕੱਠੇ ਕੀਤਾ ਇੱਕ ਥਾਂ ਤੇ। ਅੱਜ ਸਾਨੂੰ ਲੋੜ ਹੈ ਸਾਰਿਆਂ ਨੂੰ ਇਕੱਠੇ ਹੋਣ ਦੀ। ਸੋ ਦਾਸ ਨਿਰਭਉ ਨਿਰਵੈਰ ਸੇਵਾ ਦਲ ਕੁਰਸ਼ੇਤਰਾਂ ਵੱਲੋਂ ਜੋ ਕਿ ਬਾਹਰ ਇੱਕ ਆਪਣਾ ਬਲੱਡ ਡੋਨੇਸ਼ਨ ਕੈਂਪ ਵੀ ਚੱਲ ਰਿਹਾ ਹੈ। ਜਿਹੜੇ ਵੀ ਮੇਰੇ ਵੀਰ ਭਰਾ ਨੇ ਬਲੱਡ ਡੋਨੇਟ ਕਰਨਾ ਹੋਵੇ, ਉਹ ਮੇਨ ਐਂਟਰੀ ਤੇ ਹੀ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ, ਉਹ ਆਪਣਾ ਬਲੱਡ ਡੋਨੇਟ ਕਰ ਸਕਦੇ ਨੇ। ਸੋ ਇੰਨੀਆਂ ਕੀ ਹੀ ਬੇਨਤੀਆਂ ਪ੍ਰਵਾਨ ਕਰਨੀਆਂ, ਔਰ ਇਹ ਜੋ ਬੇਨਤੀਆਂ ਆਪਾਂ ਇੱਥੋਂ ਸਟੇਜ ਤੋਂ ਕਰ ਰਹੇ ਆ ਨਾ, ਇਹਨਾਂ ਤੇ ਅਮਲ ਵੀ ਕਰਨਾ ਹੈ। ਆਪਾਂ ਨੂੰ ਦੁਬਾਰਾ ਫੇਰ ਇਕੱਠੇ ਹੋਣਾ ਪੈਣਾ ਹੈ। ਸਦਾ ਹੀ ਇਕੱਠੇ ਹੋਵਾਂਗੇ ਤਾਂ ਹੀ ਆਪਣੀ ਕੌਮ ਅੱਗੇ ਆਏਗੀ, ਆਪਣੇ ਮੁੱਖ ਮੰਗਾਂ ਜੋ ਮਸਲੇ ਨੇ ਸਾਰੇ ਹੱਲ ਹੋਣਗੇ। ਸੋ ਧੰਨਵਾਦ ਸਾਰੀ ਸੰਗਤ ਦਾ, ਗੁਰੂ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਰਵਿੰਦਰ ਸਿੰਘ ਜੀ ਹਜਰਾਵਾਂ ਜੋ ਫਤਿਆਬਾਦ ਤੋਂ ਨੇ, ਪਗੜੀ ਸੰਭਾਲ ਜੱਟਾਂ ਦੀ ਟੀਮ ਨੇ ਪੂਰੇ ਫਤਿਆਬਾਦ ਜ਼ਿਲ੍ਹੇ 'ਚ ਟੋਹਾਣੇ ਏਰੀਏ 'ਚ ਬੜਾ ਕੰਮ ਕੀਤਾ। ਇਹ ਸਿੱਖ ਸੰਮੇਲਨ ਨੂੰ ਲੈ ਕੇ ਪਿੰਡ ਪਿੰਡ ਜਾ ਕੇ ਉਹਨਾਂ ਪ੍ਰਚਾਰ ਕੀਤਾ ਹੈ। ਮੈਂ ਬੇਨਤੀ ਕਰਾਂਗਾ ਸਟੇਜ ਦੇ ਨੇੜੇ ਆ ਜਾਣ। ਸਾਡੇ ਵਿੱਚ ਬਰਾੜਾ ਜ਼ਿਲ੍ਹਾ ਅੰਬਾਲੇ ਤੋਂ ਸਤਿੰਦਰਪਾਲ ਸਿੰਘ ਜੀ ਬਜਾਜ ਬੱਸ ਲੈ ਕੇ ਸੰਗਤ ਲੈ ਕੇ ਆਏ ਨੇ, ਬਹੁਤ ਬਹੁਤ ਧੰਨਵਾਦ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਸਿੱਖ ਸੰਗਤ ਟੀਵੀ ਜਿਹੜਾ ਹੈ ਉਹਨਾਂ ਨੇ ਇਥੋਂ ਲਾਈਵ ਟੈਲੀਕਾਸਟ ਕੀਤਾ ਹੋਇਆ ਹੈ। ਮੈਂ ਉਹਨਾਂ ਦੀ ਪੂਰੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਕਰਤਾਰ ਚੈਨਲ ਤੇ ਵੀ ਲਾਈਵ ਟੈਲੀਕਾਸਟ ਚੱਲ ਰਿਹਾ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਚੜ੍ਹਦੀ ਕਲਾ ਟਾਈਮ ਟੀਵੀ ਵਾਲੇ ਵੀ ਰਿਕਾਰਡਿੰਗ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਿੰਡ ਬਾਂਸੇ ਤੋਂ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਪਿੰਡ ਥਲ ਤੋਂ ਵੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਸਰਦਾਰ ਰਵਿੰਦਰ ਸਿੰਘ ਜੀ ਹਜਰਾਵਾਂ ਫਤਿਆਬਾਦ ਉਹ ਸੰਗਤ ਦੇ ਰੂਬਰੂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਬੈਠੇ ਮੇਰੇ ਪਿਆਰੀ ਸਾਧ ਸੰਗਤ ਜੀਓ ਔਰ ਮੇਰੀਆਂ ਮਾਤਾ ਭੈਣਾਂ ਔਰ ਸਟੇਜ ਤੇ ਬਿਰਾਜਮਾਨ ਸਾਡੇ ਗੁਰੂ ਸਾਹਿਬ ਸਿੰਘ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਜਿਹੜੀ ਸਾਂਝ ਸਾਨੂੰ ਦਸਵੇਂ ਪਾਤਸ਼ਾਹ ਬਖਸ਼ ਕੇ ਗਏ ਨੇ ਉਹਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਥੇ ਜ਼ਿਆਦਾ ਭਾਸ਼ਣ ਦੇਣ ਦੀ ਤਾਂ ਗੱਲ ਨਹੀਂ ਹੈ। ਜੋ ਉਪਰਾਲਾ ਸਿੱਖ ਏਕਤਾ ਦਾ ਇਸ ਟੀਮ ਨੇ ਕੀਤਾ, ਇਹ ਬਹੁਤ ਹੀ ਵਧਾਈ ਦੇ ਪਾਤਰ ਹੈ। ਸਮੇਂ ਦੀ ਲੋੜ ਸੀ ਕਿ ਇੱਕ ਮੰਚ ਤੇ ਇਕੱਠਾ ਹੋਣਾ, ਕਿਉਂਕਿ ਬਹੁਤ ਹਵਾਵਾਂ ਚੱਲੀਆਂ। ਉਹਨਾਂ ਹਵਾਵਾਂ ਦੇ ਵਿੱਚ ਅਸੀਂ ਵੀ ਉਸ ਸਾਈਡ ਤੇ ਇੱਕ ਸਾਈਡ ਬਾਰਡਰ ਤੇ ਪੈ ਜਾਂਦੀ, ਉੱਥੇ ਵੀ ਬੈਠੇ ਸੋਚਦੇ ਹੁੰਦੇ ਸੀ ਵੀ ਕੋਈ ਇਹੋ ਜਿਹਾ ਉਪਰਾਲਾ ਹੋਵੇ ਕਿ ਜਿਹੜੀ ਸਾਡੀ ਸਿੱਖ ਸੰਗਤ ਹੈ ਇੱਕ ਝੰਡੇ ਥੱਲੇ ਇਕੱਠੀ ਹੋਵੇ। ਤਾਂ ਉਹ ਉਪਰਾਲਾ ਗੁਰੂ ਸਾਹਿਬ ਨੇ ਹਿੰਮਤ ਬਖਸ਼ੀ ਔਰ ਅੱਜ ਉਹ ਦਿਨ ਆਇਆ। ਧੰਨਵਾਦ ਇਸ ਟੀਮ ਦਾ ਕਿ ਇਸ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਜਿੱਥੇ ਵੀ ਕਿਹਾ ਉੱਥੇ ਵੀ ਪਹੁੰਚੇ ਨੇ ਔਰ ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਏ ਹਾਂ। ਸਾਧ ਸੰਗਤ ਜੀ, ਪਹਿਲਾਂ ਵੀ ਕਈ ਬੁਲਾਰੇ ਦੱਸ ਕੇ ਚਲੇ ਗਏ ਕਿ ਅੱਜ ਅਸੀਂ ਸਿਰਫ ਇੱਥੇ ਆ ਕੇ ਨਹੀਂ ਚਲੇ ਜਾਣਾ, ਅਸੀਂ ਇੱਥੋਂ ਕੁਝ ਸਿੱਖ ਕੇ ਜਾਣਾ ਹੈ ਔਰ ਜਿਹੜੀ ਕੋਈ ਕਮੀ ਰਹਿ ਗਈ ਉਹਨੂੰ ਅਸੀਂ ਪੂਰੀ ਕਰਨੀ ਸਾਡਾ ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ। ਕਿ ਜੋ ਸਿੱਖ ਏਕਤਾ ਸੰਮੇਲਨ ਮਨਾਇਆ ਜਾ ਰਿਹਾ ਹੈ ਜਾਂ ਅੱਗੇ ਵੀ ਮਨਾਵਾਂਗੇ, ਉਹਦੀ ਆਵਾਜ਼ ਹਰ ਜੀ ਕੋਲ, ਹਰ ਪਰਿਵਾਰ ਕੋਲ, ਹਰ ਕੋਨੇ ਤੇ ਜਾਵੇ ਕਿ ਸਿੱਖ ਸੰਮੇਲਨ ਕਿਸ ਲੋੜ ਤੋਂ ਮਨਾਇਆ ਜਾ ਰਿਹਾ ਹੈ। ਜਦੋਂ ਟੀਮਾਂ ਪਿੰਡਾਂ ਦੇ ਵਿੱਚ ਜਾ ਰਹੀਆਂ ਸੀ, ਕਸਬਿਆਂ ਦੇ ਵਿੱਚ ਪੰਚਾਇਤਾਂ ਹੋ ਰਹੀਆਂ ਸੀ, ਤਾਂ CID ਵਾਲਿਆਂ ਦੀ ਰਿਪੋਰਟ ਸੀਗੀ, ਪੁੱਛਦੇ ਸੀਗੇ ਵੀ ਕੀ ਕਰੋਗੇ। ਸਾਧ ਸੰਗਤ ਜੀ, ਜਦੋਂ ਦਾ ਕਿਸਾਨੀ ਅੰਦੋਲਨ ਤੋਂ ਤੁਸੀਂ ਫਤਿਹ ਕਰਕੇ ਆਏ ਹੋ, CID ਵਾਲਿਆਂ ਦੇ ਉਦੋਂ ਦੇ ਕੰਨ ਖੜੇ ਹੈ। ਉਹ ਪੁੱਛ ਰਹੇ ਨੇ, ਜਦੋਂ ਦਿੱਲੀ ਤੋਂ ਬਾਰਡਰ ਤੋਂ ਉੱਠ ਕੇ ਆਏ ਸੀ ਤਾਂ 6-7 ਮਹੀਨਿਆਂ ਬਾਅਦ ਹੀ ਰਿਪੋਰਟ ਇੱਕ ਪੂਰੇ ਹਰਿਆਣੇ ਦੇ ਵਿੱਚ ਇੱਕ ਰਿਪੋਰਟ ਤਿਆਰ ਕਰ ਰਹੇ ਸੀਗੇ ਕਿ ਕੁਛ ਇਸ ਅੰਦੋਲਨ ਨਾਲੋਂ ਸਿੱਖ ਕੇ ਕੋਈ ਇਹੋ ਜਿਹਾ ਪ੍ਰਧਾਨ ਜੀ ਦੱਸੋ ਬੰਦਾ ਵੀ ਜਿਹੜਾ ਸਿੱਖ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਉਹ ਸਿੱਖੀ ਧਰਮ ਅਪਣਾ ਰਿਹਾ ਹੋਵੇ ਜਾਂ ਉਹ ਪੱਗ ਬੰਨ੍ਹਣ ਲੱਗ ਗਿਆ ਹੋਵੇ। ਤਾਂ ਦਾਸ ਨੂੰ ਤਾਂ ਉਹਦੇ ਸ਼ੰਕਾ ਹੋ ਗਿਆ ਸੀ ਕਿ ਇਹ ਹੁਣ ਥੋੜੇ ਜਿਹੇ ਇਹਨਾਂ 'ਚ ਭੈ ਵੜ ਗਿਆ ਹੈ ਵੀ ਕਿਤੇ ਸਿੱਖਾਂ ਦੀ ਗਿਣਤੀ ਵੱਧ ਨਾ ਜਾਵੇ, ਕਿਉਂ ਇਹ ਸਾਨੂੰ ਵੱਖ-ਵੱਖ ਕਰਕੇ ਵੱਖ-ਵੱਖ ਪਾੜ ਕੇ 2% ਦੇ ਵਿੱਚ ਰੱਖਣਾ ਚਾਹੁੰਦੇ ਸੀ। ਪਰ ਪ੍ਰਮਾਤਮਾ ਨੇ ਐਸੀ ਹਿੰਮਤ ਬਖਸ਼ੀ ਕਿ ਅੱਜ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਇੱਕ ਏਕੇ ਦਾ ਸਬੂਤ ਦੇਣਾ ਹੈ। ਤਾਂ ਇਹ ਅੱਜ ਦਿਨ ਆ ਗਿਆ। ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਅਸੀਂ ਵੀ ਪਿੰਡਾਂ ਦੇ ਵਿੱਚ ਗਏ, ਘਰ ਘਰ ਜਾ ਕੇ ਪੰਚਾਇਤਾਂ ਕੀਤੀਆਂ, ਉਪਰਾਲਾ ਕੀਤਾ। ਕਈ ਬੱਸਾਂ, ਕਈ ਸੰਗਤ ਪਹੁੰਚ ਗਈ, ਕੋਈ ਪਹੁੰਚ ਰਹੀ ਹੈ ਫਤਿਆਬਾਦ ਜ਼ਿਲ੍ਹੇ ਤੋਂ। ਤਾਂ ਇੱਕ ਮੈਂ ਇਸ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਦਾਸ ਫਤਿਆਬਾਦ ਤੋਂ ਜਦੋਂ ਵੀ ਕੋਈ ਡਿਊਟੀ ਲਾਓਗੇ, ਪੂਰੇ ਤਨ ਮਨ ਦੇ ਨਾਲ ਲਾਲਚ ਨੂੰ ਇੱਕ ਪਾਸੇ ਰੱਖ ਕੇ ਸਿਰਫ ਸਿੱਖੀ ਦੇ ਬੂਟਿਆਂ ਨੂੰ ਬਚਾਉਣ ਵਾਸਤੇ, ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਅਸੀਂ ਰਾਤ ਦਿਨ ਇੱਕ ਕਰ ਦਿਆਂਗੇ। ਚਾਹੇ ਸਾਨੂੰ ਉਹ ਕੋਈ ਵੀ ਔਕੜ ਚੱਲਣੀ ਪਵੇ, ਹਨੇਰੀਆਂ ਆਉਣ, ਤੂਫਾਨ ਆਉਣ, ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਇੰਨੀਆਂ ਕਿ ਬੇਨਤੀਆਂ ਕਬੂਲ ਕਰਿਆ। ਜੇ ਟਾਈਮ ਥੋੜ੍ਹਾ ਹੈ, ਇੱਕ ਹਾਜ਼ਰੀ ਲਵਾਉਣੀ ਸੀ ਫਤਿਆਬਾਦ ਜ਼ਿਲ੍ਹੇ ਤੋਂ, ਟਵਾਣੇ ਤੋਂ ਵੀ ਸਿੰਘ ਆਏ ਨੇ, ਸਿਰਸਾ ਤੋਂ ਵੀ ਆਏ ਨੇ। ਅਗਰ ਜੇ ਕੋਈ ਪ੍ਰੋਗਰਾਮ ਲੈ ਕੇ ਜਾਣਗੇ ਤਾਂ ਅਸੀਂ ਸਿਰਸਾ ਔਰ ਫਤਿਆਬਾਦ ਵਾਲਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਵੀ ਕਹਿਣਗੇ, ਜਿਵੇਂ ਵੀ ਕਹਿਣਗੇ,
ਅਸੀਂ ਰਾਤ ਦਿਨ ਉਸ ਜਿਹੜਾ ਇਹਨਾਂ ਦਾ ਦੇਸ਼ ਉਹਦੇ ਤੇ ਪਹਿਰਾ ਦੇਵਾਂਗੇ ਔਰ ਡਟ ਕੇ ਖੜਾ ਕੇ ਅੱਗੇ ਤੋਂ ਜਿਹੜਾ ਸੰਮੇਲਨ ਹੋਵੇਗਾ ਉਹ ਇਸ ਨਾਲੋਂ 21 ਕਰਨ ਦੀ ਕੋਸ਼ਿਸ਼ ਕਰਾਂਗੇ, ਹਰ ਘਰ ਤੱਕ ਗੱਲ ਪਹੁੰਚਾਵਾਂਗੇ। ਇੰਨੀਆਂ ਕਿ ਬੇਨਤੀਆਂ ਕਬੂਲ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਇਸ ਟੀਮ ਦਾ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਅੱਗੋਂ ਵਾਸਤੇ ਵੀ ਉਹਨਾਂ ਨੇ ਕਹਿ ਦਿੱਤਾ ਕਿ ਜਿਵੇਂ ਕਹੋਗੇ ਹਰਿਆਣੇ ਦੀ ਸੰਗਤ ਵੱਧ ਚੜ੍ਹ ਕੇ ਇਹੋ ਜਿਹੇ ਸਮਾਗਮਾਂ ਦੇ ਵਿੱਚ ਅਸੀਂ ਹਿੱਸਾ ਲਵਾਂਗੇ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਬਾਬਾ ਮੇਹਰ ਸਿੰਘ ਜੀ ਨਬੀਆਬਾਦ ਵਾਲੇ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਦੇ ਸਵਾਗਤ ਦੇ ਵਿੱਚ ਅਸੀਂ ਜੈਕਾਰਾ ਛੱਡਾਂਗੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਅੱਜ ਜਦੋਂ ਦੁਬਾਰਾ ਹਰਿਆਣੇ ਦੀ ਸਰਕਾਰ ਨੇ ਨੋਮੀਨੇਟ ਕਮੇਟੀ ਬਣਾਈ, ਇਹਨਾਂ ਨੇ ਨਵੇਂ ਮੈਂਬਰ ਪਾਏ ਤੇ ਬਾਬਾ ਮੇਹਰ ਸਿੰਘ ਜੀ ਦਾ ਵੀ ਨਾਮ ਪਾ ਦਿੱਤਾ ਤੇ ਬਾਬਾ ਜੀ ਨੇ ਉਸੇ ਟਾਈਮ ਵੀਡੀਓ ਪਾ ਕੇ ਤੇ ਕਹਿ ਦਿੱਤਾ ਕਿ ਅਸੀਂ ਸੱਚੀ ਸਰਕਾਰ ਦੇ ਮੈਂਬਰ ਹਾਂ, ਇਸ ਝੂਠੀਆਂ ਸਰਕਾਰਾਂ ਦੇ ਮੈਂਬਰ ਨਹੀਂ। ਸਤਿ ਸ਼੍ਰੀ ਅਕਾਲ। ਇਹ ਹੁੰਦਾ ਜਜ਼ਬਾ। ਉਹਨਾਂ ਕਿਹਾ ਅਸੀਂ ਇਸ ਕਮੇਟੀ ਦੇ ਮੈਂਬਰ ਨਹੀਂ ਬਣਾਂਗੇ ਜਿਹੜੀ ਸਾਡੇ ਗੁਰੂ ਧਾਮਾਂ ਦੇ ਉੱਤੇ ਕਬਜ਼ੇ ਕਰਦੀ ਹੋਵੇ, ਜਿਹੜੀ ਵਿਵਸਥਾ ਨਾ ਕਰ ਸਕਦੀ ਹੋਵੇ, ਗੁਰਮਤਿ ਦੇ ਸਿਧਾਂਤ ਨੂੰ ਨਹੀਂ ਲਾਗੂ ਕਰ ਸਕਦੀ। ਇਹੋ ਜੀ ਕਮੇਟੀ ਦਾ ਬਾਬਾ ਜੀ ਨੇ ਮੈਂਬਰ ਬਣਨ ਤੋਂ ਇਨਕਾਰ ਕਰ ਦਿੱਤਾ। ਮੈਂ ਬਾਬਾ ਜੀ ਦੇ ਇਸ ਉਪਰਾਲੇ ਵਾਸਤੇ ਇੱਕ ਜੈਕਾਰਾ ਛੱਡਾਂਗਾ ਤੇ ਹਰਿਆਣੇ ਦੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਕਿ ਜਿਹੜੇ ਸੱਚੇ ਸੁੱਚੇ ਸਿੱਖ ਨੇ ਉਹ ਤੁਹਾਡੀ ਅਧੀਨਤਾ ਸਰਕਾਰਾਂ ਦੀ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਨਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਅੰਬਾਲਾ ਕੈਂਟ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਯਮਨਾ ਨਗਰ ਤੋਂ ਹੋਰ ਵੀ ਬਹੁਤ ਸਾਰੀ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਹਰਭਜਨ ਸਿੰਘ ਜੀ ਮਸਾਣਾ ਜੋ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਥੇਦਾਰ ਅਵਤਾਰ ਸਿੰਘ ਜੀ ਚੱਕੂ ਉਹ ਵੀ ਇੱਥੇ ਪਹੁੰਚੇ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਆਈ ਹੈ ਉਹਨਾਂ ਦੇ ਨਾਲ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ TV 84 ਜੋ ਹੈ ਅਮਰੀਕਾ ਤੋਂ, ਉਹਨਾਂ ਨੇ ਵੀ ਇੱਥੋਂ ਲਾਈਵ ਚਲਾਇਆ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਿੱਖ ਨਿਊਜ਼ ਵਾਇਰ ਇਹ ਵੀ ਇੱਕ ਸਾਡੇ ਬਾਹਰ ਤੋਂ ਚੈਨਲ ਨੇ, ਉਹ ਵੀ ਜਿਹੜੇ ਹੈ ਜੀ ਇਹਦਾ ਲਾਈਵ ਟੈਲੀਕਾਸਟ ਚਲਾ ਰਹੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਾਡਵਾ ਸ਼ਹਿਰ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਬੱਸ ਤੇ ਨਾਲ 4 ਕਾਰਾਂ ਦੇ ਪਹੁੰਚੀ ਹੈ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਕਾਸ਼ਵਾ ਤੋਂ ਸੰਗਤ ਪਹੁੰਚੀ ਹੈ ਵੱਡੀ ਗਿਣਤੀ 'ਚ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੰਬਾਲਾ ਜ਼ਿਲ੍ਹਾ ਤੋਂ ਪਿੰਡ ਜੋਧਪੁਰ ਸੰਗਤ ਪਹੁੰਚੀ ਹੈ ਬੱਸ ਲੈ ਕੇ, ਉਹਨਾਂ ਦਾ ਵੀ ਧੰਨਵਾਦ। ਪਿੰਡ ਬੜੌਲਾ, ਪਿੰਡ ਮੌੜੀ, ਪਿੰਡ ਨਨਿਆਲਾ, ਜਟਵਾੜ, ਭਾਨੋਖੇੜੀ ਤੋਂ ਜਥੇਦਾਰ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਤੁਸੀਂ ਇੱਥੇ ਪਹੁੰਚ ਰਹੇ ਹੋ। ਪਿੰਡ ਦੁਡਾਣਾ ਜਿਹੜਾ ਹੈ ਜ਼ਿਲ੍ਹਾ ਜੀਂਦ ਦਾ ਪਿੰਡ ਹੈ, ਅਸੀਂ ਉਸ ਦਿਨ ਬੇਨਤੀ ਕਰਨ ਗਏ ਸਾਂ, ਉਸ ਪਿੰਡ ਦੇ ਵਿੱਚੋਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ਹਿਜਾਦਪੁਰ ਇਲਾਕਾ ਜਿਹੜਾ ਹੈ ਅੰਬਾਲਾ ਜ਼ਿਲ੍ਹੇ ਦਾ, ਉੱਥੋਂ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਥਲ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਤੁਸੀਂ ਇੱਥੇ ਪਹੁੰਚ ਰਹੇ ਹੋ, ਅਸੀਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਆਪਣੇ ਏਕੇ ਵਾਸਤੇ ਇੱਥੇ ਇਕੱਠੇ ਹੋਏ ਹੋ। ਬੜਾ ਚੰਗਾ ਸੁਨੇਹਾ ਸਾਰੇ ਵਰਲਡ ਦੇ ਸਿੱਖਾਂ ਨੂੰ ਦੇ ਰਹੇ ਹੋ ਕਿ ਸਾਰੇ ਹਰਿਆਣੇ ਦੇ ਸਿੱਖ ਜਿਵੇਂ ਅੱਜ ਇੱਕ ਗੁਰਮਤਾ ਕਰਕੇ ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹੈ, ਇਸੇ ਤਰ੍ਹਾਂ ਉਦਮ ਉਪਰਾਲਾ ਕਰੀਏ ਕਿ ਅਸੀਂ ਸਾਰੇ ਦੇਸ਼ ਦੇ ਵਿਦੇਸ਼ਾਂ ਦੇ ਸਿੱਖ ਜਿਹੜੇ ਆ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਪ੍ਰਤੀ ਲੜ ਸਕੀਏ। ਹੁਣ ਮੈਂ ਬੇਨਤੀ ਕਰਾਂਗਾ ਭਾਈ ਅਮਰਪਾਲ ਸਿੰਘ ਜੀ ਜੋ ਸਾਡੇ ਗੁਰਦੁਆਰਾ ਮੰਜੀ ਸਾਹਿਬ ਤੋਂ ਹੈੱਡ ਗ੍ਰੰਥੀ ਨੇ, ਉਹ 20 ਮਿੰਟ ਵਾਸਤੇ ਆਪ ਜੀ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਮੈਂ ਬੇਨਤੀ ਕਰਾਂਗਾ ਸੰਗਤ ਨੂੰ, ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ, ਤੁਹਾਨੂੰ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾ ਕਰਿਆ ਜੇ।
ਬਾਹਰ ਵੀ ਪੰਡਾਲ ਜਿਹੜਾ ਲੱਗਾ ਹੋਇਆ ਹੈ, ਤੁਹਾਡੇ ਵਾਸਤੇ ਇੰਤਜ਼ਾਮ ਅਸਾਂ ਬਹੁਤ ਵੱਡਾ ਕੀਤਾ ਹੈ। ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਅੱਜ ਸੰਗਤ ਦੇ ਸਹਿਯੋਗ ਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡਾ ਵਿਵਸਥਾ ਜਿਹੜੀ ਆ ਉਹ ਘੱਟ ਪੈ ਸਕਦੀ ਹੈ। ਪਰ ਤੁਹਾਡੇ ਤੋਂ ਮਾਫੀ ਚਾਹਾਂਗੇ, ਅੱਗੋਂ ਇਸ ਤੋਂ ਵੀ ਵੱਡਾ ਉਦਮ ਉਪਰਾਲਾ ਕਰਾਂਗੇ। ਮੈਂ ਬੇਨਤੀ ਕਰਾਂਗਾ ਸਾਡੇ ਜੋ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਮੰਜੀ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜੀ, ਉਹ ਆਪ ਜੀ ਨੂੰ ਗੁਰੂ ਇਤਿਹਾਸ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਾ ਵਾਹਿਗੁਰੂ ਸਾਹਿਬ ਜੀਓ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ, ਪੂਰਨ ਪਰਮਾਨੰਦ ਮਰਨੇ ਹੀ ਤੇ ਪਾਈਐ, ਪੂਰਨ ਪਰਮਾਨੰਦ। ਸ਼ਬਦ ਗੁਰੂ ਰੂਹਾਨੀਅਤ ਦੇ ਮੁਜੱਸਮੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਕੱਦਸ ਗੋਦ ਅੰਦਰ ਹਰਿਆਣਾ ਸਿੱਖ ਏਕਤਾ ਦਲ ਸਮਾਗਮ ਨੂੰ ਮੁੱਖ ਰੱਖ ਕੇ ਜਿੰਨੀਆਂ ਵੀ ਸੰਗਤਾਂ ਸਿੱਖ ਪੰਥ ਦੇ ਦਰਦ ਨੂੰ ਮਹਿਸੂਸ ਕਰਦਿਆਂ ਪਹੁੰਚੀਆਂ ਨੇ, ਆਓ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਦਾਸ ਨੂੰ ਇਸ ਸਮਾਗਮ ਤੇ ਮੁਕੱਦਸ ਵਿਚਾਰਾਂ ਦੇ ਲਈ ਸਮੇਂ ਦੀ ਦਾਤ ਬਖਸ਼ੀ ਹੈ, ਗੁਰੂ ਸਾਹਿਬ ਕਿਰਪਾ ਕਰਨ, ਆਪ ਵਰਤ ਕੇ ਇਨ੍ਹਾਂ ਪਾਵਨ ਵਿਚਾਰਾਂ ਨੂੰ ਆਪ ਮੁਕੰਮਲ ਰੂਪ ਬਖਸ਼ਣ। ਜਿੰਨੇ ਸਰੀਰ ਜੁੜ ਚੁੱਕੇ ਹੋ, ਅਦਬ ਸਤਕਾਰ ਸਹਿਤ ਗੁਰੂ ਸਾਹਿਬ ਅੱਗੇ ਸੀਸ ਝੁਕਾ ਕੇ ਫਤਿਹ ਦੀ ਸਾਂਝ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇਰੇ ਸਮੇਂ ਤੋਂ ਇਸ ਸਮਾਗਮਾਂ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਵੱਖ-ਵੱਖ ਬੁਲਾਰਿਆਂ ਪਾਸੋਂ ਆਪ ਪਿਛਲੇ ਸਮੇਂ ਤੋਂ ਇਤਿਹਾਸਕ ਵਿਚਾਰਾਂ, ਸਿਧਾਂਤਕ ਵਿਚਾਰਾਂ ਸਰਵਨ ਕਰਦੇ ਆ ਰਹੇ ਸੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਰਪਾ ਕੀਤੀ ਹੈ, ਦਾਸੇ ਨੂੰ ਇਹ ਸੇਵਾ ਦੇ ਯੋਗ ਸਮਝਿਆ ਹੈ ਤੇ ਮੈਂ ਯਤਨ ਕਰਾਂਗਾ ਗੁਰਬਾਣੀ ਵਿੱਚੋਂ ਤੇ ਇਤਿਹਾਸ ਵਿੱਚੋਂ ਕੁਝ ਗੱਲਾਂ ਨੂੰ ਤੁਹਾਡੀ ਸੰਗਤਾਂ ਦੀ ਝੋਲੀ ਵਿੱਚ ਪਾ ਸਕਾਂ। ਮੈਂ ਬੇਨਤੀ ਕਰਦਿਆਂ, ਗੁਰਮਤਿ ਦੇ ਮਾਰਦੰਡ ਵੀ ਬਿਰਾਜੇ ਨੇ, ਸੇਵਾ ਦੇ ਥੰਮ ਵੀ ਪਹੁੰਚੇ ਨੇ। ਦੋ ਸ਼ਬਦ ਤੁਸੀਂ ਰਾਜਨੀਤੀ ਵਿੱਚ ਤੇ ਧਰਮ ਵਿੱਚ ਅਕਸਰ ਸੁਣਦੇ ਹੋ, ਇੱਕ ਨੇਤਾ ਤੇ ਇੱਕ ਆਗੂ। ਦੋ ਲਫ਼ਜ਼ ਸਾਡੇ ਰੂਟੀਨ ਦੇ ਨੇ, ਰਾਜਨੀਤੀ ਵਿੱਚ ਧਰਮ 'ਚ ਸੁਣਨੇ ਆ। ਮੈਂ ਬੇਨਤੀ ਕਰਦਿਆਂ ਹੱਥ ਜੋੜ ਕੇ, ਨੇਤਾ ਲਫ਼ਜ਼ ਸਿੱਖ ਪੰਥ ਦੇ ਵਿੱਚ ਬਿਲਕੁਲ ਨਹੀਂ ਹੈ। ਨੇਤਾ ਲਫ਼ਜ਼ ਤੇ ਨਾ ਹੀ ਨੇਤਾ ਲਫ਼ਜ਼ ਜਾਂ ਨੇਤਾ ਇਨਸਾਨ ਦੀ ਕੋਈ ਥਾਂ ਹੈ ਸਿੱਖ ਪੰਥ ਦੇ ਵਿੱਚ। ਸਿੱਖ ਪੰਥ ਦੇ ਵਿੱਚ ਸ਼ਬਦ ਹੈ ਤੇ ਸਿਰਫ ਆਗੂ। ਬੜਾ ਸੂਖਸ਼ਮ ਜਿਹਾ ਫਰਕ ਹੈ ਨੇਤਾ ਵਿੱਚ ਤੇ ਆਗੂ ਵਿੱਚ। ਕਿਉਂਕਿ ਮੈਂ ਬੇਨਤੀ ਕਰਾਂ, ਕਿਉਂਕਿ ਸਮੱਸਿਆ ਤੇ ਸਾਡੇ ਸਾਰਿਆਂ ਦੇ ਸਾਹਮਣੇ ਹੈ ਵੀ ਸਿੱਖ ਪੰਥ ਦੇ ਹੱਕ ਮਿਲਣੇ ਚਾਹੀਦੇ ਨੇ, ਲੇਕਿਨ ਗੱਲ ਇਹ ਵੀ ਨਾ ਇਹਦਾ ਕੋਈ ਹੱਲ ਨਿਕਲੇ ਤੇ ਯਤਨ ਕਰਨਾ ਵੀ ਇਤਿਹਾਸ ਵਿੱਚੋਂ ਉਸ ਹੱਲ ਨੂੰ ਲੱਭ ਸਕੀਏ। ਨੇਤਾ ਉਹ ਹੁੰਦਾ ਜੋ ਬਿਨਾਂ ਪੁੱਛਿਆਂ ਤੁਰਦਾ,
ਆਪਣੀ ਮਰਜ਼ੀ ਕਰੇਗਾ, ਜਿਵੇਂ ਚੰਗਾ ਲੱਗੇਗਾ ਉਵੇਂ ਸੰਸਾਰ ਨੂੰ, ਆਪਣੀ ਕੌਮ ਨੂੰ, ਆਪਣੇ ਇਲਾਕੇ ਨੂੰ ਚਲਾਏਗਾ। ਲੇਕਿਨ ਆਗੂ ਇਹ ਨਹੀਂ ਹੁੰਦਾ। ਆਗੂ ਦਾ ਅਰਥ ਹੁੰਦਾ ਵੀ ਜਿਹੜਾ ਤੁਰਦਾ ਤੇ ਨਾਲ ਦਿਆਂ ਨੂੰ ਪੁੱਛ ਕੇ ਤੁਰਦਾ। ਹੁਣ ਗੁਰਬਾਣੀ 'ਚ ਬੇਅੰਤ ਲਫ਼ਜ਼ ਨੇ। ਹੁਣ ਜਦੋਂ ਵੀ ਸਿੱਖ ਸਿਧਾਂਤ ਨੂੰ, ਸਿੱਖ ਇਤਿਹਾਸ ਨੂੰ ਪੜ੍ਹਨੇ ਆ ਨਾ, ਤੇ ਇੱਕੋ ਜ਼ਿਕਰ ਹੁੰਦਾ ਵੀ ਸਿੱਖ ਨੇਤਾ ਦਾ ਆਗੂ, ਸਿੱਖ ਨੇਤਾ, ਸਿੱਖ ਆਗੂ, ਸਿੱਖ ਪੰਥ ਦਾ ਆਗੂ, ਇੱਕੋ ਲਫ਼ਜ਼ ਆਉਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਬਾਣੀ ਅਸੀਂ ਪੜ੍ਹਨੇ ਆ, ਸਮੁੱਚੀ ਬਾਣੀ ਪੜ੍ਹਨੇ ਆ, ਸ਼ਬਦ ਆਉਂਦਾ, ਕੁਦਰਤ ਇਹ ਵਿਖਾਲੀਅਨ ਜਿਨ ਏਵੜ ਪਿੰਡ ਠਿਨਕਿਉਣ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਭਾਈ ਲਹਿਣਾ ਜੀ ਨੂੰ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਤੇ ਪਾਵਨ ਬਾਣੀ ਕੀ ਆਖਦੀ ਹੈ? ਜਿਨ ਏਵੜ ਪਿੰਡ ਠਿਨਕਿਉਣ। ਹੁਣ ਠਿਨਕਿਉਣ ਦਾ ਕੀ ਅਰਥ ਹੈ? ਅਸੀਂ ਭਾਂਡਾ ਠਣਕਾਉਂਦੇ ਆ ਨਾ, ਚੰਗੀ ਤਰ੍ਹਾਂ ਠਣਕਾ ਕੇ ਵੇਖਦੇ ਆ ਭਾਂਡਾ ਕਿਵੇਂ ਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਚੰਗੀ ਤਰ੍ਹਾਂ ਠਣਕਾਇਆ, ਭਾਂਡਾ ਕਿਵੇਂ ਦਾ, ਭਾਈ ਲਹਿਣੇ ਦੀ ਅਵਸਥਾ ਕਿਵੇਂ ਦੀ ਹੈ। ਹੁਣ ਤੁਸੀਂ ਆਪਣੀ ਸੁਰਤ ਨੂੰ ਇਕਾਗਰ ਰੱਖੋ ਆਗੂ ਤੇ। ਮੈਂ ਬੇਨਤੀ ਕਰਦਿਆਂ, ਭਾਵੇਂ ਤੁਹਾਡੇ ਸਾਰਿਆਂ ਦੇ ਵਲਵਲੇ ਨੇ, ਵੀ ਕਮੇਟੀ ਕੋਈ ਹੋਵੇ, ਭਾਵੇਂ ਸ਼੍ਰੋਮਣੀ ਹੋਵੇ, ਭਾਵੇਂ ਹਰਿਆਣੇ ਦੀ ਹੋਵੇ, ਇਲੈਕਸ਼ਨ ਹੋਵੇ, ਇਲੈਕਸ਼ਨ ਹੋਵੇ, ਇਲੈਕਸ਼ਨ ਹੋਵੇ, ਪਰ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ, ਸਿੱਖ ਸਿਧਾਂਤ ਦੀ ਗੱਲ ਕਰਾਂ ਨਾ, ਇਲੈਕਸ਼ਨ ਨਾਮ ਦਾ ਸ਼ਬਦ ਸਿੱਖ ਪੰਥ ਦੇ ਵਿੱਚ ਬਿਲਕੁਲ ਨਹੀਂ ਹੈ ਇਲੈਕਸ਼ਨ ਦਾ। ਜੇ ਤੁਸੀਂ ਗੁਣਤੰਤਰ ਦੀ ਗੱਲ ਕਰੋਗੇ ਜਾਂ ਗਣਤੰਤਰ ਦੀ ਗੱਲ ਕਰੋਗੇ, ਕਿਹਨੂੰ ਅੱਗੇ ਰੱਖੋਗੇ? ਕਿਉਂਕਿ ਆਗੂ ਲਈ ਕੀ ਜ਼ਰੂਰੀ ਹੈ? ਜੇ ਤੁਸੀਂ ਨੇਤਾ ਚੁਣਨਾ ਤੇ ਤੁਸੀਂ ਗਣਤੰਤਰ ਵਾਲੇ ਪਾਸੇ ਜਾਓਗੇ। ਕੁਆਂਟੀਟੀ ਦੀ ਗੱਲ ਕਰੋਗੇ ਜਾਂ ਕੁਆਲਿਟੀ ਦੀ ਗੱਲ ਕਰੋਗੇ, ਜੇ ਤੁਸੀਂ ਨੇਤਾ ਚੁਣਨਾ ਤੇ ਤੁਸੀਂ ਕੁਆਂਟੀਟੀ ਵਾਲੇ ਪਾਸੇ ਜਾਓਗੇ। ਜੇ ਆਗੂ ਚੁਣਨਾ ਤੇ ਮੈਂ ਬੇਨਤੀ ਕਰਾਂ, ਫਿਰ ਇੱਥੇ ਗਣਤੰਤਰ ਨਹੀਂ ਹੁੰਦਾ, ਇੱਥੇ ਗੁਣਤੰਤਰ ਹੁੰਦਾ, ਵੀ ਗੁਣ ਕਿਹਦੇ 'ਚ ਜ਼ਿਆਦਾ ਨੇ। ਫਿਰ ਕੁਆਂਟੀਟੀ ਨਹੀਂ ਹੁੰਦਾ, ਫਿਰ ਕੁਆਲਿਟੀ ਹੁੰਦਾ, ਵੀ ਕਿਹੜੇ ਆਗੂ ਦੇ ਵਿੱਚ ਕਿੰਨੀ ਕੁਆਲਿਟੀ ਹੈ। ਜੇ ਇਤਿਹਾਸ ਨੂੰ ਥੋੜ੍ਹਾ ਜਿਹਾ ਫਰੋਲੋਗੇ ਨਾ, ਹੁਣ ਤੁਸੀਂ ਆਪਣਾ ਨਿਰਣਾ ਆਪ ਕਰ ਲਿਓ। ਜੇ ਅੱਜ ਇਲੈਕਸ਼ਨ ਕਰਾਓ, ਇੱਕ ਪਾਸੇ ਭਾਈ ਲਾਲੋ ਹੋਣ, ਦੂਜੇ ਪਾਸੇ ਭਾਈ ਮਲਕ ਭਾਗੋ ਹੋਣ, ਮਲਕ ਭਾਗੋ, ਤੇ ਕੌਣ ਜਿੱਤੇਗਾ? ਤੁਹਾਨੂੰ ਕੀ ਲੱਗਦਾ ਹੈ? ਭਾਈ ਲਾਲੋ ਨੂੰ ਵੋਟ ਪੈ ਜਾਣੇ ਸਨ ਉਦੋਂ? ਸਾਰਾ ਇਲਾਕਾ ਪਾ ਦੇਣਾ ਸੀ, ਭਾਈ ਲਾਲੋ ਦੇ ਮੋਹਰ ਲਾ ਦੇਣੀ ਸੀ। ਮਲਕ ਭਾਗੋ ਨੂੰ ਵੋਟ ਪੈਣੇ ਸਨ। ਦੂਜੀ ਬੇਨਤੀ ਕਰਾਂ, ਚੌਥੇ ਪਾਤਸ਼ਾਹ ਨੂੰ ਗੁਰਤਾ ਗੱਦੀ ਦੇਣ ਦਾ ਸਮਾਂ ਆਇਆ। ਇੱਕ ਪਾਸੇ ਪਾਤਸ਼ਾਹ ਦੇ ਸੰਧੂ ਨੇ, ਇੱਕ ਪਾਸੇ ਚੌਥੇ ਪਾਤਸ਼ਾਹ ਨੇ, ਤੇ ਜੇ ਗੱਲ ਇਲੈਕਸ਼ਨ ਦੀ ਆਉਂਦੀ, ਕਿਹਨੂੰ ਪੈਣੇ ਸਨ ਵੋਟ? ਚੌਥੇ ਪਾਤਸ਼ਾਹ ਨੂੰ ਵੋਟ ਨਹੀਂ ਸਨ ਪਾਣੇ ਕਿਸੇ ਨੂੰ, ਕਿਉਂਕਿ ਜਿਹੜੇ ਘਰ 'ਚੋਂ ਆਏ, ਘੁੰਗਣੀਆਂ ਵੇਚਦੇ ਆਏ, ਮਾਤਾ ਪਿਤਾ ਸਿਰ ਤੇ ਨਹੀਂ, ਵੋਟ ਸਾਰੇ ਸੰਧੂ ਨੂੰ ਪੈਣੇ ਸਨ। ਮੈਂ ਹੱਥ ਜੋੜ ਕੇ ਬੇਨਤੀ ਕਰਨੀ ਹੈ, ਕਿਉਂਕਿ ਇਲਾਕੇ ਹਰਿਆਣੇ ਦੇ ਇੱਕ ਨਹੀਂ, ਕਾਫੀ ਹੈ। ਇਹ ਯਤਨ ਕਰੋ ਜਿੰਨਾ ਹੋ ਸਕਦਾ ਹੈ, ਜਦੋਂ ਵੀ ਸਮਾਂ ਆਉਂਦਾ ਹੈ, ਕਾਰਜ ਕਾਲ ਪੂਰਾ ਹੁੰਦਾ ਹੈ, ਜਾਂ ਗੁਰੂ ਘਰ ਦੇ ਸੇਵਾ ਸੰਭਾਲ ਦੀ ਗੱਲ ਆਉਂਦੀ ਹੈ, ਕੋਈ ਇਲਾਕੇ ਦੇ ਵਿੱਚ ਚੰਗਾ ਯੋਗ ਇਨਸਾਨ ਵੇਖਿਆ ਕਰੋ, ਸ਼ਖਸੀਅਤ ਵੇਖਿਆ ਕਰੋ, ਵੀ ਕਿਹਦੇ 'ਚ ਕੀ ਖਾਸੀਅਤ ਹੈ। ਇਹਦੇ 'ਚ ਆਗੂ ਵਾਲੀ ਖਾਸੀਅਤ ਹੈ ਕਿ ਇਹ ਪੰਥ ਨੂੰ ਚਲਾ ਸਕਦਾ, ਅੱਗੇ ਤੋਰ ਸਕਦਾ, ਇਹ ਗੁਰੂ ਘਰਾਂ ਦੇ ਪ੍ਰਬੰਧ ਨੂੰ ਚਲਾ ਸਕਦਾ। ਕਿਉਂਕਿ ਨਿਰਾ ਗ੍ਰੰਥੀ ਨੂੰ 5 ਬਾਣੀਆਂ ਨਹੀਂ ਆਉਣੀਆਂ ਚਾਹੀਦੀਆਂ। ਨਿਰਾ ਗ੍ਰੰਥੀ ਸਿੰਘ ਤੇ ਇਹ ਸਾਰਾ ਨਹੀਂ ਡਿਪੈਂਡ ਕਰਦਾ ਵੀ ਇਹ ਗੁਰੂ ਘਰਾਂ ਨੂੰ ਸੰਭਾਲੇ, ਇਹ ਬਾਬਾ ਬੁੱਢਾ ਜੀ ਦੀ ਗੱਦੀ ਦਾ ਵਾਰਸ, ਨੂੰ ਬਾਣੀਆਂ ਕੰਠਾਉਣ, ਸੇਵਾ ਸੰਭਾਲ ਸਾਰੀ ਚੰਗੀ ਤਰ੍ਹਾਂ ਕਰੇ। ਇਹ ਜਿੰਨਾ ਪ੍ਰਬੰਧ ਹੁੰਦਾ ਨਾ, ਉਹ ਸਾਰਿਆਂ ਤੇ ਗੱਲ ਢੁੱਕਦੀ ਹੈ ਕਿ ਵੀ ਜਿਹੜੇ ਆਗੂ ਨੇ, ਕਿ ਉਹਨਾਂ ਨੂੰ ਜਪਜੀ ਸਾਹਿਬ ਆਉਂਦਾ, ਕਿ ਉਹ ਜਪਜੀ ਸਾਹਿਬ ਪੜ੍ਹ ਲੈਂਦੇ ਨੇ। ਅਸੀਂ ਇਹ ਗੱਲ ਕਹਿੰਦੇ ਆ ਨਾ ਵੀ ਗ੍ਰੰਥੀ ਸਿੰਘ ਬਾਬਾ ਬੁੱਢਾ ਜੀ ਦੇ ਵਾਰਸ ਨੇ, ਪਰ ਇਹ ਗੱਲ ਚੇਤਾ ਰੱਖਿਆ ਜੇ, ਗੁਰੂ ਘਰ ਦਾ ਪ੍ਰਬੰਧ ਭਾਈ ਗੁਰਦਾਸ ਜੀ ਨੇ ਬੜੇ ਲੰਮੇ ਸਮੇਂ ਸਾਂਭਿਆ, ਬੜੇ ਲੰਮੇ ਸਮੇਂ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬੜੇ ਲੰਮੇ ਸਮੇਂ ਪ੍ਰਬੰਧ ਸਾਂਭਿਆ। ਭਾਈ ਮਨੀ ਸਿੰਘ ਜੀ ਨੇ ਬੜੇ ਲੰਮੇ ਪ੍ਰਬੰਧ ਸਾਂਭਿਆ। ਬਾਬਾ ਦੀਪ ਸਿੰਘ ਜੀ ਨੇ ਬੜਾ ਲੰਮਾ ਪ੍ਰਬੰਧ ਸਾਂਭਿਆ ਗੁਰੂ ਘਰਾਂ ਦਾ। ਹੁਣ ਨਿਰਣਾ ਤੁਸੀਂ ਆਪ ਕਰੋ ਵੀ ਜੇ ਗ੍ਰੰਥੀ ਸਿੰਘ ਬਾਬਾ ਬੁੱਢਾ ਜੀ ਦੀ ਗੱਦੀ ਦਾ ਵਾਰਸ ਹੈ, ਤੇ ਕੀ ਜਿਹੜੇ ਕੋਈ ਵੀ ਪ੍ਰਬੰਧਕ ਹੈ, ਭਾਵੇਂ ਕੋਈ
ਪਰ ਪੰਜਾਬ ਦੀ ਕਮੇਟੀ, ਹਰਿਆਣੇ ਦੀ ਕਮੇਟੀ, ਹਿਮਾਚਲ ਦੀ ਕਮੇਟੀ, ਇਹ ਸਾਂਝਾ ਉਪਦੇਸ਼ ਹੈ। ਭਾਵੇਂ ਕੋਈ ਲੋਕਲ ਕਮੇਟੀ, ਕਿਸੇ ਮਹੱਲੇ ਦੀ ਕਮੇਟੀ ਹੈ, ਤੇ ਚੇਤਾ ਰੱਖਿਆ ਜੇ ਵੀ ਉਹ ਗੁਰੂ ਘਰਾਂ ਦੇ ਪ੍ਰਬੰਧ ਨੂੰ ਸੰਭਾਲ ਰਹੇ ਨੇ, ਫਿਰ ਉਹ ਵੀ ਭਾਈ ਗੁਰਦਾਸ ਜੀ ਵਾਲੀ ਗੱਦੀ ਤੇ ਬੈਠੇ ਨੇ, ਉਹ ਵੀ ਭਾਈ ਮਨੀ ਸਿੰਘ ਜੀ ਵਾਲੀ ਗੱਦੀ ਤੇ ਬੈਠੇ ਨੇ, ਬਾਬਾ ਦੀਪ ਸਿੰਘ ਵਾਲੀ ਗੱਦੀ ਤੇ ਬੈਠੇ ਨੇ। ਉਹਨਾਂ ਦੇ ਵਿੱਚ ਵੀ ਗੁਣ ਹੋਣੇ ਚਾਹੀਦੇ ਨੇ। ਤੇ ਜੇ ਤੁਸੀਂ ਹਰ ਵਾਰੀ ਅਸੀਂ ਕਹਾਂਗੇ ਵੀ ਇਲੈਕਸ਼ਨ, ਮੈਨੂੰ ਖਿਮਾ ਕਰਨਾ, ਇਲੈਕਸ਼ਨ ਦੇ ਵਿੱਚ ਤੁਹਾਨੂੰ ਚੰਗਾ ਯੋਗ ਨਹੀਂ ਮਿਲੇਗਾ। ਕੋਈ ਵੀ ਆਗੂ ਤੁਹਾਨੂੰ ਭਾਈ ਲਾਲੋ ਨਹੀਂ ਮਿਲਣਗੇ, ਮਲਕ ਭਾਗੋ ਮਿਲੇਗਾ। ਯਤਨ ਇਹ ਕੀਤਾ ਜਾਵੇ, ਭਾਵੇਂ ਕੋਈ ਵੀ ਇਲਾਕਾ ਹੈ, ਕਰਨਾਲ ਦਾ, ਸਰਸੇ ਦਾ, ਕੁਰਸ਼ੇਤਰ ਦਾ, ਅੰਬਾਲੇ ਦਾ, ਕੋਈ ਵੀ ਇਲਾਕਾ ਵੀ ਸੰਗਤਾਂ ਇਹ ਯੋਗ ਸਮਝਦਿਆਂ, ਵੇਖਦਿਆਂ ਕਿਸੇ ਐਸੇ ਪ੍ਰਬੰਧਕ ਦੇ ਸਿਰ ਦੇ ਉੱਤੇ ਪੱਗ ਰੱਖੀ ਜਾਏ, ਕਿਉਂਕਿ ਪੱਗ ਰੱਖਣ ਦੀ ਰੀਤੀ ਹੈ ਸਾਡੇ ਵਿੱਚ, ਇਲੈਕਸ਼ਨ ਦੀ ਨਹੀਂ। ਮੈਂ ਇੱਕ ਬੇਨਤੀ ਹੋਰ ਕਰਦਾ ਇਤਿਹਾਸ ਵਿੱਚੋਂ। ਜਦੋਂ ਪੰਜਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ, ਕਿੰਨੀ ਉਮਰ ਸੀ? ਸਿਰਫ 18 ਸਾਲ ਉਮਰ ਸੀ। ਮੁੱਖ ਦੇ ਉੱਤੇ ਨਿੱਕਾ ਨਿੱਕਾ ਵਾਲ ਆਇਆ ਸੀ ਜੇ ਦਾੜੇ ਤੇ ਪਾਤਸ਼ਾਹ ਦੇ ਵੱਡੇ ਭਰਾਤਾ ਬਾਬਾ ਪ੍ਰਿਥਵੀ ਚੰਦ। ਤੇ ਗੁਰਦਾ ਗੱਦੀ ਦੀ ਰਸਮ ਕੌਣ ਅਦਾ ਕਰਦੇ ਸਨ? ਬਾਬਾ ਬੁੱਢਾ ਜੀ। ਤੇ ਜਦੋਂ ਬਾਬਾ ਬੁੱਢਾ ਜੀ ਨੇ ਥਾਲ ਦੇ ਵਿੱਚ ਪੱਗ ਰੱਖੀ ਨਾ, ਸੂਰਜ ਪ੍ਰਕਾਸ਼ ਗ੍ਰੰਥ ਇਹ ਗਵਾਹੀ ਭਰਦਾ। ਤੇ ਬਾਬਾ ਪ੍ਰਿਥਵੀ ਚੰਦ ਨੇ ਉਦੋਂ ਰੌਲਾ ਪਾ ਲਿਆ, ਕਲੇਸ਼ ਪਾ ਲਿਆ ਵੀ ਪੱਗ ਸਾਨੂੰ ਮਿਲੇ, ਪੱਗ ਸਾਨੂੰ ਮਿਲੇ। ਇੱਥੋਂ ਤੱਕ ਕਿ ਬਾਬਾ ਬੁੱਢਾ ਜੀ ਨੂੰ ਚੰਗੇ ਯੋਗ ਸ਼ਬਦ ਨਹੀਂ ਵਰਤੇ। ਬੁੱਢਾ ਕਿਹਾ ਸੀ ਵੀ ਉਹ ਬੁੱਢਾ, ਇਹ ਪੱਗ ਤੇ ਹੱਕ ਮੇਰਾ। ਲੇਕਿਨ ਬਾਬਾ ਬੁੱਢਾ ਜੀ ਨੇ ਕੀ ਕੀਤਾ? 2 ਪੱਗਾਂ ਰੱਖੀਆਂ ਵੀ ਜਿਹੜੇ ਤੇ ਘਰ ਦੀ ਜ਼ਿੰਮੇਵਾਰੀ ਦੀ ਪੱਗ ਹੈ ਉਹ ਦਿਓ ਬਾਬਾ ਪ੍ਰਿਥਵੀ ਚੰਦ ਨੂੰ, ਤੇ ਜਿਹੜੀ ਗੁਰਤਾ ਗੱਦੀ ਦੀ ਪੱਗ ਹੈ ਉਹ ਦਿਓ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ। ਹੁਣ ਗੱਲ ਪੱਗ ਰੱਖੀ ਹੈ ਸਿਰ ਦੇ ਉੱਤੇ, ਕਿਉਂਕਿ ਯੋਗ ਆਗੂ ਨੇ ਨਾ, ਯੋਗ ਗੁਰੂ ਨੇ, ਪੰਥ ਨੂੰ ਚਲਾਉਣ ਵਾਲੇ ਨੇ। ਭਾਵੇਂ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਲੇਕਿਨ ਇੱਕ ਪੰਥ ਨੂੰ ਤੇ ਚਲਾ ਰਹੇ ਸਨ ਨਾ। ਤੇ ਇਤਿਹਾਸ ਵਿੱਚ ਥੋੜਾ ਜਿਹਾ ਅੱਗੇ ਆ ਜਾਓ, ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ, ਉਮਰ ਕਿੰਨੀ? 6 ਸਾਲ। ਕਿਉਂਕਿ ਮੈਂ ਰਮਤਾ 'ਚ ਬੇਨਤੀ ਕੀਤੀ ਸੀ ਵੀ ਨੇਤਾ ਲਫ਼ਜ਼ ਸਿੱਖ ਪੰਥ ਦੇ ਵਿੱਚ ਨਹੀਂ ਹੈ, ਆਗੂ ਹੈ। ਆਗੂ ਜਿਹੜਾ ਆਪ ਤੁਰਦਾ ਵੀ ਪੁੱਛ ਕੇ ਵੇ, ਜਿਹਦੇ 'ਚ ਚੰਗੇ ਗੁਣ ਹੋਣ। ਅਸੀਂ ਭਾਈ ਗੁਰਦਾਸ ਜੀ ਨੂੰ ਵੀ ਪੁੱਛਾਂਗੇ। ਸਿਰਫ 6 ਸਾਲ ਉਮਰ ਸੀ। ਰੋਪੜ ਦਾ ਇੱਕ ਸੇਠ ਸੀ, ਤੇ ਉਹ ਧੀਆਂ ਨੂੰ ਕੁੱਖ ਦੇ ਵਿੱਚ ਕਤਲ ਕਰਦਾ। ਜਦੋਂ ਵੀ ਧੀ ਜੰਮਣੀ, ਧੀ ਨੂੰ ਕਤਲ ਕਰ ਦੇਣਾ। ਜਦੋਂ ਕੀਰਤਪੁਰ ਸਾਹਿਬ ਦਰਸ਼ਨ ਕਰਨ ਚੱਲਾ ਨਾ ਬਾਦਸ਼ਾਹ ਦੇ, ਤੇ ਮਨ ਦੇ ਅੰਦਰ ਵਲਵਲਾ ਵੀ 6 ਸਾਲ ਦਾ ਗੁਰੂ ਹੈ, ਭਾਵੇਂ ਸਿੱਖ ਪੰਥ ਨੂੰ ਤੋਰ ਰਿਹਾ, ਵੀ 6 ਸਾਲ ਤੇ ਬੱਚੇ ਦੀ ਉਮਰ ਹੁੰਦੀ ਹੈ, ਵੀ ਮੈਨੂੰ ਕਿੰਨਾ ਕੁ ਵੇਖ ਲੈਣਗੇ, ਕਿੰਨਾ ਕੁ ਪਛਾਣ ਲੈਣਗੇ ਮੇਰੇ ਕਰਮਾਂ ਨੂੰ। ਹੁਣ ਮਨ 'ਚ ਖਿਆਲ ਵੀ ਗੁਰੂ ਨੂੰ ਕੀ ਪਤਾ ਲੱਗਣਾ ਕਿ ਮੈਂ ਧੀਆਂ ਨੂੰ ਕਤਲ ਕਰਨਾ ਵਾ। ਪਹੁੰਚ ਗਿਆ ਦਰਬਾਰ 'ਚ। ਜਦੋਂ ਪਹੁੰਚਿਆ, ਨਮਸਤਕ ਹੋਇਆ, ਮੱਥਾ ਟੇਕਿਆ, ਤੇ ਪਾਤਸ਼ਾਹ ਨੇ ਬਾਂਹ ਫੜ ਲਈ। 8ਵੇਂ ਪਾਤਸ਼ਾਹ ਨੇ, ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਬਾਂਹ ਫੜ ਕੇ ਕਹਿਣ ਲੱਗੇ, ਸੇਠ ਕਿ ਤੂੰ ਮਨ 'ਚ ਖਿਆਲ ਪਾਲ ਕੇ ਆਇਆ ਸੈਂ ਵੀ ਗੁਰੂ ਨੂੰ ਪਤਾ ਨਹੀਂ ਲੱਗਣਾ, 6 ਸਾਲ ਦਾ ਗੁਰੂ ਹੈ, ਵੀ ਸਿੱਖਾਂ ਦੇ ਆਗੂ ਅਜੇ ਬੱਚਾ ਨਹੀਂ ਪਤਾ ਲੱਗਣਾ। ਪਰ ਮੈਂ ਤੈਨੂੰ ਗੱਲ ਕਹਿ ਦਿਆਂ ਵੀ ਧੀਆਂ ਨੂੰ ਕੁੱਖ ਦੇ ਵਿੱਚ ਕਤਲ ਕਰਨਾ ਬੰਦ ਕਰ ਦੇ ਜੇ ਗੁਰੂ ਦਰ ਦੇ ਉੱਤੇ ਪ੍ਰਵਾਨ ਹੋਣਾ ਹੀ। 6 ਸਾਲ ਦੀ ਉਮਰ ਸੀ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ। ਯੋਗ ਸਨ ਨਾ, ਯੋਗਤਾ ਨੂੰ ਵੇਖਦਿਆਂ ਪਾਤਸ਼ਾਹ ਨੇ ਪੱਗ ਧਰ ਦਿੱਤੀ, ਗੁਰਤਾ ਗੱਦੀ ਸੌਂਪ ਦਿੱਤੀ। ਤੇ ਭਾਈ ਗੁਰਦਾਸ ਜੀ ਦੇ ਬਚਨ ਇੱਕ ਸੇਵਾਦਾਰ ਦੇ ਬਾਬਤ ਨੇ। ਭਾਵੇਂ ਗ੍ਰੰਥੀ ਸਿੰਘ ਹੈ, ਉਹਨੇ ਵੀ ਗੁਰੂ ਘਰ ਸੇਵਾ ਕਰਨੀ ਹੈ, ਕੋਈ ਪ੍ਰਸ਼ਾਦ ਵਾਲਾ ਸਿੰਘ ਹੈ, ਉਹਨੇ ਵੀ ਸੇਵਾ ਕਰਨੀ ਹੈ, ਭਾਵੇਂ ਕੋਈ ਪ੍ਰੈਜ਼ੀਡੈਂਟ ਹੈ, ਭਾਵੇਂ ਕੋਈ ਮੈਨੇਜਰ ਹੈ, ਭਾਵੇਂ ਕੋਈ ਅਕਾਊਂਟੈਂਟ ਹੈ, ਕੋਈ ਖਜ਼ਾਨਚੀ ਹੈ। ਗੱਲ ਤੇ ਸਾਰੀ ਸੇਵਾ ਤੇ ਮੁੱਕਦੀ ਹੈ ਨਾ, ਸੇਵਾ ਕਿਵੇਂ ਕਰਨੀ ਹੈ। ਤੇ ਭਾਈ ਗੁਰਦਾਸ ਜੀ ਨੇ ਬਚਨ ਕਹੇ ਨੇ, ਆਵਤ ਹੈ ਜਾ ਕੇ ਭੀਖ ਮੰਗਨ, ਭਿਖਾਰੀ ਦੀਨ ਦੇਖਤ ਅਦੀਨਾ, ਨਿਰਾਸੋ ਨਾ ਬਿਡਾਰ ਹੈ। बैठत है जाके द्वार आशा के बिडार, स्वन अंत करुणा के टूक ताए डार है। पायन की पन्ही रहत पैर पर हरी, ताहू काहू काज उठ चलत समारे। 3 उदाहरणों में बेनती करा। पहली उदाहरण एक भिखारी दी है। हुण जदों भिखारी आउंदा है घर दे विच मंगण, ते कि वो 4 गालां कढ़दा, कि वो औखा हुंदा कि मैनूं भीख चाहीदी है। निमरता हुंदी है भिखार 'ਚ, बड़ी निमरता। निमरता दे नाल मंगेगा, उन्होंने 4 पैसे मिल भी सकते हैं, कोई वड्डी गल नहीं।
ਤੇ ਜੇ ਕਰੇਗਾ ਵੀ ਮੈਨੂੰ ਚਾਹੀਦੇ ਨੇ ਧੱਕੇ ਦੇ ਨਾਲ ਮੈਨੂੰ ਖਿਮਾ ਕਰਨਾ ਨਹੀਂ ਮਿਲਣੇ। ਦੂਜੀ ਉਦਾਹਰਨ ਦਿੱਤੀ ਕੁੱਤੇ ਦੀ। ਹੁਣ ਕੁੱਤਾ ਬੂਹੇ ਤੇ ਬੱਝਾ ਹੋਵੇ ਤੇ ਮਾਲਕ ਨੂੰ ਵੱਢ ਪਵੇ ਕਿ ਰੋਟੀ ਪਾ, ਨਹੀਂ ਰੋਟੀ ਮਿਲਣੀ, ਸੰਗਲੀ ਪਾ ਕੇ ਮਾਲਕ ਬਾਹਰ ਛੱਡ ਕੇ ਆਏਗਾ। ਕੁੱਤਾ ਚੁੱਪ ਕਰਕੇ ਬੈਠਾ ਤੇ ਮਿਲਦਾ ਰਹੇਗਾ। ਤੇ ਮੇਰੀ ਇੱਕ ਜੇਨ 'ਚ ਹੋਰ ਬੇਨਤੀ ਆ ਗਈ, ਕਿਉਂਕਿ ਗੱਲ ਚੱਲ ਰਹੀ ਹੈ ਨਾ ਵੀ ਗੁਰੂ ਘਰਾਂ ਦੀ ਸੇਵਾ ਕਿਵੇਂ ਸੰਭਾਲਣੀ ਹੈ, ਪ੍ਰਬੰਧ ਨੂੰ ਕਿਵੇਂ ਸੰਭਾਲਣਾ ਹੈ, ਕੌਣ ਚਲਾ ਸਕਦਾ ਹੈ। ਗੱਲ ਸਾਰੀ ਇੱਥੇ ਮੁੱਕਦੀ, ਗੱਲ ਏਕੇ ਤੇ ਹੁੰਦੀ ਹੈ, ਗੱਲ ਏਕਤਾ ਤੇ ਹੁੰਦੀ ਹੈ। ਤੇ ਭਾਈ ਨੰਦ ਲਾਲ ਜੀ ਸੰਸਕ੍ਰਿਤੀ ਦੇ ਵਿਦਵਾਨ, ਅਰਬੀ ਦੇ ਵਿਦਵਾਨ, ਫਾਰਸੀ ਦੇ ਵਿਦਵਾਨ, ਮੈਨੂੰ ਖਿਮਾ ਕਰਨਾ ਸਾਨੂੰ ਤਾਂ ਊੜਾੜਾ ਨਹੀਂ ਆਉਂਦਾ, ਜਪਜੀ ਸਾਹਿਬ ਤੱਕ ਨਹੀਂ ਪੜ੍ਹਨਾ ਆਉਂਦਾ ਬਹੁਤਿਆਂ ਨੂੰ, ਲੇਕਿਨ ਭਾਈ ਨੰਦ ਲਾਲ ਜੀ ਗੁਰੂ ਘਰ ਦੇ ਵਿਦਵਾਨ। ਨਿਮਰਤਾ ਵੇਖੋ, ਗੁਰੂ ਘਰ ਦੇ ਪ੍ਰਬੰਧ ਨੂੰ ਕਿਵੇਂ ਚਲਾਉਣਾ ਹੈ, ਗੁਰੂ ਘਰਾਂ ਨੂੰ ਕਿਵੇਂ ਸੰਭਾਲਣਾ ਹੈ। ਪਾਤਸ਼ਾਹ ਜਦੋਂ ਲੰਗਰ ਛਕਦੇ ਹਨ 10ਵੇਂ ਪਾਤਸ਼ਾਹ ਤੇ ਕੁੱਤਾ ਰੋਜ਼ ਆ ਕੇ ਬਹਿ ਜਾਂਦਾ ਸੀ, ਤੇ ਭਾਈ ਨੰਦ ਲਾਲ ਜੀ ਨੇ ਰੋਜ਼ ਵੇਖਣਾ ਕੁੱਤਾ ਬੈਠਾ। ਤੇ ਇੱਕ ਦਿਨ ਸਮਾਂ ਐਸਾ ਆਇਆ, ਅੱਜ ਕੁੱਤਾ ਨਹੀਂ ਸੀ, ਭਾਈ ਨੰਦ ਲਾਲ ਉੱਥੇ ਬੈਠੇ ਸਨ। ਤੇ ਪਾਤਸ਼ਾਹ ਪ੍ਰਸ਼ਾਦਾ ਛਕਣ ਲੱਗੇ, ਵੇਖਿਆ ਵੀ ਅੱਜ ਕੁੱਤਾ ਨਹੀਂ। ਭਾਈ ਨੰਦ ਲਾਲ ਕਹਿਣ ਲੱਗੇ, ਨੰਦ ਲਾਲ ਜੀ ਕੀ ਗੱਲ, ਕੁੱਤੇ ਵਾਲੀ ਥਾਂ ਤੇ ਬੈਠੇ ਹੋ। ਨਿਮਰਤਾ ਵੇਖੋ, ਆਗੂ ਕਿਵੇਂ ਹੈ, ਯੋਗ ਪ੍ਰਬੰਧ ਨੂੰ ਕਿਵੇਂ ਚਲਾਇਆ ਜਾਂਦਾ ਹੈ, ਏਕਤਾ ਕਿਵੇਂ ਰੱਖੀ ਜਾਂਦੀ ਹੈ। ਤੇ ਭਾਈ ਨੰਦ ਲਾਲ ਕਹਿਣ ਲੱਗੇ, ਪਾਤਸ਼ਾਹ ਕੁੱਤਾ ਤੁਹਾਡੇ ਹੱਥ ਦੀ ਰੋਟੀ ਖਾ ਕੇ ਰੋਜ਼ ਖਾਂਦਾ ਤੇ ਉਹਦਾ ਜਨਮ ਮਰਨ ਕੱਟਿਆ ਗਿਆ। ਤੇ ਮੈਂ ਸੋਚਿਆ ਵੀ ਜੇ ਅੱਜ ਕੁੱਤੇ ਵਾਲੀ ਥਾਂ ਤੇ ਮੈਂ ਬਹਿ ਕੇ ਜੇ ਰੋਟੀ ਖਾ ਲਾਂ 10ਵੇਂ ਪਾਤਸ਼ਾਹ ਦੀ, ਸ਼ਾਇਦ ਮੇਰਾ ਵੀ ਜਨਮ ਮਰਨ ਕੱਟਿਆ ਜਾਏ। ਕੁੱਤੇ ਵਾਲਾ ਸੁਭਾਅ ਹੋਵੇ ਇੱਕ ਸੇਵਾਦਾਰ ਵਿੱਚ, ਇੱਕ ਯੋਗ ਆਗੂ 'ਚ। ਤੇ ਤੀਜੀ ਉਦਾਹਰਨ ਜਿਹੜੀ ਬਖਸ਼ਿਸ਼ ਕੀਤੀ ਹੈ, ਪੈਰ ਦੀ ਜੁੱਤੀ ਦੀ, ਚੱਪਲ ਦੀ, ਜੋੜੇ ਦੀ। ਤੁਸੀਂ ਜੋੜੇ ਸਾਰੇ ਬਾਹਰ ਲਾ ਕੇ ਆਏ ਹੋ, ਭਾਵੇਂ 4 ਘੰਟਿਆਂ ਪਿੱਛੋਂ ਜਾਓ, ਭਾਵੇਂ 5 ਘੰਟਿਆਂ ਪਿੱਛੋਂ ਜਾਓ, ਭਾਵੇਂ ਮੀਂਹ ਪਵੇ, ਠੰਡ ਹੋਵੇ, ਗਰਮੀ ਹੋਵੇ, ਜੋੜੇ ਬਾਹਰ ਹੋਣ। ਕਦੀ ਜੋੜਿਆਂ ਨੇ ਆਖਿਆ ਕਿ ਮੈਨੂੰ ਤੁਸੀਂ ਬਾਹਰ ਉਤਾਰ ਗਏ ਹੋ, ਧੁੱਪ ਦੇ ਵਿੱਚ, ਠੰਡ ਦੇ ਵਿੱਚ, ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ, ਕਦੀ ਉਲਾਮਾ ਨਹੀਂ ਦੇਣਗੇ। ਜਾਓਗੇ ਪੈਰੀ ਪਾ ਕੇ ਘਰ ਤੁਰ ਜਾਓਗੇ। ਤੇ ਫਿਰ ਗੁਰਮਤਿ ਸਿਧਾਂਤ ਦੀ ਗੱਲ ਕਰਨ ਲੱਗੇ ਭਾਈ ਗੁਰਦਾਸ ਜੀ, ਛਾੜ ਅੰਕਾਰ ਛਾਰ ਹੋਏ ਮਾਰਗ ਮੈਂ ਕਬਹੂ ਕਹਿ ਦਇਆ ਕਹਿ ਦਿਆਲ ਭਗਤਾਰ ਹੈ। ਭਾਈ ਵੀ ਜੇ ਗੁਰੂ ਦਰ ਤੇ ਪ੍ਰਵਾਨ ਹੋਣਾ ਹੀ ਨਾ, ਜੇ ਤੂੰ ਆਪਣੇ ਆਪ ਖਿਤਾਬ ਲੈਣਾ ਚਾਹੁੰਦਾ ਸੇਵਾਦਾਰ ਦਾ, ਜੇ ਖਿਤਾਬ ਲੈਣਾ ਚਾਹੁੰਦਾ ਯੋਗ ਆਗੂ ਦਾ, ਤੇ ਯਤਨ ਇਹ ਕਰ ਵੀ ਜਿਵੇਂ ਮਿੱਟੀ ਹੈ ਨਾ, ਛਾਰ ਮਿੱਟੀ, ਅੰਕਾਰ ਬਾਹਰ ਛੱਡਿਆ ਤੇ ਗੁਰੂ ਘਰ ਲੈ ਆ, ਨਿਮਰਤਾ ਲੈ ਕੇ ਆ। ਨਿਮਰਤਾ ਹੋ ਸਕਦਾ ਕਬਹੂ ਕਹਿ ਦਇਆ ਕਹਿ ਦਿਆਲ ਭਗਤਾਰ, ਤੂੰ ਗੁਰੂ ਦਰ ਤੇ ਪ੍ਰਵਾਨ ਹੋ ਜਾਏ। ਤੇ ਮੈਂ ਅਖੀਰ 'ਚ 2 ਬੇਨਤੀਆਂ ਕਰਨੀਆਂ ਨੇ। ਮੈਂ ਮੰਜੀ ਸਾਹਿਬ ਵੀ ਬੇਨਤੀ ਕੀਤੀ ਸੀ ਵੀ ਸ਼ਬਦ ਗੁਰੂ ਪ੍ਰਕਾਸ਼ਮਾਨ ਨੇ, ਆਪਾਂ ਸ਼ਬਦ ਗੁਰੂ ਦਾ ਭਾਉ ਨਹੀਂ ਰੱਖਦੇ, ਬਿਲਕੁਲ ਨਹੀਂ ਰੱਖਦੇ, ਮੈਨੂੰ ਖਿਮਾ ਕਰਨਾ। ਇੱਕ ਹੁੰਦਾ ਨਾ ਝਾਕਾ, ਆਮ ਸ਼ਬਦ ਹੈ ਝਾਕਾ। ਜਦੋਂ ਕਿਸੇ ਪ੍ਰਾਹੁਣਿਆਂ ਦੇ ਘਰ ਜਾਈਏ, ਗੈਸਟ ਆਉਣ, ਤੇ ਸਾਡੇ ਅੰਦਰ ਇੱਕ ਝਾਕਾ ਰਹਿੰਦਾ ਹੈ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਤਾਂ ਝਾਕਾ, ਚਾਹ ਪਿਆਣੀ ਤਾਂ ਝਾਕਾ, ਸੰਗਦੇ ਬਹਿੰਦੇ ਹਾਂ, ਸੰਗਦੇ ਉੱਠਨੇ ਆ, ਝਾਕਾ। ਤੇ ਜੇ ਝਾਕਾ ਖੁੱਲ੍ਹ ਜਾਏ, ਬਿਨਾਂ ਗੱਲੋਂ ਆਈਏ ਜਾਈਏ, ਕੋਈ ਡਰ ਨਹੀਂ, ਬਈਏ ਪੀਏ ਖਾਈਏ, ਕੋਈ ਖੌਫ ਨਹੀਂ ਹੁੰਦਾ। ਤੇ ਗੁਰੂ ਦਰ ਤੇ ਮੈਂ ਕਿਹਾ ਵੀ ਸੇਵਾ ਕਰਨੀ ਹੋਵੇ, ਭਾਵੇਂ ਕੋਈ ਹੋਵੇ, ਉਤਲੇ ਪ੍ਰਬੰਧਕ ਤੋਂ ਲੈ ਕੇ ਹੇਠਲੇ ਸੇਵਾਦਾਰ ਤੱਕ ਸਾਰੇ ਗ੍ਰੰਥੀ ਹੋਣ, ਖੌਫ ਹੋਣਾ ਚਾਹੀਦਾ, ਝਾਕਾ ਹੋਣਾ ਚਾਹੀਦਾ। ਵੀ ਜੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰ ਰੂਪ ਦੇ ਵਿੱਚ ਬੈਠੇ ਹੁੰਦੇ ਤੇ ਸਾਡੀਆਂ ਲੱਤਾਂ ਨੇ ਤੇ ਭਾਰ ਨਹੀਂ ਸੀ ਚੱਲਣਾ। ਵੀ ਐਸੇ ਗੁਰੂ ਦੇ ਦਰ ਤੇ ਜਾਣਦੇ ਆ ਕਿ ਝੂਠ ਬੋਲ ਲੈਣਾ ਸੀ ਅਸੀਂ ਗੁਰੂ ਦੇ ਦਰ ਤੇ, ਨਹੀਂ ਸੀ ਬੋਲ ਸਕਣਾ। ਤੇ ਮੈਂ ਮੰਗਲਾਚਰਨ 'ਚ ਮੈਂ ਬੇਨਤੀ ਕੀਤੀ ਸੀ ਕਿ ਵੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਹੁਣ ਮਰਨਾ ਕਿੰਨੇ ਆ? ਅਹੰਕਾਰ ਨੂੰ ਬਾਹਰ ਛੱਡਿਆ, ਨਿਮਰਤਾ ਅੰਦਰ ਲਾਇਆ, ਈਰਖਾ ਨੂੰ ਬਾਹਰ ਛੱਡਿਆ, ਪਾਣੀ ਵਾਲਾ ਸੁਭਾਅ ਅੰਦਰ ਬਣਾ ਕੇ ਲਿਆ। ਫਿਰ ਤੂੰ ਯੋਗ ਹੈ, ਆਗੂ ਦੇ ਵੀ ਯੋਗ ਹੈ ਤੇ ਸੇਵਾਦਾਰ ਦੇ ਵੀ। ਤੇ ਮੈਂ ਅਖੀਰ 'ਚ ਬੇਨਤੀ ਕਰਨੀ ਹੈ, ਇਹ ਮੇਰੇ ਵੱਲੋਂ, ਦਾਸਰੇ ਵੱਲੋਂ ਇਹ ਬੇਨਤੀ ਹੈ ਵੀ ਜਿੰਨਾ ਕੋ ਹੱਲ ਇਹ ਤੁੱਛ ਬੁੱਧੀ ਕੱਟ ਸਕੀ ਹੈ। ਵੀ ਭਾਈ ਗੁਰਮੁਖੋ ਹਰਿਆਣਾ ਹੋਵੇ, ਪੰਜਾਬ ਹੋਵੇ, ਹਿਮਾਚਲ ਹੋਵੇ, ਜੋ ਸਮਾਂ ਹੁੰਦਾ ਨਾ ਕਾਰਜਕਾਲ ਪੂਰਾ ਹੁੰਦਾ ਕਿਸੇ ਵੀ ਕਮੇਟੀ ਦਾ, ਭਾਵੇਂ ਲੋਕਲ ਹੈ ਭਾਵੇਂ ਕੋਈ ਵੱਡੀ ਕਮੇਟੀ ਹੈ, ਭਾਈ ਗੁਰਮੁਖੋ ਇਹ ਯਤਨ ਕਰਿਆ ਕਰੋ। ਯਤਨ ਦੀ ਮੈਂ ਗੱਲ ਕਰਨਾ ਵਾਂ, ਯਤਨ ਕਰਿਆ ਕਰੋ ਵੀ ਕੋਈ ਚੰਗਾ ਸੂਝਵਾਨ ਅੰਮ੍ਰਿਤਧਾਰੀ 5 ਬਾਣੀਆਂ ਪੜ੍ਹਨ ਵਾਲਾ ਸਿੱਖ ਹੋਵੇ, ਸਿੰਘ ਹੋਵੇ, ਉਹਨੂੰ ਯੋਗ ਸਮਝਦਿਆਂ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਉਹਦੇ ਸਿਰ ਦੇ ਉੱਤੇ ਪੱਗ ਰੱਖਣ ਵੀ ਗੁਰੂ ਘਰਾਂ ਦਾ ਪ੍ਰਬੰਧ ਤੂੰ ਸੰਭਾਲ। ਤੇ ਸਾਰੇ ਹਰਿਆਣੇ ਦੀ ਸਿੱਖ ਸੰਗਤ, ਸਿੱਖ ਤੱਤ ਸਾਰੇ ਇੱਥੇ ਬੈਠਾ ਹੈ, ਗੁਰਮਤਿ ਦੇ ਮਾਰਦੰਡ, ਸੇਵਾ ਦੇ ਮਾਰਦੰਡ ਬੈਠੇ ਨੇ। ਮੈਂ ਬੇਨਤੀ ਕਰਦਿਆਂ
ਜੇ ਇੱਕ ਦੋ ਉਪਰਾਲਾ ਇਵੇਂ ਕਰੋਗੇ ਨਾ, ਕਿਸੇ ਵੀ ਖੇਤਰ 'ਚ ਹਰਿਆਣਾ, ਕਰਨਾਲ, ਪੰਜਾਬ, ਜਿੱਥੇ ਮਰਜ਼ੀ ਕਰੋਗੇ, ਇੱਕ ਦੋ ਉਪਰਾਲਾ ਇਵੇਂ ਕਰੋਗੇ, ਸਰਕਾਰਾਂ ਨੂੰ ਵੀ ਕੰਨ ਹੋ ਜਾਣਗੇ ਵੀ ਸਿੱਖਾਂ ਦੇ ਵਿੱਚ ਸੁਚੇਤਤਾ ਆ ਗਈ ਹੈ ਵੀ ਆਪਣਾ ਆਗੂ ਬਿਨਾਂ ਇਲੈਕਸ਼ਨ ਤੋਂ ਇਹ ਕੁਆਲਿਟੀ ਨੂੰ ਵੇਖ ਕੇ ਚੁਣ ਰਹੇ ਨੇ। ਇਹ ਗਣਤੰਤਰ ਦੀ ਗੱਲ ਨਹੀਂ ਕਰਦੇ, ਇਹ ਗੁਣਤੰਤਰ ਦੀ ਗੱਲ ਕਰ ਰਹੇ ਨੇ। ਗੁਣਤੰਤਰ ਨੂੰ ਵੇਖ ਕੇ ਆਪਣੇ ਆਗੂ ਚੁਣ ਰਹੇ ਨੇ। ਤੇ ਜੇ 2-4 ਆਗੂ ਚੁਣੋਗੇ ਨਾ, ਸਿਰ ਤੇ ਪੱਗ ਰੱਖੋਗੇ ਉਹਨਾਂ ਦੀ ਵੀ ਗੁਰੂ ਘਰ ਤੂੰ ਸੰਭਾਲ, ਇੱਥੇ ਵੋਟਾਂ ਨਹੀਂ ਪੈਣੀਆਂ, ਤੇ ਮੇਰੀ ਬੇਨਤੀ ਕਰਾਂ ਫਿਰ ਰੀਤ ਪੈ ਜਾਏਗੀ। ਤੇ ਇੱਕ ਵਾਰੀ ਰੀਤ ਪੈ ਗਈ ਤੇ ਫਿਰ ਤੁਹਾਡੇ ਗੁਰੂ ਘਰਾਂ ਦੇ ਪ੍ਰਬੰਧ ਵੀ ਫਿਰ ਸੁਚੱਜੇ ਤਰੀਕੇ ਨਾਲ ਚੱਲਣਗੇ। ਤੁਹਾਡੇ ਕੋਲ ਪ੍ਰੋਫੈਸਰ ਸਾਹਿਬ ਸਿੰਘ ਵੀ ਹੋਣਗੇ, ਪ੍ਰੋਫੈਸਰ ਗੰਡਾ ਸਿੰਘ ਵੀ ਹੋਣਗੇ, ਵੱਡੇ ਵੱਡੇ ਵਿਦਵਾਨ ਤੁਹਾਡੇ ਕੋਲ ਹੋਣਗੇ, ਚੰਗੇ ਚੰਗੇ ਆਗੂ ਹੋਣਗੇ, ਭਾਈ ਮਨੀ ਸਿੰਘ ਵਰੇ, ਬਾਬਾ ਦੀਪ ਸਿੰਘ ਜੀ ਵਰਗੇ, ਨਵਾਬ ਕਪੂਰ ਸਿੰਘ ਵਰਗੇ, ਜੱਸਾ ਸਿੰਘ ਰਾਮਗੜੀਆ ਵਰਗੇ, ਜੱਸਾ ਸਿੰਘ ਆਲੂ ਵਰਗੇ ਚੰਗੇ ਚੰਗੇ ਆਗੂ ਹੋਣਗੇ। ਤੇ ਮੇਰੀ ਬੇਨਤੀ ਹੈ, ਇਹ ਦਾਸ ਦੀ ਸਲਾਹ ਹੈ, ਜਿੰਨੀ ਕੁ ਤੁੱਛ ਬੁੱਧੀ ਧੰਨਵਾਦ। ਸੇਵਾਦਾਰਾਂ ਧੰਨਵਾਦ। ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਜਿੰਨੀ ਸੰਗਤਾਂ ਨੇ ਥੋੜਾ ਅੱਗੇ ਹੋ ਜਾਓ, ਕਿਉਂਕਿ ਸੰਗਤਾਂ ਪਿੱਛੋਂ ਆ ਰਹੀਆਂ ਨੇ, ਉਹਨਾਂ ਦੇ ਬਹਿਣ ਵਾਸਤੇ ਵੀ ਅਸਥਾਨ ਬਣ ਜੇ। ਇੰਨੀ ਬੇਨਤੀ ਹੈ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਅਦਬ ਸਤਿਕਾਰ ਨਾਲ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ, ਹਰਿਆਣੇ ਦੀਆਂ ਸਿੱਖ ਸੰਗਤਾਂ ਦਾ ਇਹ ਠਾਠਾ ਮਾਰਦਾ ਇਕੱਠ ਕਰਨਾਲ ਦੀ ਧਰਤੀ ਦੇ ਉੱਤੇ ਅੱਜ ਇੱਕ ਨਵਾਂ ਇਤਿਹਾਸ ਲਿਖਣ ਜਾ ਰਿਹਾ ਹੈ। ਸਾਡੇ ਪ੍ਰਬੰਧ ਛੋਟੇ ਪੈ ਗਏ, ਸੰਗਤ ਤੋਂ ਤੇ ਗੁਰੂ ਸਾਹਿਬ ਤੋਂ ਮਾਫੀ ਚਾਹਾਂਗੇ। ਅੱਗੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਵੀ ਵੱਡਾ ਉਪਰਾਲਾ ਕਰੀਏ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕਿ ਥੋੜਾ ਐਡਜਸਟਮੈਂਟ ਕਰ ਲਓ, ਅੱਗੇ ਥੋੜੇ ਜਿਹੇ ਹੋ ਜਾਓ। ਤੇ ਮੈਂ ਆਪਣੀਆਂ ਮਾਤਾਵਾਂ ਤੇ ਭੈਣਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਥੋੜਾ ਜਿਹਾ ਅੱਗੇ ਆ ਜਾਓ, ਕਿਉਂਕਿ ਆਪ ਜੀ ਦੇ ਅੱਗੇ ਥੋੜੀ ਜਗ੍ਹਾ ਖਾਲੀ ਪਈ ਹੈ। ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਾਂਗਾ, ਤੁਸੀਂ ਥੋੜਾ ਜਿਹਾ ਅੱਗੇ ਆ ਜਾਓ ਤਾਂ ਕਿ ਸੰਗਤ ਜਿਹੜੀ ਪਿੱਛੇ ਬੈਠੀ ਹੈ ਉਹਨਾਂ ਨੂੰ ਜਗ੍ਹਾ ਮਿਲ ਸਕੇ। ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਬੈਠਣ ਦੀ ਕੋਸ਼ਿਸ਼ ਕਰੋ, ਐਡਜਸਟਮੈਂਟ ਕਰੋ। ਆਪ ਸਭ ਦਾ ਬਹੁਤ ਧੰਨਵਾਦ ਹੈ। ਮੈਂ ਧੰਨਵਾਦ ਕਰਦਾ ਹਾਂ ਸਾਡੇ ਅਸੰਤ ਗੁਰੂ ਨਾਨਕਪੁਰੇ ਤੋਂ, ਸਾਡੇ ਬਿੱਟੂ ਪ੍ਰਧਾਨ ਜੀ ਮਜਬੀ ਸਿੱਖ ਭਾਈਚਾਰੇ ਤੋਂ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣਾ ਪਹੁੰਚੇ ਨੇ। ਬਹੁਤ ਧੰਨਵਾਦ। ਯਮਨਾ ਨਗਰ ਰਦੌਰ ਤੋਂ, ਛਛਰੋਲੀ ਇਲਾਕੇ ਤੋਂ ਵੀ ਬੜੀ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ। ਬਹੁਤ ਧੰਨਵਾਦ। ਯਮਨਾ ਨਗਰ ਸ਼ਹਿਰ, ਜਗਾਦਰੀ ਸ਼ਹਿਰ ਦੀ ਸੰਗਤ ਦਾ ਵੀ ਬਹੁਤ ਧੰਨਵਾਦ। ਤੁਸੀਂ ਵੱਡੀ ਗਿਣਤੀ ਤੋਂ ਪਹੁੰਚੇ ਹੋ। ਬਾਬਾ ਸੰਤ ਮਹਾਪੁਰਸ਼ ਗੁਰਵਿੰਦਰ ਸਿੰਘ ਜੀ ਮਾਂਡੀ ਸਾਹਿਬ ਵਾਲੇ ਸੰਗਤ ਦੇ ਮੰਚ ਪਹੁੰਚੇ ਨੇ। ਮਹਾਂਪੁਰਖਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਜੈਕਾਰੇ ਦੇ ਨਾਲ ਅਸੀਂ ਇੱਥੇ ਪਹੁੰਚਣ ਦੇ ਸਵਾਗਤ ਕਰਾਂਗੇ, ਧੰਨਵਾਦ ਕਰਾਂਗੇ। ਬੋਲੇ ਸੋ ਨਿਹਾਲ। ਅੱਜ ਸਾਡੇ ਹਰਿਆਣੇ ਦਾ ਸਾਰਾ ਹੀ ਸੰਤ ਸਮਾਜ ਇਸ ਸਟੇਜ ਤੇ, ਇਸ ਇਕੱਠ ਦੇ ਵਿੱਚ ਪਹੁੰਚ ਰਿਹਾ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀ, ਸੱਦਾ ਪੱਤਰ ਦਿੱਤਾ ਸੀ। ਸਭ ਦਾ ਬਹੁਤ ਧੰਨਵਾਦ ਕਰ ਰਹੇ ਹਾਂ। ਸ਼ਾਹਬਾਦ ਤੋਂ ਸੰਗਤ ਆਈ ਹੈ, ਬਹੁਤ ਧੰਨਵਾਦ ਜੀ। ਸ਼੍ਰੋਮਣੀ ਗੱਤਕਾ ਫੈਡਰੇਸ਼ਨ ਦਿੱਲੀ ਯੂਨਿਟ, ਉਹ ਵੀ ਇੱਥੇ ਪਹੁੰਚੇ ਨੇ, ਬਹੁਤ ਧੰਨਵਾਦ। ਸਰਬਜੀਤ ਸਿੰਘ ਜੀ ਚੱਠਾ ਕੁਰਸ਼ੇਤਰ ਤੋਂ ਸੰਗਤ ਲੈ ਕੇ ਪਹੁੰਚੇ ਨੇ, ਬਹੁਤ ਜੀ ਧੰਨਵਾਦ ਤੁਹਾਡਾ। ਰੂੜ ਸਿੰਘ ਜੀ ਸੰਧੂ ਪਿੰਡ ਬੈਰਸਾਲ ਤੋਂ ਪਹੁੰਚੇ ਨੇ, ਬਹੁਤ ਧੰਨਵਾਦ। ਬਲਵਿੰਦਰ ਸਿੰਘ ਜੀ ਰਾਏ ਮਾਜਰਾ ਤੋਂ ਪਹੁੰਚੇ ਨੇ, ਧੰਨਵਾਦ। ਪਿੰਡ ਨਿਮਣਾਬਾਦ ਤੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਪਿੰਡ ਨੇ ਬੜੀ ਵਧੀਆ ਮੀਟਿੰਗ ਵੀ ਕਰਾਈ ਸੀ, ਉਦਮ ਉਪਰਾਲਾ ਕੀਤਾ, ਬਹੁਤ ਧੰਨਵਾਦ। ਪਿੰਡ ਅਲੀਕਾ ਜ਼ਿਲ੍ਹਾ ਫਤਿਆਬਾਦ ਤੋਂ ਸੰਗਤ ਪਹੁੰਚੀ ਹੈ, ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਗੰਜੋਗੜੀ, ਰਾਵਰ, ਨਗਲਾ,
ਪਿੰਡ ਸਲਾਰੂ, ਦਰੜ, ਕਰਾਲੀ, ਸੰਘੋਆ, ਰੰਬਾ, ਇਹ ਪਿੰਡ ਦੀਆਂ ਸੰਗਤਾਂ ਕਰਨਾਲ ਸ਼ਹਿਰ ਦੇ ਨਾਲ ਲੱਗਦੇ ਪਿੰਡ ਹੈ। ਸਾਰੀ ਸੰਗਤ ਪਹੁੰਚੀ ਹੈ। ਲੰਗਰ ਦੇ ਵਿੱਚ ਹੋਰ ਵੀ ਸੇਵਾਵਾਂ ਦੇ ਵਿੱਚ ਬੜਾ ਸਹਿਯੋਗ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਪਿੰਡ ਬੈਰਸਾਲ, ਖੇੜਾ ਖੇੜੀ, ਝਿਮਰੇੜੀ, ਸੋਢੀ ਨਿਵਾਸੀ ਰਾੜਾ ਇਹ ਵੀ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਜਥੇਦਾਰ ਜਰਨੈਲ ਸਿੰਘ ਜੀ ਬੋਡੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਿੱਖ ਜਰਨਲਿਸਟ ਐਸੋਸੀਏਸ਼ਨ ਦੇ ਆਗੂ ਕੋਈ ਕਹਿੰਦਾ ਮੈਸ ਜ਼ਿਲ੍ਹੇ ਦਾ ਪ੍ਰਧਾਨ ਆ, ਮੈਸ ਕਮੇਟੀ ਦਾ ਪ੍ਰਧਾਨ ਆ, ਮੈਂ ਉਹਦਾ ਪ੍ਰਧਾਨ ਆ। ਔਰ ਮੇਰਾ ਪਹਿਲਾਂ ਵਿਰੋਧ ਕੀਤਾ ਜੀ ਉਹਨਾਂ ਨੇ, ਕਹਿੰਦੇ ਵੀ ਤੁਸੀਂ ਕਾਹਦਾ ਇਕੱਠ ਕਰਨ ਜਾ ਰਹੇ ਹੋ।
ਮੈਂ ਕਿਹਾ ਜੀ ਆਪਾਂ ਤੁਹਾਡਾ ਇੱਕ ਝੰਡਾ ਤੇ ਇੱਕ ਡੰਡਾ ਤੁਹਾਨੂੰ ਦਿੱਤਾ ਜਾਏਗਾ ਕਰਨਾਲ ਦੇ ਵਿੱਚ, ਜਿਹਦੇ ਥੱਲੇ ਇਕੱਠੇ ਹੋਵਾਂਗੇ। ਹੋਰ ਉਸ ਤੋਂ ਬਾਅਦ ਵਿਰੋਧ ਕੀਤਾ ਜੀ ਤੁਸੀਂ ਕਿਹੜੇ ਗੁੱਟ ਦੇ ਹੋ। ਮੈਂ ਕਿਹਾ ਜੀ ਸਾਡਾ ਕੋਈ ਗੁੱਟ ਨਹੀਂ, ਸਾਡਾ ਗੁੱਟ ਸਿਰਫ ਸਿੱਖੀ ਹੈ, ਸਾਡਾ ਸਿਧਾਂਤ ਸਿਰਫ ਸਿੱਖੀ ਹੈ। ਔਰ ਮੇਰਾ ਇੰਨਾ ਵਿਰੋਧ ਕੀਤਾ ਕਿ ਮੇਰੇ ਪ੍ਰੋਗਰਾਮਾਂ ਨੂੰ ਖਰਾਬ ਤਾਂ ਕੀਤਾ ਗਿਆ ਗੁਰੂਓ। ਉਹਨਾਂ ਨੇ ਆਪਣੇ ਆਪਣੇ ਗੁੱਟਾਂ ਦੇ ਨਾਲ ਸਾਡਾ ਬਾਈਕਾਟ ਕੀਤਾ। ਮੈਨੂੰ ਕਹਿੰਦੇ ਕਿ ਬਈ ਤੂੰ 8 ਤਰੀਕ ਵਾਲੇ ਸੰਮੇਲਨ ਤੇ ਨਾ ਜਾਈਂ। ਵੀਰੋ ਅੱਜ ਠਾਠਾ ਮਾਰਦਾ ਇਕੱਠ ਯਮਨਾ ਨਗਰ ਦੀ ਸੰਗਤ ਦਾ ਐਵੇਂ ਨਹੀਂ ਆਇਆ, ਉਹਦੇ ਦਿਲਾਂ ਵਿੱਚ ਦਰਦ ਹੈ। ਉਹਨਾਂ ਨੂੰ ਇੱਕ ਝੰਡਾ ਤੇ ਇੱਕ ਡੰਡਾ ਚਾਹੀਦਾ ਮੇਰੇ ਵੀਰੋ। ਇਸ ਕਰਕੇ ਮੈਂ ਜਿੰਨੇ ਮੇਰੇ ਆਗੂ ਲੱਗੇ ਨੇ ਅੱਗੇ, ਮੈਂ ਯਮਨਾ ਨਗਰ ਦੀ ਸੰਗਤ ਵੱਲੋਂ ਤੁਹਾਨੂੰ ਹੈ ਭਰੋਸਾ ਦਿਲਾਣਾ ਕਿ ਬਈ ਅਸੀਂ ਤੁਹਾਡੇ ਨਾਲ ਆ। ਜੋ ਤੁਸੀਂ ਅੱਜ ਫੈਸਲਾ ਲਓਗੇ, ਜੋ ਵੀ ਕਰੋਗੇ, ਆਪਾਂ ਤੁਹਾਡੇ ਨਾਲ। ਮੇਰੇ ਨਾਲ ਸਰਦਾਰ ਸਤਵਿੰਦਰਪਾਲ ਸਿੰਘ ਚਾਵਲਾ ਜੀ, ਸਰਦਾਰ ਜਸਪ੍ਰੀਤ ਸਿੰਘ ਬਲੋਲੀ ਜੀ, ਨਰਿੰਦਰ ਸਿੰਘ ਮਦਾਰ ਜੀ, ਬਹੁਤ ਪਿੰਡਾਂ ਚੋਂ ਸੰਗਤ ਪਹੁੰਚੀ ਯਮਨਾ ਨਗਰ ਦੀ ਅੱਜ, ਖਾਰਵਨ ਤੋਂ, ਮਦਾਰ ਤੋਂ। ਸਾਰੇ ਵੀਰਾਂ ਦੇ ਦਿਲਾਂ 'ਚ ਦਰਦ ਹੈ ਔਰ ਸਾਰੇ ਇੱਕ ਝੰਡੇ ਥੱਲੇ ਇਕੱਠਾ ਹੋਣਾ ਚਾਹੁੰਦੇ ਆ। ਆਪਾਂ ਇਹੋ ਬੇਨਤੀ ਕਰਾਂਗੇ ਕਿ ਜੋ ਵੀ ਫੈਸਲਾ ਲੋਗੇ ਆਪਾਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ, ਵੇਖੋ ਅਸਾਂ ਨੇ ਨਾ ਇੱਕ ਉਦਮ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਕਿ ਅਸੀਂ ਸਾਰੇ ਹੀ ਸੰਗਤੀ ਰੂਪ 'ਚ ਬੈਠੀਏ। ਆ ਜਿਹੜੇ ਇੱਥੇ ਅੱਗੇ ਵੀਰ ਬੈਠੇ ਐ, ਮੈਂ ਬੇਨਤੀ ਕਰਾਂਗਾ 2-4 ਵੀਰਾਂ ਨੂੰ ਕਿ ਤੁਸੀਂ ਥੋੜਾ ਜਿਹਾ ਪਿੱਛੇ ਹੋ ਜਾਓ, ਸਾਹਮਣੇ ਬੈਠ ਸਕਦੇ ਹੋ, ਕਿਉਂਕਿ ਇੱਥੇ ਥੋੜਾ ਜਿਹਾ ਸਟੇਜ ਤੇ ਜੇ ਰੌਲਾ ਹੋਵੇ ਨਾ ਤੇ ਚੰਗਾ ਸਟੇਜ ਨਹੀਂ ਜਾਂਦਾ। ਸੰਤ ਸਮਾਜ ਬੈਠਾ ਹੈ, ਹੁਣੇ ਸਾਡੇ ਸਿੰਘ ਸਾਹਿਬਾਨ, ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਵੀ ਆਉਣਾ ਹੈ ਤੇ ਅਸੀਂ ਚੰਗਾ ਸੁਨੇਹਾ ਦਈਏ। ਮੈਂ ਬੇਨਤੀ ਕਰਾਂਗਾ ਸਟੇਜ ਦੇ ਨੇੜੇ ਰੌਲਾ ਨਾ ਪਾਓ, ਥੋੜਾ ਜਿਹਾ ਪਿੱਛੇ ਹਟ ਕੇ। ਮੈਂ ਵੀਰ ਜੀ ਹੋਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਥੋੜਾ ਜਿਹਾ ਪਿੱਛੇ ਹਟ ਕੇ, ਜਿਹਦਾ ਕੋਈ ਨਾਮ ਲਿਖਣਾ ਹੈ ਉਹ ਲਿਖ ਸਕਦੇ ਹੋ, ਥੋੜਾ ਜਿਹਾ ਪਿੱਛੇ ਹੋ ਜਾਓ। ਜਸਵੀਰ ਸਿੰਘ ਜੀ ਦੁਸੜਕੇ ਤੋਂ ਖਾਲਸਾ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੇਨਤੀ ਕਰਕੇ ਆਏ ਸਾਂ, ਉਹ ਵੀ ਆਪ ਜੀ ਦੇ ਸੰਗਤ ਦੇ ਦਰਸ਼ਨ ਕਰਨਗੇ। ਮੈਂ ਸੁਵਿੰਦਰ ਸਿੰਘ ਜੀ ਗਿੱਲ, ਜੋ ਸਾਡੇ ਮਜਬੀ ਸਿੱਖ ਐਸੋਸੀਏਸ਼ਨ ਦੇ ਪ੍ਰਧਾਨ ਨੇ, ਪਹਿਲੇ ਦਿਨ ਤੋਂ ਉਹਨਾਂ ਨੇ ਸਾਡਾ ਇਸ ਪ੍ਰੋਗਰਾਮ ਦਾ ਸਮਰਥਨ ਕੀਤਾ ਸੀ। ਮੈਂ ਸੁਵਿੰਦਰ ਸਿੰਘ ਜੀ ਗਿੱਲ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਸਟੇਜ ਦੇ ਨੇੜੇ ਆ ਜਾਓ। ਖਾਲਸਾ ਜੀ ਨੂੰ ਵੀ ਬੇਨਤੀ ਹੈ, ਜਸਵੀਰ ਸਿੰਘ ਜੀ ਨੂੰ ਵੀ 2-2 ਮਿੰਟ ਵਾਸਤੇ ਤੁਸੀਂ ਦਰਸ਼ਨ ਹੀ ਕਰਨੇ ਨੇ ਸੰਗਤ ਦੇ। ਉਸ ਤੋਂ ਬਾਅਦ ਸੰਤ ਮਹਾਂਪੁਰਖ ਜਿਹੜੇ ਨੇ ਉਹ ਆਪ ਜੀ ਨੂੰ ਸੰਬੋਧਨ ਕਰਨਗੇ। ਮੈਂ ਬੇਨਤੀ ਕਰਾਂਗਾ ਖਾਲਸਾ ਜੀ ਨੂੰ, ਆਪ ਵੀ ਆ ਜਾਓ। ਸੁਵਿੰਦਰ ਸਿੰਘ ਜੀ ਗਿੱਲ, ਮਜਬੀ ਸਿੱਖ ਜਿਹੜੇ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਵੀ ਇੱਥੇ ਨੇੜੇ ਆ ਜਾਣ। ਤੇ ਜਿੰਨੀ ਵੀ ਤੁਸੀਂ ਇੱਥੇ ਸੰਗਤ ਪਹੁੰਚੀ, ਉਹ ਕੁਰਸ਼ੇਤਰ ਤੋਂ ਭਾਈ ਸਾਹਿਬ ਦੱਸਿਆ ਕਿ 100 ਤੋਂ ਵੱਧ ਕਾਰਾਂ ਦਾ ਜੱਥਾ ਜਿਹੜਾ ਹੈ ਉਹ ਇੱਥੇ ਪਹੁੰਚ ਚੁੱਕਾ ਹੈ। ਮੈਂ ਬੇਨਤੀ ਕਰਾਂਗਾ ਜਸਵੀਰ ਸਿੰਘ ਜੀ ਖਾਲਸਾ ਨੂੰ 2 ਮਿੰਟ ਵਾਸਤੇ, ਅਸਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠਿਆ ਕਰਨਾ ਹੈ। ਕੋਈ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਐਸਾ ਸ਼ਬਦ ਨਾ ਬੋਲੀਏ ਕਿ ਕੱਲ ਨੂੰ ਜਿਹੜੇ ਭਰਾ ਸਾਡੇ ਤੋਂ ਦੂਰ ਰਹਿ ਗਏ ਨੇ ਉਹ ਸਾਡੇ ਤੋਂ ਦੂਰ ਹੋ ਜਾਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲਾ ਸੰਮੇਲਨ ਜਦੋਂ 1 ਸਾਲ ਬਾਅਦ ਕਰੀਏ, ਉਦੋਂ ਹਰਿਆਣੇ ਦੇ ਸਾਰੇ ਸਿੱਖ, ਸਾਰੇ ਜਥੇਬੰਦੀਆਂ ਇੱਕ ਝੰਡੇ ਦੇ ਥੱਲੇ ਅਸੀਂ ਇਕੱਠੇ ਹੋਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਖਾਲਸਾ ਜੀ, ਆਓ ਸੰਗਤ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਚ ਗੁਰੂ ਵਿਰਾਜਮਾਨ ਸਾਧ ਸੰਗਤ ਜੀਓ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸੰਤਾਂ ਮਹਾਂਪੁਰਖਾਂ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਦੀ ਅਗਵਾਈ ਦੇ ਵਿੱਚ ਇਹ ਸੰਮੇਲਨ ਹੋ ਰਿਹਾ ਹੈ।
ਖਾਲਸਾ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਸੰਮੇਲਨ ਹੀ ਆਪ ਜੀ ਦਾ ਇੱਕ ਬਹੁਤ ਵੱਡਾ ਮਾਰਗਦਰਸ਼ਕ ਹੈ। ਔਰ ਇਸ ਮਾਰਗਦਰਸ਼ਨ ਨਾਲ ਜਿਵੇਂ ਮਹਾਂਪੁਰਖਾਂ ਦਾ, ਸਿੰਘ ਸਾਹਿਬਾਨਾਂ ਦਾ ਜਿਹੜਾ ਵੀ ਆਦੇਸ਼ ਮੈਂ ਕਹਿੰਦਾ ਹੋਣਾ ਚਾਹੇ, ਤੇ ਉਹਨਾਂ ਆਦੇਸ਼ਾਂ ਦੇ ਮੁਤਾਬਿਕ ਆਪਾਂ ਸਾਰਿਆਂ ਨੂੰ ਇਕੱਤਰਿਤ ਹੋ ਕੇ ਇਸ ਸੰਮੇਲਨ ਦੇ ਸਹਿਯੋਗ ਦੇ ਵਿੱਚ ਬੈਠੇ ਹਾਂ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਾਇਦ ਇਸ ਸੰਮੇਲਨ ਨੇ ਹਰਿਆਣਾ ਦੀ ਸਿੱਖ ਸੰਗਤ ਨੂੰ ਇੱਕ ਬਹੁਤ ਵੱਡਾ ਮਾਰਗ ਦਿੱਤਾ ਹੈ। ਔਰ ਇਸੇ ਤਰੀਕੇ ਨਾਲ ਹੀ ਅੱਗੇ ਆਸ ਕਰਦੇ ਹਾਂ ਕਿ ਬਹੁਤ ਵੱਡਾ ਇਸ ਤਰੀਕੇ ਨਾਲ ਜਿਹੜਾ ਮਾਰਗ ਸਿੱਖ ਸੰਗਤ ਨੂੰ ਮਿਲੇਗਾ, ਉਹਦਾ ਸਾਨੂੰ ਲਾਭ ਮਿਲੇਗਾ। ਕੁਝ ਗੱਲਾਂ ਜਿਵੇਂ ਪਹਿਲਾਂ ਵੀਰ ਜੀ ਕਹਿ ਕੇ ਗਏ ਨੇ ਵੀ ਅਸੀਂ ਲੋਕ ਬਹੁਤ ਹੀ ਵੰਡੇ ਹੋਏ ਹਾਂ। ਵੰਡੇ ਹੋਏ ਨਹੀਂ ਹਾਂ, ਵੰਡ ਦਿੱਤੇ ਗਏ ਨੇ, ਬਹੁਤ ਤਗੜੇ ਵੰਡ ਦਿੱਤੇ ਨੇ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਨੂੰ ਮਹਿਸੂਸ ਹੁੰਦਾ ਵੇ ਕਿ ਸਰਕਾਰਾਂ ਨੇ ਜਿਵੇਂ ਦਖਲਅੰਦਾਜ਼ੀ ਸਾਡੇ 'ਚ ਕੀਤੀ ਹੋਈ ਹੈ। ਔਰ ਅੱਜ ਹਰਿਆਣੇ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਆਪਣੇ ਕਬਜ਼ੇ 'ਚ ਕੀਤਾ ਹੋਇਆ ਹੈ। ਔਰ ਇਹ ਜਿਹੜਾ ਕਬਜ਼ੇ ਵਿੱਚ ਕਰਨ ਦੇ ਨਾਲ ਸਿੱਖ ਸੰਗਤ ਦੇ ਮੁਰਾਦ ਡਿੱਗੇ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਅੱਜ ਮਹਾਂਪੁਰਖਾਂ ਦੀ ਰਹਿਨੁਮਾਈ, ਜਿੱਥੇ ਇੱਥੇ ਇੰਨੇ ਵੱਡੇ ਵੱਡੇ ਮਹਾਂਪੁਰਖ ਬੈਠੇ ਹੋਣ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬੈਠੇ ਹੋਣ, ਅਸੀਂ ਆਸ ਕਰਦੇ ਹਾਂ ਕਿ ਸਾਨੂੰ ਬਹੁਤ ਵੱਡੀ ਇੱਕ ਅਗਵਾਈ ਜੋ ਕਿ ਸਿੱਖ ਸੰਗਤ ਨੂੰ ਮਿਲੇਗੀ। ਔਰ ਅਸੀਂ ਉਸ ਅਗਵਾਈ ਨੂੰ ਲੈ ਕੇ ਇਹ ਮਾਰਗ ਦੇ ਵਿੱਚ ਚੱਲਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਮੇਸ਼ਾ ਹੀ ਹੁਣ ਤੱਕ ਦੇਖਦੇ ਆਏ ਹਾਂ 25 ਸਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਘਰਸ਼ ਕਰਨ ਤੋਂ ਬਾਅਦ ਇਹ ਜਿਹੜਾ ਸਾਨੂੰ ਮਾਰਗ ਮਿਲਿਆ ਸੀ, ਸਿਰਫ ਇਸ ਕਰਕੇ ਸੀ। ਅਸੀਂ ਤਾਂ ਉਹਨਾਂ ਦੇ ਵਿੱਚ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਸੰਗਤ ਜੀ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਸਾਡੇ ਵਿੱਚ ਪਹੁੰਚੇ ਨੇ। ਜਕਾਰਾ ਛੱਡਣਾ ਹੈ, ਬੋਲੇ ਸੋ ਨਿਹਾਲ। ਇਹ ਸਾਡੇ ਤਖਤ ਸਾਹਿਬ ਦੇ ਜਥੇਦਾਰ ਨੇ, ਸਾਡੀ ਸਰਵੋੱਚ ਸੰਸਥਾ। ਇਹ ਸਿੰਘ ਸਾਹਿਬਾਨ ਦਾ ਇੱਥੇ ਪਹੁੰਚਣ ਤੇ ਅਸੀਂ ਸਾਰੇ ਹੀ ਹਰਿਆਣੇ ਦੀ ਸਿੱਖ ਸੰਗਤਾਂ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਸਾਡਾ ਸੱਦਾ ਕਬੂਲਿਆ, ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਰੇ ਸਾਰੇ ਬੰਦ। ਬਾਬਾ ਮੇਹਰ ਸਿੰਘ ਜੀ ਨੂੰ ਬੁਲਾ। ਮੈਂ ਬੇਨਤੀ ਕਰਾਂਗਾ ਕਿ ਸਿੰਘ ਸਾਹਿਬਾਨ ਬਾਬਾ ਜੀ ਖਾਲਸਾ ਜੀ ਜਸਵੀਰ ਸਿੰਘ ਜੀ ਬੋਲ ਰਹੇ ਹਨ। ਜਸਵੀਰ ਸਿੰਘ ਜੀ ਖਾਲਸਾ ਜੀ ਆਪ ਨੂੰ ਬੇਨਤੀ ਕਰ ਰਹੇ ਸਨ, ਪਰ ਵੇਖੋ ਕਿੰਨਾ ਵੱਡਾ ਉਹਨਾਂ ਦਾ ਮੈਂ ਕਹਾਂਗਾ ਤਜਰਬਾ ਹੈ ਕਿ ਉਹ ਕਹਿਣ ਲੱਗੇ ਕਿ ਤਖਤ ਸਾਹਿਬ ਦੇ ਜਥੇਦਾਰ ਆ ਗਏ ਨੇ, ਸਿੰਘ ਸਾਹਿਬਾਨ ਆ ਗਏ ਨੇ, ਹੁਣ ਸਾਡੀ ਹੈਸੀਅਤ ਹੀ ਨਹੀਂ ਕਿ ਅਸੀਂ ਕੁਝ ਬੋਲ ਸਕੀਏ। ਵੇਖੋ ਇਹ ਹੁੰਦਾ ਸਨਮਾਨ। ਅਸੀਂ ਆਪਣੇ ਜਿਹੜੇ ਤਖਤ ਸਾਹਿਬਾਨ ਨੇ ਉਹਨਾਂ ਨੂੰ ਇੱਕ ਸੱਚਾ ਸੁੱਚਾ ਸਿੱਖ, ਕਿਵੇਂ ਅਸੀਂ ਆਪਣੇ ਤਖਤਾਂ ਦੇ ਜਥੇਦਾਰਾਂ ਨੂੰ, ਤਖਤ ਸਾਹਿਬਾਨ ਨੂੰ ਸਰਵੋੱਚ ਸਮਝਦੇ ਹਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਖਾਲਸਾ ਜੀ ਦਾ। ਹੁਣ ਮੈਂ ਆਪ ਜੀ ਤੋਂ ਮਾਫੀ ਚਾਹਾਂਗਾ ਕਿ ਸਿੰਘ ਸਾਹਿਬਾਨ ਸਾਡੇ ਵਿੱਚ ਆ ਚੁੱਕੇ ਨੇ। ਜਿਹੜੇ ਬੁਲਾਰੇ ਰਹਿ ਗਏ ਸਨ, ਅਸੀਂ ਉਹਨਾਂ ਤੋਂ ਹੁਣ ਇੱਕ ਵਾਰੀ ਮਾਫੀ ਚਾਹਾਂਗੇ ਕਿ ਜਿੰਨਾ ਚਿਰ ਸਿੰਘ ਸਾਹਿਬਾਨ ਸਾਡੀ ਸਟੇਜ ਤੇ ਵਿਰਾਜਮਾਨ ਨੇ, ਉਹਨਾਂ ਚਿਰ ਸਾਡੇ ਸੰਤ ਮਹਾਂਪੁਰਖ ਜਾਂ ਜੋ ਇਥੋਂ ਅਸਾਂ ਤੁਹਾਨੂੰ ਕੋਈ ਸੁਨੇਹਾ ਦੇਣਾ, ਵਿਜ਼ਨ ਡਾਕੂਮੈਂਟ, ਉਹਦੇ ਉੱਤੇ ਹੀ ਗੱਲ ਹੋਵੇਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਅਤੀ ਸਤਿਕਾਰਯੋਗ ਬਾਬਾ ਬਾਬੂ ਸਿੰਘ ਜੀ ਨੀਰ ਸਿੰਘ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ
ਮਹਾਂਪੁਰਸ਼ਾਂ ਦਾ ਬਾਬਾ ਸੁੱਖਾ ਸਿੰਘ ਜੀ ਡੇਰਾ ਕਾਰ ਸੇਵਾ ਵਾਲੇ ਬੜਾ ਪ੍ਰਬੰਧ ਕੀਤਾ ਲੰਗਰ ਦਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜੋਗਾ ਸਿੰਘ ਜੀ ਜੋ ਨਾਨਕਸਰ ਤੋਂ ਨੇ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲਾ ਵਾਲੇ, ਉਹਨਾਂ ਦੇ ਵਿੱਚੋਂ ਵੀ ਉਹਨਾਂ ਦੇ ਜਿਹੜੇ ਸਿੰਘ ਪਹੁੰਚੇ ਨੇ। ਬਾਬਾ ਗੁਰਦੀਪ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਮੋਹਨ ਸਿੰਘ ਜੀ ਅਸੰਧ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਇੱਥੇ ਸਾਡੇ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ, ਸਾਰੀ ਹਰਿਆਣੇ ਦੀ ਸਿੱਖ ਸੰਗਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹੈ। ਤੇ ਮੈਂ ਬੇਨਤੀ ਕਰਾਂਗਾ ਕਿ ਬਾਬਾ ਮੇਹਰ ਸਿੰਘ ਜੀ ਜੋ ਨਬੀਆਬਾਦ ਵਾਲੇ ਨੇ, ਸਟੇਜ ਤੇ ਵਿਰਾਜਮਾਨ ਨੇ, ਉਹਨਾਂ ਨੇ ਇੱਕ ਬੜਾ ਚੰਗਾ ਸੁਨੇਹਾ ਹਰਿਆਣੇ ਦੀ ਸਿੱਖ ਸੰਗਤ ਨੂੰ ਦਿੱਤਾ ਸੀ ਕਿ ਉਹਨਾਂ ਨੇ ਉਸ ਕਮੇਟੀ ਦਾ ਬਹਿਸ਼ਕਾਰ ਕਰ ਦਿੱਤਾ ਜਿਹੜੀ ਸਰਕਾਰ ਦੁਆਰਾ ਬਣਾਈ ਗਈ ਸੀ। ਤੇ ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਸੰਗਤ ਦੇ ਦਰਸ਼ਨ ਜ਼ਰੂਰ ਕਰਨ। ਬਾਬਾ ਮੇਹਰ ਸਿੰਘ ਜੀ ਨਬੀਆਬਾਦ ਵਾਲੇ, ਪਰਲੀ ਸਾਈਡ ਸਟੇਜ ਦੇ ਉੱਤੇ ਮਾਈਕ ਲੱਗਾ ਹੋਇਆ ਹੈ। ਬਾਬਾ ਜੀ ਨੂੰ ਬੇਨਤੀ ਹੈ ਕਿ ਆਪ ਆਓ, ਸੰਗਤਾਂ ਦੇ ਮੁਖਾਤਿਬ ਹੋਵੋ। ਪਿੰਡ ਰੁਖਸਾਣਾ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਖਵਿੰਦਰ ਸਿੰਘ ਜੀ ਔਲਖ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, 40 ਗੱਡੀਆਂ ਦਾ ਕਾਫਲਾ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਬਿਗੜ ਤੇ ਸਾਲਮ ਖੇੜੀ ਜ਼ਿਲ੍ਹਾ ਫਤਿਆਬਾਦ ਤੋਂ ਮੈਂ ਇਸ ਪਿੰਡ ਦੀ ਸੰਗਤ ਦਾ ਇਸ ਕਰਕੇ ਸਭ ਤੋਂ ਜ਼ਿਆਦਾ ਧੰਨਵਾਦ ਕਰ ਰਿਹਾ। ਇਹਨਾਂ ਘਰ ਘਰ ਜਾ ਕੇ ਪਿੰਡ ਦੀ ਸਾਂਝੀ ਇੱਕ ਮੀਟਿੰਗ ਤੇ ਆਪਣਾ ਆਪਣੇ ਘਰ ਘਰ ਜੀ ਦਾ ਜਾ ਕੇ ਨਾਂ ਲਿਖਿਆ। ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਵਣ ਜ਼ਿਲ੍ਹਾ ਯਮੁਨਾ ਨਗਰ, ਇੱਥੋਂ ਵੀ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਥੱਲੇ ਸਟੇਜ ਦੇ ਉੱਤੇ ਸਾਡੇ ਵੀਰ ਬੈਠੇ ਹੈ, ਤੁਸੀਂ ਜੋ ਵੀ ਆਪਣੇ ਪਿੰਡ ਦਾ ਇਲਾਕੇ ਦਾ ਨਾਮ ਦੱਸਣਾ ਹੋਵੇ ਥੱਲੇ ਬੈਠਿਆਂ ਵੀਰਾਂ ਦੇ ਕੋਲ ਲਿਖਵਾ ਦਿਆ ਕਰੋ। ਬਾਰ-ਬਾਰ ਆ ਕੇ ਡਿਸਟਰਬ ਨਾ ਕਰਿਆ ਕਰੋ। ਥੱਲੇ ਤੁਹਾਡੇ ਵਾਸਤੇ ਵੀਰ ਸਾਡੇ ਸੇਵਾ 'ਚ ਹਾਜ਼ਰ ਨੇ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਬਾਬਾ ਮੇਹਰ ਸਿੰਘ ਜੀ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਆਪਾਂ ਏਜੰਡੇ ਨੂੰ ਲੈ ਕੇ ਚੱਲੇ ਹਾਂ, ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਆਪਾਂ ਏਜੰਡੇ ਨੂੰ ਲੈ ਕੇ ਚੱਲੇ ਹਾਂ, ਉਹ ਏਜੰਡੇ ਨੂੰ ਆਪਾਂ ਅੱਜ ਇਕੱਠੇ ਹੋਏ ਹਾਂ। ਸਾਰੇ ਇੱਥੋਂ ਇਹ ਪ੍ਰਣ ਲੈ ਕੇ ਜਾਈਏ ਕਿ ਆਪਾਂ ਜੋ ਵੀ ਸਰਕਾਰਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ, ਉੱਥੋਂ ਟੁੱਟ ਕੇ ਤੇ ਇਸ ਸੰਮੇਲਨ ਦੇ ਵਿੱਚ ਆਪਾਂ ਆਪਣੇ ਗੁਰਦੁਆਰਿਆਂ ਦੇ ਜੋ ਹੱਕ ਹਨ, ਜੋ ਉਹਨਾਂ ਦੀ ਸੇਵਾਵਾਂ ਹਨ, ਉਹ ਆਪਣੇ ਹੱਕ ਦੇ ਵਿੱਚ ਲਈਏ। ਗੁਰੂ ਸਾਹਿਬ ਕਿਰਪਾ ਕਰਨ ਤੇ ਤਾਂ ਹੀ ਹੋ ਸਕਦਾ। ਤੁਹਾਡੇ ਇਕੱਠ ਨੇ ਹੀ ਇਹ ਸਾ ਕੰਮ ਕਰਨਾ ਹੈ। ਆਪ ਜੀ ਨੇ ਸੁਣ ਹੀ ਲਿਆ ਹੈ। ਮੈਨੂੰ ਬਗੈਰ ਦੱਸਣ ਤੋਂ, ਮੈਨੂੰ ਬਗੈਰ ਫੋਨ ਤੋਂ ਜੋ ਮੈਂਬਰ ਪਾਇਆ ਗਿਆ ਸੀ, ਤੇ ਮੈਂ ਜਿਸ ਟਾਈਮ ਇਹ ਗੱਲ ਸੁਣੀ ਤੇ ਉਸ ਟਾਈਮ ਮੈਨੂੰ ਵਧਾਈਆਂ ਦੇ ਫੋਨ ਆਉਣ ਲੱਗ ਗਏ। ਤੇ ਮੈਂ ਕਿਹਾ ਕਿਹੜੇ ਤਰ੍ਹਾਂ ਦੀ ਵਧਾਈ? ਕਹਿਣ ਲੱਗੇ ਤੁਸੀਂ ਨਾ ਹਰਿਆਣਾ ਕਮੇਟੀ ਦੇ ਮੈਂਬਰ ਬਣ ਗਏ ਹੋ। ਹਰਿਆਣਾ ਕਮੇਟੀ ਦੇ ਮੈਂਬਰ ਕੋਈ ਮਹਾਂਪੁਰਖ ਹੋਰ ਵੀ ਕੋਈ ਮੈਂ ਕਿਹਾ ਬਣਾਇਆ ਜੇ, ਮੈਨੂੰ ਤੁਸੀਂ ਬਣਾਤਾ ਮੈਂਬਰ। ਤੇ ਮੈਂ ਆਖਿਆ ਮੈਂ ਕੋਈ ਇਸ ਕਮੇਟੀ ਦਾ ਮੈਂਬਰ ਨਹੀਂ, ਸਰਕਾਰੀ ਕਮੇਟੀ ਦਾ ਕੋਈ ਮੈਂਬਰ ਨਹੀਂ ਬਣਾਂਗਾ। ਮੈਂ ਮੈਂਬਰ ਬਣਾਂਗਾ ਤੇ ਆਪਣੇ ਗੁਰੂ ਸਾਹਿਬ ਨੇ ਜੋ ਮੈਨੂੰ ਮੈਂਬਰ ਬਣਾਇਆ ਹੋਇਆ ਹੈ, ਮੈਂ ਸੰਗਤ ਨੇ ਬਣਾਇਆ ਹੋਇਆ, ਮੈਂ ਉਹੀ ਮੈਂਬਰ ਰਵਾਂਗਾ। ਮੈਂ ਉਸੇ ਟਾਈਮ ਆਪਣੇ ਫੇਸਬੁੱਕ ਤੇ ਲੈਪ ਹੋਇਆ ਤੇ ਉਸ ਤੋਂ ਬਾਅਦ ਮੈਨੂੰ ਫੋਨ ਆਉਣੇ ਬੰਦ ਹੋਏ। ਸਾਧ ਸੰਗਤ ਜੀ, ਆਪਾਂ ਸਾਰੇ ਗੁੱਸੇ ਗਿਲੇ ਛੱਡ ਕੇ ਆਪਾਂ ਇੱਕ ਝੰਡੇ ਥੱਲੇ ਆ ਕੇ ਤੇ ਆਪਾਂ ਇਹ ਜੋ ਸੰਮੇਲਨ ਹੈ, ਜੋ ਗੁਰਦੁਆਰਿਆਂ ਨੂੰ ਆਪਾਂ ਯਾਦ ਕਰਵਾਉਣਾ ਹੈ, ਇਸ ਤਰ੍ਹਾਂ ਹੀ ਹੋ ਸਕਦੇ ਹਨ। ਆਪਾਂ ਉਹਦਾ ਇਕੱਠ ਹੋਏਗਾ, ਆਪਾਂ ਇੱਕ ਹੋਵਾਂਗੇ ਤੇ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਦੇ ਰਿਹਾ ਹਾਂ। ਇਹ ਇਕੱਠ ਦੀ ਮੈਂ ਅੱਜ ਜੋ ਐਡਾ ਵੱਡਾ ਇਕੱਠ ਆਪ ਜੀ ਨੇ ਕੀਤਾ ਹੈ ਹਰਿਆਣੇ ਦੇ ਵਿੱਚ, ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ ਜੋ ਕਈ ਮਹੀਨਿਆਂ ਤੋਂ ਇਹ ਆਪਣਾ
ਜ਼ੋਰ ਲਾ ਕੇ ਕਮੇਟੀਆਂ ਨੇ ਇਹਨਾਂ ਨੇ ਕਮੇਟੀਆਂ ਕੀਤੀਆਂ। ਸਾਰੇ ਗੁਰਦੁਆਰਿਆਂ ਦੇ ਵਿੱਚ ਸਾਰੇ ਪਿੰਡਾਂ ਵਿੱਚ ਜਾ ਕੇ ਹੋਕਾ ਦਿੱਤਾ ਤੇ ਹੋਕਾ ਦੇਣ ਵਾਲਿਆਂ ਦਾ ਵੀ ਬਹੁਤ ਧੰਨਵਾਦ ਹੈ। ਜਿੰਨੇ ਵੀ ਸਟੇਜ ਤੇ ਮਹਾਂਪੁਰਖ ਆਏ ਹਨ, ਜੋ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਵੀ ਆਏ ਹਨ, ਸਭ ਨੂੰ ਜੀ ਆਇਆਂ ਧੰਨਵਾਦ ਕਰਦਾ ਹਾਂ। ਤੇ ਮੈਂ ਬੇਨਤੀ ਇਹ ਕਰ ਰਿਹਾ ਹਾਂ, ਜਿਹੜੀ ਜਗ੍ਹਾ ਤੇ ਮੈਂ ਰਹਿ ਰਿਹਾ ਹਾਂ ਉੱਥੇ ਮੁਸਲਮਾਨੀ ਇਲਾਕਾ ਹੈ। ਸਾਧ ਸੰਗਤ ਜੀ, ਆਪਾਂ ਉੱਥੋਂ ਮੈਂ 2 ਬੱਸਾਂ ਸੰਗਤ ਦੀਆਂ ਭਰ ਕੇ ਲਿਆਏ ਹਾਂ ਤੇ ਨਾਲ ਬੇਨਤੀ ਸਾਰਿਆਂ ਨੂੰ ਕੀਤੀ, ਸਾਰਿਆਂ ਨੇ ਹਾਮੀ ਭਰੀ ਹੈ। ਜਿਵੇਂ ਜੋ ਵੀ ਦੇਸ਼ ਹੋਏਗਾ ਇਸ ਸਟੇਜ ਤੋਂ, ਉਸ ਦੇਸ਼ ਨੂੰ ਸਿਰ ਮੱਥੇ ਮੰਨ ਕੇ ਜਾਵਾਂਗੇ ਤੇ ਹਰ ਤਰ੍ਹਾਂ ਤੋਂ ਨਾਲ ਖੜੇ ਹਾਂ। ਆਪਾਂ ਹੁਣ 5 ਮਿੰਟ ਵਾਸਤੇ ਗੁਰੂ ਸਾਹਿਬ ਦਾ ਨਾਮ ਜਪ ਲਈਏ, ਹਾਜ਼ਰੀ ਸਾਰਿਆਂ ਦੀ ਲੱਗ ਜਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਿਹਰ ਸਿੰਘ ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਧੰਨਵਾਦ ਹੈ ਮਹਾਂਪੁਰਖਾਂ ਦਾ, ਸਾਰੀ ਸੰਗਤ ਦਾ। ਇਹਨਾਂ ਕੋਈ ਬੋਲਦਾ ਖਿਮਾ ਦਾ ਜੱਜ ਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਮੇਹਰ ਸਿੰਘ ਜੀ ਨਬੀਆਂਬਾਦ ਵਾਲਿਆਂ ਦਾ। ਅਸੀਂ ਧੰਨਵਾਦ ਕਰਦੇ ਹਾਂ। ਹਰਚਰਨ ਸਿੰਘ ਜੀ ਖਾਲਸਾ ਉਹ ਇੱਥੇ ਪਹੁੰਚੇ ਨੇ, ਪਿੰਡ ਪਿੱਪਲਸੇ ਤੋਂ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ। ਸਾਡੇ ਬੜੇ ਹੀ ਯੋਧੇ ਭਰਾ ਮਨਦੀਪ ਸਿੰਘ ਜੀ ਨਿਥਵਾਨ, ਜਿਹੜੇ ਕਿ ਪਗੜੀ ਸੰਭਾਲ ਜੱਟਾ ਉਹਨਾਂ ਦੀ ਕਿਸਾਨ ਜਥੇਬੰਦੀ ਹੈ, ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਲੰਡੀ ਸ਼ਾਹਬਾਦ ਮਾਰਕੰਡਾ ਤੋਂ ਵੀ ਸੰਗਤ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਤ ਬਾਬਾ ਕਰਤਾਰ ਸਿੰਘ ਜੀ ਉਡਾਣੇ ਵਾਲਿਆਂ ਦੀ ਸੰਗਤ ਇੱਥੇ ਪਹੁੰਚੀ ਹੈ। ਮੈਂ ਬੇਨਤੀ ਕਰਾਂਗਾ ਟੈਂਟ ਵਾਲੇ ਵੀਰਾਂ ਨੂੰ ਕਿ ਆ ਜੋ ਸਾਈਡ 'ਚ ਪਰਦਾ ਲੱਗਾ ਹੋਇਆ ਹੈ, ਇਹਨੂੰ ਥੋੜਾ ਥੋੜਾ ਤੁਸੀਂ ਉੱਪਰ ਚੁੱਕ ਦਿਓ ਤਾਂ ਕਿ ਜਿਹੜੇ ਥੋੜਾ ਜਿਹੀ ਹਵਾ ਦੀ ਜਾਏ। ਸੰਗਤ ਬਹੁਤ ਜ਼ਿਆਦਾ ਹੈ। ਮੈਂ ਜਿਹੜੇ ਅੱਗੇ ਆ ਵੀਰ ਬੀਬੀਆਂ ਦੇ ਅੱਗੇ ਬੈਠੇ ਹੈ, ਮੈਂ ਕਹਾਂਗਾ ਬੀਬੀਆਂ ਨੂੰ ਥੋੜਾ ਜਿਹਾ ਅੱਗੇ ਕਰ ਦਿੱਤਾ ਜਾਏ ਤੇ ਤੁਸੀਂ ਥੋੜਾ ਜਿਹਾ ਪਿੱਛੇ ਹੋ ਜਾਓ। ਮੈਂ ਵਲੰਟੀਅਰ ਵੀਰਾਂ ਨੂੰ ਬੇਨਤੀ ਕਰਾਂਗਾ, ਵਿਵਸਥਾ ਦਾ ਖਾਸ ਕਰਕੇ ਧਿਆਨ ਰੱਖੋ। ਆਪ ਸੇਵਾਦਾਰ ਹੋ, ਕਰਨਾਲ ਦੀ ਸੰਗਤ, ਤੁਸੀਂ ਜਿੰਨੇ ਵੀ ਇੱਥੇ ਪਹੁੰਚੇ ਹੋ ਵਲੰਟੀਅਰ ਵੀਰ, ਮੇਜ਼ਬਾਨੀ ਕਰ ਰਹੇ ਹੋ। ਤੁਹਾਡੇ ਬੜੇ ਚੰਗੇ ਵੱਡੇ ਭਾਗ ਨੇ ਕਿ ਤੁਹਾਨੂੰ ਹਰਿਆਣੇ ਦੀ ਸਿੱਖ ਸੰਗਤਾਂ ਦਾ ਅੱਜ ਬਹੁਤ ਵੱਡਾ ਇੱਕ ਸਹਿਯੋਗ ਮਿਲ ਰਿਹਾ ਹੈ ਕਿ ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ। ਸੇਵਾ ਦਾ ਉਚੇਚੇ ਧਿਆਨ ਰੱਖੋ। ਮੈਂ ਬੇਨਤੀ ਕਰਾਂਗਾ ਸੰਤ ਮਹਾਂਪੁਰਖ ਅਤੀ ਸਤਿਕਾਰਯੋਗ ਬਾਬਾ ਗੁਰਵਿੰਦਰ ਸਿੰਘ ਜੀ ਮਾਂਡੀ ਸਾਹਿਬ ਵਾਲੇ ਸਾਡੇ ਵਿੱਚ ਵਿਰਾਜਮਾਨ ਨੇ। ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪ ਵੀ ਸੰਗਤਾਂ ਨੂੰ, ਕਿਉਂਕਿ ਤੁਹਾਡੇ ਕੋਲ ਬੜਾ ਜਸ ਹੈ, ਤੁਹਾਡੇ ਕੋਲ ਨਾਮ ਸਿਮਰਨ ਹੈ, ਤੁਸੀਂ ਸੰਗਤ ਨੂੰ ਸੰਦੇਸ਼ ਦਿਓ ਕਿ ਕਿਵੇਂ ਅਸਾਂ ਏਕੇ ਦੇ ਵਿੱਚ ਇੱਥੇ ਸਮਾਗਮ ਦੇ ਵਿੱਚ ਬੈਠ ਕੇ ਇੱਕ ਦੂਜੇ ਦਾ ਸਤਿਕਾਰ ਰੱਖਣਾ ਹੈ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਤੇ ਸੰਗਤ ਨੂੰ ਜਿਹੜਾ ਹੈ ਉਪਦੇਸ਼ ਕਰਨ। ਬਾਬਾ ਜੀ ਸਾਡੇ ਵਿੱਚ ਇੱਥੇ ਹੀ ਵਿਰਾਜਮਾਨ ਰਹਿਣਗੇ, ਉਹਨਾਂ ਨੇ ਕਿਤੇ ਜਾਣਾ ਨਹੀਂ। ਪਰ ਅਸਾਂ
ਇਹ ਫੈਸਲਾ ਕੀਤਾ ਕਿ ਬਾਬਾ ਜੀ ਸੰਗਤ ਨੂੰ ਜ਼ਰੂਰ ਉਪਦੇਸ਼ ਦੇਣ ਤਾਂ ਕਿ ਅਸੀਂ ਵਿੱਚ ਉਹ ਸਾਡੇ ਵਿਰਾਜਮਾਨ ਨੇ ਸੰਗਤਾਂ ਮਹਾਂਪੁਰਸ਼ਾਂ ਦਾ ਬੜਾ ਉਪਦੇਸ਼ ਹੁੰਦਾ ਹੈ। ਬਾਬਾ ਜੀ ਆਪ ਜੀ ਨੂੰ ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਬੜੇ ਪਿਆਰ ਤੇ ਚਾਅ ਦੇ ਨਾਲ ਹਜੂਰ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੀ ਮਹਾਨ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਜਿੱਥੇ ਤੱਕ ਦਾਸ ਦੀ ਆਵਾਜ਼ ਜਾਂਦੀ ਹੈ, ਆਪ ਸਾਰੀਆਂ ਸੰਗਤਾਂ ਨੇ ਇੰਨੇ ਪਿਆਰ ਨਾਲ ਫਤਿਹ ਬੁਲਾਉਣੀ ਹੈ ਕਿ ਜਿਹੜਾ ਅੱਜ ਇਹ ਮਹਾਨ ਸਮਾਗਮ ਹੋਇਆ, ਦੁਨੀਆ ਦੇ ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏ। ਔਰ ਇਹ ਜਿਹੜਾ ਸਮਾਗਮ ਅੱਜ ਹੋ ਰਿਹਾ ਹੈ, ਜਿੱਥੇ ਤੱਕ ਮੇਰਾ ਅਨੁਭਵ ਹੈ ਕਿ ਦੁਨੀਆ ਦੇ ਵਿੱਚ ਇਹ ਪਹਿਲਾ ਸਮਾਗਮ ਹੈ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰ ਕੇ ਗੁਰੂ ਦੇ ਦਿੱਤੇ ਹੋਏ ਸਿਧਾਂਤ 'ਤੇ ਚੱਲਣ ਦਾ ਅਤੇ ਗੁਰੂ ਦੇ ਸ਼ਬਦ ਦੇ ਵਿੱਚ ਇੰਨੀ ਸਮਰੱਥ ਹੈ, ਤਾਕਤ ਹੈ, ਜਿਨ੍ਹਾਂ ਵੀਰਾਂ ਨੇ ਜਥੇਬੰਦੀ ਨੇ ਉਦਮ ਕਰਕੇ ਅੱਜ ਸਾਗਰ ਨੂੰ ਗਾਗਰ 'ਚ ਪਾਉਣ ਵਾਲਾ ਕੰਮ ਕੀਤਾ ਹੈ। ਮੈਂ ਆਪ ਜੀਆਂ ਦੇ ਚਰਨਾਂ ਵਿਚਾਰ ਰੱਖਣ ਤੋਂ ਪਹਿਲਾਂ ਹਜੂਰ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਕਿ ਇੱਦਾਂ ਫਤਿਹ ਬੁਲਾਇਓ ਕਿ ਅਕਾਲ ਪੁਰਖ ਵਾਹਿਗੁਰੂ ਅੱਜ ਪ੍ਰਸੰਨ ਹੋਵੇ ਕਿ ਸਾਡੇ ਸਿੱਖਾਂ ਦੀ, ਮੇਰੇ ਧੀਆਂ ਪੁੱਤਰਾਂ ਦੀ ਜ਼ਮੀਰ ਜਾਗੀ ਹੈ। ਸੰਗਤ ਜੀ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੂੰ ਪਤਾ ਹੈ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਬਖਸ਼ਿਆ। ਸੰਗਤ ਜੀ ਅੱਜ ਅਸੀਂ ਉਸ ਸੱਚੇ ਪਾਤਸ਼ਾਹ ਦੇ ਧੀਆਂ ਪੁੱਤਰ ਹਾਂ ਜੋ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਚਬਰ ਛਤਰ ਤਖਤ ਜੀ ਦੇ ਮਾਲਕ ਹਜੂਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੋਦ ਅੰਦਰ ਬੈਠ ਕੇ ਅਨੇਕਾਂ ਹੀ ਰੱਬ ਦੇ ਪਿਆਰੇ ਅਤੇ ਦਾਸ ਤੋਂ ਪਹਿਲੋਂ ਅਨੇਕਾਂ ਹੀ ਬੁੱਧੀ ਜੀਵ ਗੁਰਮਤਿ ਦੇ ਧਾਰਨੀ ਕੌਮ ਦਾ ਪੰਥ ਦਾ ਦਰਦ ਰੱਖਣ ਵਾਲੇ ਬੁਲਾਰੇ ਨੌਜਵਾਨ ਮੇਰੇ ਸਤਿਕਾਰਯੋਗ ਮੇਰੇ ਤੋਂ ਵੱਡੇ ਜਿਨ੍ਹਾਂ ਨੇ ਬੜੇ ਅਨਮੋਲ ਬਚਨ ਸਾਨੂੰ ਸੁਣਾ ਕਰਕੇ ਸਾਡੇ ਅੰਦਰ ਨੂੰ ਹੁਲੇਰਾ ਦਿੱਤਾ ਹੈ। ਸੰਗਤ ਜੀ ਦਾਸ ਅੱਜ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦਾ ਉੱਥੇ ਇਸ ਜਥੇਬੰਦੀ ਦਾ ਜਿਨ੍ਹਾਂ ਨੇ 8-9 ਮਹੀਨੇ ਲਗਾਤਾਰ ਸੰਘਰਸ਼ ਕਰਕੇ ਸਾਨੂੰ ਮਾਈਆਂ ਭਾਈਆਂ ਬੱਚਿਆਂ ਨੂੰ ਨੌਜਵਾਨਾਂ ਨੂੰ ਜਗਾਇਆ ਕਿ ਗੁਰੂ ਨਾਨਕ ਦਾ ਜਿਹੜਾ ਸਿਧਾਂਤ ਹੈ ਏਕ ਪਿਤਾ ਏਕਚ ਕੇ ਹਮ ਬਾਰਕ ਸਪਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਚਰਨ ਜਾਈ। ਹਜੂਰ ਨੇ ਜੋ ਸਾਡੀ ਝੋਲੀ ਵਿੱਚ ਪਾਇਆ ਕਿ ਅਸੀਂ ਖੱਤਰੀ ਬ੍ਰਾਹਮਣ ਚੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ, ਸਾਰੀ ਖਲਕਤ ਨੂੰ ਸਾਰੇ ਸੰਸਾਰ ਨੂੰ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜੋ ਉਪਜਿਆ ਕੌਣ ਭਲੇ ਕੋ ਮੰਦੇ। ਇਸ ਜਥੇਬੰਦੀ ਨੇ ਬਹੁਤ ਵੱਡਾ ਸੰਘਰਸ਼ ਕਰਕੇ ਮੈਂ ਨਵਾਂ ਸਮਾਗਮ ਰੱਖਿਆ ਨਾ। ਇਹ ਸਮਾਗਮ ਉਹਨਾਂ ਦਾ ਆ ਸਿੱਖੋ ਹਰਿਆਣੇ ਦੇ ਯਤਨ ਕਰੇ ਹੋਏ ਸਮਾਗਮ ਉਹਨਾਂ ਦਾ ਜਿਨ੍ਹਾਂ ਦੀਆਂ ਅੱਜ ਭਾਈ ਜ਼ਮੀਰਾਂ ਜਾਗਦੀਆਂ। ਮੈਂ ਮਾਫੀ ਮੰਗਦਾ ਜਿਹੜੇ ਨਹੀਂ ਆ ਰਹੇ ਉਹ ਵੀ ਸਾਡੇ ਆਪਣੇ ਨੇ। ਤੁਹਾਨੂੰ ਪਤਾ ਹੈ ਬਿਨਾਂ ਭਾਗਾ ਤੋਂ ਸਤਸੰਗ ਨਹੀਂ ਮਿਲਦਾ, ਬਿਨਾਂ ਭਾਗਾ ਤੋਂ ਸੇਵਾ ਨਹੀਂ ਮਿਲਦੀ। ਆ ਜਿਹੜੀ ਜਥੇਬੰਦੀ ਸਾਡੇ ਨੌਜਵਾਨ ਵੀਰਾਂ ਭੈਣਾਂ ਜਿਹੜੀ ਹਰਿਆਣਾ ਦਾ ਇਹਨਾਂ ਨੇ ਬਣਾਇਆ ਵੱਖਰਾ ਕਿ ਸਾਨੂੰ ਸਿੱਖਾਂ ਨੂੰ ਹੱਕ ਮਿਲਣੇ ਚਾਹੀਦੇ। ਮੈਂ ਹਮੇਸ਼ਾ ਦੀਵਾਨਾਂ 'ਚ ਕਹਿਣਾ ਕਿ ਸੰਗਤ ਜੀ ਅੱਖਾਂ ਬੰਦ ਕਰਿਆ ਸਮਾਧੀਆਂ ਲਾਇਆ ਜਾਂ ਦੁਨੀਆ ਦੇ ਵਿੱਚ ਧਰਨੇ ਲਾਇਆ, ਜੰਤਰ ਮੰਤਰ ਤੇ ਧਰਨਾ ਲਾ ਲਓ, ਕਿਤੇ ਧਰਨਾ ਲਾ ਲਓ, ਟ੍ਰੇਨਾਂ ਰੋਕ ਲਓ, ਇੱਦਾਂ ਰਾਜ ਨਹੀਂ ਮਿਲਦੇ। ਰਾਜ ਲੈਣੇ ਪੈਂਦੇ ਆ। ਰਾਜ ਲੈਣ ਵਾਸਤੇ ਸਾਨੂੰ ਗੁਰੂ ਦੇ ਸਿਧਾਂਤ 'ਤੇ ਚੱਲਣਾ ਪਵੇਗਾ। ਰਾਜ ਲੈਣ ਵਾਸਤੇ ਸਾਨੂੰ ਏਕਤਾ ਇੱਕ ਹੋਣਾ ਪਵੇਗਾ। ਉਹ ਰਾਜ ਭਾਂਡੇ ਖੜਕਾ ਕੇ ਨਹੀਂ ਆਉਂਦੇ, ਰਾਜ ਆਉਂਦੇ ਨੇ ਖੰਡੇ ਖੜਕਾ ਕੇ।
ਉਸ ਬੁੱਢੇ ਬਾਬੇ ਜਰਨੈਲ ਨੂੰ ਯਾਦ ਕਰੋ, ਬਾਬਾ ਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਸ਼ੀਸ਼ ਤਲੀ ਤੇ ਰੱਖ ਕੇ ਜੰਗ ਕਰਕੇ ਸਾਨੂੰ ਦੱਸਿਆ, ਸਿੱਖੋ ਤੁਹਾਡੇ ਅੰਦਰ ਇੰਨਾ ਜਜ਼ਬਾ ਹੈ, ਤੁਸੀਂ ਮਰ ਜੀਵੜੇ ਵੀ ਜੰਗ ਕਰ ਸਕਦੇ ਹੋ, ਯੁੱਧ ਕਰ ਸਕਦੇ ਹੋ। ਇਹ ਖਾਲਸਾ ਜੀ, ਜਿਸ ਕੌਮ ਇੱਕ ਹੋਵੇ, ਗੁਰੂ ਦਾ ਸਿੱਖ ਇੱਕ ਹੋਵੇ, ਤੁਸੀਂ ਸੱਚ ਕਰਕੇ ਜਾਣਿਓ, ਗੁਰੂ ਦੇ ਸਿੱਖ ਧੀਆਂ ਪੁੱਤਰ ਵੱਡੇ ਵੱਡੇ ਰਾਜ ਪਲਟ ਦਿੰਦੇ ਆ। ਪਲਟਣ ਤੇ ਆਵੇ। ਅਸੀਂ ਦਿੱਲੀ ਪਤਾ ਨਹੀਂ ਕਿੰਨੀ ਵਾਰ ਜਿੱਤੀ ਤੇ ਕਿੰਨੀ ਵਾਰ ਛੱਡੀ। ਸਾਡੀ ਕੌਮ ਬੜੀ ਇਮੋਸ਼ਨਲ ਭਾਵੁਕ ਪੂਰਵਕ ਹੈ। ਮੈਂ ਬੇਨਤੀ ਕਰਦਾ, ਉਹ ਜ਼ਮਾਨੇ ਚਲੇ ਗਏ ਆ, ਹੁਣ ਆਪਣੀ ਜ਼ਮੀਰ ਨੂੰ ਹੱਥ ਪਾਓ। ਬਹੁ ਬੇਟੀਆਂ ਦਾ ਅਪਮਾਨ ਹੋ ਰਿਹਾ, ਰੋਜ਼ਾਨਾ ਆਪਾਂ ਪੜ੍ਹਦੇ ਹਾਂ, ਰੇਪ ਹੋ ਗਿਆ, ਹੋ ਗਿਆ, ਉਹ ਹੋ ਗਿਆ। ਜਿਸ ਦੇਸ਼ ਦੇ ਵਿੱਚ ਗਰੀਬ ਸੁਰੱਖਿਅਤ ਨਹੀਂ, ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ, 2015 ਤੋਂ ਕਿੰਨੀਆਂ ਬੇਅਦਬੀਆਂ ਹੋਈਆਂ। ਜਿਸ ਧੀਆਂ ਪੁੱਤਰਾਂ ਨੂੰ ਗੁਰੂ ਸਾਹਿਬ ਨੇ ਆਖਿਆ, ਸ਼ੋਕ ਮੰਦਾ ਆਖੀਏ ਜਿਤ ਜੰਮੈ ਰਾਜਾਨ, ਇਹਨਾਂ ਮਤਾਵਾਂ ਦੇ ਸਿਰ ਤੇ ਸੰਸਾਰ 'ਚ ਯੋਧੇ ਸੂਰਮੇ ਪੈਗੰਬਰ ਅਵਤਾਰ ਸੰਤ ਮਹਾਂਪੁਰਸ਼ ਆਏ। ਅੱਜ ਉਹੀ ਬਹੁ ਬੇਟੀਆਂ ਦਾ ਇਸ ਭਾਰਤ ਦੇ ਵਿੱਚ ਰੋਜ਼ਾਨਾ ਇੰਨੇ ਰੇਪ ਹੱਤਿਆਚਾਰ ਹੁੰਦਾ ਹੈ। ਤੇ ਇੱਕ ਉਹ ਸਨ ਜੋ ਸੰਗਤ ਜੀ ਬਹੁ ਬੇਟੀਆਂ ਦਾ ਜਿਹੜੇ ਅਪਮਾਨ ਕਰਦੇ ਸਨ, ਉਹਨਾਂ ਨੂੰ ਸੋਧਾ ਲਾਉਂਦੇ ਸੀ। ਆ ਸਿੱਖੋ, ਸਾਡੀਆਂ ਜ਼ਮੀਰਾਂ ਸੌ ਗਈਆਂ, ਸਾਡਾ ਖੂਨ ਪਾਣੀ ਬਣ ਗਿਆ। ਅੱਜ ਸਾਨੂੰ ਇਸ ਮੁਲਕ ਦੇ ਵਿੱਚ ਰਹਿ ਕੇ ਅਸੀਂ ਸੁਰੱਖਿਅਤ ਨਹੀਂ, ਅਸੀਂ ਰਾਜੀ ਨਹੀਂ। ਹਰਿਆਣੇ ਦੇ ਵਿੱਚ ਸਿੱਖਾਂ ਦੀ ਭਾਵੇਂ ਗਿਣਤੀ ਬੜੀ ਘੱਟ ਹੈ, ਪਰ ਯਾਦ ਰੱਖੀਏ, ਜਦੋਂ ਬੰਦਾ ਮੁੱਠੀ ਬੰਦ ਕਰਦਾ ਹੈ ਨਾ, ਤੇ ਬੰਦੇ ਦੇ ਵਿੱਚ ਇੰਨਾ ਜੋਸ਼ ਹੁੰਦਾ ਹੈ ਕਿ ਉਹ ਕਿਸੇ ਨੂੰ ਜਦੋਂ ਹਮਲਾ ਕਰਦਾ ਤੇ ਇੰਨੇ ਬੇਰਚਨਾ ਕਰਦਾ। ਮੇਰਾ ਕਹਿਣ ਦਾ ਮਤਲਬ ਆ ਕਿ ਆ ਜਿਹੜੇ ਤੁਸੀਂ ਅੱਖਾਂ ਨਾਲ ਹਰ ਬੰਦੇ ਦਾ ਨਜ਼ਰੀਆ ਆਪਣਾ ਦੇਖਣ ਦਾ, ਸੋਚਣ ਦਾ ਤੇ ਬੋਲਣ ਦਾ, ਮੈਂ ਇਹ ਕਹਿਣਾ, ਅੰਦਰੋਂ ਈਰਖਾ, ਦਵੈਸ਼, ਸੰਪਰਦਾ ਵੀ ਭਾਵਨਾ, ਸਾਡੀ ਸੰਪਰਦਾ ਵੱਡੀ ਆ, ਫਲਾਣੇ ਦੇ ਵੱਡੀ ਆ। ਵੱਡਾ ਤੇ ਗੁਰੂ ਨਾਨਕ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ ਗੁਰੂ ਨੇ, ਸਭ ਤੋਂ ਵੱਡੇ ਨੇ। ਆਪਣੇ ਅੰਦਰ ਹਿੰਮਤ ਲਿਆਓ, ਆਪਣੇ ਅੰਦਰ ਜੋਸ਼ ਲਿਆਓ ਕਿ ਅਸੀਂ ਜੇ ਯੁੱਗ ਬਦਲਣਾ ਹੈ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਸੋਚ ਬਦਲਣੀ ਪਏਗੀ। ਸਾਨੂੰ ਦਿਲ ਜਿਹੜੇ ਵੱਡੇ ਕਰਨੇ ਪੈਣਗੇ। ਮੁਸੀਬਤਾਂ ਮਰਦਾਂ ਤੇ ਆਉਂਦੀਆਂ ਹੁੰਦੀਆਂ ਨੇ। ਤੇ ਭਾਈ ਅੱਜ ਇਸ ਸਮਾਗਮ ਦੇ ਵਿੱਚ ਵੀ ਮੈਂ ਸੱਚ ਕਰਕੇ ਕਹਿੰਦਾ, ਏਜੰਸੀਆਂ ਹੋਣਗੀਆਂ, CID ਰਿਪੋਰਟਾਂ ਤਿਆਰ ਹੋਣਗੀਆਂ ਔਰ CM ਹਾਊਸ ਤੇ ਸੈਂਟਰ ਸਰਕਾਰ ਤੱਕ ਜਾਣਗੀਆਂ। ਇਹਨਾਂ ਦਾ ਇੱਕ ਏਜੰਡਾ ਹੈ ਕੈਮਰੇ ਵਾਂਗੂ, ਜਿਹੜਾ ਸਿੱਖੀ ਦਾ, ਗੁਰਮਤ ਦਾ ਪ੍ਰਚਾਰ ਕਰਦਾ, ਸ਼ਬਦ ਦਾ। ਤੇ ਸੰਗਤ ਜੀ, ਇਹ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ। ਤੇ ਇਹ ਬੰਦੇ ਦੇ ਮਨੋਬਲ ਨੂੰ, ਬੰਦੇ ਦੇ ਆਤਮ ਵਿਸ਼ਵਾਸ ਨੂੰ ਇੱਦਾਂ ਠੇਸ ਪਹੁੰਚਾਉਂਦੇ ਨੇ, ਆਪਾਂ ਸੋਚ ਨਹੀਂ ਸਕਦੇ। ਇਤਿਹਾਸ ਗਵਾਹ, ਰਾਜਨੀਤੀ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ। ਇਹ ਗੁਰੂ ਦੇ ਸਿੱਖਿਓ, ਸਾਡੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੱਲੀਆਂ ਜੰਗਾਂ ਨਹੀਂ ਲੜੀਆਂ, ਉਹਨਾਂ ਨੇ ਕਲਮ ਵੀ ਚੱਕੀ ਹੈ। ਉਹਨਾਂ ਨੇ ਸੰਗਤ ਜੀ ਸਾਨੂੰ ਖੰਡੇ ਦੀ ਪੌਲ ਵੀ ਦਿੱਤੀ ਹੈ, ਗਿੱਦੜਾਂ ਤੋਂ ਸ਼ੇਰ ਬਣਾਇਆ। ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਜਿਨ੍ਹਾਂ ਨੇ ਸੰਗਤ ਜੀ ਆਨੰਦਪੁਰ ਸਾਹਿਬ ਦੇ ਮਤੇ ਪਾਏ ਸਨ। ਉਹਨਾਂ ਮਤਿਆਂ 'ਚ ਅੱਜ ਉਹੀ ਚੀਜ਼ ਹੈ ਜੋ ਮੇਰੇ ਇਹ ਭਰਾ ਹਰਿਆਣਾ, ਜਿਨ੍ਹਾਂ ਨੇ ਅੱਜ ਸਾਨੂੰ ਇਕੱਠੇ ਕੀਤਾ, ਸਾਨੂੰ ਸਾਰਿਆਂ ਨੂੰ ਪਿਆਰ ਨਾਲ ਸੱਦਾ ਦਿੱਤਾ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਦਾ ਮਸਲਾ, ਬਹੁ ਬੇਟੀਆਂ ਦਾ ਮਸਲਾ, ਬੇਰੋਜ਼ਗਾਰੀ ਦਾ ਮਸਲਾ। ਸੰਗਤ ਜੀ, ਪੱਗ ਨੂੰ ਵੇਖ ਕੇ ਕੋਈ ਸਰਕਾਰੀ ਦਫ਼ਤਰ 'ਚ ਕੰਮ ਨਹੀਂ ਕਰਦਾ। ਸਿੱਖ ਨੂੰ ਦੇਖ ਕੇ, ਦਾੜੇ ਕੇਸ ਨੂੰ ਦੇਖ ਕੇ ਸਾਰੇ ਦੂਰ ਭੱਜਦੇ ਨੇ। ਕਾਰਨ ਕੀ? ਅਸੀਂ ਇੰਨੇ ਮਾੜੇ ਨਹੀਂ। ਸਾਡੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਸ਼ਬਦ ਬਖਸ਼ਿਆ, ਕਲਗੀਧਰ ਪਾਤਸ਼ਾਹ ਨੇ ਸਾਨੂੰ ਸਿਖਾਇਆ। ਖਾਲਸਾ ਜੀ ਕੀ ਸਿਖਾਇਆ? ਕਿ ਸੰਸਾਰ ਵਿੱਚ ਰਹਿਣਾ ਕਿਵੇਂ, ਪਾਣੀ ਕਿੰਨਾ ਗੰਦਲਾ ਹੁੰਦਾ, ਪਰ ਕਮਲ ਦਾ ਫੁੱਲ ਹਮੇਸ਼ਾ ਖਿੰਡਿਆ ਰਹਿੰਦਾ। ਦੇਵੀ ਦੇਵਤਿਆਂ ਦੇ ਚਰਨਾਂ ਦਾ ਸ਼ਿੰਗਾਰ ਬਣਦਾ। ਸਾਡਾ ਜਿਹੜਾ ਸਿਰ ਹੈ ਨਾ, ਦਸਤਾਰ, ਇਹ ਉਹ ਕਮਲ ਦੇ ਫੁੱਲ ਵਰਗੀ ਹੈ। ਅਸੀਂ ਸੰਗਤ ਜੀ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਿਵਾਉਂਦੇ ਹਾਂ। ਸਾਡਾ ਸਿਰ ਬਾਪੂ ਦੇ ਚਰਨਾਂ 'ਚ ਰੋਜ਼ ਹੁੰਦਾ। ਤੇ ਸਿੱਖ ਦੀ ਅਰਦਾਸ ਹੁੰਦੀ, ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸ਼ਰਬਤ ਦਾ ਭਲਾ।
ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਅੱਜ ਤੁਰੇ ਜੇ ਪਿੱਛੇ ਮੁੜ ਕੇ ਨਾ ਵੇਖਿਓ, ਪਿੱਛੇ ਬਾਪੂ ਆਪੇ ਰਾਖੀ ਕਰੇਗਾ। ਹਮਰੀ ਕਰੋ ਹਾਥ ਦੇ ਰਕਸ਼ਾ ਪੂਰਨ ਹੋਏ ਚਿਤ ਕੀ ਇੱਛਾ, ਪਰਮਾਤਮਾ ਲਾਜ ਰੱਖਦਾ ਹੈ। ਮੈਂ ਅੱਜ ਇਹ ਬੇਨਤੀ ਕਰਦਾ, ਜੇ ਅੱਜ ਆਪਾਂ ਇਕੱਠੇ ਹੋਏ ਨਾ, ਆ ਮੋਢੇ ਨਾਲ ਮੋਢਾ ਸਦਾ ਲਾ ਕੇ ਰੱਖਿਓ। ਜਿਵੇਂ ਅੱਜ ਤੁਸੀਂ ਇਹ ਪਲੇਟਫਾਰਮ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਸਮੂਹ ਮਹਾਂਪੁਰਸ਼ਾਂ ਦੀ ਹਜ਼ੂਰੀ 'ਚ, ਸਿੰਘ ਸਾਹਿਬ ਦੀ ਹਜ਼ੂਰੀ 'ਚ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਇੱਕ ਦੂਜੇ ਨੂੰ ਨਿੰਦਿਆ ਤੇ ਭੰਡਿਆ ਨਾ ਕਰੋ। ਕਹਿੰਦੇ ਸਿੱਖ ਕੌਮ ਕਦੇ ਨਾ ਹਾਰੇ, ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਭ ਤੋਂ ਵੱਡੀ ਗੱਲ ਹੈ ਅਸੀਂ ਆਪਣਿਆਂ ਨੂੰ ਭੰਡਦੇ ਆਏ ਆ। ਤੇ ਸੰਗਤ ਜੀ, ਹਮੇਸ਼ਾ ਜਿੰਨੇ ਕਿ ਸਾਡੇ ਸੋਸਾਇਟੀ ਹੈ, ਜਿਵੇਂ ਕਿ ਮਜ਼੍ਹਬੀ ਸਿੱਖ, ਰੰਗਰੇਟੇ ਸਿੱਖ, ਬਾਲਮਿਕ ਸਿੱਖ, ਪ੍ਰਜਾਪਤ ਸਿੱਖ, ਜਿੰਨੇ ਕਿ ਰਵਿਦਾਸੀਏ ਸਿੱਖ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਉਹਨਾਂ ਨੂੰ ਵੀ ਗੱਲ ਨਾਲ ਲਾਓ। ਕੱਲਾ ਜੱਟਵਾਦ ਦੇ ਬਾਦ ਦੇ ਵਿੱਚ ਨਾ ਪਏ ਰਹੀਏ, ਸਾਰਿਆਂ ਨੂੰ ਗੱਲ ਨਾਲ ਲਾਓ, ਤਾਂ ਜਾ ਕੇ ਖੰਡੇ ਦੀ ਜਿਹੜੀ ਪੌਲ ਦਾ ਸਿਧਾਂਤ ਹੈ ਨਾ, ਬਾਟਾ ਸਾਰਿਆਂ ਦੇ ਮੁੱਖ ਨੂੰ ਲੱਗਦਾ। ਵੰਡੀਆਂ ਨਾ ਪਾਓ, ਸਾਰੀਆਂ ਸਿੱਖਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਫਿਰ ਦੇਖਿਓ ਏਕਤਾ ਬਣੇਗੀ। ਔਰ ਹਰਿਆਣੇ ਦੇ ਵਿੱਚ ਆ ਸਾਡਾ ਗੋਲਡਨ ਸੁਨਹਿਰੀ ਅੱਖਰਾਂ ਨਾਲ ਨਾਮ ਲਿਖਿਆ ਜਾਣਾ ਹੈ ਕਿ ਕਿਸੇ ਸਮੇਂ ਹਰਿਆਣੇ ਦੇ ਸਿੱਖਾਂ ਨੇ ਬਹੁ ਬੇਟੀਆਂ, ਧੀਆਂ, ਪੁੱਤਰਾਂ ਨੇ ਉਦਮ ਕੀਤਾ ਸੀ, ਰਾਜਿਆਂ ਦੇ ਰਾਜ ਪਲਟ ਕੇ ਰੱਖ ਦਿੱਤੇ। ਸੰਗਤ ਜੀ, ਰਾਜ ਜੇ ਪਲਟਣਾ, ਬਾਣੀ ਪੜੋ, ਜਜ਼ਬਾ ਰੱਖੋ, ਅਣਖ ਰੱਖੋ, ਨਾ ਡਰੋ ਨਾ ਡਰਾਓ, ਕਲਗੀਧਰ ਪਾਤਸ਼ਾਹ ਦੇ ਹੁਕਮ ਤੇ ਚੱਲੋ। ਜਿਵੇਂ ਸਾਡੇ ਆ ਵੀਰ ਕਮੇਟੀ ਵਾਲੇ, ਜਥੇਬੰਦੀ ਵਾਲੇ ਸਿੱਖ ਸਾਨੂੰ ਹੁਕਮ ਕਰਨਗੇ, ਤਨ ਮਨ ਧਨ ਅਸੀਂ ਨਾਲ ਵਾਂ ਔਰ ਸਦਾ ਨਾਲ ਰਵਾਂਗੇ। ਸੰਗਤ ਜੀ, ਕਹਿਣੀ ਤੇ ਕਰਨੀ 'ਚ ਫਰਕ ਹੁੰਦਾ ਹੈ। ਜੋ ਕਿਹਾ ਉਹ ਕਰੋ। ਹਮੇਸ਼ਾ ਆਪਣੇ ਬਚਨਾਂ ਤੋਂ ਕਦੇ ਮੁੱਕਰਨਾ ਨਹੀਂ ਚਾਹੀਦਾ। ਆ ਸਾਰਾ ਮੇਰਾ ਆਪਣਾ ਪਰਿਵਾਰ ਹੈ, ਕੋਈ ਇੱਥੇ ਬਗਾਨਾ ਨਹੀਂ। ਮੈਂ ਵੀਰ ਜਿੰਨੇ ਮੇਰੇ ਭਰਾਵਾਂ ਨੇ ਉਦਮ ਕੀਤਾ, ਉਹਨਾਂ ਦੀ ਚਰਨ ਧੂੜ ਆਪਣੇ ਮੱਥੇ ਲਾਉਣਾ ਕਿ ਤੁਸੀਂ ਭਾਵੇਂ ਦੇਰ ਨਾ ਕੀਤਾ, ਪਰ ਕੀਤਾ। ਤੁਹਾਨੂੰ ਦੁਨੀਆ, ਤੁਹਾਡੀਆਂ ਨਸਲਾਂ, ਤੁਹਾਡੀਆਂ ਪੀੜ੍ਹੀਆਂ ਯਾਦ ਕਰਨਗੀਆਂ। ਪ੍ਰਦੇਸ਼ਾਂ ਦੇ ਵਿੱਚ ਮਾਂ ਬੋਲੀ ਪੰਜਾਬੀ ਲੋਕ ਭੁੱਲ ਗਏ, ਪੰਜਾਬੀ ਨਹੀਂ ਬੋਲਦੇ। ਸਾਡੇ ਸੂਬਿਆਂ ਦੇ ਵਿੱਚ, ਹਰਿਆਣੇ ਵਿੱਚ ਪੰਜਾਬੀ ਦਾ ਕੋਈ ਮਾਨ ਨਹੀਂ। ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਜੇ ਪੜ੍ਹਾਈ ਜਾਂਦੀ ਉਹ ਟੀਚਰ ਕੋਈ ਨਹੀਂ ਹੈਗੇ। ਇਹਨਾਂ ਵੀਰਾਂ ਨੇ ਬੜੇ ਸੋਹਣੇ ਸੁੰਦਰ ਗੁਰਮਤੇ ਪਾਏ ਆ, ਜਿਨ੍ਹਾਂ ਨੂੰ ਬਾਅਦ ਵਿੱਚ ਤੁਹਾਨੂੰ ਸੁਣਾਉਣਗੇ ਵੀ, ਔਰ ਸੁਣ ਕੇ ਸਰੀਰ ਦਾ ਰੋਮ ਰੋਮ ਖੜਾ ਹੁੰਦਾ ਔਰ ਸਿੱਖ ਦੇ ਮੁਖ ਚੋਂ ਨਿਕਲਦਾ, ਸ਼ੁਕਰ ਹੈ ਦਾਤਿਆ ਤੂੰ ਸਾਨੂੰ ਆ ਵੇਲਾ ਬਖਸ਼ਿਆ, ਇਹ ਸਮਾਂ ਆਇਆ। ਆ ਸਿੱਖੋ, ਇਹ ਸਮਾਂ ਗਵਾ ਨਾ ਲਿਆ ਜੇ, ਰੋਜ਼ ਰੋਜ਼ ਨਹੀਂ ਮਿਲਣਾ। ਸ਼ਹਾਦਤ ਤਾਂ ਕਈ ਜਨਮਾਂ ਤੋਂ ਬਾਅਦ ਸੇਵਾ ਮਿਲਦੀ ਆ। ਮੈਂ ਇਹ ਬੇਨਤੀ ਕਰਾਂ ਇਹਨਾਂ ਵੀਰਾਂ ਨੂੰ, ਇਹ ਰੱਬ ਨੇ, ਕਾਲਪੁਰਖ ਨੇ ਸੇਵਾ ਬਖਸ਼ੀ ਹੈ। ਆਪਾਂ ਇਸ ਦਰ ਦੇ, ਇਸ ਘਰ ਦੇ ਸੇਵਕ ਹਾਂ। ਸਾਡਾ ਤਨ ਵੀ, ਸਾਡਾ ਮਨ ਵੀ, ਸਾਡਾ ਧਨ ਵੀ ਹਾਜ਼ਰ ਹੈ, ਸਾਡਾ ਸਿਰ ਵੀ ਹਾਜ਼ਰ ਹੈ। ਕਿਤੇ ਵੀ ਗੋਲੀ ਬਰੂਦ ਅੱਗੇ ਖੜਨਾ ਪਵੇ, ਆਪਾਂ ਖੜਾਂਗੇ। ਸੰਗਤ ਜੀ, ਡਰਿਆ ਜੇ ਨਾ। ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਖਾਲਸਾ ਆਪਣੇ ਆਪ 'ਚ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਜਿਹਨੂੰ ਮਾਰਨ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੋਹ ਕਰੋ ਨਿਵਾਸ। ਆਪਾਂ ਉਹ ਆ ਜਿਨ੍ਹਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਸੰਗਤ ਜੀ, ਆਓ, ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹਾਂ। ਜਿੰਨੇ ਵੀ ਮੇਰੇ ਸੱਜਣ, ਪਤਵੰਤੇ ਸੱਜਣ, ਜਿਨ੍ਹਾਂ ਨੇ ਇਹ ਮਹਾਨ ਕੁੰਭ ਰਚਿਆ, ਅੱਜ ਮੇਲਾ ਲੱਗਾ ਜੇ, ਝੋਲੀਆਂ ਭਰ ਕੇ ਲੈ ਕੇ ਜਾਇਓ, ਸਿਧਾਂਤਾਂ ਤੇ ਪੈਰਾ ਦਿਓ, ਬਾਣੀ ਤੇ ਬਾਣੇ ਨਾਲ ਜੁੜਿਓ, ਕਿਸੇ ਦਾ ਅਪਮਾਨ ਨਾ ਕਰੋ। ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ। ਦਾਸ ਕੋਈ ਸ਼ਬਦ ਵੱਧ ਘੱਟ ਹੋ ਗਿਆ, ਮਾਫੀ ਦੇ ਜਾਚਕ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਾਰੇ ਗੁਰੂ ਪੰਥ ਦਾ ਧੰਨਵਾਦ ਹੈ। ਗੁਰੂ ਸਾਹਿਬ ਦਾ ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰਾਂ। ਜਿੱਥੇ ਗੁਰੂ ਗ੍ਰੰਥ ਹੈ, ਜਿੱਥੇ ਪੰਥ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਹੁੰਦੇ ਨੇ। ਅੱਜ ਇਹਨਾਂ, ਮੈਂ ਆਖਿਆ ਨਾ, ਅੱਖਾਂ ਆਪੋ ਆਪਣੀਆਂ। ਅੱਜ ਇਹਨਾਂ ਅੱਖਾਂ ਨਾਲ ਦੇਖਿਓ, 84,000 ਦੇ ਇਕੱਠ ਦੇ ਵਿੱਚ, ਸੰਗਤ ਜੀ, 84,000 ਦੇ ਇਕੱਠ ਵਿੱਚ ਆਨੰਦਪੁਰ ਸਾਹਿਬ ਕਈ ਭੱਜ ਗਏ ਸਨ। ਤੇ ਅੱਜ ਮੈਂ ਵੇਖਣਾ ਪਿਆ ਕਿ ਬਾਜਾਂ ਵਾਲਿਆ, ਜੇ ਅੱਜ ਤੂੰ ਰਹਿਮਤਾਂ ਦਾ ਮੀਂਹ ਪਾਇਆ, ਇਹ ਜਿਹੜੇ ਖੜੇ ਨੇ, ਇਹ ਉਹ 5 ਪਿਆਰਿਆਂ ਦੇ ਵਾਰਸ ਨੇ ਜਿਨ੍ਹਾਂ ਨੇ ਸਿਰ ਦਿੱਤੇ ਨੇ। ਸਤਿ ਸ਼੍ਰੀ ਅਕਾਲ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ। ਇਹ ਬਾਜਾਂ ਵਾਲਿਆ, ਆਪਣੀ ਕੌਮ ਤੇ, ਆਪਣੇ ਸਿੱਖਾਂ ਤੇ, ਧੀਆਂ ਪੁੱਤਰਾਂ ਤੇ ਹੱਥ ਰੱਖਿਆ ਜੇ, ਸਾਨੂੰ ਮੈਦਾਨ ਫਤਿਹ ਬਖਸ਼ਿਆ ਜੇ।
ਚੜ੍ਹਦੀ ਕਲਾ ਬਖਸ਼ਿਆ ਜੇ। ਹੋਈਆਂ ਬੇਅੰਤ ਭੁੱਲਾਂ ਦੀ क्षमा। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਡੀ ਟੀਮ ਨੂੰ, ਜਿਨ੍ਹਾਂ ਨੇ ਇਹ ਉਦਮ ਉਪਰਾਲਾ ਕੀਤਾ, ਮਾਣ ਬਖਸ਼ਿਆ। ਪਰ ਬੇਨਤੀ ਕਰਾਂਗੇ ਕਿ ਇਹ ਹਰਿਆਣੇ ਦੀ ਸਾਰੀ ਸਿੱਖ ਸੰਗਤ ਵੱਲੋਂ ਉਪਰਾਲਾ ਹੈ। ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਸਾਡੀਆਂ ਨਿਹੰਗ ਸਿੰਘ ਫੌਜਾਂ ਗੁਰੂ ਦਾ ਖਾਸ ਰੂਪ ਪਹੁੰਚੀਆਂ ਨੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਇਹ ਅਕਾਲ ਪੁਰਖ ਦੀ ਖਾਸ ਫੌਜ ਹੈ, ਇਹਨਾਂ ਦਾ ਵੀ ਜੈਕਾਰੇ ਦੇ ਨਾਲ ਅਸੀਂ ਸਵਾਗਤ ਕਰੀਏ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੇ ਸਟੇਜ ਤੇ ਅਤੀ ਸਤਿਕਾਰਯੋਗ ਸੰਤ ਮਹਾਪੁਰਸ਼ ਬਾਬਾ ਰਜਿੰਦਰ ਸਿੰਘ ਜੀ ਖਾਲਸਾ ਇਸਰਾਣਾ ਸਾਹਿਬ ਵਾਲੇ ਮਹਾਪੁਰਸ਼ ਵਿਰਾਜਮਾਨ ਨੇ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕਿ ਬਾਬਾ ਜੀ ਦੇ ਸਨਮਾਨ ਦੇ ਵਿੱਚ ਵੀ ਇੱਕ ਜੈਕਾਰਾ ਬੁਲਾਈਏ। ਬੋਲੇ ਸੋ ਨਿਹਾਲ। ਬਾਬਾ ਕਸ਼ਮੀਰ ਸਿੰਘ ਜੀ ਥੜਾ ਸਾਹਿਬ ਵਾਲੇ, ਉਹ ਵੀ ਸਾਡੇ ਵਿੱਚ ਵਿਰਾਜਮਾਨ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਿੰਘ ਸਾਹਿਬਾਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਵਿੱਚ ਵਿਰਾਜਮਾਨ ਹਨ। ਉਹ ਬੋਲਣਗੇ ਸੰਗਤ ਦੇ ਜਦੋਂ ਤੁਹਾਡੇ ਸਨਮੁਖ ਹੋਣਗੇ। ਅਸੀਂ ਜੋ ਆਪਣਾ ਇੱਕ ਵਿਜ਼ਨ ਤਿਆਰ ਕੀਤਾ ਹੈ ਕਿ ਇਸ ਸਿੱਖ ਸੰਮੇਲਨ ਦੀਆਂ ਕੀ ਉਪਲਬਧੀਆਂ ਹਨ, ਉਹਦੇ ਬਾਰੇ ਵੀ ਆਪ ਸਭ ਸੰਗਤਾਂ ਨੂੰ ਅਸੀਂ ਜਾਣੂ ਕਰਵਾਵਾਂਗੇ ਕਿ ਅਸੀਂ ਇਸ ਸਿੱਖ ਸੰਮੇਲਨ ਤੋਂ ਕੀ ਪ੍ਰਾਪਤੀਆਂ ਕਰਨੀਆਂ ਹਨ, ਅੱਜ ਕੀ ਸੁਨੇਹਾ ਲੈ ਕੇ ਜਾਣਾ ਹੈ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਉਹਨਾਂ ਦਾ ਇਸ ਸਾਡੇ ਪੰਥਕ ਇਕੱਠ ਸਿੱਖ ਸੰਮੇਲਨ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰੇਰਿਆ ਹੈ। ਮੈਂ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲਿਆਂ ਨੂੰ ਬੇਨਤੀ ਕਰਾਂਗਾ ਉਹ ਵੀ ਸੰਗਤ ਨੂੰ ਉਪਦੇਸ਼ ਦੇਣ ਕਿ ਅਸੀਂ ਕਿਵੇਂ ਇੱਕ ਮਣਕੇ ਦੇ ਵਿੱਚ ਪਰੋ ਕੇ ਆਪਣੀ ਕੌਮ ਨੂੰ ਇਕੱਠਿਆਂ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਝੁਕਾਓ ਸੀਸ, ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਤੇ ਫਤਿਹ ਦੀ ਸਾਂਝ ਪਾਓ। ਸਾਰੇ ਗੱਜ ਵੱਜ ਕੇ ਫਤਿਹ ਬੁਲਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਿੱਖ ਸੰਮੇਲਨ ਹਰਿਆਣਾ ਏਕਤਾ ਦਲ ਵੱਲੋਂ ਕੀਤਾ ਗਿਆ, ਹਰਿਆਣੇ ਦੀ ਸਿੱਖ ਸੰਗਤ ਵੱਲੋਂ ਜੋ ਇਹ ਇਕੱਠ ਠਾਠਾਂ ਮਾਰਦਾ ਇਕੱਠ ਜਿਹੜਾ ਸਿੱਖ ਸੰਮੇਲਨ ਅੱਜ ਆਪਾਂ ਤੱਕ ਰਹੇ ਹਾਂ, ਤੇ ਸਾਨੂੰ ਇਸ ਸਮੇਂ ਦੀ ਲੋੜ ਸੀਗੀ, ਬਹੁਤ ਜ਼ਰੂਰਤ ਸੀ ਸਾਨੂੰ ਸਿਰ ਇਕੱਠੇ ਕਰਨ ਦੀ। ਕਿਉਂਕਿ ਜਿੰਨਾ ਚਿਕਰ ਸਾਡਾ ਇਕੱਠ ਨਹੀਂ ਹੁੰਦਾ ਉਹਨਾਂ ਚਿਕਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਕਿਉਂਕਿ ਅੱਜ ਵੋਟ ਦਾ ਰਾਜ ਹੈ, ਤੇ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਵੜ ਕੇ ਜਾਂ ਸਰਕਾਰਾਂ ਤੋਂ ਡਰ ਕੇ ਅਸੀਂ ਆਪਣੀਆਂ ਵੋਟਾਂ ਨਾ ਪਾਈਏ, ਨਾ ਬਣਾਈਏ, ਤੇ ਅੱਜ ਆ ਸਾਨੂੰ ਦਿਨ ਵੇਖਣੇ ਪਏ ਆ। ਅੱਜ ਜੇ ਹਰਿਆਣਾ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਜਾਂ ਹਰਿਆਣਾ ਕਮੇਟੀ ਅਲੱਗ ਕਵਾਂ ਉਹਨੂੰ ਅਲੱਗ ਕੀਤਾ ਗਿਆ ਜਾਂ ਸਾਡੇ ਆਗੂਆਂ ਨੇ ਉਹਨੂੰ ਅਲੱਗ ਕਰਾਇਆ, ਪਰ ਕੀ ਅੱਜ ਸਾਨੂੰ ਉਹਦਾ ਕੋਈ ਫਾਇਦਾ ਹੋਇਆ? ਕਿਉਂ ਨਹੀਂ ਫਾਇਦਾ ਹੋਇਆ? ਕਿਉਂਕਿ ਅਸੀਂ ਹਾਂ ਦਾ ਨਾਰਾ ਨਹੀਂ ਮਾਰਦੇ। ਅਸੀਂ ਅਲੱਗ ਤੇ ਜ਼ਰੂਰ ਕਰਵਾਤੀ ਆ, ਪਰ ਅਸੀਂ ਇਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਰਹੇ। ਅੱਜ ਜੋ ਸਰਕਾਰ ਕਹਿੰਦੀ ਆ ਹਰਿਆਣਾ ਕਮੇਟੀ ਨੂੰ, ਉਸੇ ਤਰੀਕੇ ਦੇ ਨਾਲ ਹਰਿਆਣਾ ਕਮੇਟੀ ਚੱਲ ਰਹੀ ਆ। ਤੇ ਜੇ ਅਸੀਂ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਹੀ ਝੁਰਦੇ ਰਹੇ ਤੇ ਫਿਰ ਉਹ ਪੰਜਾਬ ਵਾਲਾ ਹਾਲ ਹੋਵੇਗਾ। ਕਿਉਂਕਿ ਅਸੀਂ ਹਰਿਆਣਾ ਕਮੇਟੀ ਕਿਉਂ ਅਲੱਗ ਕੀਤੀ ਸੀ ਕਿ ਅਸੀਂ ਕੁਝ ਨਾ ਕੁਝ ਵੱਖਰਾ ਕਰ ਸਕੀਏ,
ਕੁਝ ਨਾ ਕੁਝ ਅਲੱਗਾ ਕਰ ਸਕੀਏ, ਅਸੀਂ ਸਿੱਖੀ ਨੂੰ ਜਾਗਰੂਕ ਕਰ ਸਕੀਏ। ਪਰ ਅੱਜ ਫਿਰ ਉਹੀ ਉਲਟ ਹੋ ਗਿਆ। ਕਿਉਂ ਉਲਟ ਹੋ ਗਿਆ? ਆ ਸਾਡੇ ਕਾਰਨਾਂ ਕਰਕੇ, ਸਾਡੀ ਫੁੱਟ ਕਰਕੇ। ਅਸੀਂ ਵੰਡੀਆਂ ਵਿੱਚ ਵੰਡੇ ਹੋਏ ਆ। ਕੋਈ ਕਹਿੰਦਾ ਮੈਂ ਬੀਜੇਪੀ ਦਾ, ਕੋਈ ਕਹਿੰਦਾ ਮੈਂ ਕਾਂਗਰਸ ਦਾ, ਕੋਈ ਕਹਿੰਦਾ ਮੈਂ ਆਪ ਦਾ। ਨਹੀਂ, ਜਦੋਂ ਕੋਈ ਸਿੱਖੀ ਸਥਾਨ ਤੇ ਗੱਲ ਜਾਂ ਸਿੱਖੀ ਸਥਾਨ ਦਾ ਮੁੱਦਾ ਚੱਲਦਾ ਹੈ, ਉਹ ਮੇਰੇ ਵੀਰੋ ਸਿੱਖ ਸੰਗਤ ਜੀ, ਉਦੋਂ ਆਪਣਾ ਇਕੱਠ ਵਿਖਾਇਆ ਕਰੋ, ਆਪਣੇ ਧਰਮ ਪ੍ਰਤੀ ਪੱਕੇ ਰਿਹਾ ਕਰੋ। ਪਰ ਅਸੀਂ ਆਪਣੇ ਧਰਮ ਨੂੰ ਅਲੱਗਾ ਰੱਖ ਦਿੱਤਾ। ਅਸੀਂ ਅੱਜ ਜੇ ਗੁਰੂ ਦੀ ਗੱਲ ਵੀ ਕਰਨੀ ਆ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ। ਜੇ ਸਾਡੇ ਨਾਲ ਕੋਈ ਧੱਕਾ ਹੁੰਦਾ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ, ਅਸੀਂ ਖੁੱਲ੍ਹ ਕੇ ਗੱਲ ਕਰ ਸਕੀਏ। ਜਿੰਨਾ ਡਰ ਰੱਖੋਗੇ ਸਰਕਾਰ ਦਾ, ਓਨਾ ਸਰਕਾਰ ਦਬਾਵੇਗੀ। ਜਿੰਨਾ ਡਰ ਰੱਖੋਗੇ, ਡਰੋ ਨਾ, ਕਿਉਂਕਿ ਸਾਡੀਆਂ ਵੋਟਾਂ ਨਾਲ ਹੀ ਸਰਕਾਰਾਂ ਬਣੀਆਂ ਨੇ। ਕੋਈ ਇਹ ਵੱਖਰੇ ਨਹੀਂ ਵੀ ਇਹ ਉੱਤੋਂ ਡਿੱਗੇ ਨੇ, ਅਸੀਂ ਬਣਾਉਣੇ ਇਹਨਾਂ ਲੋਕਾਂ ਨੂੰ। ਤੇ ਜੇ ਇਹ ਸਾਡਾ ਕੰਮ ਨਹੀਂ ਕਰ ਸਕਦੇ ਤੇ ਅਸੀਂ ਵਿਰੋਧ ਵੀ ਕਰ ਸਕਦੇ। ਜੇ ਅੱਜ ਹਰਿਆਣਾ ਕਮੇਟੀ ਅਲੱਗ ਹੋਈ ਆ ਤੇ ਸਾਨੂੰ ਹੰਬਲਾ ਮਾਰਨ ਦੀ ਲੋੜ ਆ। ਅੱਜ ਉਹਦੀ ਅਸੀਂ ਚੋਣ ਕਰਾਈਏ, ਸਾਡੇ ਨੂੰ ਉਹੀ ਆਗੂ ਆ ਜਾਣ, ਸਾਨੂੰ ਕੋਈ ਗੱਲ ਨਹੀਂ, ਪਰ ਚੋਣ ਕਰਕੇ ਤੇ ਆਉਣ। ਅਸੀਂ ਉਹ ਪੰਜਾਬ ਵਾਲੇ ਕਹਿੰਦੇ ਸੀ ਕਿ ਬਾਦਲ ਸਾਹਿਬ ਆਪਣੀ ਜੇਬ ਚੋਂ ਪ੍ਰਧਾਨ ਕੱਢ ਦਿੰਦੇ ਆ, ਤੇ ਹੁਣ ਖੱਟਰ ਸਰਕਾਰ ਆ ਜਾਂ ਹਰਿਆਣਾ ਸਰਕਾਰ, ਉਹ ਵੀ ਆਪਣੀ ਜੇਬ ਚੋਂ ਕੱਢਣ ਦਈ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਇਹ ਗੱਲ ਆਪਾਂ ਪੰਜਾਬ ਵਾਲਿਆਂ ਨੂੰ ਕਹਿੰਦੇ ਹੁੰਦੇ ਸੀ, ਪਰ ਅੱਜ ਸਾਡੇ ਨਾਲ ਵੀ ਉਹੀ ਵਰਤਾਰਾ ਹੋ ਰਿਹਾ। ਇਹ ਜਿਹੜਾ ਆਪਾਂ ਸਿੱਖ ਸੰਮੇਲਨ ਕੀਤਾ ਨਾ, ਇਹ ਕੋਈ ਖੁਸ਼ੀ ਨੂੰ ਨਹੀਂ ਕੀਤਾਗਾ। ਤੇ ਅਸੀਂ ਬਹੁਤ ਛੇਤੀ ਜਾਗ ਪਏ ਹਾਂ। ਮੈਂ ਕਹਾਂਗਾ ਅਸੀਂ ਬੜੀ ਛੇਤੀ ਜਾਗ ਪਏ ਹਾਂ। ਅਸੀਂ ਐਡਾ ਵੱਡਾ ਇਕੱਠ ਕਰ ਲਿਆ। ਮੈਂ ਇਹਨਾਂ ਨੌਜਵਾਨਾਂ ਨੂੰ ਵੀ ਵਧਾਈ ਦੇ ਪਾਤਰ ਨੇ, ਇਹ ਵਧਾਈ ਦੇਣਾ ਜਿਨ੍ਹਾਂ ਨੇ ਘਰ ਘਰ ਜਾ ਕੇ ਤੁਹਾਨੂੰ ਜਾਗਿਆ, ਤੁਹਾਨੂੰ ਹਿਲਾਇਆ, ਤੁਹਾਨੂੰ ਹਿਲਾਉਣਾ ਦਿੱਤਾ। ਸਾਡਾ ਅੱਜ ਪੂਰਾ ਸੰਤ ਸਮਾਜ ਹਰਿਆਣੇ ਦਾ ਬੈਠਾ ਹੈ। ਅਸੀਂ ਇਕੱਠ ਪੰਜਾਬ ਤੋਂ ਵੀ ਕਰਵਾ ਸਕਦੇ ਸੀ ਇੱਥੇ। ਅਸੀਂ ਪੰਜਾਬ ਵਾਲੇ ਵੀ ਸੰਤ ਮਹਾਂਪੁਰਸ਼ ਸੰਗਤਾਂ ਲਿਆ ਸਕਦੇ ਸੀਗੇ, ਪਰ ਨਹੀਂ, ਅਸੀਂ ਕਿਹਾ ਸੀ ਕਿ ਅਸੀਂ ਹਰਿਆਣੇ ਦਾ ਇਕੱਠ ਕਰਾਂਗੇ, ਹਰਿਆਣੇ ਵਿੱਚ ਇੱਕ ਸਿੱਖ ਸੰਮੇਲਨ ਰੱਖਾਂਗੇ। ਅੱਜ ਸਤਿਗੁਰੂ ਜੀ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲੇ ਸੀ। ਸਤਿਗੁਰੂ ਜੀ ਨੇ ਇਸ ਨੂੰ ਅਸਫਲ ਕੀਤਾ, ਸਫਲ ਕੀਤਾ ਇਸ ਨੂੰ। ਪਰ ਅੱਜ ਸਾਡਾ ਸੰਤ ਸਮਾਜ ਸਾਰਾ ਬੈਠਾ ਹੈ। ਮੈਂ ਕਹਾਂਗਾ ਆਪਾਂ ਸਾਰੇ ਇਕਜੁੱਟ ਹੋ ਕੇ, ਕਿਉਂਕਿ ਸੰਤਾਂ ਦੇ ਪਿੱਛੇ ਬਹੁਤ ਸੰਗਤਾਂ ਨੇ। ਜਦੋਂ ਸਾਡੇ ਸਥਾਨਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਇਕੱਠ ਹੁੰਦੇ ਨਾ, ਲੱਖਾਂ ਦੇ ਇਕੱਠ ਹੁੰਦੇ ਆ। ਅਸੀਂ ਸੰਗਤ ਨੂੰ ਜਿੱਧਰ ਨੂੰ ਕਹੀਏ ਉਧਰ ਨੂੰ ਅਸੀਂ ਚਲਾ ਸਕਦੇ ਹਾਂ, ਸੰਗਤ ਨੂੰ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸੰਤਾਂ ਦਾ ਕਹਿਣਾ ਸੰਗਤ ਮੰਨਦੀ ਆ। ਪਰ ਮੈਂ ਕਹਾਂਗਾ ਸੰਤਾਂ ਨੂੰ ਡਰਨ ਦੀ ਲੋੜ ਨਹੀਂ। ਅੱਜ ਜਿਹੜੇ ਅਸੀਂ, ਮੈਂ ਗੁੱਸਾ ਨਾ ਕਰਨ, ਮਹਾਂਪੁਰਸ਼ ਬੈਠੇ ਆ, ਆ ਜਿਹੜੇ ਬਾਡੀਗਾਰਡ ਵੀ ਅਸੀਂ ਸਰਕਾਰ ਦੇ ਲਈ ਫਿਰਦੇ, ਕੋਈ ਲੋੜ ਨਹੀਂ ਗਈ ਇਹਨਾਂ ਦੀ। ਆਪਣੇ ਸਿੰਘ ਰੱਖੋ, ਭਾਵੇਂ 50 ਹਥਿਆਰ ਰੱਖੋ ਨਾਲ। ਸੋ ਸਿੰਘ ਤੁਹਾਡੇ ਨਾਲ ਚੜ੍ਹਦੀ ਕਲਾ ਵਾਲੇ ਆ, ਸਾਰੇ ਮਹਾਂਪੁਰਸ਼ਾਂ ਨਾਲ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਹੌਸਲਾ ਰੱਖੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਰੋਕਦਾ ਨਹੀਂ, ਕੋਈ ਰੋਕ ਟੋਕ ਨਹੀਂ। ਕਿਉਂਕਿ ਜਿਹੜੇ ਇਹ ਸ਼ਸਤਰ ਆ ਨਾ, ਇਹ ਸਤਿਗੁਰੂ ਜੀ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਆ। ਤੇ ਮੈਂ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਮੈਂ ਦੇ ਵਾਣੋ ਵਾਣ ਵੀ ਕਈ ਵਾਰਾਂ ਚੱਲ ਪੈਣਾ, ਪਰ ਮੈਂ ਆਪਣੇ ਅੰਦਰ ਕੌਮ ਦਾ ਦਰਦ ਰੱਖਦਾ, ਸਰਕਾਰ ਤੋਂ ਨਹੀਂ ਡਰਦਾਗਾ। ਸਿੱਧੀ ਜੀ ਗੱਲ, ਆਪਣੀ ਸਰਕਾਰ ਹਰਿਆਣੇ ਦੇ ਨਾਲ ਚੱਲਦੀ ਰਹੀ ਆ। ਕੀ ਵਿਗਾੜ ਲਿਆ ਸਰਕਾਰ ਨੇ ਸਾਡਾ? ਜਿੰਨਾ ਡਰੋਗੇ ਸਰਕਾਰ ਉਹਨਾਂ ਤੁਹਾਡੇ ਤੇ ਦਬਾਅ ਪਾਊਗੀ। ਮੈਂ ਸੰਤਾਂ ਮਹਾਂਪੁਰਸ਼ ਸੰਗਤਾਂ ਨੂੰ ਕਹਾਂਗਾ, ਸਰਕਾਰਾਂ ਸਾਡੀਆਂ ਬਣਾਈਆਂ ਨੇ ਤੇ ਅਸੀਂ ਇਹਨਾਂ ਸਾਨੂੰ ਨਹੀਂ ਚਲਾਉਣਾ, ਅਸੀਂ ਇਹਨਾਂ ਨੂੰ ਚਲਾਉਣਾ। ਇਹ ਆਪਣੇ ਅੰਦਰ ਦਮ ਰੱਖਿਆ ਕਰੋ। ਦੂਸਰੀ ਮੈਂ ਬੇਨਤੀ ਕਰਾਂਗਾ, ਅੱਜ ਸਾਡੇ ਅੰਦਰ ਬਹੁਤ ਵੱਡੀਆਂ ਕਮੀਆਂ ਆ ਚੁੱਕੀਆਂ ਨੇ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, ਪਰ ਮੈਂ ਕਹਿੰਦਾ ਜੀ ਸਦਕੇ ਵਿਦੇਸ਼ਾਂ ਨੂੰ ਜਾਓ, ਪਰ ਪੈਸਾ ਕਮਾਓ ਤੇ ਆਪਣੇ ਇਸ ਭਾਰਤ ਦੇ ਵਿੱਚ, ਆਪਣੇ ਪੰਜਾਬ, ਆਪਣੇ ਹਰਿਆਣੇ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਵਸਦਾ, ਆਪਣਾ ਅੱਡਾ ਨਾ ਪੁੱਟ ਕੇ ਜਾਓ। ਦੂਸਰੀ ਬੇਨਤੀ ਆ, ਅੱਜ ਸਾਡੇ ਵਿੱਚ ਘਟਦੀ ਗਿਣਤੀ ਦਾ ਕਾਰਨ ਅਸੀਂ ਇੱਕ ਬੱਚਾ ਲੈਂਦੇ ਆ, ਉਦੋਂ ਬਾਅਦ ਅਸੀਂ ਸਤਿ ਸ੍ਰੀ ਅਕਾਲ ਕਰ ਦਿੰਦੇ ਆ। ਨਹੀਂ ਵੀਰੋ, ਅੱਜ ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦਾ ਇੱਕ ਇੱਕ ਬੱਚਾ ਜਾਂ ਨਸ਼ਈ ਹੋ ਗਿਆ ਜਾਂ ਗੁਰੂ ਨੂੰ ਪਿਆਰਾ ਹੋ ਗਿਆ, ਉਹ ਵਿਲਕਦੇ ਫਿਰਦੇ ਨੇ, ਵਿਲਕਦੇ, ਤੇ ਉਹਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਅੱਜ ਸਾਰੀ ਸੰਗਤ ਪਰਨ ਕਰਕੇ ਜਾਓ,
ਘੱਟੋ ਘੱਟ 2-2 ਬੱਚੇ ਜ਼ਰੂਰ ਹੋਣੇ ਚਾਹੀਦੇ ਆ। ਇੱਕ ਦਾ ਸੇਵਾ 'ਚ ਰਵੇ, ਕਿਤੇ ਪੰਥ ਨੂੰ ਲੋੜ ਪਵੇ, ਪੰਥ ਵਾਸਤੇ ਹੋਵੇ, ਕੋਈ ਸੇਵਾ ਵਾਸਤੇ ਹੋਵੇ, ਤੇ ਇੱਕ ਦਾ ਤੁਹਾਨੂੰ ਹੀ ਚਾਹੀਦਾ। ਇਸ ਕਰਕੇ ਭਾਈ ਇਹ ਬੇਨਤੀਆਂ ਨਾ ਹੱਥ ਜੋੜ ਕੇ ਮਨਜ਼ੂਰ ਜ਼ਰੂਰ ਕਰ ਲਿਓ, ਕਿਉਂਕਿ ਅੱਜ ਸਾਡੇ ਵਿੱਚ ਬਹੁਤ ਵੱਡੀਆਂ ਕਮੀਆਂ ਇਹ ਵੀ ਆ ਰਹੀਆਂ ਨੇ। ਦੂਜਾ ਇੱਕ ਮੈਂ ਵਿਆਹਾਂ ਦੀ ਗੱਲ ਕਰ ਲਿਆ, ਕਿਉਂਕਿ ਸਿੱਖ ਸੰਮੇਲਨ ਹੈ ਇੱਥੇ। ਅਸੀਂ ਅੱਜ ਵਿਆਹ ਓਨਾ ਹੀ 100 ਕਿੱਲੇ ਵਾਲਾ ਜ਼ੋਰ ਲਾਉਂਦਾ ਹੈ ਤੇ ਓਨਾ ਹੀ ਵਿਚਾਰਾ ਮਰਲਿਆਂ ਵਾਲਾ ਜ਼ੋਰ ਲਾਉਂਦਾ। ਇੱਕ ਦੂਜੇ ਦੀ ਰੀਸ ਨਾ ਕਰੋ, ਵਿਆਹਾਂ ਨੂੰ ਤਰੀਕੇ ਅਤੇ ਢੰਗ ਨਾਲ ਰਚੋ। ਹੁਣ ਮੈਂ ਕਈ ਵਾਰਾਂ ਵੇਖਦਾ ਵੀ ਪੈਲੀਆਂ ਵੇਚ ਕੇ ਜਿਹੜੇ ਖਤਮ ਹੋ ਗਏ ਆ, ਕੋਈ ਨੀਂਹ ਸਿੰਘ ਬਹਿ ਗਏ ਆ, ਕੋਈ ਕਰਨਾਲ ਬੈਠੇ ਹੋਏ ਆ। ਕਾਹਦੇ ਪਿੱਛੇ ਕਮਾਈਆਂ? ਅਸੀਂ ਆਪਣੀ ਐਸ਼ ਵਾਸਤੇ, ਆਪਣੇ ਨੱਕ ਵਾਸਤੇ ਆ ਲੱਖਾਂ ਰੁਪਈਆ ਅਸੀਂ ਵਿਆਹਾਂ ਦੇ ਵਿੱਚ ਜਾੜ ਦਿੰਦੇ ਆ। ਇਹਨਾਂ ਤੋਂ ਵੀ ਸਕੋਚ ਕਰੋ। ਬਾਕੀ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਆ, ਬਹੁਤ ਸੂਝਵਾਨ ਨੇ, ਬਹੁਤ ਪੰਥ ਦੀ ਲੋੜ ਸੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ, ਪਰ ਬਾਦਲਾਂ ਨੇ ਫਿਰ ਉਹਨਾਂ ਨੂੰ ਦੂਸਰੇ ਤਖਤ ਉੱਤੇ ਭੇਜ ਦਿੱਤਾ, ਕਿਉਂਕਿ ਉਹਨਾਂ ਨੂੰ ਬੋਲਣ ਵਾਲਾ ਬੰਦਾ ਨਹੀਂ ਚਾਹੀਦਾ। ਕਿਉਂਕਿ ਸੱਚਾ ਸੁੱਚਾ ਨਹੀਂ ਨਾ ਚਾਹੀਦਾ। ਗਿਆਨੀ ਜੀ ਜਿੰਨਾ ਚਿਰ ਰਹੇ ਆ, ਅੱਜ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਵਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਹੁਤ ਵੱਡੀ ਸਪੋਰਟ ਕੀਤੀ ਸੀ। ਸ਼ਾਇਦ ਭਾਈ ਦੀਪ ਸਿੰਘ ਵਾਂਗੂ ਅਸੀਂ ਉਹਨੂੰ ਗਵਾ ਲੈਂਦੇ, ਪਰ ਸਿੰਘ ਸਾਹਿਬ ਦੀ ਪੂਰੀ ਸਪੋਰਟ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ। ਮੈਂ ਸ਼ਰੇਆਮ ਸੰਗਤ ਦੇ ਵਿੱਚ ਕਹਿੰਦਾ। ਬਾਕੀ ਦੂਸਰੀ ਗੱਲ ਆ, ਅਸੀਂ ਕੋਈ ਸੰਤ ਕੋਈ ਲੋਹੇ ਦੇ ਨਹੀਂ ਬਣੇ ਹੋਏ ਜਾਂ ਮਹਾਂਪੁਰਸ਼ ਲੋਹੇ ਦੇ ਨਹੀਂ ਬਣੇ। ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ, ਪਰ ਤੁਸੀਂ ਛੱਜ ਵਾਂਗੂ ਛੱਡ ਦਿੰਦੇ ਜੇ ਅਸੀਂ 100 ਕੰਮ ਚੰਗਾ ਕਰੀਏ, ਸਾਡੇ ਵਿੱਚ ਇੱਕ ਉਣਤਾ ਹੀ ਵੇਖ ਕੇ ਤੁਸੀਂ ਸਾਡੀ ਰੇਲ ਬਣਾ ਦਿੰਦੇ, ਸਾਡੀ ਸੋਸ਼ਲ ਮੀਡੀਆ ਤੇ ਉਹ ਕੁੱਤੀ ਖਾਣੇ ਕਰਦੇ ਜੇ, ਅਸੀਂ ਤੁਹਾਡੇ ਅੱਗੇ ਸਿਰ ਨਹੀਂ ਚੁੱਕਣ ਜੋਗੇ ਰਹਿੰਦੇ। ਇਹ ਇੱਕ ਬੇਨਤੀ ਆ, ਜਿਹੜਾ ਬੰਦਾ ਘਲਾਇਆ ਨਾ ਇਸ ਮਾਤ ਲੋਕ ਦੇ ਵਿੱਚ ਬੰਦਾ ਆਇਆ, ਉਹ ਬੰਦਾ ਪੂਰਾ ਨਹੀਂਗਾ, ਪੂਰਾ ਗੁਰੂ ਆ। ਪਰ ਜੇ ਸਾਡੇ ਵਿੱਚ ਕੋਈ ਕਮੀਆਂ ਆ ਜਾਂਦੀਆਂ ਤੇ ਸਾਨੂੰ ਕੋਈ 4 ਬੰਦੇ ਬਹਿ ਕੇ ਤੁਸੀਂ ਸਮਝਾ ਸਕਦੇ ਜੀ ਵੀ ਬਾਬਾ ਜੀ ਨਹੀਂ ਇਦਾਂ ਨਹੀਂ, ਇਦਾਂ ਕਰ ਲਓ। ਪਰ ਸਾਡਾ ਮੀਡੀਆ ਦੇ ਵਿੱਚ ਜਲੂਸ ਨਾ ਕੱਢਿਆ ਕਰੋ। ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਕੋਈ ਰੱਬ ਗਲਤੀ ਨਹੀਂ ਕਰਦਾਗਾ। ਇਹ ਗੱਲ ਦਾ ਜ਼ਰੂਰ ਚੇਤਾ ਰੱਖੋ, ਕਿਉਂਕਿ ਜੇ ਕਹਿੰਦੇ ਨੇ ਆਪਣਾ ਝੱਗਾ ਚੁੱਕਾਂਗੇ ਤੇ ਢਿੱਡ ਆਪਣੇ ਨੰਗਾ ਹੋਣਾ, ਬਗਾਨੇ ਦਾ ਨਹੀਂ ਹੋਣਾ। ਅੱਜ ਜੋ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਕੁੱਤੇ ਖਾਣੀ ਕਰਦੇ ਨੇ, ਸਿੱਖਾਂ ਦੀ ਵੀ ਜਾਂ ਸਿੱਖ ਦੀ ਵੀ, ਕਿਸੇ ਦੀ ਵੀ, ਉਹਨੂੰ ਕੋਈ ਤਰੀਕਾ ਸਮਝੋ। ਇਹ ਕਲਯੁਗ ਦਾ ਸਮਾਂ ਹੈ। ਇਸ ਕਲਯੁਗ ਦੇ ਵਿੱਚ ਉਹੀ ਬ੍ਰਹਮ ਗਿਆਨੀ, ਉਹੀ ਜਿਹੜਾ ਸਤਿਗੁਰੂ ਜੀ ਦਾ ਭੈ ਜਾਂ ਸਤਿਗੁਰੂ ਜੀ ਦੀ ਓਟ ਆਸਰਾ ਰੱਖਦਾ, ਪਰ ਨਹੀਂ, ਸਤਿਗੁਰੂ ਵੀ ਪਰਖਦੇ ਰਹਿੰਦੇ ਨੇ। ਕਈ ਵਾਰ ਹੁਣ ਭਾਈ ਜੋਗਾ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਜ਼ਦੀਕੀ ਸਿੱਖ ਸੀਗਾ, ਪਰ ਡੋਲ ਗਿਆ, ਸਤਿਗੁਰੂ ਜੀ ਨੇ ਬਾਂਹ ਫੜ ਲਈ। ਪਰ ਮੈਂ ਇਹ ਬੇਨਤੀ ਤੁਹਾਨੂੰ ਸੁਝਾਅ ਦੇਣ ਦਿਆਂ ਵੀ ਮਿੱਟੀ ਨਾ ਉਛਾਲਿਆ ਕਰੋ, ਇੱਦਾਂ ਇਹ ਮੀਡੀਆ ਤੇ ਇਹੋ ਜਿਹੀਆਂ ਚੀਜ਼ਾਂ ਨਾ ਅੱਗੇ ਰੱਖਿਆ ਕਰੋ। ਮੈਂ ਫੇਰ ਧੰਨਵਾਦ ਕਰਦਾ ਜਿਹੜੇ ਸਾਡੇ ਆਗੂਆਂ ਨੇ, ਹਰਿਆਣਾ ਏਕਤਾ ਜੋ ਦਲ ਸਾਡਾ ਹਰਿਆਣਾ ਸਿੱਖ ਏਕਤਾ ਦਲ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ ਸਿੱਖ ਸਮਾਜ ਨੂੰ ਇਕੱਤਰ ਕਰਨ ਵਾਸਤੇ। ਉਹ ਅੱਜ ਜਿਹੜਾ ਉਪਰਾਲਾ ਉਹ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਦੁਆਰਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਉਹ ਸਤਿਗੁਰੂ ਜੀ ਨੇ ਮਿਹਰ ਕੀਤੀ ਆ, ਸਫਲ ਹੋਇਆ ਤੇ ਰਹਿਮਤ ਹੋਈ ਆ। ਮੇਰੇ ਤੋਂ ਬੋਲਦਿਆਂ ਕੋਈ ਅੱਖਰ ਵਾਧਾ ਘਾਟਾ ਹੋ ਗਿਆ ਹੋਵੇ ਤੇ ਤੁਹਾਡਾ ਇੱਕ ਛੋਟਾ ਜਿਹਾ ਸੇਵਾਦਾਨ ਆ ਤੇ ਮਾਫ ਕਰਨਾ। ਦੂਜੀ ਬੇਨਤੀ ਇਹ ਆ ਕਿ ਇਹ ਜਿਹੜਾ ਸੰਮੇਲਨ ਹਰ ਸਾਲ ਹੋਇਆ ਕਰੇਗਾ, ਪਰ ਅਲੱਗ-ਅਲੱਗ ਇਲਾਕਿਆਂ ਵਿੱਚ ਹੋਇਆ ਕਰੇਗਾ, ਕਿਉਂਕਿ ਸਿੱਖ ਇਕੱਤਰਤਾ ਇਕੱਠੀ ਕਰਨੀ ਬਹੁਤ ਜ਼ਰੂਰੀ ਆ। ਅੱਜ ਸਮਾਂ ਹੈ ਸਿਰਾਂ ਵਾਸਤੇ ਵੀ ਜਿੱਥੇ ਕੋਈ ਇਕੱਠ ਦੀ ਸੁਣਵਾਈ ਆ, ਇਹ ਆਪਾਂ ਹਰ ਜ਼ਿਲ੍ਹੇ ਦੇ ਵਿੱਚ ਹਰ ਸਾਲ ਦੇ ਵਿੱਚ ਕਰਿਆ ਕਰਾਂਗੇ। ਇੱਕ ਤੇ ਸਾਡਾ ਭਾਈਚਾਰਾ ਬਣਿਆ ਰਹੂਗਾ, ਸਾਡੇ ਵਿੱਚ ਜੋ ਦੂਈ ਦਵੈਤ ਆ ਉਹ ਖਤਮ ਹੋ ਜਾਵੇਗੀ। ਕਿਉਂਕਿ ਜੇ ਅਸੀਂ ਇਸ ਸੰਮੇਲਨ ਦਾ ਮਤਲਬ ਮਿਲਣਾ ਜੁਲਣਾ, ਇੱਕ ਦੂਜੇ ਨਾਲ ਪ੍ਰੇਮ ਵੱਧਦਾ, ਜੇ ਇਕੱਠ ਚਾਹਾਂਗੇ ਤੇ ਪ੍ਰੇਮ ਵਧੇਗਾ, ਸਾਡੀ ਜਿਹੜੀ ਦੁਆ ਦਵੈਤ ਉਹ ਖਤਮ ਹੋ ਜਾਵੇਗੀ। ਮੈਂ ਜਿੰਨੇ ਵੀ ਮੰਚ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸੰਤ ਸਮਾਜ ਬੈਠਾ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਦਿਲੋਂ ਜ਼ੋਰ ਲਾ ਦਿਓ ਹਰਿਆਣਾ ਸਿੱਖ ਵਾਸਤੇ, ਸਿੱਖੀ ਵਾਸਤੇ, ਸਿੱਖਾਂ ਵਾਸਤੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣਾ ਇੱਕ ਵੱਖਰਾ ਸਟੈਂਡ ਬਣਾਵਾਂਗੇ, ਇੱਕ ਆਪਣਾ ਵੱਖਰਾ, ਕਿਉਂਕਿ ਰਾਜਨੀਤੀ ਕੀ ਵੀ ਬਹੁਤ ਜ਼ਰੂਰੀ ਹੈ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਿਲੇ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ,
ਉਹਨਾਂ ਚਿਰ ਅਸੀਂ ਆਪਣੇ ਧਰਮ ਨੂੰ ਪ੍ਰਫੁੱਲਤ ਨਹੀਂ ਕਰ ਸਕਦੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਸਾਡੇ ਜੁਝਾਰੂ ਯੋਧੇ ਨੇ ਉਹਨਾਂ ਨੂੰ ਮੈਦਾਨੇ ਵੀ ਉਤਾਰਿਆ ਜਾਵੇਗਾ, ਕਿਉਂਕਿ ਇਹ ਨਹੀਂ ਅਸੀਂ ਇੱਕ ਨਿਰਾ ਇਕੱਠ ਕਰਕੇ ਤੇ ਅਸੀਂ ਸਰਕਾਰ ਤੋਂ ਮੰਗਾਂਗੇ, ਅਸੀਂ ਆਪਣੇ ਵੀ ਸੂਰਮੇ ਤਿਆਰ ਕਰਾਂਗੇ। ਸੰਗਤ ਜੀ ਕੋਈ ਵਾਧਾ ਘਾਟਾ ਹੋਇਆ ਬੋਲਦਿਆਂ ਤੇ ਗੁਰੂ ਕੀ ਸੰਗਤ, ਗੁਰੂ ਸਾਹਿਬ, ਸੰਤ ਸਮਾਜ ਬਖਸ਼ਣਯੋਗ ਆ ਜੀ। ਗੱਜ ਵੱਜ ਕੇ ਫਤਿਹ ਬੁਲਾਇਆ ਕਰੋ। ਸਾਰਾ ਹੀ ਖਾਲਸਾ ਰੂ ਬੈਠੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਜੈਕਾਰੇ ਦੇ ਨਾਲ ਧੰਨਵਾਦ ਕਰਾਂਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜਿਹੜੀ ਅਸੀਂ ਆਸ ਕਰਦੇ ਸਾਂ ਕਿ ਉਹਨਾਂ ਦੇ ਮੁਖਾਰ ਬਿੰਦ ਦੇ ਵਿੱਚੋਂ ਜੋ ਸਾਨੂੰ ਉਪਦੇਸ਼ ਸੰਦੇਸ਼ ਮਿਲੇਗਾ, ਉਹਨਾਂ ਬੜੇ ਸੁਚੱਜੇ ਢੰਗ ਨਾਲ ਸਾਨੂੰ ਇੱਥੇ ਦੇ ਕੇ ਗਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਿਆਣੇ ਦੇ ਵੱਖ-ਵੱਖ ਇਲਾਕਿਆਂ ਤੋਂ ਸੰਗਤ ਪਹੁੰਚ ਰਹੀ ਹੈ। ਟਾਈਮ ਬਹੁਤ ਥੋੜਾ ਹੈ। ਮੈਂ ਸਟੇਜ ਵੱਲੋਂ ਮਾਫੀ ਚਾਹਾਂਗਾ। ਧੰਨਵਾਦ ਸਭ ਦਾ ਕੀਤਾ ਜਾਏਗਾ। ਮੇਰੇ ਕੋਲ ਇੱਕ ਵੱਡੀ ਗਠੜੀ ਵੱਜ ਗਈ ਹੈ ਧੰਨਵਾਦ ਕਰਨ ਵਾਲਿਆਂ ਦੀ। ਮੈਂ ਸਭ ਦਾ ਧੰਨਵਾਦ ਕਰਾਂਗੇ, ਸਟੇਜ ਵੱਲੋਂ, ਹਰਿਆਣੇ ਦੀ ਸਿੱਖ ਸੰਗਤ ਵੱਲੋਂ ਤੇ ਸਾਡੇ ਸਾਰੇ ਸੰਤ ਸਮਾਜ ਵੱਲੋਂ। ਤੁਸੀਂ ਇਸੇ ਤਰ੍ਹਾਂ ਹੀ ਜਿਵੇਂ ਹੁਣ ਬੜੇ ਸੁਚੱਜੇ ਢੰਗ ਨਾਲ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਬੈਠੇ ਹੋ, ਇਸੇ ਤਰ੍ਹਾਂ ਹੀ ਬੈਠੇ ਰਹੋ ਜੇ। ਸੰਗਤ ਦਾ ਠਾਠਾ ਮਾਰਦਾ ਇਕੱਠ ਲਗਾਤਾਰ ਪਹੁੰਚ ਰਿਹਾ ਹੈ। ਸਾਰੇ ਹਰਿਆਣੇ ਦੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਵਸਥਾ ਨਹੀਂ ਹੋ ਸਕੀ ਪੂਰੀ, ਉਹਦੇ ਵਾਸਤੇ ਆਪ ਤੋਂ ਮਾਫੀ ਵੀ ਚਾਹਾਂਗੇ। ਮੈਂ ਬੇਨਤੀ ਕਰਾਂਗਾ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ ਨੂੰ ਕਿ ਉਹ ਜਿਹੜਾ ਇਸ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਵਿਜ਼ਨ ਡਾਕੂਮੈਂਟ ਤਿਆਰ ਕੀਤਾ ਗਿਆ ਹੈ, ਉਹਦੀਆਂ ਜੋ ਵੀ ਮੰਗਾਂ ਨੇ, ਜੋ ਉਹਦੇ ਵਿੱਚ ਉਪਲਬਧੀਆਂ ਅਸਾਂ ਹਾਸਲ ਕਰਨੀਆਂ ਨੇ, ਉਹਦੇ ਬਾਰੇ ਸੰਗਤ ਨੂੰ ਜਾਣੂ ਕਰਵਾਉਣਗੇ। ਉਸ ਤੋਂ ਬਾਅਦ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਾਨੂੰ ਆਪਣਾ ਸੰਦੇਸ਼ ਦੇਣਗੇ। ਮੈਂ ਪੰਨੂ ਸਾਹਿਬ ਨੂੰ ਬੇਨਤੀ ਕਰਾਂਗਾ ਉਹ ਵਿਜ਼ਨ ਡਾਕੂਮੈਂਟ ਤੇ ਆਪਣਾ ਚਾਨਣਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਗੁਰੂਆਂ ਦੀ ਆਤਮਿਕ ਜੋਤ, ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਸ਼ਬਦ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਮਿੱਠੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ। ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਵੱਡੇ ਭਾਗਾਂ ਵਾਲੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਸਿੱਖ ਕੌਮ ਦੀ ਏਕਤਾ ਦੀ ਗੱਲ ਕਰ ਰਹੇ ਹਾਂ। ਇਸ ਮੌਕੇ ਤੇ ਕੌਮ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਮੌਜੂਦਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਨਾਲ ਸਾਡੀ ਕੌਮ ਦੇ ਸੰਤ ਮਹਾਂਪੁਰਖ ਸਾਰੇ ਸਟੇਜ ਤੇ ਮੌਜੂਦ ਨੇ। ਠਾਠਾ ਮਾਰਦਾ ਸੰਗਤ ਦਾ ਇਕੱਠ ਹੈ। ਮੈਨੂੰ ਹੁਕਮ ਲੱਗਾ ਕਿ ਮੈਂ ਸੰਗਤ ਦੇ ਵਿੱਚ ਕੁਝ ਮਿੰਟਾਂ ਵਿੱਚ, ਕਿਉਂਕਿ ਸਮਾਂ ਲੰਬਾ ਹੋ ਗਿਆ ਹੈ, ਸਿੰਘ ਸਾਹਿਬ ਨੇ ਅੱਗੇ ਜਾਣਾ ਹੈ ਤੇ ਸਿੰਘ ਸਾਹਿਬ ਦੇ ਜਾਣ ਤੋਂ ਬਾਅਦ ਕੁਝ ਹੋਰ ਮਹਾਂਪੁਰਸ਼ਾਂ ਨੇ ਵੀ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨੇ ਹੈ। ਔਰ ਸਿੰਘ ਸਾਹਿਬ ਦੇ ਬੋਲਣ ਤੋਂ ਬਾਅਦ ਵਿਜ਼ਨ ਡਾਕੂਮੈਂਟ ਰਿਲੀਜ਼ ਕੀਤਾ ਜਾਵੇਗਾ, ਸੰਗਤ ਵਿੱਚ ਵੰਡਿਆ ਵੀ ਜਾਵੇਗਾ ਤੇ ਸਾਰੇ ਮਹਾਂਪੁਰਸ਼ ਜਿੰਨੇ ਸਟੇਜ ਤੇ ਮੌਜੂਦ ਨੇ ਉਹਨਾਂ ਨੂੰ ਸਟੇਜ ਤੇ ਸਿੰਘ ਸਾਹਿਬ ਦੇ ਹੱਥੋਂ ਸਤਿਕਾਰ ਵੀ ਦਿੱਤਾ ਜਾਣਾ ਹੈ। ਮੈਂ ਸੰਖੇਪ ਵਿੱਚ ਦੱਸਾਂ ਕਿ ਇਹ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਹਰਿਆਣਾ ਸਿੱਖ ਸੰਮੇਲਨ ਰੱਖਿਆ ਗਿਆ, ਕਿਉਂ ਰੱਖਿਆ ਗਿਆ। ਗੁਰੂ ਪਿਆਰਿਓ, ਮੈਂ ਲੰਬੀ ਗੱਲ ਨਹੀਂ ਕਰਦਾ, ਕੇਵਲ ਇੰਨਾ ਦੱਸ ਦਿਆਂ ਕਿ 1966 ਦੇ ਵਿੱਚ ਜਦੋਂ ਦਾ ਹਰਿਆਣਾ ਬਣਿਆ, ਸਾਡੀ ਬੜੀ ਵੱਡੀ ਗਿਣਤੀ ਹਰਿਆਣੇ ਵਿੱਚ, ਪੰਜਾਬ ਤੋਂ ਬਾਅਦ ਸਭ ਤੋਂ ਵੱਧ ਸਿੱਖ ਹਰਿਆਣੇ ਵਿੱਚ ਵਸਦਾ ਹੈ। 18 ਲੱਖ ਤੋਂ ਵੱਧ ਸਾਡੀ ਵੋਟ ਹੈ, 30 ਲੱਖ ਤੋਂ ਵੱਧ ਸਾਡੀ ਵਸੋਂ ਹੈ। ਸਾਰੀਆਂ ਪਾਰਟੀਆਂ ਸਾਡੀਆਂ ਵੋਟਾਂ ਇਸਤੇਮਾਲ ਕਰਦੀਆਂ ਨੇ। ਪਹਿਲਾਂ ਚੁਟਾਲਿਆਂ ਨੇ ਕੀਤਾ, ਫਿਰ ਕਾਂਗਰਸ ਨੇ ਕੀਤਾ, ਹੁਣ 10 ਸਾਲਾਂ ਤੋਂ ਬੀਜੇਪੀ ਕਰ ਰਹੀ ਹੈ। ਲੇਕਿਨ ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ, ਜਦੋਂ ਸਾਡੀਆਂ ਮੰਗਾਂ ਦੀ ਗੱਲ ਆਉਂਦੀ ਹੈ, ਕੋਈ ਵੀ ਸਾਡੇ ਵਾਲੇ ਪਾਸੇ ਧਿਆਨ ਨਹੀਂ ਦਿੰਦਾ। ਕਿਉਂ ਧਿਆਨ ਨਹੀਂ ਦਿੰਦਾ? ਕਿਉਂਕਿ ਉਹਨਾਂ ਨੂੰ ਪਤਾ ਸਿੱਖ ਵੰਡੇ ਹੋਏ ਨੇ, ਸਿੱਖ ਧੜਿਆਂ 'ਚ, ਪਾਰਟੀਆਂ 'ਚ ਵੰਡੇ ਹੋਏ ਆ, ਜਾਤਾਂ 'ਚ ਵੰਡੇ ਹੋਏ ਆ। ਉਹਨਾਂ ਨੂੰ ਪਤਾ ਕਿ ਤੁਹਾਡੇ ਇੱਕ ਇੱਕ ਪਿੰਡ ਦੇ ਵਿੱਚ 5-5 6-6 ਜਾਤਾਂ ਦੇ ਨਾਂ ਤੇ ਗੁਰਦੁਆਰੇ ਬਣ ਗਏ ਹੈ। ਉਹਨਾਂ ਨੂੰ ਪਤਾ ਕੋਈ ਗੱਲ ਨਹੀਂ, ਜੇ ਇੱਕ ਧੜਾ ਸਾਡੇ ਵਿਰੁੱਧ ਚੱਲੇਗਾ ਤੇ 4 ਧੜੇ ਸਾਡੇ ਹੱਕ ਵਿੱਚ ਖੜੇ ਹੋ ਜਾਣਗੇ। ਇਹ ਜਿਹੜੀ ਸਾਡੀ ਪਾਤੋ ਢਾੜ ਹੈ, ਇਸੇ ਕਰਕੇ ਕੋਈ ਤੁਹਾਡੇ ਵਾਲੇ ਪਾਸੇ ਧਿਆਨ ਨਹੀਂ ਦਿੰਦਾ। ਗੁਰੂ ਪਿਆਰਿਓ, ਇਸ ਸਿੱਖ ਸੰਮੇਲਨ ਦਾ ਵੱਡਾ ਮਕਸਦ ਇੱਕੋ ਹੀ ਹੈ
ਗੁਰੂ ਸਾਹਿਬ ਦਾ ਫਰਮਾਨ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਜਿਹੜੀ ਸਭਾ ਵਿਛਾ ਕੇ ਬਹਿੰਦੇ ਸਾਂ, 12 ਮਿਸਲਾਂ ਆਪਸ ਵਿੱਚ ਲੜਦੀਆਂ ਸਨ, ਜਿੱਥੇ ਕੌਮੀ ਮਸਲਿਆਂ ਦੀ ਗੱਲ ਹੁੰਦੀ ਸੀ ਇਕੱਠੇ ਹੋ ਜਾਇਆ ਕਰਦੇ ਸਨ। ਲੇਕਿਨ ਅੱਜ ਸਾਡੇ ਵਿੱਚ ਬੜੀ ਬਿਮਾਰੀ ਚੱਲ ਗਈ ਹੈ ਕਿ ਅਸੀਂ ਸਾਂਝੇ ਮੁੱਦੇ ਹੁੰਦੇ ਹੈ, ਇੱਕੋ ਜਿਹੇ ਮੁੱਦੇ ਹੁੰਦੇ ਹੈ, ਅਸੀਂ ਉਹ ਵੀ ਤੇ ਕਹਿੰਦੇ ਆ ਕਿ ਨਹੀਂ ਮੇਰੀ ਧੜੇਬੰਦੀ ਵੱਖਰਾ ਚਲਾਏਗੀ ਤੇ ਦੂਜੇ ਦੀ ਧੜੇਬੰਦੀ ਵੱਖਰਾ ਚਲਾਏਗੀ, ਇਕੱਠੇ ਹੋ ਕੇ ਗੱਲ ਨਹੀਂ ਕਰਾਂਗੇ। ਸੋ ਅੱਜ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਸੰਗਤ ਨੂੰ ਇਕੱਠੇ ਕਰਨ ਦਾ ਬੀੜਾ ਚੁੱਕਿਆ ਸੀ। ਸੰਗਤ ਦਾ ਇਹ ਜਿਹੜਾ ਇਕੱਠ ਹੈ, ਨਜ਼ਰ ਆ ਰਿਹਾ ਕਿ ਜਿਹੜਾ ਸੰਗਤ ਨੂੰ ਇਕੱਠ ਕਰਨ ਦਾ ਇੱਕ ਸੰਕਲਪ ਲਿਆ ਸੀ, ਗੁਰੂ ਸਾਹਿਬ ਨੇ ਆਪ ਪੂਰਾ ਕੀਤਾ ਹੈ। ਹਾਂ, ਕਈ ਲੀਡਰ ਇਕੱਠੇ ਨਹੀਂ ਹੋਏ, ਲੀਡਰਾਂ ਨੇ ਸਮਾਗਮ ਨੂੰ ਰੋਕਣ ਵਾਸਤੇ ਵੀ ਯਤਨ ਕੀਤੇ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਸ਼ਰਮ ਆਉਂਦੀ ਹੈ ਕਿ ਸਿੰਘ ਸਾਹਿਬਾਨਾਂ ਨੂੰ ਅਪਰੋਚ ਕੀਤਾ ਗਿਆ ਸਮਾਗਮ ਵਿੱਚ ਨਾ ਆਓ, ਜਥਿਆਂ ਨੂੰ ਅਪਰੋਚ ਕੀਤਾ ਗਿਆ ਸਮਾਗਮ ਵਿੱਚ ਨਾ ਆਓ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਕਿਹਾ ਗਿਆ ਸਮਾਗਮ ਵਿੱਚ ਨਾ ਆਓ। ਸਾਨੂੰ ਵੀ ਲੱਗਾ ਕਿ ਦੇਖੋ ਐਡਾ ਵੱਡਾ ਜਿਹੜਾ ਉਪਰਾਲਾ ਗੁਰੂ ਸਾਹਿਬ ਨੇ ਕਰਵਾਇਆ ਹੈ, ਕਿਧਰੇ ਇਹ ਨਾ ਹੋਵੇ ਕਿ ਇਹ ਉਪਰਾਲਾ ਫੇਲ ਹੋ ਜਾਵੇ। ਲੇਕਿਨ ਫਿਰ ਗੁਰਬਾਣੀ ਦਾ ਫਰਮਾਨ ਸਾਹਮਣੇ ਆਇਆ, ਜਾ ਕੋ ਮੁਸ਼ਕਲ ਅਤ ਬਨੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਖ ਵੀ ਭੱਜ ਖਲੇ, ਭੱਜੈ ਸਭੋ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਾਤੀ ਵਾਓ। ਜਿੰਨੇ ਵੀਰ 2 ਮਹੀਨੇ ਤੇ ਲੱਗੇ ਐ, ਇਹਨਾਂ ਨੇ ਗੁਰੂ ਦਾ ਆਸਰਾ ਲਿਆ ਤੇ ਗੁਰੂ ਦਾ ਆਸਰਾ ਲੈਣ ਤੇ ਅੱਜ ਤੁਹਾਡੇ ਸਾਹਮਣੇ ਆ, ਸਾਨੂੰ ਕਹਿਣ ਦੀ ਲੋੜ ਨਹੀਂ। ਪੂਰੇ ਹਰਿਆਣੇ ਦੇ ਚੱਪੇ ਚੱਪੇ ਤੋਂ ਸੰਗਤ ਦਾ ਠਾਠਾ ਮਾਰਦਾ ਇਕੱਠ ਹੈ। ਸਾਡਾ ਅਸਲ ਮਕਸਦ ਇਹ ਹੈ ਕਿ ਅਸੀਂ ਸੰਗਤ ਨੂੰ ਇਕੱਠਾ ਕਰੀਏ, ਇੱਕ ਮੰਚ ਤੇ ਲਿਆਈਏ, ਜਾਤਾਂ ਪਾਤਾਂ ਤੋਂ ਉੱਪਰ ਉੱਠੀਏ, ਗਰੀਬ ਸਿੱਖ ਦੀ ਬਾਹ ਫੜੀਏ ਤੇ ਜਿਹੜੇ ਗਰੀਬ ਸਿੱਖ ਜਿਨ੍ਹਾਂ ਨੂੰ ਅਸੀਂ ਕਦੀ ਚੌਥੇ ਪੌੜੀਏ ਕਹਿੰਦੇ ਆ, ਕਹਿ ਕੇ ਉਹਨਾਂ ਨੂੰ ਧੁਰਕਾਰ ਦਿੰਦੇ ਆ, ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਹੱਕ ਮਿਲੇ, ਉਹਨਾਂ ਦਾ ਰਾਜਨੀਤਿਕ ਹੱਕ ਮਿਲੇ, ਸਮਾਜਿਕ ਹੱਕ ਮਿਲੇ। ਇਹ ਸੋਚ ਦੇ ਨਾਲ ਜਿਹੜਾ ਇਹ ਹਰਿਆਣਾ ਸਿੱਖ ਏਕਤਾ ਦਲ ਬਣਾਇਆ ਗਿਆ ਹੈ। ਮੈਂ ਸੰਖੇਪ ਵਿੱਚ ਗੱਲ ਕਰਦਿਆਂ ਕਿ ਹਰਿਆਣਾ ਸਿੱਖ ਏਕਤਾ ਦਲ 2 ਕੌਮੀ ਮੰਗਾਂ ਲੈ ਕੇ ਚੱਲ ਰਿਹਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣੇ, ਗੈਰ ਜ਼ਮਾਨਤੀ ਧਾਰਾਵਾਂ ਵਿੱਚ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਵੇ। ਡਿਟੇਲ 'ਚ ਨਹੀਂ ਜਾਵਾਂਗਾ, ਸਮਾਂ ਨਹੀਂ ਹੈਗਾ। ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਜਿਹੜਾ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੀ ਤੁਰੰਤ ਹੋਵੇ ਤੇ ਜਿਹੜੇ ਬਾਕੀ ਝੂਠੇ ਮੁਕੱਦਮਿਆਂ ਵਿੱਚ ਫੜੇ ਆ, ਝੂਠੀਆਂ NSA ਲਗਾ ਕੇ ਡਿਬਰੂ ਵਰਗੀਆਂ ਜੇਲ੍ਹਾਂ ਵਿੱਚ ਭੇਜੇ ਹੋਏ ਆ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਉਹ NSA ਕਾਨੂੰਨ ਸਾਰੇ ਹਟਣੇ ਚਾਹੀਦੇ ਹੈ। ਉਸ ਤੋਂ ਬਾਅਦ ਸਾਡੇ ਹਰਿਆਣੇ ਦੀਆਂ ਮੰਗਾਂ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣਾਈ ਗਈ, ਲੇਕਿਨ ਸਿੱਖਾਂ ਨੂੰ ਲੱਗਾ ਸੀ ਕਿ ਇਹ ਗੁਰੂ ਘਰਾਂ ਦੀ ਸਹੀ ਸੰਭਾਲ ਕਰੇਗੀ। ਲੇਕਿਨ ਗੁਰੂ ਪਿਆਰਿਓ, ਅੱਜ BJP ਦੀ ਪਾਰਟੀ ਨੇ ਨੋਮੀਨੇਟ ਕੀਤੇ ਆ, ਕੱਲ ਨੂੰ ਕਾਂਗਰਸ ਆਏਗੀ ਉਹ ਨੋਮੀਨੇਟ ਕਰੇਗੀ। ਜਿੰਨਾ ਚਿਰ ਸਰਕਾਰੀ ਨੋਮੀਨੇਟ ਬੰਦੇ ਜਿਹੜੇ ਹੈ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਲਈ ਅੱਗੇ ਆਉਣਗੇ, ਉਹਨਾਂ ਦੀ ਮਜਬੂਰੀ ਹੋਵੇਗੀ ਗੁਰੂ ਘਰਾਂ ਤੋਂ ਆਪਣੀ ਪਾਰਟੀ ਦੀ ਆਈਡੀਓਲੋਜੀ ਦੀ ਗੱਲ ਕਰਨਾ। ਇਹ ਸਿੱਖ ਸੰਗਤ ਦੀ ਮੰਗ ਹੈ ਕਿ ਸਿੱਖ ਸੰਗਤ ਨੂੰ ਮੌਕਾ ਦਿੱਤਾ ਜਾਵੇ ਆਪਣੇ ਗੁਰੂ ਘਰਾਂ ਦੇ ਸੇਵਾ ਸੰਭਾਲ ਵਾਸਤੇ। ਚੰਗੇ ਸੂਝਵਾਨ, ਕੇਵਲ ਧਰਮ ਦੀ ਗੱਲ ਕਰਨ ਵਾਲੇ, ਕੇਵਲ ਮਰਿਆਦਾ ਦੀ ਗੱਲ ਕਰਨ ਵਾਲੇ, ਪਾਰਟੀਆਂ ਦੇ ਝੰਡੇ ਨਾ ਚੁੱਕਣ ਵਾਲੇ ਸੂਝਵਾਨ ਸਿੱਖਾਂ ਨੂੰ ਚੁਣ ਕੇ ਜਿਹੜਾ ਉਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਭੇਜਿਆ ਜਾਵੇ। ਇਹ ਸਾਡੀ ਮੰਗ ਹੈ ਕਿ ਹਰਿਆਣਾ ਦੇ ਇਲੈਕਸ਼ਨ ਜਿਹੜੇ ਨੇ ਉਹ ਤੁਰੰਤ ਕਰਾਏ ਜਾਣ। ਕਿਸੇ ਤਰ੍ਹਾਂ ਦੀ ਜਿਹੜੀ ਨਵੀਂ ਸਰਕਾਰ ਆਏਗੀ, ਔਲਖ ਸਾਹਿਬ ਵੀਰ ਜਗਦੀਪ ਸਿੰਘ ਔਲਖ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਪੂਰੇ ਹਰਿਆਣੇ ਦੇ ਵਿੱਚ ਹਜ਼ਾਰਾਂ ਮੀਟਿੰਗਾਂ ਕੀਤੀਆਂ ਨੇ, ਸੈਂਕੜੇ ਮੀਟਿੰਗਾਂ ਕੀਤੀਆਂ ਨੇ। ਉਹਨਾਂ ਦੇ ਪਿਤਾ ਦਾ ਐਕਸੀਡੈਂਟ ਹੋ ਗਿਆ, ਪਿਤਾ ਹਸਪਤਾਲ ਵਿੱਚ ਹੈ, ਔਰ ਇਹ ਜਾ ਕੇ ਜਗ੍ਹਾ ਜਗ੍ਹਾ ਮੀਟਿੰਗਾਂ ਕਰ ਰਹੇ ਨੇ। ਉਹ ਤੁਹਾਨੂੰ ਨਵੇਂ ਐਲਾਨ ਇੱਥੋਂ ਜਿਹੜੇ ਨੇ ਅੱਜ ਕੀਤੇ ਜਾਣੇ ਨੇ, ਉਹ ਐਲਾਨ ਜਿਹੜੇ ਨੇ ਬਾਅਦ ਤੁਹਾਨੂੰ ਦੱਸਣਗੇ, ਸਿੰਘ ਸਾਹਿਬ ਤੋਂ ਬਾਅਦ ਉਹ ਬੋਲਣਗੇ, ਐਲਾਨ ਕਰਨਗੇ। ਲੇਕਿਨ ਮੈਂ ਦੱਸ ਦਿਆਂ, ਸਾਡੀ ਮੰਗ ਹੈ ਕਿ ਹਰਿਆਣੇ ਵਿੱਚ ਪੰਜਾਬੀ ਨੂੰ ਬਣਦਾ ਹੱਕ ਦਿੱਤਾ ਜਾਵੇ। ਹਰਿਆਣੇ ਦੇ ਵਿੱਚ ਜਿਹੜਾ ਸਾਡੇ ਜਿਹੜੇ ਬੱਚਿਆਂ ਦੇ ਕਕਾਰ ਉਤਰਵਾਏ ਜਾਂਦੇ ਆ, ਪੂਰੇ ਵਰਲਡ ਦੇ ਵਿੱਚ ਕਿਧਰੇ ਵੀ ਕਕਾਰ ਉਤਰਵਾਏ ਜਾਂਦੇ ਆ ਪੇਪਰਾਂ ਦੇ ਵੇਲੇ, ਪੂਰੇ ਇੰਡੀਆ ਦੇ ਵਿੱਚ ਜੁਡੀਸ਼ਰੀ ਦੇ ਪੇਪਰਾਂ 'ਚ ਕਕਾਰ ਉਤਰਵਾਏ ਜਾਂਦੇ ਆ। ਇਹ ਕਕਾਰ ਸਾਡੇ ਸਰੀਰ ਦਾ ਅਨਖਿੜਵਾਂ ਅੰਗ ਨੇ, ਇਹ ਔਰਨਾਮੈਂਟ ਨਹੀਂ ਹੈਗੇ। ਤੁਸੀਂ ਔਰਨਾਮੈਂਟ ਕਹਿ ਕੇ ਉਤਰਵਾਉਂਦੇ ਹੋ। ਇਹੋ ਜਿਹੀਆਂ ਹਰਕਤਾਂ ਬੰਦ ਕਰੋ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਿੱਖਾਂ ਨੂੰ ਸੋਸ਼ਲ ਮੀਡੀਆ ਤੇ ਸਾਡੇ ਗੁਰੂ ਸਾਹਿਬਾਨ ਦੇ ਬਾਰੇ, ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਹਰ ਜ਼ਿਲ੍ਹੇ ਦੇ ਵਿੱਚ SIT ਬਣੇ, ਉਸ SIT ਦਾ ਹੈਡ DSP ਹੋਵੇ, ਤੁਰੰਤ ਕਾਰਵਾਈ ਹੋਵੇ, ਨਾਲ ਦੀ ਨਾਲ ਪਰਚਾ ਦਰਜ ਹੋਵੇ, ਨਾਲ ਦੀ ਨਾਲ ਅਜਿਹੇ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ ਔਰ ਅਸੀਂ ਇਹ ਮੰਗ ਲੈ ਕੇ ਚੱਲ ਰਹੇ ਹਾਂ ਕਿ ਸਾਨੂੰ ਸਾਡਾ ਰਾਜਨੀਤਿਕ ਸਮਾਜਿਕ ਹੱਕ ਮਿਲਣਾ ਚਾਹੀਦਾ ਹੈ। 18 ਲੱਖ ਵੋਟਾਂ ਦੇ ਬਾਵਜੂਦ ਇੱਕ ਵੀ ਲੋਕ ਸਭਾ ਦੇ ਵਿੱਚ ਸਿੱਖ ਰਿਪਰੈਜ਼ੈਂਟੇਟਿਵ ਹਰਿਆਣਾ ਤੋਂ ਨਹੀਂ ਹੈਗਾ। ਰਾਜ ਸਭਾ ਦੇ ਵਿੱਚ ਇੱਕ ਵੀ ਸਿੱਖ ਰਿਪਰੈਜ਼ੈਂਟੇਟਿਵ ਹਰਿਆਣਾ ਤੋਂ ਨਹੀਂ ਹੈਗਾ। ਨੈਸ਼ਨਲ ਕਮਿਸ਼ਨ ਫॉर ਮਿਨੋਰਟੀ 'ਚ ਅੱਜ ਤੱਕ ਹਰਿਆਣਾ ਦਾ ਕੋਈ ਬੰਦਾ ਨਹੀਂ ਲਿਆ ਗਿਆ। ਨੈਸ਼ਨਲ ਕਮਿਸ਼ਨ ਫॉर SC ST ਦੇ ਵਿੱਚ ਕਦੀ ਕਿਸੇ ਨੇ ਸੋਚਿਆ ਹੀ ਨਹੀਂ। ਪੂਰੇ ਇੰਡੀਆ ਦੇ ਕਿਸੇ ਸਿੱਖ ਨਹੀਂ ਸੋਚਿਆ ਕਿ ਨੈਸ਼ਨਲ ਕਮਿਸ਼ਨ ਫॉर SC ST ਦੇ ਵਿੱਚ ਸਾਡਾ ਕੋਈ ਸਿੱਖ ਵੀ ਹੋ ਸਕਦਾ। ਉਹ ਲੱਗਦਾ ਅੱਛਾ ਨਹੀਂ ਤਾਂ ਹੋਰ ਸਮਾਜ ਦੀਆਂ ਗੱਲਾਂ ਨੇ, ਉੱਥੇ ਸਾਡਾ ਸਿੱਖ ਨੁਮਾਇੰਦਾ ਹੋਣਾ ਚਾਹੀਦਾ ਹੈ। ਨੈਸ਼ਨਲ ਕਮਿਸ਼ਨ ਫॉर ਬੈਕਵਰਡ ਕਲਾਸਿਸ ਸਾਡਾ ਸਿੱਖ ਨੁਮਾਇੰਦਾ ਹੋਣਾ ਚਾਹੀਦਾ ਹੈ। ਸੋ ਇਦਾਂ ਦੀਆਂ ਮੰਗਾਂ ਲੈ ਕੇ ਹਰਿਆਣਾ ਸਿੱਖ ਜਿਹੜਾ ਏਕਤਾ ਦਲ ਹੈ ਉਹਦਾ ਗਠਨ ਕੀਤਾ ਗਿਆ ਹੈ। ਹਰ ਸਾਲ ਸਿੱਖ ਸੰਮੇਲਨ ਹੋਇਆ ਕਰੇਗਾ। ਅਸੀਂ ਵਿਜ਼ਨ ਡਾਕੂਮੈਂਟ ਤੁਹਾਨੂੰ ਦਿਆਂਗੇ, ਉਹਦੇ ਸਾਰੀਆਂ ਗੱਲਾਂ ਲਿਖੀਆਂ, ਤੁਸੀਂ ਪੜ੍ਹ ਸਕਦੇ ਹੋ, ਮੈਂਬਰ ਬਣ ਸਕਦੇ ਹੋ। ਕੋਈ ਜਿਹੜਾ
ਕਿਸੇ ਤਰ੍ਹਾਂ ਦੀ ਮੈਂਬਰਸ਼ਿਪ ਫੀਸ ਨਹੀਂ ਗੀ। ਸਾਰਿਆਂ ਨੂੰ ਇੱਕੋ ਬੇਨਤੀ ਹੈ ਕਿ ਹਰਿਆਣਾ ਸਿੱਖ ਏਕਤਾ ਦੇ ਨਾਲ ਦਲ ਦੇ ਨਾਲ ਜੁੜੋ। ਜਿਹੜੇ ਵੀਰ ਅੱਜ ਇਹਦਾ ਵਿਰੋਧ ਕਰ ਰਹੇ ਨੇ, ਜਿਨ੍ਹਾਂ ਪਿੰਡ-ਪਿੰਡ ਜਾ ਕੇ ਵਿਰੋਧ ਕੀਤਾ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਲੀਡਰੀ ਨਹੀਂ ਚਾਹੀਦੀ। ਸਾਡੇ ਜੋ ਕਿਸੇ ਨੇ ਇਲੈਕਸ਼ਨ ਨਹੀਂ ਲੜਨਾ, ਤੁਸੀਂ ਲੜਿਓ ਇਲੈਕਸ਼ਨ, ਸਾਨੂੰ ਇਲੈਕਸ਼ਨ ਦੀ ਭੁੱਖ ਨਹੀਂ ਹੈਗੀ। ਨਾ ਸਾਨੂੰ ਪ੍ਰਧਾਨਗੀਆਂ ਚਾਹੀਦੀਆਂ, ਨਾ ਸਾਨੂੰ ਮੈਂਬਰੀ ਚਾਹੀਦੀ ਹੈ। ਅਸੀਂ ਤੇ ਗੁਰੂ ਦੇ ਕੁੱਕਰ ਹਾਂ, ਹਉ ਕੁੱਕਰ ਤੇਰੋ ਦਰਬਾਰ, ਗੁਰੂ ਦੇ ਕੁੱਤੇ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ। ਤੁਹਾਨੂੰ ਜਿਨ੍ਹਾਂ ਨੂੰ ਲੀਡਰੀਆਂ ਚਾਹੀਦੀਆਂ, ਜਮ ਕਰੋ, ਇਸ ਏਕਤਾ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਅਖੀਰ ਤੇ ਮੇਰੀ ਹਰਿਆਣਾ ਕਮੇਟੀ ਦੇ ਵੀ ਜਿਹੜੇ ਚੁਣੇ ਮੈਂਬਰ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਗੁਰੂ ਪਿਆਰਿਓ, ਨਵਾਬ ਕਪੂਰ ਸਿੰਘ ਦਾ ਇਤਿਹਾਸ ਪੜ੍ਹੋ, ਜਮ ਮੈਂਬਰੀਆਂ ਕਰੋ, ਪਰ ਅਜਿਹਾ ਕੰਮ ਕਰੋ ਕਿ ਜਦੋਂ ਸੰਗਤ ਦੇ ਵਿੱਚ ਚੁਣਨ ਵਾਸਤੇ ਆਓ, ਸੰਗਤ ਤੁਹਾਨੂੰ ਹੱਥਾਂ ਤੇ ਚੁੱਕ ਕੇ ਤੁਹਾਨੂੰ ਚੁਣ ਕੇ ਭੇਜੇ। ਇਹ ਨਾ ਹੋਏ ਕਿ ਸੰਗਤ ਉਦੋਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਕਰਾਵੇ ਤੇ ਤੁਹਾਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਵੇ। ਇਹ ਸਰਕਾਰਾਂ ਦੀ ਜਿਹੜੀ ਸਰਕਾਰਾਂ ਨੇ, ਇਹ 4 ਦਿਨ ਨੇ। ਅੱਜ ਬੀਜੇਪੀ ਦੀ ਹੈ, ਕੱਲ ਨੂੰ ਕਾਂਗਰਸ ਆ ਜਾਏਗੀ, ਪਰਸੋਂ ਕੋਈ ਆ ਜਾਣੀ ਹੈ। ਇਹ ਜਿਹੜੀ ਸੱਚੀ ਸਰਕਾਰ ਗੁਰੂ ਗ੍ਰੰਥ ਸਾਹਿਬ ਹੈ, ਇਹ ਜੁਗੋ ਜੁਗਾ ਟੱਲ ਹੈ, ਜੁਗੋ ਜੁਗਾ ਟੱਲ ਸੀ ਤੇ ਜੁਗੋ ਜੁਗਾ ਟੱਲ ਰਹਿਣੀ ਹੈ। ਸੱਚੀ ਸਰਕਾਰ ਦੀ ਸੇਵਾ ਕਰੋ, ਗੁਰਦੁਆਰਿਆਂ ਦੀ ਜਮ ਮੈਂਬਰੀਆਂ ਲਵੋ, ਪ੍ਰਧਾਨਗੀਆਂ ਲਵੋ, ਪਰ ਇਹ ਨਿਸ਼ਚਿਤ ਕਰੋ ਕਿ ਗੁਰੂ ਘਰ 'ਚ ਮਰਿਆਦਾ ਦਾ ਘਾਣ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਇਹ ਪਹਿਲੀ ਵਾਰੀ ਦੇਖਿਆ ਹੋਵੇਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹੇ ਦੇ ਥੱਲੇ ਜਿਹੜਾ ਹੈ CID ਵੱਲੋਂ ਜਿਹੜਾ ਹੈ ਉਹ ਚੈਕਿੰਗ ਕੀਤੀ ਗਈ ਕਿ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹੇ ਦੇ ਥੱਲੇ ਕੁਝ ਨਹੀਂ ਹੈਗਾ। ਇਹ ਮਰਿਆਦਾ ਦੇ ਜਿਹੜੇ ਘਾਣ ਹੋ ਰਹੇ ਨੇ, ਇਹਨਾਂ ਤੇ ਰੋਕ ਲਗਾਓ। ਅਜਿਹਾ ਕੰਮ ਨਾ ਕਰੋ ਕਿ ਤੁਹਾਨੂੰ ਦੁਬਾਰਾ ਕੌਮ ਦੇ ਵਿੱਚ ਆਉਣ ਲੱਗਿਆ ਸ਼ਰਮਿੰਦਗੀ ਮਹਿਸੂਸ ਹੋਵੇ। ਹਰਿਆਣਾ ਸਿੱਖ ਏਕਤਾ ਦਲ ਧੜੇਬੰਦੀ ਤੋਂ, ਪਾਰਟੀਬਾਜ਼ੀ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਹਰਿਆਣੇ ਦੇ ਸਿੱਖਾਂ ਨੂੰ ਇੱਕ ਕਰਨ ਵਾਸਤੇ ਬਣਾਇਆ ਗਿਆ। ਸਮੂਹ ਸੰਗਤ ਜਿਹੜੀ ਹੈ ਇਹਦੇ ਨਾਲ ਜੁੜੇ। ਬਾਹਰ ਮੈਂਬਰਸ਼ਿਪ ਫਾਰਮ ਵੀ ਨੇ, ਜਿਨੇ ਲਿਜਾਣੇ ਹੁਣ ਆਪਣੇ ਆਪਣੇ ਇਲਾਕੇ ਵਾਸਤੇ। ਨਾਮ ਮੈਂ ਲੈ ਨਹੀਂ ਸਕਦਾ, ਜਿਨ੍ਹਾਂ ਦਾ ਸਹਿਯੋਗ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਵਾਰੀ ਜਕਾਰੇ ਦੀ ਗੂੰਜ ਦੇ ਨਾਲ ਆਪਾਂ ਇੱਕ ਚੀਜ਼ ਜਿਹੜੀ ਮੈਂ ਲਾਸਟ ਕਹਿ ਦਿਆਂ, ਉਹਦੀ ਜਿਹੜੀ ਹੈ ਸੰਗਤ ਅਗਰ ਸਹਿਮਤ ਹੋਏ ਤੇ ਪ੍ਰਵਾਨਗੀ ਦੇ। ਇਸ ਮੰਚ ਤੋਂ ਜਿਹੜੇ ਵੱਡੇ ਐਲਾਨ ਨੇ ਵੀਰ ਜਗਦੀਪ ਸਿੰਘ ਔਲਖ ਕਰਨਗੇ, ਲੇਕਿਨ ਇੱਕ ਮੈਂ ਬੇਨਤੀ ਕਰ ਦਿਆਂ ਕਿ ਸਮੂਹ ਦਾ, ਇਹ ਪੂਰੀ ਸੰਗਤ ਦਾ ਇੱਕ ਵੱਡਾ ਉਦੇਸ਼ ਹੈ, ਸਿੰਘ ਸਾਹਿਬ ਕੋਲ ਅਸੀਂ ਉਹ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਕਿ ਸਿੰਘ ਸਾਹਿਬ ਵੀ ਆਪਣੇ ਤੌਰ ਤੇ ਸਾਡੇ ਸੰਗਤ ਦੀ ਉਸ ਜਿਹੜੇ ਮਨ ਦੀ ਭਾਵਨਾ ਉਹਨੂੰ ਪੂਰੀ ਕਰਾਉਣ ਵਾਸਤੇ ਜੋ ਵੀ ਉਹ ਕਰ ਸਕਦੇ ਨੇ ਉਹ ਕਰਨ। ਉਹ ਇੱਕੋ ਹੀ ਹੈ ਕਿ ਸਾਡੀਆਂ ਜਿੰਨੀਆਂ ਗੁਰਦੁਆਰਾ ਕਮੇਟੀਆਂ ਨੇ, ਮੈਂ ਕੇਵਲ ਹਰਿਆਣੇ ਦੀ ਗੱਲ ਨਹੀਂ ਕਰਦਾ, ਮੈਂ ਗੱਲ ਹਜੂਰ ਸਾਹਿਬ ਦੀ ਵੀ ਕਰਦਾ, ਮੈਂ ਗੱਲ ਪਟਨਾ ਸਾਹਿਬ ਦੀ ਵੀ ਕਰਦਾ। ਜਿੰਨਾ ਵੀ ਗੁਰਦੁਆਰਾ ਕਮੇਟੀਆਂ ਨੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਰਾਜਨੀਤਿਕ ਦਖਲ ਤੋਂ ਬਿਲਕੁਲ ਬਾਹਰ ਹੋਣੀ ਚਾਹੀਦੀ ਹੈ। ਜੇ ਸੰਗਤ ਨੂੰ ਲੱਗਦਾ ਕਿ ਸਾਡੀਆਂ ਜਿੰਨੀਆਂ ਵੀ ਕਮੇਟੀਆਂ ਨੇ ਉਹ ਸਰਕਾਰੀ ਦਖਲ ਤੋਂ ਬਾਹਰ ਹੋਣੀਆਂ ਚਾਹੀਦੀਆਂ, ਰਾਜਨੀਤਿਕ ਦਖਲ ਤੋਂ ਬਾਹਰ ਹੋਣੀਆਂ ਚਾਹੀਦੀਆਂ, ਤੇ ਜ਼ਰੂਰ ਜਿਹੜਾ ਹੈ ਜਕਾਰੇ ਦੇ ਨਾਲ ਪ੍ਰਵਾਨਗੀ ਦਿਓ। ਇਸ ਤੋਂ ਬਾਅਦ ਦਾਸ ਖਿਮਾ ਦਾ ਜਾਚਕ ਹੋਵੇਗਾ ਜੀ। ਬੋਲੇ ਸਤਿ ਸ਼੍ਰੀ ਅਕਾਲ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਗੋਇੰਦਵਾਲ ਸਾਹਿਬ 15 ਤਰੀਕ ਤੋਂ ਲੈ ਕੇ 18 ਤਰੀਕ ਤੱਕ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਵੀ ਸੰਗਤਾਂ ਜਿਹੜੀਆਂ ਨੇ ਹੁਮ ਆ ਕੇ ਪਹੁੰਚਣ। ਇਹ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ, ਸਾਰੀ ਸੰਗਤ ਗੋਇੰਦਵਾਲ ਸਾਹਿਬ ਵਿੱਚ ਜ਼ਰੂਰ ਇਸ 15 ਤੋਂ ਲੈ ਕੇ 18 ਤੱਕ ਉੱਤੇ ਸ਼ਤਾਬਦੀ ਮਨਾਈ ਜਾਣੀ ਹੈ ਜੀ। ਭੁੱਲਾਂ ਗਲਤੀਆਂ ਦੀ ਮਾਫੀ। ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ ਦਾ। ਉਹਨਾਂ ਨੇ ਤੁਹਾਨੂੰ ਵਿਜ਼ਨ ਡਾਕੂਮੈਂਟ ਬਾਰੇ ਜਾਣਕਾਰੀ ਦਿੱਤੀ ਹੈ ਕਿ ਸਾਡੀਆਂ ਕੀ ਸਮੱਸਿਆਵਾਂ ਨੇ, ਕਿਹੜੀਆਂ ਆਸਾਂ ਸਰਕਾਰ ਤੋਂ ਪ੍ਰਾਪਤ ਕਰਨੀਆਂ ਨੇ, ਕਿਹੜੀਆਂ ਆਪਣੇ ਭਾਈਚਾਰੇ ਨੂੰ ਜਾਗਰੂਕ ਕਰਕੇ ਅਸਾਂ ਮੰਗਾਂ ਮਨਵਾਉਣੀਆਂ ਨੇ। ਉਹਨਾਂ ਸਾਰੀਆਂ ਗੱਲਾਂ ਬਾਤਾਂ ਉੱਤੇ ਵਿਜ਼ਨ ਡਾਕੂਮੈਂਟ ਉੱਤੇ ਚਾਨਣਾ ਪਾਇਆ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਤਾ ਜਸਵਿੰਦਰ ਕੌਰ ਜੀ ਦਰੜ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਅਸੀਂ ਸਾਰੇ ਹੀ ਸਟੇਜ ਵੱਲੋਂ, ਸੰਗਤ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਬਾ ਅਮਰੀਕ ਸਿੰਘ ਜੀ ਪਟਿਆਲਾ ਵੱਲੋਂ ਇੱਥੇ ਸਪੈਸ਼ਲ ਤੌਰ ਤੇ ਬਾਬਾ ਗੁਰਦੀਪ ਸਿੰਘ ਜੀ ਬੌਲੀ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਤੁਸੀਂ ਹੁਣ ਲੰਗਰਾਂ ਦੇ ਵਿੱਚ ਜਾਂ ਕਿਰੇ ਬਾਹਰ ਬੈਠੇ ਹੋ, ਜਗ੍ਹਾ ਥੋੜੀ ਪੈ ਗਈ ਹੈ, ਉਹਦੇ ਵਾਸਤੇ ਅਸੀਂ ਬਾਰ-ਬਾਰ ਮਾਫੀ ਮੰਗ ਰਹੇ ਹਾਂ। ਪਰ ਹੁਣ ਸਾਡੇ ਸਿੰਘ ਸਾਹਿਬਾਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਮੁਖਾਤਿਬ ਹੋਣਾ ਹੈ। ਆਪ ਜੀ ਨੂੰ ਬੇਨਤੀ ਹੈ ਕਿ ਸਾਰੇ ਤੁਸੀਂ ਸਟੇਜ ਦੇ ਨੇੜੇ ਆ ਜਾਓ। ਪੰਡਾਲ ਦੇ ਨਾਲ ਲੱਗਦੀ ਜਗ੍ਹਾ ਜੇ ਬੈਠਣ ਦੀ ਨਹੀਂ ਤੇ ਤੁਸੀਂ ਉੱਥੇ ਖੜੇ ਹੋ ਜਾਓ। ਉਹਨਾਂ ਨੇ ਸਾਨੂੰ ਸੰਦੇਸ਼ ਦੇਣਾ ਹੈ। ਮੈਂ ਬਾਰ-ਬਾਰ ਬੇਨਤੀ ਕਰਨਾ, ਤੁਸੀਂ ਸਾਰੇ ਹੀ ਹੁਣ ਸਟੇਜ ਦੇ ਨੇੜੇ ਆ ਜਾਓ। ਸੰਤ ਮਹਾਂਪੁਰਸ਼ ਜਿੰਨੇ ਵੀ ਨੇ ਉਹ ਸਟੇਜ ਤੇ ਬਿਰਾਜਮਾਨ ਹਨ। ਸਿੰਘ ਸਾਹਿਬ
ਸਟੇਜ ਵੱਲ ਆ ਰਹੇ ਨੇ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਜੈਕਾਰਿਆਂ ਦੇ ਨਾਲ ਉਹਨਾਂ ਦਾ ਅਸਾਂ ਸਵਾਗਤ ਕਰਨਾ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਪੰਜਾਂ ਜੈਕਾਰਿਆਂ ਦੇ ਨਾਲ ਸਿੰਘ ਸਾਹਿਬ ਦਾ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ। ਆਪ ਸੰਗਤ ਨੂੰ ਸੰਬੋਧਨ ਹੋਵੋ। ਖਿਮਾ ਕਰਨਾ ਜੇ ਕੋਈ ਗਲਤੀ ਹੋ ਗਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਕਰਨਾਲ ਦੀ ਧਰਤੀ ਦੇ ਉੱਤੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਦੇ ਉੱਤੇ ਹਰਿਆਣੇ ਤੇ ਹੋਰ ਅਲੱਗ-ਅਲੱਗ ਸਥਾਨਾਂ ਤੋਂ ਬੜੀਆਂ ਸਤਿਕਾਰਤ ਹਸਤੀਆਂ ਬਿਰਾਜਮਾਨ ਹੈ ਆਪ ਸਾਰੀ ਸੰਗਤ ਦੇ ਅੰਦਰ। ਮੇਰੇ ਤੋਂ ਪਹਿਲੋਂ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਕੀਮਤੀ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਹੈ। ਰਾਤ ਗੁਰਦੁਆਰਾ ਕੰਧ ਸਾਹਿਬ ਬਟਾਲੇ ਵਿਖੇ ਸਜੇ ਦੀਵਾਨਾਂ ਦੇ ਵਿੱਚ ਦਾਸ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ, ਮੈਂ ਮੁੜ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। 1000 ਤੋਂ ਲੈ ਕੇ 1026 ਤੱਕ ਮੁਹੰਮਦ ਗਜ਼ਨਵੀ ਨੇ ਭਾਰਤ ਦੇ ਉੱਤੇ 17-18 ਹਮਲੇ ਕੀਤੇ। ਇੱਕ ਹਮਲੇ ਦੇ ਦੌਰਾਨ ਮੁਹੰਮਦ ਗਜ਼ਨਵੀ ਜਿਹੜਾ ਆਪਣੇ ਲਸ਼ਕਰ ਦੇ ਨਾਲ ਤੁਰਿਆ ਆ ਰਿਹਾ, ਉਹ ਕੀ ਵੇਖਦਾ ਹੈ? ਇੱਕ ਕਿਸਾਨ ਹਲ ਵਾਹ ਰਿਹਾ ਔਰ ਇੱਕ ਗੀਤ ਗੁਣਗੁਣਾ ਰਿਹਾ। ਉਹ ਬੜਾ ਹੈਰਾਨ ਹੋਇਆ। ਉਹਨੇ ਕਿਸਾਨ ਨੂੰ ਆਪਣੇ ਕੋਲ ਆਵਾਜ਼ ਮਾਰ ਕੇ ਸੱਦਿਆ ਤੇ ਕਹਿਣ ਲੱਗਿਆ, ਇਹ ਕਿਸਾਨ, ਤੈਨੂੰ ਪਤਾ ਨਹੀਂ ਹੈ ਮੈਂ ਆਪਣੀਆਂ ਫੌਜਾਂ ਦੇ ਸਹਿਤ ਤੁਹਾਡੇ ਦੇਸ਼ ਦੇ ਉੱਤੇ ਹਮਲਾ ਬੋਲਿਆ? ਉਹ ਕਹਿੰਦਾ ਜੀ ਪਤਾ ਹੈ। ਕਹਿੰਦਾ ਫਿਰ ਤੁਸੀਂ ਲੋਕ ਮੇਰਾ ਮੁਕਾਬਲਾ ਕਿਉਂ ਨਹੀਂ ਕਰਦੇ? ਉਹ ਕਹਿੰਦਾ ਜੀ ਅਸੀਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ। ਕਹਿੰਦਾ ਕਿਉਂ? ਕਹਿੰਦਾ ਕਿਉਂਕਿ ਤੁਹਾਡਾ ਮੁਕਾਬਲਾ ਕਰਨ ਦਾ, ਤੁਹਾਡੇ ਨਾਲ ਲੜਨ ਦਾ ਸਾਨੂੰ ਅਧਿਕਾਰ ਨਹੀਂ ਹੈ। ਬੜਾ ਹੈਰਾਨ ਹੋਇਆ। ਕਹਿੰਦਾ ਤੁਹਾਨੂੰ ਅਧਿਕਾਰ ਨਹੀਂ ਹੈ, ਤੁਹਾਡੇ ਤੋਂ ਅਧਿਕਾਰ ਖੋਇਆ ਕਿਹਨੇ ਹੈ ਲੜਨ ਦਾ? ਉਹ ਕਹਿੰਦਾ ਇਸ ਮੁਲਕ ਦੀ ਵਰਨ ਵਿਵਸਥਾ ਜਿਹੜੀ ਹੈ ਉਹਨੇ ਸਾਡੇ ਤੋਂ ਅਧਿਕਾਰ ਖੋਇਆ ਕਿ ਆ ਬ੍ਰਾਹਮਣ ਹੈ, ਆ ਖੱਤਰੀ ਹੈ, ਆ ਵੈਸ਼ ਹੈ, ਆ ਸ਼ੂਦਰ ਹੈ। ਬ੍ਰਾਹਮਣ ਦੇ 6 ਕਰਮ ਹੈ, ਦਾਨ ਦੇਣਾ, ਦਾਨ ਲੈਣਾ, ਜਗ ਕਰਨਾ, ਜਗ ਕਰਾਉਣਾ, ਵੇਦ ਪੜ੍ਹਨੇ, ਵੇਦ ਪੜ੍ਹਾਉਣੇ। ਖੱਤਰੀਆਂ ਦਾ ਧਰਮ ਹੈ ਲੜਨਾ, ਤੇ ਸਾਨੂੰ ਲੜਨ ਦਾ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ। ਅੱਗੇ ਗਿਆ, ਅੱਗੇ ਕੀ ਦੇਖਦਾ? ਇੱਕ ਮਾਸ਼ਕੀ ਪਾਣੀ ਦੀ ਮਸ਼ਕ ਲਈ ਜਾਂਦਾ ਹੈ, ਬੜੇ ਆਰਾਮ ਦੇ ਨਾਲ ਤੁਰਿਆ। ਗਜ਼ਨਵੀ ਉਹਨੂੰ ਪੁੱਛਦਾ, ਕਹਿੰਦਾ ਇਹ ਪਾਣੀ ਭਰਨ ਵਾਲੇ, ਮੈਨੂੰ ਇੱਕ ਸਵਾਲ ਦਾ ਜਵਾਬ ਦੇ। ਅਸੀਂ ਤੁਹਾਡੇ ਮੁਲਕ ਦੇ ਉੱਤੇ ਹਮਲਾ ਕੀਤਾ ਹੈ, ਤੁਸੀਂ ਸਾਡੇ ਖਿਲਾਫ ਲੜਨ ਵਾਸਤੇ ਤਲਵਾਰ ਨਹੀਂ ਚੁੱਕਦੇ? ਉਹ ਕਹਿੰਦਾ ਨਹੀਂ ਜੀ ਚੁੱਕ ਸਕਦੇ। ਕਹਿੰਦਾ ਕੀ ਗੱਲ ਤਲਵਾਰ ਚਲਾਉਣੀ ਨਹੀਂ ਆਉਂਦੀ? ਕਹਿੰਦਾ ਚਲਾਉਣੀ ਆਉਂਦੀ ਹੈ। ਫਿਰ ਜੇ ਤਲਵਾਰ ਚਲਾਉਣੀ ਆਉਂਦੀ ਹੈ, ਤਲਵਾਰ ਤੁਸੀਂ ਕਿਉਂ ਨਹੀਂ ਵਾਹੁੰਦੇ? ਸਾਡਾ ਰਸਤਾ ਕਿਉਂ ਨਹੀਂ ਰੋਕਦੇ? ਉਹ ਵੀ ਹੱਥ ਜੋੜ ਕੇ ਕਹਿਣ ਲੱਗਿਆ ਜੀ ਸਾਨੂੰ ਅਧਿਕਾਰ ਨਹੀਂ ਹੈ।
ਕਹਿੰਦਾ ਕਿਸ ਨੇ ਤੁਹਾਡੇ ਤੋਂ ਅਧਿਕਾਰ ਖੋਇਆ? ਉਹਨੇ ਵੀ ਕਿਸਾਨ ਵਾਂਗੂ ਕਿਹਾ ਕਿ ਭਾਰਤ ਦੀ ਵਰਨ ਵਿਵਸਥਾ ਨੇ ਸਾਡੇ ਕੋਲੋਂ ਅਧਿਕਾਰ ਖੋਇਆ, ਸਾਨੂੰ ਅਧਿਕਾਰ ਨਹੀਂ ਹੈ। ਸਾਧ ਸੰਗਤ ਜੀ, ਕਹਿਣ ਦਾ ਮਤਲਬ ਹੈ ਜਿਵੇਂ ਭਾਈ ਪ੍ਰਿਤਪਾਲ ਸਿੰਘ ਜੀ ਕਹਿ ਕੇ ਗਏ ਨੇ ਕਿ ਉਸ ਵੇਲੇ ਪੱਛਮ ਦੇ ਹਮਲਾਵਰਾਂ ਨੂੰ ਭਾਰਤ ਦੀ ਲੁੱਟ ਕਰਨ ਦਾ ਮੌਕਾ ਇਸ ਕਰਕੇ ਲੱਗਿਆ ਹੱਥ ਕਿਉਂਕਿ ਇਹ ਲੋਕ ਵਰਨ ਵਿਵਸਥਾ ਤੇ ਵੰਡੀਆਂ ਦੇ ਵਿਚਕਾਰ ਪਏ ਹੋਏ ਸਨ। ਇਹ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸਨ, ਇਹ ਵਰਨਾਂ ਦੇ ਵਿੱਚ ਵੰਡੇ ਹੋਏ ਸਨ। ਅੱਜ ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ। ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ, ਉੱਥੇ ਆਪਣੇ ਆਪਣੇ ਮਤਭੇਦ ਭੁਲਾ ਕੇ ਆਪਣੀਆਂ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਣ ਦੀ ਜਿਹੜੀ ਹੈ ਉਹ ਵਧੇਰੇ ਲੋੜ ਹੈ, ਵਧੇਰੇ ਜ਼ਰੂਰਤ ਹੈ। ਸਾਧ ਸੰਗਤ ਜੀ, ਇੱਥੇ ਬਾਬਾ ਸਤਿਕਾਰਯੋਗ ਨੇ ਸਾਡੇ ਬਾਬਾ ਮੰਡੀ ਵਾਲੇ, ਉਹ ਬੋਲ ਕੇ ਗਏ ਨੇ ਕਿ ਜਦੋਂ ਦਸਤਾਰਧਾਰੀ ਦਾੜਾ ਪ੍ਰਕਾਸ਼ ਕੀਤਾ ਸਿੱਖ ਹਰਿਆਣੇ ਦੇ ਕਿਸੇ ਦਫ਼ਤਰ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਸਿੱਖ ਦਸਤਾਰ ਤੋਂ ਨਫ਼ਰਤ ਕਰਦੇ ਨੇ, ਸਿੱਖ ਦਾੜੇ ਤੋਂ ਨਫ਼ਰਤ ਕਰਦੇ ਨੇ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਇਹ ਦਸਤਾਰ ਨਾ ਹੁੰਦੀ, ਜੇ ਇਹ ਦਾੜਾ ਨਾ ਹੁੰਦਾ ਤੇ ਪਾਕਿਸਤਾਨ ਦੀ ਹੱਦ ਅਟਾਰੀ ਬਾਰਡਰ ਨਹੀਂ ਬਲਕਿ ਪਾਣੀਪਤ ਦਾ ਮੈਦਾਨ ਹੋਣੀ ਸੀ। ਔਰ ਪਾਣੀਪਤ ਵੀ ਛੱਡੋ, ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਤਾਂ ਉਹ ਇਸ ਪੱਗ ਤੇ ਦਾੜੇ ਦੀ ਵਜ੍ਹਾ ਕਰਕੇ ਜੁੜਿਆ, ਵਰਨਾ ਇਸ ਇਲਾਕੇ ਤੋਂ ਸਖਣੇ ਹੋਣਾ ਸੀ। ਇਹ ਪੱਗ ਦੀ ਬਦੌਲਤ ਹੈ, ਇਹ ਦਸਤਾਰ ਦੀ ਬਦੌਲਤ ਹੈ, ਇਹ ਦਾੜੇ ਦੀ ਬਦੌਲਤ ਹੈ। ਸਾਧ ਸੰਗਤ ਜੀ, ਮੈਂ ਅੱਜ ਦੇ ਇਸ ਇਕੱਠ ਦੇ ਵਿੱਚ ਆਪ ਜੀ ਨੂੰ ਇਹੋ ਕਹਿਣਾ ਚਾਹੁੰਦਾ, ਪਹਿਲੋਂ ਵੀ ਕਿਹਾ ਗਿਆ ਹੈ ਕਿ ਸਿੱਖ ਵੋਟਾਂ ਦਾ ਔਰ ਸਿੱਖ ਨੋਟਾਂ ਦਾ ਸਿਆਸੀ ਲੋਕ ਇਸਤੇਮਾਲ ਜ਼ਰੂਰ ਕਰਦੇ ਨੇ, ਪਰ ਜਦੋਂ ਸਿੱਖਾਂ ਦੇ ਵਾਜਬ ਹੱਕੀ ਮੰਗਾਂ ਦੀ ਗੱਲ ਆਉਂਦੀ ਹੈ ਤੇ ਇਹ ਲੋਕ ਜਿਹੜੇ ਨੇ ਆਪਣਾ ਪਾਸਾ ਮਰੋੜ ਲੈਂਦੇ ਨੇ। ਸਿੱਖਾਂ ਦੇ ਨਾਲ ਜਗ੍ਹਾ ਜਗ੍ਹਾ ਜਿਹੜਾ ਹੈ ਉਹ ਧੱਕਾ ਹੁੰਦਾ ਹੈ। ਔਰ ਦੇਖੋ ਕਿੱਡੀ ਸਿਤਮਗਿਰੀ ਕਿ 4-5 ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਤੇ 5-4 ਸਾਲ ਪਹਿਲੋਂ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਤੇ ਅਚਾਨਕ 4-5 ਸਾਲਾਂ ਬਾਅਦ ਅੱਜ ਵਾਰੰਟ ਇਸ਼ੂ ਕਰ ਦਿੱਤੇ। ਕਿੱਡੀ ਕਮਾਲ ਦੀ ਗੱਲ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਉਸ 14-15 ਸਿੱਖਾਂ ਦੇ ਵਿੱਚੋਂ 3-4 ਉਹ ਸਿੱਖ ਵੀ ਨੇ ਜਿਹੜੇ ਸਰਕਾਰ ਨੇ ਆਪਣੀ ਝੋਲੀ ਦੇ ਵਿੱਚੋਂ ਮੈਂਬਰ ਕੱਢ ਕੇ ਬਣਾਏ ਨੇ, ਉਹਨਾਂ ਤੇ ਵੀ ਜਿਹੜੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਦਰਜ ਕਰ ਦਿੱਤੇ। ਔਰ ਇੱਕ ਤਾਂ ਬਹੁਤ ਹੀ ਸਾਧੂ ਜਨ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ ਜਿਹੜੇ ਕਿਸੇ ਵੀ ਵਿਵਾਦ 'ਚ ਨਹੀਂ ਪੈਂਦੇ, ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਕਰ ਦਿੱਤਾ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ, ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ ਹੈ ਕਿ ਇੱਕ ਔਰਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਬੇਅਦਬੀ ਕਰਦੀ ਹੈ ਔਰ ਸਿੱਖ ਰੋਹ ਦੇ ਵਿੱਚ ਆਏ ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਨੇ ਕਿ ਇਸ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ। ਉਹਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਰੋਧ ਕਰਨ ਵਾਲਿਆਂ ਤੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਕਰ ਦਿੱਤੇ ਜਾਂਦੇ ਆ। ਇਹ ਸ਼ਰੇਆਮ ਧੱਕਾ ਹੈ। ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਇੱਕ ਸਿੱਖ ਵਿਅਕਤੀ ਤੇ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰ ਦਿੱਤਾ। ਆ ਜਿਹੜਾ ਨਵਾਂ ਕਾਨੂੰਨ ਆਇਆ ਹੈ ਉਸ ਕਾਨੂੰਨ ਦੇ ਤਹਿਤ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ। ਪਤਾ ਕੀਤਾ ਵੀ ਇਹ ਮੁਕੱਦਮਾ ਕਿਵੇਂ ਦਰਜ ਹੋ ਗਿਆ, ਇਹ ਮੁਕੱਦਮਾ ਕਿਵੇਂ ਦਰਜ ਕਰ ਦਿੱਤਾ। ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ ਸੀ,
ਸਰਕਾਰ ਦੇ ਖਿਲਾਫ ਕਿੱਥੇ ਬੋਲਿਆ? ਕਕਾਰ ਲੁਹਾਏ ਗਏ ਇੱਕ ਸਿੱਖ ਵਿਦਿਆਰਥੀ ਦੇ, ਔਰ ਸਿੱਖ ਵਿਦਿਆਰਥੀ ਦੇ ਕਕਾਰ ਲਹਾਉਣ ਦੇ ਵਿਰੋਧ ਦੇ ਵਿੱਚ ਉਹ ਸਿੱਖ ਜ਼ੋਰਦਾਰ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ। ਕਿੱਡੀ ਕਮਾਲ ਦੀ ਗੱਲ ਹੈ ਕਿ ਬੀਜੇਪੀ ਦੇ ਖਿਲਾਫ ਬੋਲਣਾ ਜਾਂ ਸਰਕਾਰ ਦੇ ਖਿਲਾਫ ਬੋਲਣਾ ਦੇਸ਼ ਧਰੋਹ ਹੈ। ਤੇ ਜੇ ਦੇਸ਼ ਧਰੋਹ ਹੈ ਤਾਂ ਹਰਿਆਣੇ ਦੇ ਵਿੱਚ ਹੁਣ ਇਲੈਕਸ਼ਨ ਹੈ, ਵਾਧੂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਕਰਨਗੀਆਂ ਕਿ ਇਹਨਾਂ ਤੇ ਵੀ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣਗੇ। ਤੇ ਜੇ ਇਹਨਾਂ ਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਨਹੀਂ ਹੋਣਗੇ ਤੇ ਫਿਰ ਸਿੱਖਾਂ ਤੇ ਸਰਕਾਰ ਵਿਰੁੱਧ ਬੋਲਣ ਕਰਕੇ ਜਾਂ ਆਪਣੀਆਂ ਵਾਜਬ ਹੱਕੀ ਮੰਗਾਂ ਦੀ ਗੱਲ ਕਰਨ ਕਰਕੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਦਰਜ ਕਰਨਾ ਕਿੱਥੋਂ ਤੱਕ ਸਹੀ ਹੈ? ਸਾਧ ਸੰਗਤ ਜੀ, ਇਹ ਸਾਡੇ ਨਾਲ ਧੱਕਾ ਹੈ ਸ਼ਰੇਆਮ। ਜਿਸ ਮੁਲਕ ਲਈ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜਿਸ ਮੁਲਕ ਨਾਲ 1947 ਦੇ ਵਿੱਚ ਸਿੱਖਾਂ ਨੇ ਆਪਣੀ ਕਿਸਮਤ ਜੋੜੀ, ਉਹਨਾਂ ਦੇ ਖਿਲਾਫ ਅੱਜ ਬਿਰਤਾਂਤ ਸਿਰਜੇ ਜਾ ਰਹੇ ਨੇ। ਉਹਨਾਂ ਦੇ ਖਿਲਾਫ ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਸਿਰਜੇ ਜਾ ਰਹੇ ਬਿਰਤਾਂਤਾਂ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਨੈਸ਼ਨਲ ਮੀਡੀਆ ਵੀ ਆਪਣਾ ਯੋਗਦਾਨ ਪਾਉਂਦਾ ਹੈ ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਨ ਵਾਸਤੇ, ਔਰ ਕੋਈ ਪਾਬੰਦੀ ਨਹੀਂ ਹੈ ਕਿ ਇਹ ਸਿੱਖਾਂ ਨਾਲ ਧੱਕਾ ਨਹੀਂ ਹੈ। ਸਾਧ ਸੰਗਤ ਜੀ, ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਮੈਂ ਹਰਿਆਣਾ ਸਿੱਖ ਏਕਤਾ ਦਲ ਦੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ ਅੱਜ ਦਾ ਇਹ ਵੱਡਾ ਇਕੱਠ ਰੱਖਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ। ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿਣਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ, ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ। ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਿੱਖ ਇਸ ਮੁਲਕ ਦੇ ਵਿੱਚ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਤੁਸੀਂ ਆਸਾਨੀ ਦੇ ਨਾਲ ਚਰ ਜਾਓਗੇ ਤੇ ਪਚਾ ਜਾਓਗੇ। ਇਹ ਚਾਰਾ ਨਹੀਂ ਹੈ, ਇਹ ਉਹ ਖੰਗਰ ਹੈ ਜੇ ਇਹਨਾਂ ਨੂੰ ਮੂੰਹ ਪਾਓਗੇ ਤੇ ਗਲੇ ਦੇ ਵਿੱਚ ਐਸਾ ਫਸੇਗਾ ਕਿ ਆਂਦਰਾਂ ਬਾਹਰ ਕੱਢ ਕੇ ਰੱਖ ਦੇਗਾ ਤੁਹਾਡੀਆਂ। ਇਹ ਗੱਲ ਚੇਤੇ ਰੱਖਣੀ ਹੈ। ਕਿਉਂ ਅਸੀਂ ਕਿਸ ਦੇ ਭਰੋਸੇ, ਕਿਸ ਦੇ ਬਲਬੂਤੇ ਅਸੀਂ ਐਡੀ ਵੱਡੀ ਗੱਲ ਕਰਨ ਦੇ ਸક્ષਮ ਹਾਂ ਕਿ ਅਸੀਂ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਸੌਖੀ ਤਰ੍ਹਾਂ ਨਿਗਲ ਜਾਓਗੇ। ਅਸੀਂ ਉਹ ਕੰਡੇ ਹਾਂ ਜਿਹੜੇ ਗਲੇ ਦੇ ਵਿੱਚ ਫਸ ਗਏ ਤੇ ਸਭ ਕੁਝ ਬਾਹਰ ਕੱਢ ਦੇਗਾ, ਕਿਉਂਕਿ ਸਾਡੇ ਕੋਲੇ ਵਿਸ਼ਾਲ ਇੱਕ ਵਿਰਾਸਤ ਹੈ, ਸਾਡੇ ਕੋਲੇ ਵਿਸ਼ਾਲ ਸਿੱਖ ਇਤਿਹਾਸ ਹੈ, ਸਾਡੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ, ਜਿਹੜਾ ਸਾਨੂੰ ਨਿਵੇਕਲੇ ਬਣਾਉਂਦਾ ਹੈ, ਜਿਹੜਾ ਸਾਨੂੰ ਨਿਆਰੇ ਬਣਾਉਂਦਾ ਹੈ ਔਰ ਜਿਹੜਾ ਸਾਨੂੰ ਹੌਸਲਾ ਦਿੰਦਾ ਹੈ, ਜਿਹੜਾ ਸਾਨੂੰ ਬਹੁਤ ਵੱਡਾ ਜਿਹੜਾ ਹੈ ਸਹਾਰਾ ਦਿੰਦਾ ਹੈ। ਮੈਂ ਇਤਿਹਾਸ ਦੀ ਗੱਲ ਕਰਾਂ, 18ਵੀਂ ਸਦੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਤੋਂ ਚੱਲਿਆ ਲਾਹੌਰ ਆਇਆ ਤੇ ਲਾਹੌਰ ਦੇ ਵਿੱਚ ਉਹਨੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਿਆ, ਕਹਿੰਦਾ ਇੱਕ ਗੱਲ ਦੱਸੋ, ਹਿੰਦੁਸਤਾਨ ਦੇ ਵਿੱਚ ਮੇਰਾ ਰਸਤਾ ਰੋਕਣ ਦੀ ਹਿੰਮਤ ਕਿਸੇ ਨੇ ਨਹੀਂ ਕੀਤੀ। ਇਹ ਕੌਣ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਮੇਰਾ ਰਸਤਾ ਰੋਕਦੇ ਨੇ? ਮੈਂ ਮੇਰਠ ਤੋਂ, ਦਿੱਲੀ ਤੋਂ, ਸਹਾਰਨਪੁਰ ਤੋਂ ਮਾਲ ਅਸਬਾਬ ਲੜਕੀਆਂ ਜਿਹੜੀਆਂ ਉਹ ਲੁੱਟ ਕੇ ਜਦੋਂ ਅਫਗਾਨਿਸਤਾਨ ਲੈ ਕੇ ਜਾਣਾ, ਇਹ ਰਾਹ ਦੇ ਵਿੱਚ ਮੈਨੂੰ ਲੁੱਟ ਲੈਂਦੇ ਨੇ, ਮੈਥੋਂ ਲੜਕੀਆਂ ਛੁਡਾ ਲੈਂਦੇ ਨੇ। ਇਹ ਕਿਹੜੀ ਕੌਮ ਹੈ? ਤੇ ਜਿਹੜੇ ਹਾਰੇ ਹੋਏ ਮੁਗਲ ਸੀ ਸਾਧ ਸੰਗਤ ਜੀ, ਉਹ ਅਬਦਾਲੀ ਨੂੰ ਕਹਿਣ ਲੱਗੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਹੈ। ਕਹਿੰਦਾ ਅਬਦਾਲੀ ਕਹਿੰਦਾ ਮੈਂ ਇਹਨਾਂ ਨੂੰ ਮਾਰਨਾ ਚਾਹੁੰਦਾ, ਮੈਂ ਇਹਨਾਂ ਨੂੰ ਖਤਮ ਕਰਨਾ ਚਾਹੁੰਦਾ, ਇਹ ਖਤਮ ਨਹੀਂ ਹੋ ਰਹੇ। ਉਹ ਕਹਿੰਦੇ ਜੀ ਸਾਡੇ ਤੋਂ ਵੀ ਨਹੀਂ ਖਤਮ ਹੋਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੀ ਵੇਖ ਲਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੇਖ ਲਏ, ਪਰ ਇਹ ਖਤਮ ਸਾਡੇ ਤੋਂ ਵੀ ਨਹੀਂ ਹੋਏ। ਉਹ ਕਹਿੰਦੇ ਕੋਈ ਤਾਂ ਤਰੀਕਾ ਹੋਊਗਾ ਇਸ ਕੌਮ ਨੂੰ ਖਤਮ ਕਰਨ ਦਾ। ਕਹਿੰਦੇ ਜੀ ਇੱਕ ਤਰੀਕਾ ਹੈਗਾ। ਕਹਿੰਦੇ ਕੀ ਹੈ? ਕਹਿੰਦੇ ਇੱਕ ਤਾਂ ਇਹਨਾਂ ਕੋਲੇ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ ਨੇ। ਕਹਿੰਦੇ ਉਹ ਗ੍ਰੰਥ ਦੀ ਜਦੋਂ ਇਹ ਬਾਣੀ ਪੜ੍ਹਦੇ ਨੇ ਤੇ ਇਹਨਾਂ ਨੂੰ ਤਾਕਤ ਮਿਲਦੀ ਹੈ। ਕਹਿੰਦਾ ਦੂਸਰਾ ਇਹਨਾਂ ਕੋਲੇ ਇੱਕ ਗੁਰਧਾਮ ਹੈ, ਜਲ ਦੇ ਵਿੱਚ ਬਣਿਆ ਹੋਇਆ ਹੈ, ਸਰੋਵਰ ਦੇ ਵਿੱਚ ਬਣਿਆ ਹੋਇਆ ਹੈ, ਔਰ ਉਹਦੇ ਸਾਹਮਣੇ ਇੱਕ ਇਹਨਾਂ ਦੀ ਬਹੁਤ ਸ਼ਕਤੀਸ਼ਾਲੀ ਜਿਹੜੀ ਹੈ ਵਿਰਾਸਤ ਹੈ, ਇਤਿਹਾਸਕ ਇੱਕ ਸੰਕਲਪ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ। ਕਹਿੰਦਾ ਜਦੋਂ ਉੱਥੇ ਜਾਂਦੇ ਨੇ, ਸਰੋਵਰ ਦੇ ਵਿੱਚ ਚੁੱਭੀ ਮਾਰਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਜਦੋਂ ਬੈਠਦੇ ਨੇ ਤੇ ਇਹਨਾਂ ਵਿੱਚ ਤਾਕਤ ਬਾ ਕਮਾਲ ਆ ਜਾਂਦੀ ਹੈ, ਇਹ ਖਤਮ ਨਹੀਂ ਹੁੰਦੇ ਜੀ।
ਉਹ ਕਹਿਣ ਲੱਗਿਆ ਕਿ ਜੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਲਿਆ ਜਾਏ, ਜੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ, ਸ੍ਰੀ ਹਰਮੰਦਰ ਸਾਹਿਬ ਨਾਲੋਂ ਤੋੜ ਲਿਆ ਜਾਏ, ਫੇਰ ਖਤਮ ਹੋ ਜਾਣਗੇ। ਕਹਿੰਦੇ ਜੀ ਹੋ ਸਕਦਾ ਹੈ ਫੇਰ ਇਹ ਖਤਮ ਹੋ ਜਾਣ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਇੱਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਸਟਵਾਇਆ ਅਬਦਾਲੀ ਨੇ, ਜਿਹਦਾ ਗਵਾਹ ਹੈ ਰਤਨ ਸਿੰਘ ਭੰਗੂ ਪੰਥ ਪ੍ਰਕਾਸ਼ ਦਾ ਕਰਤਾ। ਲੇਕਿਨ ਸਿੱਖ ਖਤਮ ਨਹੀਂ ਹੋਏ ਅਬਦਾਲੀ ਕੋਲੋਂ। ਪਤਾ ਕਿਉਂ ਸਾਧ ਸੰਗਤ ਜੀ ਸਿੱਖ ਖਤਮ ਨਹੀਂ ਹੋਏ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਤੇ ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨਾਲੋਂ ਟੁੱਟੇ। ਫਿਰ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜਨ ਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ। ਉਦੋਂ ਵੀ ਸਿੱਖ ਜਿਹੜੇ ਆ ਨਾ ਸ੍ਰੀ ਹਰਮੰਦਰ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਟੁੱਟੇ। ਅੱਜ ਫਿਰ ਸਾਨੂੰ ਆਪਣੇ ਗੁਰਧਾਮਾਂ ਦੇ ਨਾਲੋਂ, ਆਪਣੇ ਤਖਤਾਂ ਦੇ ਨਾਲੋਂ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜਨ ਵਾਸਤੇ ਇਹ ਸਰਕਾਰਾਂ ਜਿਹੜੀਆਂ ਨੇ ਬਾਖੂਬੀ ਯਤਨ ਕਰ ਰਹੀਆਂ। ਔਰ ਸਭ ਤੋਂ ਵੱਡਾ ਯਤਨ ਕਿਹੜਾ ਹੋ ਰਿਹਾ ਹੈ? ਸਾਨੂੰ ਆਪਣੀ ਮਰਿਆਦਾ ਤੋਂ, ਸਾਨੂੰ ਆਪਣੀਆਂ ਪਰੰਪਰਾਵਾਂ ਤੋਂ, ਸਾਨੂੰ ਆਪਣੀ ਗੁਰਬਾਣੀ ਤੋਂ, ਸਾਨੂੰ ਆਪਣੇ ਗੁਰਧਾਮਾਂ ਤੋਂ ਤੋੜਨ ਦਾ ਸਭ ਤੋਂ ਵੱਡਾ ਯਤਨ ਹੋ ਰਿਹਾ ਸਾਡੇ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ। ਇਹ ਸਰਕਾਰੀ ਦਖਲ ਅੰਦਾਜ਼ੀ ਐਵੇਂ ਨਹੀਂ ਹੋ ਰਹੀ ਸਾਧ ਸੰਗਤ ਜੀ, ਇਹ ਕਿਸੇ ਖਾਸ ਮਕਸਦ ਲਈ ਹੋ ਰਹੀ ਹੈ। ਔਰ ਉਹ ਮਕਸਦ ਕੇਵਲ ਤੇ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਸਾਨੂੰ ਦੂਰ ਕਰਨਾ ਹੈ। ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੁੰਦੀਆਂ ਔਰ ਮੰਗ ਕਰ ਰਹੇ ਆ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ? ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੰਗਤ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਆ ਉਹ ਖਤਮ ਨਹੀਂ ਕਰ ਸਕਦੀ। ਜਹਾਂਗੀਰ ਵਰਗੇ ਪੈਦਾ ਹੋਏ, ਔਰੰਗਜ਼ੇਬ ਵਰਗੇ ਪੈਦਾ ਹੋਏ, ਜ਼ਕਰੀਆ ਖਾਨ ਮੀਰ ਮੰਨੂ ਵਰਗੇ ਪੈਦਾ ਹੋਏ, ਔਰ ਅੰਗਰੇਜ਼ ਹਕੂਮਤ ਜਿਹੜੀ ਸ਼ਾਦਰ ਸੀ ਉਹ ਵੀ ਪੈਦਾ ਹੋਈ, ਉਹਨਾਂ ਤੋਂ ਵੀ ਸਿੱਖ ਖਤਮ ਨਹੀਂ ਹੋਏ। ਸਾਧ ਸੰਗਤ ਜੀ, ਜਦੋਂ ਮੁਗਲਾਂ ਦਾ ਦੌਰ ਸੀ ਨਾ, ਮੁਗਲਾਂ ਦਾ ਰਾਜ ਸੀ, ਤੇ ਭਾਰਤ ਦੇ ਘਰ ਘਰ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪ੍ਰਸਿੱਧ ਸੀ ਕਿ ਇਹ ਐਡੀ ਸ਼ਕਤੀਸ਼ਾਲੀ ਹਕੂਮਤ ਹੈ, ਇਸ ਹਕੂਮਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਧਰਤੀ ਦੇ ਅੰਦਰ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਕੋਈ ਐਸਾ ਪੈਦਾ ਨਹੀਂ ਹੋ ਸਕਦਾ ਜਿਹੜਾ ਇਸ ਸਾਮਰਾਜ ਦੇ ਨਾਲ ਪੰਗਾ ਲੈ ਸਕੇ। ਇਹ ਲੋਕ ਮਨਾਂ ਦੇ ਵਿੱਚ ਗੱਲ ਜਿਹੜੀ ਹੈ ਉਹ ਘਰ ਘਰ ਗਈ ਸੀ। ਪਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ 4 ਜੰਗਾਂ ਲੜ ਕੇ ਉਸ ਸਾਮਰਾਜ ਦੇ ਨਾਲ ਲੋਕਾਂ ਦੇ ਮਨਾਂ 'ਚ ਪਏ ਭਰਮ ਨੂੰ ਤੋੜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਤੋੜਿਆ। ਕਿਸ ਭਰਮ ਨੂੰ ਤੋੜਿਆ? ਕਿ ਐਡਾ ਵੀ ਸ਼ਕਤੀਸ਼ਾਲੀ ਸਾਮਰਾਜ ਨਹੀਂ ਹੈ ਜਿਹਨੂੰ ਹਰਾਇਆ ਨਾ ਜਾ ਸਕੇ। ਔਰ ਸਿੱਖਾਂ ਨੇ ਮੁਗਲਾਂ ਦੇ ਸਾਮਰਾਜ ਨੂੰ ਗੋਡਿਆਂ ਭਾਰ ਕੀਤਾ। ਇਹ ਇਤਿਹਾਸ ਗਵਾਹ ਹੈ ਸਾਧ ਸੰਗਤ ਜੀ। ਉੱਤਰੀ ਭਾਰਤ ਦੇ ਵਿੱਚੋਂ, ਉੱਤਰੀ ਭਾਰਤ ਦਿੱਲੀ ਤੋਂ ਲੈ ਕੇ ਪਸ਼ਾਵਰ ਤੱਕ ਜਾਂ ਦਿੱਲੀ ਤੋਂ ਲੈ ਕੇ ਕਾਬਲ ਤੱਕ ਮੁਗਲਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਖਾਲਸਾ ਸੀ। ਤੇ ਜੇ ਅਸੀਂ ਉਸ ਐਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਤਾਂ ਚੀਜ਼ ਹੀ ਕੀ ਹੈ, ਬਸ ਇਕੱਠੇ ਹੋਣ ਦੀ ਜ਼ਰੂਰਤ ਹੈ ਆਪਾਂ ਨੂੰ। ਸਾਡੀ ਵਿਡੰਬਣਾ ਇਹ ਹੈ, ਸਾਡੀ ਸਮੱਸਿਆ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ ਹਾਂ। ਆਓ, ਜਿਵੇਂ ਇਸ ਮੰਚ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਅਸੀਂ ਜਾਤਾਂ ਪਾਤਾਂ ਦਾ ਤਿਆਗ ਕਰੀਏ, ਅਸੀਂ ਗੋਤਰਾਂ ਦਾ ਤਿਆਗ ਕਰੀਏ, ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਜਿਹੜਾ ਹੈ ਅਸੀਂ ਚੱਲੀਏ। ਸਾਡੇ ਕਾਫਲੇ ਨੂੰ ਕੋਈ ਰੋਕ ਨਹੀਂ ਸਕੂਗਾ ਸਾਧ ਸੰਗਤ ਜੀ, ਜੇ ਇਕੱਠੇ ਹੋ ਕੇ ਚੱਲਾਂਗੇ। ਦੱਸਿਆ ਗਿਆ ਮੰਚ ਤੋਂ ਕਿ 30 ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣੇ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ 5-7 ਲੱਖ ਤੇ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ। ਸਰਕਾਰੀ ਅੰਕੜੇ ਜਿਹੜੇ 5-7 ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ, ਕਿਉਂਕਿ ਸਰਕਾਰ ਸਾਨੂੰ ਸਾਡੀ ਆਬਾਦੀ ਦੇ ਹਿਸਾਬ ਦੇ ਨਾਲ ਹਰਿਆਣੇ ਦੇ ਵਿੱਚ ਹੱਕ ਨਹੀਂ ਦੇਣਾ ਚਾਹੁੰਦੀ। ਤੇ ਜੇ ਅਸੀਂ ਲੈਣੇ ਆ ਤੇ ਸਾਨੂੰ ਫਿਰ ਸਿਰ ਦਿਖਾਉਣੇ ਪੈਣਗੇ ਸਾਧ ਸੰਗਤ ਜੀ ਸਰਕਾਰ ਨੂੰ। ਜੇ ਸਰਕਾਰੀ ਅੰਕੜਿਆਂ 'ਚ
ਜੇ 6-7 ਲੱਖ ਸਿੱਖ ਲਿਖ ਕੇ ਸਰਕਾਰ ਬੇਈਮਾਨੀ ਕਰਦੀ ਹੈ ਤੇ ਸਾਨੂੰ 30 ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ 6-7 ਲੱਖ ਨਹੀਂ, ਅਸੀਂ 30 ਲੱਖ ਹੈ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪਹੁਲ ਦਾ ਧਾਰਨੀ ਹੈ, ਜਿਹੜਾ ਖੰਡੇ ਬਾਟੇ ਦੀ ਪਹੁਲ ਦੇ ਉੱਤੇ ਨਿਸ਼ਚਾ ਰੱਖਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਹੈ, ਉਹ ਸਿੱਖ ਹੈ। ਔਰ ਜਿਹੜਾ ਸਿੱਖ ਹੈ ਉਹ ਕਦੇ ਵੱਖ ਨਹੀਂ ਹੈ, ਨਾ ਗੁਰੂ ਨਾਲੋਂ ਵੱਖ ਹੈ, ਨਾ ਆਪਣੇ ਭਾਈਆਂ ਨਾਲੋਂ ਵੱਖ ਹੈ। ਸਾਨੂੰ ਇਹ ਜਿਹੜੀ ਹੈ ਚੀਜ਼ ਕਰਨੀ ਪਏਗੀ। ਤੁਸੀਂ ਇੱਕ ਹੋਵੋ। ਸਿੱਖ ਸ਼ਕਤੀ ਜਿਹੜੀ ਹੈ ਜਿੰਨਾ ਚਿਰ ਵੰਡੀ ਰਹੇਗੀ ਅਸੀਂ ਕੁਝ ਨਹੀਂ ਸਵਾਰ ਸਕਾਂਗੇ, ਨਾ ਆਪਣਾ, ਨਾ ਆਪਣੇ ਪਰਿਵਾਰਾਂ ਦਾ, ਨਾ ਆਪਣੇ ਨੌਜਵਾਨਾਂ ਦਾ, ਨਾ ਆਪਣੀ ਕੌਮ ਦਾ। ਤੇ ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰਕੇ ਰੱਖਾਂਗੇ, ਸਾਡੇ ਪਰਿਵਾਰਾਂ ਦਾ ਵੀ ਸਵਰੇਗਾ, ਸਾਡੀਆਂ ਨੌਜਵਾਨ ਪੀੜ੍ਹੀਆਂ ਦਾ ਵੀ ਸਵਰੇਗਾ, ਨਸਲਾਂ ਦਾ ਵੀ ਸਵਰੇਗਾ, ਔਰ ਸਾਡੀ ਕੌਮ ਦਾ ਵੀ ਸਵਰੇਗਾ। ਮੈਂ ਅੰਤ ਦੇ ਵਿੱਚ ਜਿੰਨੇ ਵੀ ਹਰਿਆਣਾ ਏਕਤਾ ਦਲ ਦੇ ਨੌਜਵਾਨ ਹੈ, ਵੀਰ ਹੈ, ਭੈਣਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਆਪ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਮੈਂ ਆਪ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਇੱਕ ਵਾਰੀ ਮੈਂ ਫੇਰ ਇਹੋ ਹੀ ਅਪੀਲ ਕਰਦਾ ਕਿ 30 ਲੱਖ ਸਿੱਖ ਆਪਣੇ ਸਿਰ ਜੋੜ ਕੇ ਬੈਠੇ ਔਰ ਇੱਕੋ ਆਵਾਜ਼ ਦੇ ਵਿੱਚ, ਆਵਾਜ਼ ਇੱਕ ਹੋਵੇ, 30 ਲੱਖ ਸਿਰਾਂ ਦੀ ਇੱਕੋ ਆਵਾਜ਼ ਹੋਵੇ ਕਿ ਜਿੰਨਾ ਚਿਰ ਸਾਡੇ ਹੱਕ ਨਹੀਂ ਉਹਨਾਂ ਚਿਰ ਨਾ ਵੋਟ ਮਿਲੇਗੀ ਤੇ ਨਾ ਕੋਈ ਨੋਟ ਮਿਲੇਗਾ। ਸਾਧ ਸੰਗਤ ਜੀ, ਬਸ ਇਹਨੇ ਸ਼ਬਦ ਅਰਦਾਸ ਦੇ ਪ੍ਰਵਾਨ ਕਰਨੇ। ਮੈਂ ਅੱਗੋਂ ਵੀ ਆਪ ਸਾਰੀ ਸੰਗਤ ਦਾ ਸਹਿਯੋਗੀ ਰਹਾਂਗਾ, ਨਾਲ ਰਹਾਂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਔਰ ਗੋਂਦਵਾਲ ਸਾਹਿਬ ਦੀ ਧਰਤੀ ਤੇ ਕੌਮ ਸ਼ਤਾਬਦੀ ਮਨਾ ਰਹੀ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਦੇ ਨਾਲ ਸੰਬੰਧ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਪੁਰਬ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ ਹੈ। ਔਰ ਇਹਨਾਂ ਸ਼ਤਾਬਦੀ ਸਮਾਗਮਾਂ ਦੇ ਵਿੱਚ ਵੀ ਆਪਾਂ ਨੇ, ਹਰਿਆਣੇ ਦੇ ਸਿੱਖਾਂ ਨੇ ਵੱਡੀ ਗਿਣਤੀ 'ਚ ਹਾਜ਼ਰੀਆਂ ਲਾਉਣੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪ੍ਰਬੰਧ ਕਰ ਰਹੀ ਹੈ, ਆਪਾਂ ਨੇ ਉਹਦੇ ਵਿੱਚ ਸ਼ਮੂਲੀਅਤ ਜਿਹੜੀ ਹੈ ਕਰਨੀ ਹੈ। ਭਾਵੇਂ ਕੋਈ ਨਗਰ ਕੀਰਤਨ ਲੈ ਕੇ ਆਓ, ਭਾਵੇਂ ਕਾਫਲੇ ਬੰਨ੍ਹ ਕੇ ਆਓ, ਹਰਿਆਣੇ ਦੇ ਸਿੱਖਾਂ ਦੀ ਵੀ ਉੱਥੇ ਹਾਜ਼ਰੀ ਦਰਜ ਹੋਣੀ ਚਾਹੀਦੀ ਹੈ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਗਲੀ ਅਨਾਉਂਸਮੈਂਟ ਸਟੇਜ ਸਕੱਤਰ ਕਰਨਗੇ, ਲੇਕਿਨ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ, ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸਿੰਘ ਸਾਹਿਬ ਜੀ ਦਾ ਸਤਿਕਾਰ ਸਮੁੱਚੀ ਸੰਗਤ ਵੱਲੋਂ ਕਰਨ। ਸਮੁੱਚੀ ਜਿਹੜੀ ਹੈ ਹਰਿਆਣੇ ਦੀ ਸੰਗਤ ਵੱਲੋਂ ਸੰਗਤ ਨੂੰ ਬੇਨਤੀ ਹੈ ਜੀ ਬੈਠੇ ਰਹੋ। ਢਾਡੀ ਜਥਾ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾ ਵੀ ਪਹੁੰਚ ਚੁੱਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਿੰਘ ਸਾਹਿਬ ਨੂੰ ਬੇਨਤੀ ਹੈ ਕਿ ਸਿਰਫ 10 ਮਿੰਟ ਸਾਡੇ ਨਾਲ ਹੋਰ ਬਣਿਓ, ਕਿਉਂਕਿ ਇੱਥੋਂ 2 ਵੱਡੇ ਐਲਾਨ ਆਪ ਜੀ ਦੀ ਹਾਜ਼ਰੀ ਵਿੱਚ ਕੀਤੇ ਜਾਣੇ ਨੇ। ਪਰ ਮੈਂ ਇੱਕ ਛੋਟੀ ਜਿਹੀ ਅਨਾਉਂਸਮੈਂਟ ਕਰਨੀ ਹੈ, ਆਪਣੇ ਉਹਦੇ ਵਿੱਚ ਭੁੱਲ ਗਿਆ ਸਾਂ। ਉਹ ਬੜਾ ਇੰਪੋਰਟੈਂਟ ਚੀਜ਼ ਸੀ, ਮੈਂ ਜਿਹੜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰਿਆਣਾ ਸਿੱਖ ਏਕਤਾ ਦਲ ਦਾ ਜਿਹੜਾ ਪ੍ਰਯਾਸ ਹੈ ਹਰਿਆਣੇ ਦੇ ਸਿੱਖਾਂ ਨੂੰ ਇੱਕ ਕਰਨ ਦਾ, ਉਹਦੇ 'ਚ ਸਮੁੱਚੀ ਕੌਮ ਦੇ ਜਿੱਥੇ ਸੰਤਾਂ ਮਹਾਂਪੁਰਸ਼ਾਂ ਦਾ, ਕੌਮੀ ਆਗੂਆਂ ਦਾ, ਸੰਗਤ ਦਾ ਸਹਿਯੋਗ ਮਿਲ ਰਿਹਾ ਹੈ, ਉੱਥੇ ਸਾਡੀ ਕੌਮ ਦੇ ਜਿਹੜੇ ਵੱਡੇ ਬੁੱਧੀਜੀਵੀ ਜਿਨ੍ਹਾਂ ਨੇ ਆਪਣਾ ਸਥਾਨ ਆਪ ਬਣਾਇਆ, ਉਹਨਾਂ ਵੱਲੋਂ ਵੀ ਇਹ ਸਾਨੂੰ ਸਹਿਯੋਗ ਮਿਲ ਰਿਹਾ ਕਿ ਉਹਨਾਂ ਕਿਹਾ ਕਿ ਸਿੱਖ ਕੌਮ ਦੀ ਏਕਤਾ ਵਾਸਤੇ ਜਿੱਥੇ ਸਾਡੀ ਲੋੜ ਹੋਏਗੀ। ਮੇਰੀ ਕੱਲ ਹੀ ਗੱਲ ਹੋ ਰਹੀ ਸੀ, ਸਰਦਾਰ ਅਰਸ਼ਿੰਦਰ ਸਿੰਘ ਜੀ ਚਾਵਲਾ ਹਰਿਆਣੇ ਦੇ ਇੱਕੋ ਇੱਕ ਸਾਬਤ ਸੂਰਤ IPS ਅਫਸਰ ਨੇ, ਇੱਕੋ ਇੱਕ ਸਾਬਤ ਸੂਰਤ IPS ਅਫਸਰ ਨੇ। ਜਦੋਂ ਉਹਨਾਂ ਨੂੰ ਮੈਂ ਦੱਸਿਆ ਕਿ ਹਰਿਆਣਾ ਦੇ ਸਿੱਖਾਂ ਦੀ ਏਕਤਾ ਵਾਸਤੇ ਸੰਕਲਪ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਜੀ ਕੋਈ ਦਿੱਕਤ ਨਹੀਂ, ਹਰਿਆਣਾ ਦੇ ਸਿੱਖਾਂ ਦੀ ਏਕਤਾ ਵਾਸਤੇ ਮੇਰੀ ਜਿੱਥੇ ਵੀ ਲੋੜ ਹੋਏਗੀ ਮੈਂ ਸੰਗਤ ਦੇ ਨਾਲ ਖੜਾਂਗਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੋਂ ਵੀਰ ਸੁਖਵਿੰਦਰ ਸਿੰਘ ਜੀ ਚੱਬਰ। ਬਹੁਤ ਬਹੁਤ ਧੰਨਵਾਦ। ਆਪ ਸਭ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸੰਦੇਸ਼ ਸੁਣ ਰਹੇ ਸੋ। ਉਹਨਾਂ ਨੇ ਸਾਨੂੰ ਏਕੇ ਦਾ ਸਬੂਤ ਦਿੱਤਾ ਹੈ ਕਿ ਤੁਸੀਂ ਸਾਰੇ ਇਕੱਠੇ ਹੋ ਜਾਓ, ਜਿੰਨੀਆਂ ਤੁਹਾਡੀਆਂ ਮੁਸ਼ਕਲਾਂ ਨੇ ਉਹ ਸਾਰੀਆਂ ਹੱਲ ਹੋ ਜਾਣਗੀਆਂ। ਪਰ ਸਾਨੂੰ ਜਿਹੜੀ ਹੈ ਅਗਵਾਈ ਆਪਣੇ ਤਖਤ ਸਾਹਿਬਾਨ ਤੋਂ ਲੈਣੀ ਪਏਗੀ। ਅਸੀਂ ਸਾਰੇ ਸਿੰਘ ਸਾਹਿਬਾਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰਿਆਣੇ ਦਾ ਇੱਕ ਇੱਕ ਸਿੱਖ ਆਪਣੇ ਤਖਤ ਸਾਹਿਬਾਨ ਨੂੰ ਸਮਰਪਿਤ ਹੈ, ਆਪ ਜੀ ਤੋਂ ਸੇਧ ਲੈਂਦਾ ਰਹੇਗਾ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬਾਨ ਦਾ। ਮੈਂ ਬੇਨਤੀ ਕਰਾਂਗਾ
ਵੀਰ ਜਗਦੀਪ ਸਿੰਘ ਜੀ ਔਲਖ ਨੂੰ ਕਿ ਉਹ ਸੰਗਤ ਨੂੰ ਜਿਹੜੇ ਇੱਥੋਂ ਅਸਾਂ ਐਲਾਨ ਕਰਨੇ ਨੇ ਕਿ ਅਸੀਂ ਕਿਵੇਂ ਆਪਣੇ ਗੁਰੂ ਘਰਾਂ ਨੂੰ ਸਰਕਾਰਾਂ ਤੋਂ ਆਜ਼ਾਦ ਕਰਵਾਉਣਾ ਹੈ, ਕਿਵੇਂ ਉਹਨਾਂ ਦੀ ਦਖਲਅੰਦਾਜ਼ੀ ਰੋਕਣੀ ਹੈ। ਵੀਰ ਜਗਦੀਪ ਸਿੰਘ ਜੀ ਔਲਖ, ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ, ਸਿੰਘ ਸਾਹਿਬਾਨ ਸਾਡੇ ਵਿੱਚ ਇਸ ਟਾਈਮ ਮੌਜੂਦ ਨੇ, ਕੋਈ ਵੀ ਸਿੱਖ ਉੱਠ ਕੇ ਨਾ ਜਾਵੇ। ਜਿੱਥੇ ਤੁਸੀਂ ਇੰਨਾ ਚਿਰ ਦੇ ਬੈਠੇ ਹੋ ਸਵੇਰ ਤੋਂ, ਹੋਰ ਥੋੜਾ ਚਿਰ ਇਸੇ ਤਰ੍ਹਾਂ ਹੀ ਬੈਠੇ ਰਹੋ, ਕਿਉਂਕਿ ਇਹ ਪ੍ਰੋਟੋਕੋਲ ਹੈ। ਕੌਮ ਦਾ ਜਥੇਦਾਰ ਸਾਡੀ ਅਗਵਾਈ ਕਰ ਰਿਹਾ ਹੈ, ਬੈਠੇ ਨੇ ਸਟੇਜ ਤੇ, ਤੁਸੀਂ ਉੱਠ ਕੇ ਜਾਓ, ਇਹ ਚੰਗੀ ਗੱਲ ਨਹੀਂ। ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਠੀਕ ਹੈ ਗਰਮੀ ਬਹੁਤ ਜ਼ਿਆਦਾ ਹੈ, ਵਿਵਸਥਾ ਘਟ ਗਈ ਹੈ, ਪਰ ਫਿਰ ਵੀ ਇਸੇ ਤਰ੍ਹਾਂ ਹੀ ਬੈਠੇ ਰਿਹਾ ਜੇ। ਮੈਂ ਵੀਰ ਜਗਦੀਪ ਸਿੰਘ ਜੀ ਔਲਖ ਨੂੰ ਬੇਨਤੀ ਕਰਾਂਗਾ ਆਪ ਨੂੰ ਸੰਬੋਧਨ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਗੁਰੂ ਪਿਆਰੀ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ 2 ਮਹੀਨੇ ਤੋਂ ਲਗਾਤਾਰ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ 'ਚ, ਸਾਰੇ ਬਲੋਕਾਂ 'ਚ, ਪਿੰਡਾਂ ਜਾ ਕੇ ਤੁਹਾਨੂੰ ਸੁਨੇਹੇ ਲਾਏ। ਜਿਹੜਾ ਅੱਜ 8 ਤਰੀਕ ਦਾ ਸਿੱਖ ਸੰਮੇਲਨ ਰੱਖਿਆ ਗਿਆ ਸੀ, ਤੁਸੀਂ ਲੱਖਾਂ ਦੇ ਇਕੱਠ 'ਚ ਤੋਂ ਪਹੁੰਚੇ ਹੋ। ਅਸੀਂ ਪੂਰੀ ਟੀਮ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿਹੜੇ ਅਸੀਂ ਮੁੱਦੇ ਆਪਣੇ ਹਰਿਆਣੇ ਦੇ ਸਿੱਖਾਂ ਦੇ ਤੁਹਾਡੇ ਤੱਕ ਲੈ ਕੇ ਗਏ, ਜਿਨ੍ਹਾਂ 'ਚ ਲੈ ਕੇ ਅਸੀਂ ਤੁਹਾਡੇ ਨੂੰ ਜਿਹੜੀ ਗੁਰਦੁਆਰਾ ਕਮੇਟੀ ਹਰਿਆਣੇ 'ਚ ਜਿਹੜੀ ਸਰਕਾਰੀ ਕਮੇਟੀ ਅੱਜ ਕੰਮ ਕਰ ਰਹੀ ਹੈ, ਉਹਨੂੰ ਲੈ ਕੇ ਪੂਰੇ ਹਰਿਆਣੇ 'ਚ ਅਸੀਂ ਤੁਹਾਡੇ ਤੱਕ ਪਹੁੰਚੇ ਬਈ ਅਸੀਂ ਆਪਣੇ ਹਰਿਆਣੇ ਦੇ ਗੁਰੂ ਘਰ ਆਜ਼ਾਦ ਕਰਾਣੇ ਨੇ। ਇਹ ਆਜ਼ਾਦ ਕਿਵੇਂ ਹੋਣਗੇ? ਜੋ ਤੁਹਾਡੇ ਸਾਰੀ ਸੰਗਤ ਨਾਲ ਚਰਚਾ ਹੋਈ, ਸਾਨੂੰ ਅਗਲੀ ਨਵੀਂ ਸਰਕਾਰ ਹਰਿਆਣੇ 'ਚ ਬਣਨ ਵਾਲੀ ਏ। ਉਹ ਸਰਕਾਰ ਬਣਨ ਤੋਂ ਬਾਅਦ ਸਾਨੂੰ ਹਰਿਆਣੇ 'ਚ ਇਹ ਸਰਕਾਰ ਦੇ ਖਿਲਾਫ ਆਪਣੇ ਗੁਰੂ ਘਰ ਆਜ਼ਾਦ ਕਰਾਉਣ ਲਈ ਸੜਕ ਤੇ ਸੰਘਰਸ਼ ਕਰਨਾ ਪੈਣਾ ਹੈ। ਅੱਜ ਉਸ ਦਾ ਐਲਾਨ ਕਰਨ ਵਾਸਤੇ ਮੈਨੂੰ ਬੇਨਤੀ ਕੀਤੀ ਹੈ। ਉਹ ਜਿਹੜਾ ਅਗਲਾ ਸੰਘਰਸ਼ ਅਸੀਂ ਸੜਕ ਤੇ ਕਰਨਾ ਹੈ, ਉਹਦੀ ਜਿਹੜੀਆਂ ਤਰੀਕਾਂ ਰੱਖੀਆਂ ਗਈਆਂ ਨੇ, 13 ਨਵੰਬਰ ਨੂੰ ਪੂਰੇ ਹਰਿਆਣਾ ਦੇ ਜਿੰਨੇ ਵੀ ਡੀਸੀ ਦਫ਼ਤਰ ਨੇ, ਉਹਨਾਂ ਦੇ ਵੱਡੇ ਇਕੱਠਾਂ 'ਚ ਗਿਆਪਨ ਦਿੱਤਾ ਜਾਏਗਾ। 13 ਨਵੰਬਰ ਨੂੰ ਪੂਰੇ ਹਰਿਆਣਾ ਦੇ ਜਿੰਨੇ ਡੀਸੀ ਦਫ਼ਤਰ ਨੇ, ਉਹਨਾਂ ਵੱਡੇ ਇਕੱਠਾਂ ਗਿਆਪਨ ਦਿੱਤਾ ਜਾਏਗਾ ਆਪਣੇ ਗੁਰਦੁਆਰੇ ਆਜ਼ਾਦ ਕਰਾਉਣ ਲਈ। ਹਰਿਆਣੇ 'ਚ ਗੁਰਦੁਆਰਾ ਕਮੇਟੀ ਦਾ ਇਲੈਕਸ਼ਨ ਹੋਏ, ਉਹਨੂੰ ਲੈ ਕੇ, ਇਸ ਤੋਂ ਇਲਾਵਾ ਜਿੰਨੀਆਂ ਅਸੀਂ ਹੋਰ ਮੰਗਾਂ ਲੈ ਕੇ ਚੱਲਨੇ ਪਏ ਹਾਂ। ਜੇ ਸਰਕਾਰ ਹਰਿਆਣੇ ਦੀ ਨਹੀਂ ਮੰਨਦੀ, ਜਾਣ ਬੁੱਝ ਕੇ ਆਪਣੀ ਉਹ ਸਰਕਾਰੀ ਕਮੇਟੀ ਥੋਪ ਕੇ ਰੱਖਦੀ ਏ, ਉਸ ਤੋਂ ਬਾਅਦ ਸਾਡਾ ਜਿਹੜਾ ਅਗਲੀ ਵੱਡੀ ਕੋਲ 13 ਦਸੰਬਰ ਨੂੰ ਅਸੀਂ ਚੰਡੀਗੜ੍ਹ 'ਚ ਹਰਿਆਣਾ ਦੇ ਨਵੇਂ ਸੀਐਮ ਦਾ ਘਰ ਘੇਰਾਂਗੇ, ਘਰ ਦਾ ਘਰਾਵ ਕਰਾਂਗੇ। 13 ਦਸੰਬਰ ਨੂੰ ਨਾਢਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਕੱਠੇ ਹੋ ਗਏ ਪੂਰੇ ਹਰਿਆਣਾ ਦੀ ਸੰਗਤ। ਜਿਵੇਂ ਅੱਜ ਤੁਸੀਂ ਲੱਖਾਂ ਦੇ ਇਕੱਠ 'ਚ ਆਏ ਹੋ, ਅਸੀਂ ਉਸੇ ਤਰੀਕੇ ਨਾਲ ਚੰਡੀਗੜ੍ਹ ਦੇ ਸੀਐਮ ਦਾ ਹਾਊਸ ਘੇਰਾਂਗੇ। ਜਿਹੜਾ ਇਲੈਕਸ਼ਨ ਕਰਵਾਉਣਾ ਹੈ, ਆਪਣੀਆਂ ਵੋਟਾਂ ਦੁਬਾਰਾ ਤੋਂ ਬਣਵਾਉਣੀਆਂ ਨੇ। ਇਸ ਤੋਂ ਇਲਾਵਾ ਜਿੰਨੀਆਂ ਸਾਡੀਆਂ ਮੰਗਾਂ ਨੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੇ ਕਾਨੂੰਨ ਦੀ ਗੱਲ ਹੋਏ, ਚਾਹੇ ਹਰਿਆਣੇ 'ਚ ਪੰਜਾਬੀ ਭਾਸ਼ਾ ਦੇ ਮਾਣ ਸਨਮਾਨ ਦੀ ਗੱਲ ਹੋਏ, ਚਾਹੇ ਇਸ ਤੋਂ ਇਲਾਵਾ ਜਿੰਨੀਆਂ ਅਸੀਂ ਮੰਗਾਂ ਲੈ ਕੇ ਚੱਲੇ ਹਾਂ, ਅਸੀਂ ਇਹ 2 ਵੱਡੀਆਂ ਕੋਲ ਰੱਖੀਆਂ ਨੇ। 13 ਨਵੰਬਰ ਨੂੰ ਡੀਸੀ ਦਫ਼ਤਰਾਂ ਤੇ ਅਸੀਂ ਵੱਡੇ ਇਕੱਠ ਗਿਆਪਨ ਦਾਂਗੇ। ਉਸ ਤੋਂ ਪੂਰੇ ਮਹੀਨੇ ਬਾਅਦ 13 ਦਸੰਬਰ ਨੂੰ ਚੰਡੀਗੜ੍ਹ ਸੀਐਮ ਹਾਊਸ ਦਾ ਘਰਾਵ ਕਰਾਂਗੇ। ਜਿਹੜਾ ਇਹ ਸਿੱਖ ਸੰਮੇਲਨ ਕਰਨਾਲ ਦੀ ਧਰਤੀ ਤੇ ਅੱਜ ਹੋ ਰਿਹਾ ਹੈ, ਇਹ ਕੋਈ ਪਹਿਲਾ ਸੰਮੇਲਨ ਨਹੀਂ। ਇਸ ਤੋਂ ਬਾਅਦ ਆਏ ਸਾਲ ਸੰਮੇਲਨ ਕਰਨ ਲਈ ਅਸੀਂ ਇੱਥੇ ਇੱਕ ਆਪਸੇ 'ਚ ਵਿਚਾਰ ਕੀਤਾ ਹੈ, ਦੂਜੇ ਜ਼ਿਲ੍ਹਿਆਂ ਨਾਲ ਵੀ ਵਿਚਾਰ ਕੀਤਾ ਹੈ। ਜਿਹੜਾ ਅਗਲੇ ਸਾਲ ਦਾ ਸਿੱਖ ਸੰਮੇਲਨ ਹੈ, ਉਹ ਸਰਸਾ ਜ਼ਿਲ੍ਹੇ 'ਚ ਸਰਸੇ ਜ਼ਿਲ੍ਹੇ ਦੀ ਸੰਗਤ ਕਰਵਾਉਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ। ਅਗਲਾ ਸਿੱਖ ਸੰਮੇਲਨ ਸਰਸੇ ਦੀ ਧਰਤੀ ਤੇ ਹੋਏਗਾ। ਸਰਸਾ ਸਾਡਾ ਦੂਜੇ ਰਾਜਸਥਾਨ ਨਾਲ ਲੱਗਦਾ ਜ਼ਿਲ੍ਹਾ ਹੈ। ਇੱਥੋਂ ਕਰੀਬ 250 ਕਿਲੋਮੀਟਰ ਹੈ। ਅਸੀਂ ਆਹ ਫੈਸਲਾ ਕੀਤਾ ਹੈ, ਅਗਲਾ ਸਿੱਖ ਸੰਮੇਲਨ ਅਸੀਂ ਸਰਸੇ 'ਚ ਕਰਾਂਗੇ। ਇਸ ਤੋਂ ਬਾਅਦ ਇੱਕ ਜਿਹੜਾ ਸਭ ਤੋਂ ਵੱਡਾ ਸਰਸੇ 'ਚ ਇੱਕ ਨਵੀਂ ਗੱਲ ਹੁਣ ਤੁਹਾਡੇ ਸਾਹਮਣੇ ਵੀ ਜਥੇਦਾਰ ਜੀ ਨੇ ਵੀ ਰੱਖੀ, ਉੱਥੇ ਸਾਡੇ 14 ਸਿੰਘਾਂ ਤੇ ਦੇਸ਼ ਦਰੋਹ ਦਾ ਪਰਚਾ ਦਰਜ ਕੀਤਾ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਏ, ਉਲਟਾ ਸਾਡੇ 14 ਸਿੰਘਾਂ ਤੇ ਦੇਸ਼ ਦਰੋਹ ਦਾ ਪਰਚਾ ਦਰਜ ਹੋਇਆ ਹੈ। ਉਹਨੂੰ ਲੈ ਕੇ ਵੀ ਆ ਸਟੇਜ ਤੋਂ ਲਾਣੇ ਸਰਸੇ ਦੀ ਸੰਗਤ, ਉੱਥੇ ਜਿਵੇਂ ਵੀ ਸਾਨੂੰ ਉੱਥੇ ਮੋਰਚਾ ਲੱਗੇਗਾ, ਜੋ ਵੀ ਉੱਥੋਂ ਕੋਲ ਰੱਖਣਗੇ, ਪੂਰੇ ਹਰਿਆਣਾ ਦੀ ਸੰਗਤ
ਪੂਰਾ ਹਰਿਆਣਾ ਏਕਤਾ ਦਲ ਸਾਰੇ ਜ਼ਿਲ੍ਹੇ ਅਸੀਂ ਸਰਸੇ 'ਚ ਪਹੁੰਚ ਕੇ ਮੋਰਚਾ ਲਾਵਾਂਗੇ। ਆਪਣੇ ਸਿੰਘਾਂ ਦੇ ਨਾਲ ਕੋਈ ਅਨਿਆਏ ਨਹੀਂ ਹੋਣ ਦਾਂਗੇ। ਇਹ ਵੀ ਇਸ ਸਟੇਜ ਤੋਂ ਲਾਣੇ ਜੋ ਵੀ ਸਰਸੇ ਦੇ ਉੱਥੇ ਮੀਟਿੰਗ ਕਰਕੇ ਉਹ ਤੈਅ ਕਰਨਗੇ। ਉੱਥੇ ਇੱਕ ਵੱਡਾ ਜਿਹਾ ਮੋਰਚਾ ਲੱਗੇਗਾ, ਪੂਰੇ ਹਰਿਆਣਾ ਦੀ ਸੰਗਤ ਪਹੁੰਚੇਗੀ। ਇਹ ਇੱਥੋਂ ਐਲਾਨ ਕਰਨ ਦੀ ਮੇਰੀ ਡਿਊਟੀ ਲੱਗੀ ਸੀ। ਤੁਹਾਡੇ ਅੱਗੇ ਬੇਨਤੀ ਹੈ, ਜੋ ਹਰਿਆਣੇ ਦੀ ਸਰਕਾਰ ਹਰਿਆਣੇ ਦੇ ਗੁਰੂ ਘਰਾਂ ਨੂੰ ਗੁਲਾਮ ਰੱਖਣਾ ਚਾਹੁੰਦੀ ਏ, ਇਹਦੇ ਲਈ ਸਾਨੂੰ ਆ ਕੇ ਸੜਕ ਤੇ ਲੜਾਈ ਲੜਨੀ ਪੈਣੀ ਏ। ਇਹਨਾਂ ਸਰਕਾਰਾਂ 'ਚ ਕੋਈ ਜ਼ਿਆਦੀ ਤਾਕਤ ਨਹੀਂ। ਅਸੀਂ ਸਾਰੇ ਕਿਸਾਨ ਅੰਦੋਲਨ ਵਿੱਚੋਂ ਨਿਕਲੇ ਲੋਕ ਹਾਂ। ਕਿਸਾਨੀ ਅੰਦੋਲਨ 'ਚ ਵੀ ਇਹਨਾਂ ਸਰਕਾਰਾਂ ਦੇ ਖਿਲਾਫ ਲੜੇ ਹਾਂ। ਤੁਸੀਂ ਅੱਜ ਸਿਰ ਜੋੜਿਆ ਹੈ, ਤੁਸੀਂ ਆਪਣੀ ਤਾਕਤ ਵਿਖਾਈਏ। ਸਾਨੂੰ ਪੂਰਾ ਭਰੋਸਾ ਹੈ ਜਿਹੜੀ ਵੀ ਸਰਕਾਰ ਹਰਿਆਣਾ 'ਚ 8 ਅਕਤੂਬਰ ਨੂੰ ਬਣੇਗੀ, ਅਸੀਂ ਉਹਨਾਂ ਦੇ ਝੁਕਾਉਣ ਦਾ ਕੰਮ ਕਰਾਂਗੇ। ਪੂਰੇ ਹਰਿਆਣਾ ਦੀ ਸੰਗਤ ਦੀ ਜਿਹੜੀ ਭਾਵਨਾ ਹੈ, ਹਰਿਆਣੇ 'ਚ ਇਲੈਕਸ਼ਨ ਹੋਏਗਾ, ਤੁਸੀਂ ਸਾਰਿਆਂ ਨੇ ਸਿਰ ਜੋੜ ਕੇ ਐਵੇਂ ਹੀ ਚੱਲਣਾ ਹੈ। ਜੋ ਅਸੀਂ ਕੋਲ ਰੱਖੀਏ, ਅਸੀਂ ਇਹਨਾਂ ਕੋਲਾਂ ਤੇ ਵੀ ਸਾਰਿਆਂ ਨੇ ਪੂਰੀ ਏਕਤਾ ਦੇ ਨਾਲ, ਇਕਜੁੱਟਤਾ ਦੇ ਨਾਲ ਅਸੀਂ ਪਹੁੰਚਣਾ ਹੈ। ਤੇ ਇਹ ਮੇਰੀ ਡਿਊਟੀ ਲੱਗੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਤੋਂ ਬਾਅਦ ਸਾਡੇ ਪੂਰੇ ਹਰਿਆਣਾ ਦੇ ਸੰਤ ਸਮਾਜ ਦਾ ਸਨਮਾਨ ਕੀਤਾ ਜਾਣਾ ਹੈ। ਉਸ ਤੋਂ ਬਾਅਦ ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵਾਲੇ ਦਾ ਜੱਥਾ ਲੱਗਣਾ ਹੈ। ਤੁਸੀਂ ਪੂਰੀ ਸਮਾਪਤੀ ਕਰਾ ਕੇ ਇੱਥੋਂ ਜਾਣਾ ਹੈ। ਇਹ ਸਾਡੇ ਇੱਥੋਂ ਦੇ ਐਲਾਨ ਨੇ। ਜਿੰਨੀਆਂ ਸਾਡੀਆਂ ਮੰਗਾਂ ਨੇ, ਇਹਨਾਂ ਦੇ ਲੰਮਾ ਸੰਘਰਸ਼ ਕੀਤਾ ਜਾਏਗਾ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਐਲਾਨ ਇਸ ਮੰਚ ਤੋਂ ਕੀਤੇ ਨੇ ਵੀਰ ਜਗਦੀਪ ਸਿੰਘ ਔਲਖ ਨੇ, ਜੇ ਸੰਗਤ ਦੀ ਇਹਨਾਂ ਐਲਾਨਾਂ ਨਾਲ ਸਹਿਮਤੀ ਹੈ ਤੇ ਸੰਗਤ ਇਹਨਾਂ ਐਲਾਨਾਂ ਦੇ ਵਿੱਚ ਸਾਡੇ ਨਾਲ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨੂੰ ਕਾਮਯਾਬ ਕਰਨਾ, ਤਾਂ ਇੱਕ ਵਾਰੀ ਜਕਾਰੇ ਦੀ ਗੂੰਜ ਨਾਲ ਹੱਥ ਖੜੇ ਕਰਕੇ ਆਪਣੀ ਪ੍ਰਵਾਨਗੀ ਦੇਣਾ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋ ਹੁਣ ਚੱਬਰ ਸਾਹਿਬ ਸਮੂਹ ਸੰਤ ਸਮਾਜ ਦੇ ਨਾਮ ਬੋਲਣਗੇ। ਕੋਈ ਨਾਮ ਗਲਤੀ ਨਾ ਰਹਿ ਜੇ ਤਾਂ ਸਾਡੇ ਵੀਰ ਸਾਨੂੰ ਜ਼ਰੂਰ ਯਾਦ ਦਿਵਾ ਦੇਣ। ਸਿੰਘ ਸਾਹਿਬ ਨੂੰ ਬੇਨਤੀ ਹੈ ਕਿ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਉਹਨਾਂ ਨੇ ਸਤਿਕਾਰ ਕਰਨਾ ਹੈ। ਉਸ ਤੋਂ ਬਾਅਦ ਢਾਡੀ ਜਥੇ ਦੇ ਨਾਲ ਮੈਂ ਇੱਕ ਹੋਰ ਜਾਣਕਾਰੀ ਮੈਨੂੰ ਕਿਹਾ ਗਿਆ ਕਿ ਮੈਂ ਦੱਸ ਦਿਆਂ ਕਿ ਭਾਈ ਡਾਕਟਰ ਸੁਖਪ੍ਰੀਤ ਸਿੰਘ ਉਦੋਂ ਕੇ ਵੀ ਪਹੁੰਚਣ ਵਾਲੇ ਨੇ, ਉਹ ਵੀ ਗੁਰੂ ਚਰਨਾਂ ਵਿੱਚ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਮੁੱਚੇ ਸਾਡੇ ਸੰਤ ਸਮਾਜ ਦਾ ਸਨਮਾਨ ਕਰ ਰਹੇ ਨੇ। ਬਾਬਾ ਸੰਤ ਮਹਾਪੁਰਸ਼ ਰਜਿੰਦਰ ਸਿੰਘ ਜੀ ਇਸਰਾਣਾ ਸਾਹਿਬ ਵਾਲੇ, ਬਾਬਾ ਜੋਗਾ ਸਿੰਘ ਜੀ ਬਾਈਪਾਸ ਵਾਲੇ, ਬਾਬਾ ਮੇਹਰ ਸਿੰਘ ਜੀ ਨਬੀਆਂਬਾਦ ਵਾਲੇ, ਬਾਬਾ ਗੁਰਮੀਤ ਸਿੰਘ ਜੀ ਨਾਨਕਸਰ ਪ੍ਰੇਮ ਨਗਰ ਵਾਲੇ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈ। ਬਾਬਾ ਜਸਵੰਤ ਸਿੰਘ ਜੀ ਕਾਛਵਾ ਕੁਟਿਆ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਸਿੰਘ ਸਾਹਿਬ ਕਰ ਰਹੇ ਨੇ। ਬਾਬਾ ਕਸ਼ਮੀਰ ਸਿੰਘ ਜੀ ਥੜਾ ਸਾਹਿਬ ਵਾਲੇ, ਉਹਨਾਂ ਦਾ ਵੀ ਸਨਮਾਨ ਸਟੇਜ ਤੋਂ ਕੀਤਾ ਜਾ ਰਿਹਾ ਹੈ। ਮਾਤਾ ਜਸਵਿੰਦਰ ਕੌਰ ਜੀ ਦਰੜ, ਉਹਨਾਂ ਦਾ ਵੀ ਸਨਮਾਨ ਸਟੇਜ ਵੱਲੋਂ ਕੀਤਾ ਜਾ ਰਿਹਾ ਹੈ। ਬਾਬਾ ਸੁੱਖਾ ਸਿੰਘ ਜੀ ਜਿਨ੍ਹਾਂ ਨੇ ਬੜੀ ਵੱਡੀ ਸੇਵਾ ਇਸ ਕੰਮ 'ਚ ਨਿਭਾਈ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਹੈ। ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਨੂੰ ਕਿ ਉਹਨਾਂ ਦਾ ਵੀ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਜਿੰਨਾ ਵੀ ਸਾਡਾ ਇੱਥੇ ਸੰਤ ਸਮਾਜ ਪਹੁੰਚਿਆ ਹੈ, ਅਸੀਂ ਬਾਬਾ ਹਰਵੇਲ ਸਿੰਘ ਜੀ ਸਬੀਦੋਂ ਵਾਲੇ, ਜੋ ਸਾਡੇ ਨਿਹੰਗ ਸਿੰਘ ਮੁਖੀ ਨੇ, ਉਹਨਾਂ ਦੇ ਬੇਟੇ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ। ਬਾਬਾ ਪੂਰਨ ਸਿੰਘ ਜੀ ਨਿਹੰਗ ਸਿੰਘ ਪਹੁੰਚੇ ਨੇ ਸੰਤੋ, ਉਹਨਾਂ ਦਾ ਵੀ ਧੰਨਵਾਦ। ਅਸੀਂ ਸਾਰੇ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਕਰਾਂਗੇ ਕਿ ਸਾਰੇ ਹੀ ਸੰਤ ਸਮਾਜ ਤੇ ਸਿੰਘ ਸਾਹਿਬ ਨੂੰ ਕਿ ਜਿਹੜਾ ਸਾਡਾ ਇਹ ਵਿਜ਼ਨ ਡਾਕੂਮੈਂਟ ਹੈ ਉਹਨੂੰ ਰਿਲੀਜ਼ ਕੀਤਾ ਜਾਵੇ, ਤਾਂ ਕਿ ਹਰਿਆਣੇ ਦੀ ਸਮੁੱਚੀ ਸਿੱਖ ਸੰਗਤ ਨੂੰ ਪਤਾ ਲੱਗ ਸਕੇ ਕਿ ਹਰਿਆਣਾ ਸਿੱਖ ਏਕਤਾ ਦਲ ਕੀ ਕੁਝ ਤੁਹਾਡੇ ਵਾਸਤੇ ਕਰਨ ਜਾ ਰਿਹਾ ਹੈ। ਸਾਡੀ ਕੌਮ ਦੇ ਬਹੁਤ ਹੀ ਉੱਗੇ ਸੂਝਵਾਨ ਸਾਡੇ ਸਰਦਾਰ ਜਗਜੀਤ ਸਿੰਘ ਜੀ ਦਰਦੀ, ਉਹ ਸਾਡੇ ਵਿੱਚ ਪਹੁੰਚੇ ਨੇ। ਚੜ੍ਹਦੀ ਕਲਾ ਟਾਈਮ ਟੀਵੀ ਦੇ ਸੀਓ ਨੇ। ਸਿੰਘ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦਾ ਵੀ ਸਤਿਕਾਰ ਕੀਤਾ ਜਾਵੇ। ਸਮੁੱਚੇ ਸਮਾਗਮ ਦੇ ਵਿੱਚ ਸਰਦਾਰ ਜਗਜੀਤ ਸਿੰਘ ਦਰਦੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਜਿੰਨੀ ਟੀਮ ਲਾਈਵ ਵਾਲੀ ਆਈ ਹੈ ਕਰਤਾਰ ਚੈਨਲ ਦੀ, ਇਹ ਸਾਰੀ ਉਹਨਾਂ ਵੱਲੋਂ ਹੀ ਭੇਜੀ ਹੋਈ ਹੈ। ਤੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਵੀ ਇਹ ਪ੍ਰੋਗਰਾਮ ਜਿਹੜਾ ਬਾਅਦ ਦੇ ਵਿੱਚ ਜਿਹੜਾ ਹੈ ਉਹ ਸਾਰਾ ਦਾ ਸਾਰਾ ਜਿਹੜਾ ਦੁਬਾਰਾ ਰਿਕਾਰਡਡ ਲਾਈਵ ਜਿਹੜਾ ਉਹ ਦਿਖਾਇਆ ਜਾਣਾ ਹੈ। ਉਹਨਾਂ ਨੂੰ ਵੀ ਜੀ ਆਇਆਂ ਨੂੰ। ਬਾਬਾ ਦਲਵਿੰਦਰ ਸਿੰਘ ਜੀ ਖਾਲਸਾ
ਉਹਨਾਂ ਨੂੰ ਵੀ ਜੀ ਆਇਆਂ ਨੂੰ, ਉਹਨਾਂ ਦਾ ਵੀ ਸਤਿਕਾਰ। ਜਿੰਨੇ ਵੀ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਸਿੰਘ ਸਾਹਿਬ ਜੋ ਹੈ ਤੇ ਸਾਡੇ ਸਾਰੇ ਹੀ ਸੰਤ ਮਹਾਪੁਰਸ਼ ਵਾਹਿਗੁਰੂ ਜੀ, ਵਿਜ਼ਨ ਡਾਕੂਮੈਂਟ ਰਿਲੀਜ਼ ਕਰ ਰਹੇ ਨੇ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕਿ ਆਪ ਇਸੇ ਤਰ੍ਹਾਂ ਹੀ ਸਜੇ ਰਹੋ। ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਦਾ ਢਾਡੀ ਜਥਾ ਆਪ ਨੂੰ ਗੁਰੂ ਜਸ ਨਾਲ ਨਿਹਾਲ ਕਰੇਗਾ ਤੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲਾ ਵਾਲੇ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਬਾਬਾ ਗੁਰਦੀਪ ਸਿੰਘ ਜੀ ਇੱਥੇ ਸੰਦੇਸ਼ ਲੈ ਕੇ ਪਹੁੰਚੇ ਨੇ। ਉਹ ਵੀ 1 ਮਿੰਟ ਵਾਸਤੇ ਆਪ ਜੀ ਨੂੰ ਹਾਜ਼ਰੀ ਲਵਾਉਣਗੇ, ਸੰਗਤ ਦੇ ਸਨਮੁਖ ਹੋਣਗੇ। ਬਾਬਾ ਜੀ ਦੀ ਵਿਜ਼ਨ ਡਾਕੂਮੈਂਟ ਜਾਰੀ ਕੀਤਾ ਹੈ। ਬੋਲੇ ਸੋ ਨਿਹਾਲ। ਆਓ ਬਾਬਾ ਗੁਰਦੀਪ ਸਿੰਘ ਜੀ ਬੌਲੀ। ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਨੌਜਵਾਨਾਂ ਨੇ ਉਪਰਾਲਾ ਕਰਕੇ ਅੱਜ ਸਾਰੀ ਹਰਿਆਣੇ ਦੀ ਸਿੱਖ ਸੰਗਤ ਨੂੰ ਇਕੱਠਿਆਂ ਕੀਤਾ ਹੈ। ਮਹਾਰਾਜਾ ਰਣਜੀਤ ਸਿੰਘ ਵਰਗਾ ਸਾਨੂੰ ਕੋਈ ਰਾਜਸੀ ਤਾਕਤ ਵਾਲਾ ਰਾਜਾ ਨਹੀਂ ਮਿਲਿਆ, ਨਾ ਹੀ ਕਾਲੀ ਫੂਲਾ ਸਿੰਘ ਤੇ ਸੰਤ ਜਰਨੈਲ ਸਿੰਘ ਵਰਗਾ ਸਾਨੂੰ ਕੋਈ ਧਾਰਮਿਕ ਆਗੂ ਮਿਲਿਆ ਹੈ। ਜੇਕਰ ਸੰਤ ਜਰਨੈਲ ਸਿੰਘ ਤੋਂ ਬਾਅਦ ਉਹਨਾਂ ਦੇ ਸਿਧਾਂਤ ਨੂੰ ਅੱਗੇ ਟੋਰਨ ਵਾਲਾ ਕੋਈ ਭਗਤੀ ਸ਼ਕਤੀ ਵਾਲਾ ਸਾਨੂੰ ਧਾਰਮਿਕ ਆਗੂ ਮਿਲ ਜਾਂਦਾ ਤੇ ਅੱਜ ਸਰਕਾਰ ਤੋਂ ਸਾਨੂੰ ਝੋਲੀ ਕਰਕੇ ਮੰਗਾਂ ਨਹੀਂ ਸਨ ਮੰਗਣੀਆਂ ਪੈਂਦੀਆਂ। ਅੱਜ ਸਾਡਾ ਘਰ ਬਣਿਆ ਹੋਣਾ ਸੀ ਇੱਕ ਵੱਖਰਾ। ਸੋ ਇਸ ਕਰਕੇ ਸੰਗਤਾਂ ਇਹ ਵਧਾਈ ਦੇ ਪਾਤਰ ਨੇ। ਨੌਜਵਾਨ ਜਿਨ੍ਹਾਂ ਨੂੰ ਕੌਮ ਨੇ ਇਕੱਠਾ ਕੀਤਾ ਹੈ, ਇਹਨਾਂ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਤੁਹਾਨੂੰ ਸਰਕਾਰ ਜਿਹੜਾ ਹੈ ਇਕੱਠਿਆਂ ਵੇਖ ਕੇ ਰਾਜੀ ਨਹੀਂ, ਤੁਹਾਨੂੰ ਕਈ ਕਿਸਮ ਦੇ ਲਾਲਚ ਦੇਗੀ। ਤੁਸੀਂ ਕਿਸੇ ਕਿਸਮ ਦਾ ਵੀ ਲਾਲਚ ਨਹੀਂ ਲੈਣਾ, ਭਾਵੇਂ ਸਿਰ ਲੈ ਜੇ, ਆਪਣੇ ਏਜੰਡੇ ਤੇ ਕਾਇਮ ਰਹਿਣਾ ਹੈ। ਸੋ ਜ਼ਿਆਦਾ ਕੁਝ ਮੈਂ ਨਾ ਕਹਿੰਦਾ ਹੋਇਆ ਇੰਨੀ ਹੀ ਬੇਨਤੀ ਕਰਨਾ ਕਿ ਸਾਡੇ ਜਿਹੜੇ ਸਿੰਘ ਸਭਾਨ ਨੇ ਉਹਨਾਂ ਤੇ ਵੀ ਸਾਡੇ ਰਾਜਸੀ ਦਬਾਅ ਰਿਹਾ ਹੁਣ ਤੱਕ। ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਕੋਈ ਪਤਾ ਪਾਸ ਕਰਨ ਲੱਗਦੇ ਸਨ ਸਾਡੇ ਸਿੰਘ ਸਾਹਿਬ ਤੇ 3 ਜਥੇਦਾਰ ਜਿਹੜੇ ਹਨ ਸਾਡੇ ਪੰਜਾਬ ਦੇ, ਜਿਹੜੇ ਆਪਣਾ ਅਨੰਦਪੁਰ ਸਾਹਿਬ ਵਾਲਾ ਤੇ ਦਮਦਮੇ ਸਿਆਲ ਵਾਲਾ ਤੇ ਅੰਮ੍ਰਿਤਸਰ ਵਾਲਾ, ਇਹ 3 ਹੀ ਇਕੱਠੇ ਰਹਿੰਦੇ ਸਨ। ਕਦੀ ਵੀ ਉਹਨਾਂ ਨੇ ਸਾਡੇ ਤੇ ਪਟਨਾ ਸਾਹਿਬ ਵਾਲਾ ਅਤੇ ਹਜੂਰ ਸਾਹਿਬ ਵਾਲਾ ਸਿੰਘ ਸਾਹਿਬ ਨਹੀਂ ਆਉਣ ਦਿੱਤਾ। ਸਿਰਫ ਇਹ ਰਾਜਸੀ ਦਬਾਅ ਸੀ। ਇਹ ਫਿਰ 2 ਜਿਹੜੇ ਹੈੱਡ ਗ੍ਰੰਥੀ ਹੁੰਦੇ ਸਨ ਉਹਨਾਂ ਨੂੰ ਨਾਲ ਮਿਲਾ ਕੇ ਸਾਡੇ ਜਿਹੜੇ ਸਿੰਘ ਸਾਹਿਬ ਸਨ ਉਹ ਮਤਾ ਪਾਸ ਕਰਦੇ ਸਨ। ਤੇ ਹੁਣ ਕੁਝ ਕਿਰਪਾ ਹੋਈ ਹੈ ਗੁਰੂ ਦੀ। ਹੁਣ ਅਸੀਂ ਆਨੇ ਆ ਬਈ 5 ਵਾਰੀ ਇੱਕ ਵਾਰੀ ਵਾਹਿਗੁਰੂ ਬੋਲ ਕੇ ਤੇ ਮੈਂ ਸਮਾਪਤੀ ਕਰਨਾ। ਜੇ ਸੁਝਾਅ ਤੁਹਾਨੂੰ ਚੰਗਾ ਲੱਗਾ ਹੋਵੇ, ਇੱਕ ਸਿੰਘ ਸਾਹਿਬ ਹੋਰ ਸਾਡੇ ਵਾਸਤੇ ਹਰਿਆਣੇ ਦੀ ਸੰਗਤ ਵਾਸਤੇ ਕਰਨ ਕਿ 5 ਸਿੰਘ ਇੱਕ ਮਤਾ ਪਾਸ ਕਰਨ ਵੀ ਤੁਹਾਡੇ ਹਰਿਆਣੇ ਦਾ ਫਲਾਣਾ ਬੰਦਾ ਆਗੂ ਹੈ। ਅਸੀਂ ਉਹਦੀ ਇੱਕ ਆਵਾਜ਼ ਤੇ ਇਕੱਠੇ ਹੋ ਜਾ ਕਰਾਂਗੇ। ਸਾਨੂੰ 5 ਸਿੰਘ ਸਾਹਿਬਾਨ ਦੱਸਣ ਵੀ ਹਰਿਆਣੇ ਦਾ ਕਿਹੜਾ ਸਾਡਾ ਆਗੂ ਹੈ। ਅੱਜ ਤੱਕ ਸਾਡਾ ਕੋਈ ਆਗੂ ਨਹੀਂ ਮਿਲਿਆ ਸਾਨੂੰ ਜਿਹੜਾ ਸਾਨੂੰ ਇਕੱਠਿਆਂ ਕਰ ਸਕੇ। ਇਹ ਨੌਜਵਾਨ ਵਧਾਈ ਦੇ ਪਾਤਰ ਨੇ। ਚਲੋ ਇਹਨਾਂ ਕੋਸ਼ਿਸ਼ ਕੀਤੀ ਹੈ, ਕੱਲ ਨੂੰ ਇਹਨਾਂ ਦਾ ਵੀ ਪਤਾ ਨਹੀਂ ਕਿ ਇਹ ਵੀ ਖੇਰੂ ਖਰੂ ਹੋ ਜਾਣ। ਸੋ ਇਸ ਕਰਕੇ ਸਿਰ ਵੀ ਲੈ ਜੇ ਭਾਵੇਂ ਆਪਣੇ ਝੰਡੇ ਤੋਂ ਪਿਛਾ ਨਹੀਂ ਹਟਣਾ ਚਾਹੀਦਾ। ਲੋ 5 ਵਾਰੀ ਵਾਹਿਗੁਰੂ ਕਹਿ ਕੇ ਤੇ ਤੁਸੀਂ ਮੈਂ ਸਮਾਪਤੀ ਕਰਾਂਗਾ। ਕੋਈ ਗਲਤੀਆਂ ਹੋ ਗਈਆਂ, ਅਸੀਂ ਕਾਰ ਸੇਵਾ ਵਾਲੇ ਪ੍ਰਚਾਰ ਨਹੀਂ ਕਰ ਸਕਦੇ। ਅਸੀਂ ਲੰਗਰ ਲਾ ਸਕਦੇ ਹਾਂ ਜਾਂ ਗੁਰਦੁਆਰੇ ਬਣਾ ਸਕਦੇ ਹਾਂ। ਸੋ 5 ਵਾਰੀ ਵਾਹਿਗੁਰੂ ਕਹਿ ਕੇ ਮੈਂ ਸਮਾਪਤੀ ਕਰਾਂਗਾ। ਸਾਰੀ ਸੰਗਤ ਨਾਮ ਜਪਣ ਦੀ ਕਿਰਪਾਲਤਾ ਕਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਬਾਬਾ ਅਮਰੀਕ ਸਿੰਘ ਜੀ ਦਾ ਸਨਮਾਨ ਬਾਬਾ ਗੁਰਦੀਪ ਸਿੰਘ ਜੀ ਨੂੰ ਦੇ ਰਹੇ ਹਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਇੱਕ ਛੋਟੀ ਜਿਹੀ ਸਿਰਫ ਬੇਨਤੀ ਹੈ ਜੀ, ਬਾਹਰ ਸਹਿਜ ਪਾਠ ਸੇਵਾ ਵੱਲੋਂ ਸਟਾਲ ਲੱਗਿਆ ਹੋਇਆ ਹੈ। ਜਿਹੜੇ ਵੀ ਵੀਰ ਸਹਿਜ ਪਾਠ ਸ਼ੁਰੂ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪੋਥੀਆਂ ਚਾਹੀਦੀਆਂ ਨੇ, ਉੱਥੇ ਨਾਮ ਨੋਟ ਕਰਾ ਸਕਦੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਵੀ ਜਿਹੜੀ ਸ਼ਹੀਦੀ ਸ਼ਤਾਬਦੀ ਹੈ ਉਹ ਆ ਰਹੀ ਹੈ ਇਸ ਸਾਲ, ਤੇ ਉਹਨਾਂ ਦਾ ਇਹ ਸੰਕਲਪ ਹੈ ਕਿ ਪੂਰੇ ਹਰਿਆਣਾ ਵਿੱਚੋਂ 2 ਲੱਖ ਘੱਟੋ ਘੱਟ ਪ੍ਰਾਣੀ ਜਿਹੜੇ ਨੇ ਉਹ ਸਹਿਜ ਪਾਠ ਸ਼ੁਰੂ ਕਰਨ। ਸੋ ਉੱਥੇ ਵੀ ਆਪਣੇ ਨਾਮ ਲਿਖਾ ਸਕਦੇ ਹੋ। ਸਾਰੀਆਂ ਨੂੰ ਪੋਥੀਆਂ ਜਿਹੜੀਆਂ ਨੇ ਉਹ ਫ੍ਰੀ ਦਿੱਤੀਆਂ ਜਾਣਗੀਆਂ। ਇੱਕ ਪਰਸ ਸਾਡੇ ਕੋਲ ਆਇਆ ਹੈ, ਵਿੱਚ ਆਧਾਰ ਕਾਰਡ ਹੈ ਸੁਖਵਿੰਦਰ ਸਿੰਘ ਕਰਤਾਰ ਸਿੰਘ ਪਿੰਡ ਰੰਬਾ ਤੋਂ। ਉਹ ਆਪ ਆ ਕੇ ਇੱਥੋਂ ਲੈ ਕੇ ਜਾਣ। ਮੈਂ ਅਤੀ ਧੰਨਵਾਦੀ ਹੋਵਾਂਗਾ ਸਰਪੰਚ ਲਾਲਪੁਰ ਸਰਬਜੀਤ ਸਿੰਘ, ਸਰਪੰਚ ਗੁਰਤਾਜ ਸਿੰਘ ਜੀ ਔਗਦ ਗੁਲਾ ਤੋਂ ਇੱਥੇ ਪਹੁੰਚੇ ਨੇ ਸੰਗਤ ਦੇ ਨਾਲ। ਧੰਨਵਾਦ ਸਾਹਿਬ ਸਿੰਘ ਜੀ ਹਾਬੜੀ ਪਿੰਡ ਤੋਂ, ਮਾਤਾ ਜਸਵੀਰ ਕੌਰ ਜੀ ਦਰੜ ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਹਿਸਾਰ ਜ਼ਿਲ੍ਹੇ ਦੀ ਸੰਗਤ, ਹਿਸਾਰ ਸ਼ਹਿਰ, ਭੂਨਾ ਫਤਿਆਬਾਦ ਦੀ ਸੰਗਤ ਤੇ ਖਾਸ ਤੌਰ ਤੇ ਪਿੰਡ ਪੀਰਾਂ ਵਾਲੀ ਜ਼ਿਲ੍ਹਾ ਹਿਸਾਰ ਤੋਂ ਰਾਏ ਸਿੱਖਾਂ ਦਾ ਇੱਕ ਬਹੁਤ ਵੱਡਾ ਜਥਾ ਇੱਥੇ ਪਹੁੰਚਿਆ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਲੌਲਪੁਰ, ਨਨਿਓਲਾ ਤੇ ਠਸਕਾ ਇਹ ਪਿੰਡ ਜਿਹੜੇ ਆ ਇੱਥੇ ਪਹੁੰਚੇ ਨੇ ਆਪਣਾ ਵੱਡੀ ਗਿਣਤੀ 'ਚ ਸੰਗਤ ਲੈ ਕੇ, ਬਹੁਤ ਬਹੁਤ ਧੰਨਵਾਦ। ਬਲਵਿੰਦਰ ਸਿੰਘ ਜੀ ਪਿੰਡ ਚਹੌਲੀ ਸ਼ਾਹਬਾਦ, ਜਸਵੰਤ ਸਿੰਘ ਪਿੰਡ ਠਸਕਾ ਵਾਲੀ, ਰਣਧੀਰ ਸਿੰਘ ਪਿੰਡ ਦੀਨਾਰਪੁਰ ਸੰਗਤ ਲੈ ਕੇ ਪਹੁੰਚੇ ਹਨ, ਬਹੁਤ ਬਹੁਤ ਧੰਨਵਾਦ। ਬਲਵਿੰਦਰ ਸਿੰਘ ਜੀ ਪਿੰਡ ਜਲਖੇੜੀ ਇਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਡਾਕਟਰ ਮੇਜਰ ਸਿੰਘ ਜੀ ਕੈਥਲ ਤੋਂ ਬਹੁਤ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਥ ਦਰਦੀ ਕਮੇਟੀ ਜੋ ਹੈ 100 ਗੱਡੀਆਂ ਦਾ ਜਥਾ ਲੈ ਕੇ ਪਹੁੰਚੀ ਹੈ ਕੁਰਸ਼ੇਤਰ ਤੋਂ, ਬਹੁਤ ਬਹੁਤ ਧੰਨਵਾਦ। ਬਲਦੇਵ ਸਿੰਘ ਜੀ ਬਰਿਆਰ, ਚੇਅਰਮੈਨ ਨੀ ਸਿੰਘ, ਬੂਟਾ ਸਿੰਘ ਜੀ ਧੋਥੜ, ਕੁਲਵੰਤ ਸਿੰਘ ਜੀ ਕਲੇਰ, ਸੁਰਿੰਦਰ ਜੀ, ਸਰਪੰਚ ਅਮਰ ਸਿੰਘ ਜੀ ਗਾਲਬ ਖੇੜੀ ਤਰਾਵੜੀ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਜਥਾ ਲੈ ਕੇ ਚੜ੍ਹਤ ਸਿੰਘ ਜੀ ਸਰਪੰਚ ਨੇ ਕਰਨ ਵਿਹਾਰ ਸਾਧ ਸੰਗਤ ਨੂੰ ਨਾਲ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਿੱਖ ਯੂਥ ਫੈਡਰੇਸ਼ਨ ਪਾਣੀਪਤ ਉਹ ਵੀ ਇੱਥੇ ਪਹੁੰਚੇ ਨੇ। ਗੁਰਦੁਆਰਾ ਭਾਈ ਲਾਲੋ ਜੀ ਪਾਣੀਪਤ, ਗੁਰੂ ਤੇਗ ਬਹਾਦਰ ਸੇਵਾ ਦਲ ਪਾਣੀਪਤ ਉਹ ਵੀ ਜਥਾ ਲੈ ਕੇ ਪਹੁੰਚੇ ਨੇ। ਪਿੰਡ ਦੁੜਾਣਾ ਜ਼ਿਲ੍ਹਾ ਜੀਂਦ ਤੋਂ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਕੁਰਸ਼ੇਤਰ 9ਵੀਂ ਪਾਤਸ਼ਾਹੀ ਤੋਂ ਸੰਗਤ ਆਈ ਹੈ, ਬਹੁਤ ਬਹੁਤ ਧੰਨਵਾਦ। ਹਲਕਾ ਡੱਬ ਵਾਲੀ ਸ਼ਹੀਦ ਭਾਈ ਹਰਪਿੰਦਰ ਸਿੰਘ ਜੀ ਡੱਬ ਵਾਲੀ ਦੇ ਪਿਤਾ ਜੀ ਇੱਥੇ ਪਹੁੰਚੇ ਨੇ, ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੀਰ ਬੁੱਧੂ ਸ਼ਾਹ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਡਿਉੜੀ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਪਿੰਡ ਕੁਰਾਲੀ ਉਹ ਵੀ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। 3 ਬੱਸਾਂ ਸਾਡੇ ਸਿਕਲੀਗਰ ਸਿੱਖ ਭਰਾਵਾਂ ਦੀਆਂ ਇੱਥੇ ਭਰ ਕੇ ਪਹੁੰਚੀਆਂ ਨੇ ਸੰਜੇ ਨਗਰ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਹਰਮਨ ਬੁੱਟਰ ਸਰਪੰਚ ਆਪਣਾ ਸੁਲਪਾਣੀ ਤੋਂ ਉਹ ਵੀ ਇੱਕ ਜਥਾ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਚੱਕੂ ਲਦਾਣਾ ਦੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ, ਇੱਥੇ ਪਹੁੰਚੇ ਹੋ। ਪਿੰਡ ਕਾਛਵਾ ਲਾਡਵਾ ਤੋਂ ਸੰਗਤ ਬੱਸਾਂ 'ਚ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਸਬੀਰ ਵੜੈਚ, ਹਰਪਿੰਦਰ ਵਿਰਕ ਜੀ, ਜਸਦੀਪ ਰੰਧਾਵਾ ਜੀ, ਅਮਰਜੀਤ ਕਲੇਰ ਜੀ, ਅਮੀਰ ਸਿੰਘ ਜੀ, ਗੁਰਤੇਜ ਸਿੰਘ ਜੀ ਸੇਖੋਂ ਇਹ ਪੰਥ ਦਰਦੀ ਗਰੁੱਪ ਵਾਲੇ ਵੱਡੀ ਸੰਖਿਆ 'ਚ ਇੱਥੇ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਪਿਪਲਸਾ ਜ਼ਿਲ੍ਹਾ ਜੀਂਦ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਭਾਟੀਆ ਗੁੱਲਾ ਤੋਂ ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਬਕੀਜਾ ਸਿੰਘ ਜੀ ਪਿੰਡ ਬੋੜ ਸ਼ਾਮ ਬਹੁਤ ਬਹੁਤ ਧੰਨਵਾਦ। ਹਰਜਵੰਤ ਸਿੰਘ ਜੀ ਪ੍ਰੋਫੈਸਰ ਰਾਣੀਆਂ ਤੋਂ ਪਹਿਲੇ ਦਿਨ ਜੀ ਨਾਲ ਚੱਲ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਪੰਚ ਜਗਤਾਰ ਸਿੰਘ ਜੀ ਗੁੱਲਾ ਉਹ ਵੀ ਇੱਥੇ ਵੱਡੀ ਗਿਣਤੀ 'ਚ ਸੰਗਤ ਲੈ ਕੇ ਪਹੁੰਚੇ ਨੇ, ਧੰਨਵਾਦ। ਤਜਿੰਦਰ ਸਿੰਘ ਜੀ ਹਿੰਮਤਪੁਰਾ ਸਾਡੇ BKU ਛੋਟੂ ਰਾਮ ਦੇ ਪ੍ਰਧਾਨ ਨੇ,
11 ਗੱਡੀਆਂ ਲੈ ਕੇ ਆਪਣੀ ਟੀਮ ਨਾਲ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਪਿੰਡ ਨੌਚ ਤੋਂ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਪਿੰਡ ਰਜੌਂਦ ਤੇ ਮੰਡਵਾਲ ਤੋਂ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਪਣੀ ਇਹ ਹਰਿਆਣਾ ਦੀ ਸਿੱਖ ਸੰਗਤ ਵੱਲੋਂ, ਹਰਿਆਣਾ ਸਿੱਖ ਏਕਤਾ ਦਲ ਵੱਲੋਂ, ਵੇਖੋ ਅਸੀਂ ਇੰਨੇ ਜੋਗੇ ਨਹੀਂ ਸਾਂ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਚੰਗੇ ਇੱਕ ਉਪਰਾਲੇ ਵਾਸਤੇ ਚੱਲੇ ਸਾਂ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀ ਤੇ ਤਾਂ ਹੀ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ। ਇੱਥੇ ਸਾਰੇ ਹੀ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ, ਨਾ ਕਿ ਕੋਈ ਪ੍ਰਧਾਨ। ਤੇ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਆਪ ਜੀ ਨੂੰ ਗੁਰਪ੍ਰੀਤ ਸਿੰਘ ਜੀ ਲਾਂਡਰਾਵਾਲਾ ਦਾ ਢਾਡੀ ਜਥਾ ਇੱਥੇ ਪਹੁੰਚਿਆ ਹੈ, ਉਹ ਆਪਣੀ ਜਿਹੜਾ ਹੈ ਗੁਰੂ ਜਸਰਾਈ ਨਿਹਾਲ ਕਰੇਗਾ। ਇਸੇ ਤਰ੍ਹਾਂ ਹੀ ਤੁਸੀਂ ਵਾਹਿਗੁਰੂ ਪੰਡਾਲ ਦੇ ਵਿੱਚ ਸਜੇ ਰਹਿਣਾ। ਜਿਹੜੇ ਵੀ ਨਾਮ ਰਹਿ ਗਏ ਨੇ ਉਹ ਬਾਅਦ ਦੇ ਵਿੱਚ ਬੋਲ ਦਿੱਤੇ ਜਾਣਗੇ। ਧੰਨਵਾਦ ਕਰ ਦਿਆਂਗੇ। ਸਹਿਜ ਪਾਠ ਸੇਵਾ ਲਹਿਰ ਵੱਲੋਂ ਬਾਹਰ ਸੇਵਾ ਚੱਲ ਰਹੀ ਹੈ ਪੋਥੀਆਂ ਦੀ। ਤੁਸੀਂ ਜਿੰਨੇ ਵੀ ਹੋ ਇਸ ਗੁਰਮਤਿ ਸਮਾਗਮ ਰਾਹੀਂ ਲਾਹਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੰਗੀ ਖੋਲਿਓ ਭਾਜੀ, ਨੀਟ ਨਹੀਂ ਕਰਦੇ ਸਰੰਗੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਕਿਰਪਾ ਕਰੋ ਦੀਨ ਕੇ ਦਾਤੇ, मेरा गुण अवगण ना विचारो कोई, माटी का क्या तो स्वामी, मानस की गत एही, आनंद गुणी निधान गुरु गरीब निवास जी, बोलना जी सतनाम सतनाम श्री वाहेगुरु। केसरी निशानी उत्ते केसरी निशानी उत्ते केसरी निशानी उत्ते बाज वेखना हो बैठा केसरी निशानी उत्ते बाज वेखना जी, बस इको रीज खालसे दा राज वेखना, बस इको रीज खालसे दा राज वेखना, बस इको रीज खालसे दा राज वेखना। सारे जग तो न्यारा दिसे खालसे दा रूप जी, दिता दशमेश सिंघा ताई जो स्वरूप जी, सारे जग तो न्यारा दिसे खालसे दा रूप जी, जग तो न्यारा दिसे खालसे दा रूप जी। बैठा केसरी निशानी उत्ते हो बैठा केसरी निशानी उत्ते बाज वेखना, बस इको रीज खालसे दा राज वेखना, बस इको रीज खालसे दा राज वेखना, बस इको रीज खालसे दा राज वेखना।
ਕਮਾਇਆ ਰਾਜ ਖਾਲਸਾ ਕਮਾਇਆ, ਹੋ ਰਾਜ ਖਾਲਸਾ ਕਮਾਇਆ ਬਾਬਾ ਬੰਦਾ ਸਿੰਘ ਵੀਰ ਨੇ, ਜਿਨ੍ਹਾਂ ਜ਼ੁਲਮ ਕਮਾਏ ਉਹ ਦਿੱਤੇ ਸਭ ਚੀਰ ਨੇ। ਰਾਜ ਖਾਲਸਾ ਕਮਾਇਆ ਬਾਬਾ ਬੰਦਾ ਸਿੰਘ ਵੀਰ ਨੇ, ਜਿਨ੍ਹਾਂ ਜ਼ੁਲਮ ਕਮਾਏ ਉਹ ਦਿੱਤੇ ਸਭ ਚੀਰ ਨੇ। ਜਿਨ੍ਹਾਂ ਜ਼ੁਲਮ ਕਮਾਏ ਉਹ ਦਿੱਤੇ ਸਭ ਚੀਰ ਨੇ। ਡਿੱਗੇ ਟੱਠਿਆਂ ਦੇ ਸਿਰਾਂ ਉੱਤੇ, ਹੋ ਡਿੱਗੇ ਟੱਠਿਆਂ ਦੇ ਸਿਰਾਂ ਉੱਤੇ ਤਾਜ ਵੇਖਣਾ, ਹੋ ਡਿੱਗੇ ਟੱਠਿਆਂ ਦੇ ਸਿਰਾਂ ਉੱਤੇ ਤਾਜ ਵੇਖਣਾ ਜੀ। ਬਸ ਇੱਕੋ ਰੀਝ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਉਹ ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ। ਰਾਮ ਮਲ ਕੇ ਸਿਰਾਂ ਦੀ ਸੂਰਮਾ ਖਲੋਤਾ ਸੀ, ਰਾਜ ਖਾਲਸੇ ਦਾ ਹੋਇਆ ਕਹਿੰਦਾ ਸਿੰਘ ਬੋਤਾ ਸੀ। ਰਾਮ ਮਲ ਕੇ ਸਿਰਾਂ ਦੀ ਸੂਰਮਾ ਖਲੋਤਾ ਸੀ, ਰਾਜ ਖਾਲਸੇ ਦਾ ਹੋਇਆ ਕਹਿੰਦਾ ਸਿੰਘ ਬੋਤਾ। ਰਾਜ ਖਾਲਸੇ ਦਾ ਹੋਇਆ ਕਹਿੰਦਾ ਸਿੰਘ ਬੋਤਾ ਸੀ। ਗਰਜਾ ਸਿੰਘ ਨੇ ਨਾ ਖਾਲਸਾ, ਗਰਜਾ ਸਿੰਘ ਨੇ ਨਾ ਖਾਲਸਾ, ਉਹ ਗਰਜਾ ਸਿੰਘ ਨੇ ਨਾ ਖਾਲਸਾ ਮੁਤਾਜ ਵੇਖਣਾ, ਗਰਜਾ ਸਿੰਘ ਨੇ ਨਾ ਖਾਲਸਾ ਮੁਤਾਜ ਵੇਖਣਾ ਜੀ। ਬਸ ਇੱਕੋ ਰੀਝ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਉਹ ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਉਹ ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ। ਹੋ ਜਦ ਆਇਆ ਰਾਜ ਕਹਿੰਦੇ ਸ਼ੇਰੇ ਜੀ ਪੰਜਾਬ ਦਾ, ਟੌਰ ਵੱਖਰਾ ਸੀ ਜੋਗੋਂ ਸੱਚੀ ਨਲੂਏ ਜਨਾਬ ਦਾ। ਜਦ ਆਇਆ ਰਾਜ ਕਹਿੰਦੇ ਸ਼ੇਰੇ ਜੀ ਪੰਜਾਬ ਦਾ, ਟੌਰ ਵੱਖਰਾ ਸੀ ਸੱਚੀ ਜੱਗੋਂ ਨਲੂਏ ਜਨਾਬ ਦਾ। ਟੌਰ ਵੱਖਰਾ ਸੀ ਜੱਗੋਂ ਨਲੂਏ ਜਨਾਬ ਦਾ। ਗੋਰੇ ਨੌਕਰੀ ਤੇ ਰੱਖੇ, ਗੋਰੇ ਨੌਕਰੀ ਤੇ ਰੱਖੇ, ਗੋਰੇ ਨੌਕਰੀ ਤੇ ਰੱਖੇ ਕੰਮ ਕਾਜ ਵੇਖਣਾ ਜੀ। ਬਸ ਇੱਕੋ ਰੀਝ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਉਹ ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ। ਹੋ ਭਿੰਡਰਾਂ ਦਾ ਸੰਤ, ਹੋ ਭਿੰਡਰਾਂ ਦਾ ਸੰਤ, ਸੁੱਤੀ ਕੌਮ ਨੂੰ ਜਗਾ ਗਿਆ, ਹੋ ਸੁੱਤੀ ਕੌਮ ਨੂੰ ਜਗਾ ਗਿਆ। ਉਸੇ ਰਾਹ ਦੇ ਉੱਤੇ ਦੀਪ ਸਿੱਧੂ ਜਿੰਦ ਲਾ ਗਿਆ, ਹਾਂ ਉਸੇ ਰਾਹ ਦੇ ਉੱਤੇ ਹੋ ਦੀਪ ਸਿੱਧੂ ਜਿੰਦ ਲਾ ਗਿਆ। ਭਿੰਡਰਾਂ ਦਾ ਸੰਤ ਸੁੱਤੀ ਕੌਮ ਨੂੰ ਜਗਾ ਗਿਆ, ਉਸੇ ਰਾਹ ਦੇ ਉੱਤੇ ਦੀਪ ਸਿੱਧੂ ਜਿੰਦ ਲਾ ਗਿਆ। ਭਿੰਡਰਾਂ ਦਾ ਸੰਤ ਸੁੱਤੀ ਕੌਮ ਨੂੰ ਜਗਾ ਗਿਆ, ਉਸ ਰਾਹ ਦੇ ਉੱਤੇ ਦੀਪ ਸਿੱਧੂ ਜਿੰਦ ਲਾ ਗਿਆ, ਉਸ ਰਾਹ ਦੇ ਉੱਤੇ ਦੀਪ ਸਿੱਧੂ ਜਿੰਦ ਲਾ ਗਿਆ। ਹੋਵੇ ਹਰ ਪਾਸੇ ਖਾਲਸੇ ਤੇ, ਹੋਵੇ ਹਰ ਪਾਸੇ ਖਾਲਸੇ ਤੇ ਨਾਜ ਵੇਖਣਾ, ਹੋਵੇ ਹਰ ਪਾਸੇ ਖਾਲਸੇ ਤੇ ਨਾਜ ਵੇਖਣਾ ਜੀ। ਬਸ ਇੱਕੋ ਰੀਝ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ, ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ।
ਲਈ ਲੜੂਗਾ ਉਹ ਖਾਲਸੇ ਦੇ ਮੂਹਰੇ ਜਿਹੜਾ ਅੜੂ ਉਹ ਚੜੂਗਾ ਹੋ ਉੱਠਿਆ ਤੂਫਾਨ ਜਿਹੜਾ ਹੱਕਾਂ ਲਈ ਲੜੂਗਾ ਖਾਲਸੇ ਦੇ ਮੂਹਰੇ ਜਿਹੜਾ ਅੜੂ ਉਹ ਚੜੂਗਾ ਉੱਠਿਆ ਤੂਫਾਨ ਜਿਹੜਾ ਹੱਕਾਂ ਲਈ ਲੜੂਗਾ ਖਾਲਸੇ ਦੇ ਮੂਹਰੇ ਜਿਹੜਾ ਅੜੂ ਉਹ ਚੜੂਗਾ ਖਾਲਸੇ ਦੇ ਮੂਹਰੇ ਜਿਹੜਾ ਅੜੂ ਉਹ ਚੜੂਗਾ ਲਾਂਡਰਾਂ ਵਾਲੇ ਵੀ ਚਾਹੁੰਦੇ ਉਹ ਲਾਂਡਰਾਂ ਵਾਲੇ ਵੀ ਚਾਹੁੰਦੇ ਉਹ ਲਾਂਡਰਾਂ ਵਾਲੇ ਵੀ ਚਾਹੁੰਦੇ ਉਹ ਰਾਜ ਵੇਖਣਾ ਲਾਂਡਰਾਂ ਵਾਲੇ ਵੀ ਚਾਹੁੰਦੇ ਉਹ ਰਾਜ ਵੇਖਣਾ ਜੀ ਬਸ ਇੱਕੋ ਰੀਝ ਖਾਲਸੇ ਦਾ ਰਾਜ ਵੇਖਣਾ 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 ਹੋ ਰਾਜ ਵੇਖਣਾ ਹਾਂ ਹੋ ਜਜਨ ਭਜਨ ਮਮ ਖਾਲਸਾ ਖਾਲਸਾ ਪੂਜ ਬੇਜੋਗ ਦਾਸ ਗੋਬਿੰਦ ਸਿੰਘ ਫਤਿਹ ਖਾਲਸਾ ਦਰਸ ਪਰਸ ਮਿਟੈ ਸੋਗ ਸੰਗਤ जी पूज बेजोग न और है दूसर एक गोपाल गोपाल करेंगे लोक सुखी परलोक खलास अकाल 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 करेंगे राजन राज पानन पान देवान देव उपमा महान सरबरे कायनात मुजस्माए आबे हयात होबो एकत्र मिलो मेरे भाई दुबदा दूर करो लिवलाए धन धन साहिब श्री गुरु ग्रंथ साहिब महाराज जिन्ना दी पवित्र गोच जुड़ के बैठे हरियाणा सिख एकता दल दे ਵੱਲੋਂ ਅੱਜ ਪੰਥਕ ਇਕੱਤਰਤਾ ਪੰਥਕ ਸੰਮੇਲਨ ਜੋ ਕਰਨਾਲ ਦੀ ਧਰਤੀ ਤੇ ਹੋ ਰਹੇ ਆ ਇੱਕ ਗੱਲ ਚੇਤੇ ਰੱਖਿਓ ਸਿੱਖ ਕੌਮ ਇੱਕ ਵੱਖਰੀ ਕੌਮ ਆ ਇਹ ਸਾਨੂੰ ਦੱਸਣਾ ਨਹੀਂ ਪੈਂਦਾ ਇਹ ਸਾਡੇ ਰਿਕਾਰਡ ਬੋਲਦੇ ਆ ਸਾਡਾ ਮੂੰਹ ਮੁਹੰਦਰਾ ਵੱਖਰਾ ਏ ਸਾਡਾ ਰੂਪ ਵੱਖਰਾ ਸਾਡਾ ਰੰਗ ਵੱਖਰਾ ਸਾਡਾ ਜ਼ਿੰਦਗੀ ਜੀਣ ਦਾ ਢੰਗ ਵੱਖਰਾ ਸੱਚ ਹੈ ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ ਉਹ ਤੁਰਿਆ ਆਉਂਦਾ ਏ ਸਾਡਾ ਪ੍ਰਸੰਗ ਵੱਖਰਾ ਦੁਨੀਆ ਦਾ ਇਤਿਹਾਸ ਸਿਆਹੀ ਦੇ ਨਾਲ ਲਿਖਿਆ ਗਿਆ ਹਾਂਜੀ ਪਰ ਵੀਰੋ ਜਿਨ੍ਹਾਂ ਦੇ ਤੁਸੀਂ ਵਾਰਸ ਬੈਠੇ ਹੋ ਸਾਡੇ ਯੋਧਿਆਂ ਦਾ ਇਤਿਹਾਸ ਉਹਨਾਂ ਦੇ ਲਹੂ ਦੇ ਨਾਲ ਲਿਖਿਆ ਗਿਆ ਤਰਦੇ ਵੇਖੇ ਨੇ ਲੋਕ ਚਨਾ ਅੰਦਰ ਉਹਨਾਂ ਲਹੂ ਅੰਦਰ ਲਾਈਆਂ ਤਾਰੀਆਂ ਨੇ ਸਾਨੂੰ ਐਵੇਂ ਨਹੀਂ ਲੋਕ ਸਰਦਾਰ ਕਹਿੰਦੇ ਉਹ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ ਜਿੰਨੇ ਸ਼ਹੀਦ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਨਾ ਉਹਨੇ ਸ਼ਹੀਦ ਪੂਰਾ ਵਰਲਡ ਵੀ ਨਹੀਂ ਪੈਦਾ ਕਰ ਸਕਿਆ ਕਿਸੇ ਕੌਮ ਦੀ ਗਿਣਤੀ ਜੇ ਵੇਖਣੀ ਆ ਕਦੇ ਗਿਣਿਓ ਨਾ ਉਹਦੇ ਮੁਰੀਦ ਕਿੰਨੇ ਉਹ ਬੰਦੇ ਗਿਣਿਓ ਨਾ ਸਗੋਂ ਇਹ ਕਰਿਓ ਗਿਣਤੀ ਸੱਚਾ ਉਸ ਕੌਮ ਚ ਹੋਏ ਸ਼ਹੀਦ ਕਿੰਨੇ ਦੁਨੀਆ ਇੱਕ ਮਨਸੂਰ ਤੇ ਨਾਜ਼ ਕਰਦੀ ਵਾਹਿਗੁਰੂ ਪਰ ਇੱਥੇ ਪੰਥ ਮਨਸੂਰਾਂ ਦਾ ਪਲਦਾ ਏ ਸਾਡੇ ਤੇ ਬੱਚੇ ਵੀ ਖਲ ਲੋਹਾ ਸਕਦੇ ਉਹ ਕਾਹਦਾ ਮਾਣ ਤਵਰੇਜ ਦੀ ਖਲਦਾ ਏ ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ 2 ਜਾਂ 4 ਲੋਕੋ ਅਸੀਂ ਮਾਰਿਆ ਕਦੇ ਵੀ ਮੁੱਕਣਾ ਨਹੀਂ ਉਹ ਬੜੀ ਲੰਮੀ ਏ ਸਾਡੀ ਕਤਾਰ ਲੋਕੋ ਬੜੀ ਲੰਮੀਆਂ ਸਾਡੀ ਕਤਾਰ ਲੋਕੋ ਅਸੀਂ ਉਹ ਅਣਿਆਲੇ ਤੀਰ ਹਾਂ ਜਿਹੜੇ ਕਦੇ ਨਾ ਉੱਕੇ ਜ਼ਾਲਮ ਦੇ ਹੱਕ ਪਾੜ ਕੇ ਉਹ ਲੰਘ ਜਾਈਏ ਸੁੱਕੇ ਸੱਚੀ ਗੱਲ ਹੈ ਚਿਮਿਆ ਸਾਡੇ ਤੇ ਟੁੱਕੇ ਸਾਨੂੰ ਮਾਰਨ ਵਾਲੀ ਲੱਲੀ ਛੱਲੀ ਲੀਚਰ ਪਿਚਰ ਜੀ ਮੁੱਕ ਗਈ ਪਰ ਅਸੀਂ ਨਾ ਮੁੱਕੇ ਕਿਉਂ ਨਾ ਮੁੱਕੇ ਕਿਉਂਕਿ ਇਹ ਖਾਲਸਾ ਪੰਥ ਇੱਕ ਖੰਡੇ ਦੀ ਧਾਰੋਂ ਪ੍ਰਗਟ ਹੋਇਆ ਇਹਨੂੰ ਗੁੜਤੀ ਦਿੱਤੀ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗੁਰੂ ਨਾਨਕ ਸਾਹਿਬ ਦਾ ਲਾਇਆ ਹੋਇਆ ਬੂਟਾ ਉਹਦੀਆਂ ਜੜਾਂ ਮਜ਼ਬੂਤ ਕੀਤੀਆਂ ਉਹ ਜੜਾਂ ਦੇ ਵਿੱਚ ਖੂਨ ਪਾਇਆ ਆਪਣੇ ਪੁੱਤਾਂ ਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੰਡੇ ਦੀ ਧਾਰੋਂ ਉਹਨੀ ਜਨਮ ਦੇ ਕੇ ਸਾਡਾ ਮੌਤੋਂ ਪਰੇ ਲਾ ਦਿੱਤਾ ਡੇਰਾ ਸੱਚ ਹੈ ਅੰਮ੍ਰਿਤ ਛਕਾ ਕੇ ਅਮਰ ਕੀਤਾ ਸਾਨੂੰ ਹਨੇਰੇ ਚੋਂ ਕੱਢਿਆ ਪਖਾਇਆ ਸਵੇਰਾ ਫੜਾਇਆ ਹਮੇਸ਼ਾ ਲਈ ਬਾਣੀ ਦਾ ਪੱਲਾ ਤੇ ਬੱਜਰ ਕਰੈਤਾਂ ਤੋਂ ਬਚਣਾ ਸਿਖਾਇਆ ਸਿਰ ਨੂੰ ਤਲੀ ਦੇ ਉੱਤੇ ਹੋਤੇ ਗਾਂਦੀਆਂ ਧਾਰਾਂ ਤੇ ਨੱਚਣਾ ਸਿਖਾਇਆ ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜੇ ਸਾਨੂੰ ਬੰਦ ਆਪਣਾ ਕਟਾਉਣਾ ਵੀ ਆਉਂਦਾ ਸੱਚ ਹੈ ਜੇ ਕਿਤੇ ਲੋੜ ਪੈ ਜੇ ਵੀਰਤਾ ਦੀ ਬਿਨਾਂ ਸਿਰਾਂ ਤੋਂ ਲੜ ਕੇ ਵਿਖਾਉਣਾ ਵੀ ਆਉਂਦਾ ਹੈ ਇਹ ਕਰ ਦਿੰਦੇ ਖੁੰਡੀਆਂ ਰੰਬੀ ਦੀਆਂ ਧਾਰਾਂ ਧੜਕਦੇ ਨਹੀਂ ਕਦੇ ਖੋਪਰ ਲਹਾਉਂਦੇ ਤੇ ਲੈ ਜੇ ਕੋਈ ਖੋ ਕੇ ਗੈਰਾਂ ਦੇ ਡੋਲੇ ਇਹ ਰੋਟੀ ਦੀ ਬੁਰਕੀ ਵੀ ਮੂੰਹ ਵਿੱਚ ਨਹੀਂ ਪਾਉਂਦੇ ਇਹ ਰੋਟੀ ਦੀ ਬੁਰਕੀ ਵੀ ਮੂੰਹ 'ਚ ਨਹੀਂ ਪਾਉਂਦੇ ਚੜ ਆਵੇ ਹਿੰਦ ਤੇ ਕੋਈ ਨਾਦਰ ਦਾ ਚੱਚ ਇਹ ਗੈਰਾਂ ਦੀਆਂ ਲੁੱਟਾਂ ਨੂੰ ਰੋਕਣ ਲਈ ਬਣਿਆ ਬਣਿਆ ਤੇ ਮੈਲੀ ਅੱਖੇ
ਜੇ ਕੋਈ ਪੰਥ ਵੱਲ ਵੇਖੇ ਤੇ ਫਿਰ ਆਕ ਸੁਣ, ਉਹ ਜ਼ਾਲਮ ਦੀਆਂ ਦਾੜਾਂ ਤੇ ਠੋਕਣ ਲਈ ਬਣਿਆ। ਠੋਕਣ ਲਈ ਬਣਿਆ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨੇ ਜ਼ਿਕਰ ਕੀਤਾ ਵੱਡੇ ਘੱਲੂਘਾਰੇ ਦਾ, ਤੇ ਮੈਨੂੰ ਉਹ ਗੱਲ ਚੇਤੇ ਆ ਗਈ ਜਦੋਂ ਅਬਦਾਲੀ ਨੇ ਮਰਹੱਟੇ ਹਰਾਏ ਨਾ, ਪਾਣੀਪਤ ਦੀ ਤੀਜੀ ਲੜਾਈ। ਧਿਆਨ ਨਾਲ ਸੁਣਿਓ, ਅਸੀਂ ਉਹਨਾਂ ਦੇ ਵਾਰਸ ਬੈਠੇ ਆ ਜਿਨ੍ਹਾਂ ਨੇ ਦੇਸ਼ ਕੌਮ ਲਈ ਹੱਸ-ਹੱਸ ਕੇ ਜਾਨਾਂ ਵਾਰੀਆਂ। ਰਾਜ ਭਾਗ ਤਖਤੋਂ ਤਾਜ ਕਦੇ ਤਰਲਿਆਂ ਨਾਲ ਨਹੀਂ ਮਿਲਦੇ। ਵਾਹਿਗੁਰੂ। ਕੌਮ ਦੇ ਜਰਨੈਲਾਂ ਨੂੰ ਰਣ ਤੱਤੇ ਵਿੱਚ ਜੂਝਣਾ ਪੈਂਦਾ ਤੇ ਸਿਰ ਧੜ ਦੀਆਂ ਬਾਜ਼ੀਆਂ ਲਾਉਣੀਆਂ ਪੈਂਦੀਆਂ। ਜਿਨ੍ਹਾਂ ਨੇ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ ਉਹਨਾਂ ਦਾ ਜਸ ਰਹਿੰਦੀ ਦੁਨੀਆ ਤੱਕ ਸਟੇਜਾਂ ਤੇ ਗਾਇਆ ਜਾਣਾ। कोई किसी को राज ना दे है, जो ले है निज बल से ले हैं। राज बिना ने धर्म चले हैं, धर्म बिना सब दले मले हैं। संगत जी, मैं जिक्र कर रहा सी पानीपत दी तीजी लड़ाई, मरहट्टे हराए अबदाली ने, ललकारा मारिया अबदाली ने, कहंदा मरहट्टियां दियां आउण वालियां 3 पीढ़ियां तक कोई मेरा मुकाबला नहीं कर सकेगा, मेरे अगे कोई टिक नहीं सकेगा। ये सच भी होया, मरहट्टे ओदे अगे दोबारा टिक नहीं सके, ओदे अगे अड़ नहीं सके। ते हुण सुनियो, ਜਦੋਂ 5 ਫਰਵਰੀ 1762 ਦਾ ਉਹ ਵੱਡਾ ਘੱਲੂਘਾਰਾ, ਉਸ ਵੇਲੇ ਸਾਡੀ ਗਿਣਤੀ ਸੀ 55,000। ਸੱਚ ਹੈ। ਪਰ ਅਬਦਾਲੀ ਨੇ 35,000 ਸਿੰਘ ਸਿੰਘੜੀਆਂ ਬੱਚੇ ਸ਼ਹੀਦ ਕਰ ਦਿੱਤੇ। ਐਡਾ ਵੱਡਾ ਨੁਕਸਾਨ ਕਰਕੇ ਅਬਦਾਲੀ ਨੇ ਲਲਕਾਰਾ ਮਾਰਿਆ, ਕਹਿੰਦਾ ਸਿੱਖਾਂ ਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਤੱਕ ਕੋਈ ਮੇਰਾ ਮੁਕਾਬਲਾ ਨਹੀਂ ਕਰ ਸਕੇਗਾ। ਕਹਿੰਦਾ ਐਡਾ ਵੱਡਾ ਇਹਨਾਂ ਦਾ ਨੁਕਸਾਨ ਕਰ ਦਿੱਤਾ, ਆਉਣ ਵਾਲੀਆਂ ਸਦੀਆਂ ਤੱਕ ਇਹ ਮੇਰੇ ਵੱਲ ਅੱਖ ਭਰ ਕੇ ਤੱਕ ਨਹੀਂ ਸਕਣਗੇ। ਸੱਚ ਹੈ। ਪਰ ਹੁਣ ਵੇਖੋ, ਉਹ ਜਿਹੜੀ ਵੰਗਾਰ ਅਬਦਾਲੀ ਦੇ ਕੇ ਗਿਆ ਨਾ, ਸਾਡੀ ਗਿਣਤੀ ਸੀ ਉਦੋਂ 20,000। ਅੱਜ ਤੇ ਸੁੱਖ ਨਾਲ ਸਿੱਖਾਂ ਦੀ ਗਿਣਤੀ ਬੜੀ ਆ, ਉਦੋਂ ਤੇ ਬੜੀ ਛੋਟੀ ਥੋੜੀ ਗਿਣਤੀ ਸੀ। ਪਰ ਵੇਖੋ, ਬੇਸ਼ੱਕ ਥੋੜੇ ਸੀ ਪਰ ਉਹਨਾਂ ਦੇ ਜਜ਼ਬੇ ਬਹੁਤ ਵੱਡੇ ਸੀ, ਉਹਨਾਂ ਦੇ ਹੌਸਲੇ ਬਹੁਤ ਵੱਡੇ ਸੀ। ਅੱਜ ਤੇ ਛੋਟੀਆਂ ਮੋਟੀਆਂ ਗੱਲਾਂ ਤੋਂ ਹੀ ਘਬਰਾਈ ਜਾਂਦੇ ਆ। ਖਾਲਸਾ ਜੀ, ਉਸ ਵੇਲੇ 1 ਮਹੀਨਾ ਨਹੀਂ ਲੰਘਿਆ, ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਪੰਥ ਹੋ ਗਿਆ ਇਕੱਠਾ। ਤੇ ਉਸ ਵੇਲੇ ਸਿੰਘ ਸਾਹਿਬ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਉਹਨਾਂ ਨੇ ਆਖਿਆ, ਕਹਿੰਦੇ ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨਦਾਨੀਆਂ ਦੇ, ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਦੱਸੇ ਹੋਏ ਗਿਆਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਦੱਸੇ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਪਰ ਸਾਰੀਆਂ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਦੇ। ਪਰ ਤਾਕਤ ਸਿਆਣਿਆ ਕੱਢਿਆ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ। ਸੱਚ ਹੈ। ਕਹਿੰਦਾ ਖਾਲਸਾ ਪੰਥ ਜੀ, ਮੈਨੂੰ ਪਤਾ ਹਰ ਇੱਕ ਪਰਿਵਾਰ ਦੇ ਵਿੱਚੋਂ ਬਹੁਤ ਜੀ ਸ਼ਹੀਦ ਹੋਏ ਨੇ, ਪਰ ਉਹਨਾਂ ਨੂੰ ਬਾਅਦ ਚ ਵੇਖਾਂਗੇ, ਪਹਿਲਾਂ ਜਾ ਕੇ ਅਬਦਾਲੀ ਦੇ ਜੁੱਤੀ ਫੇਰਨੀ। ਵਾਹ ਵਾਹ। ਅਬਦਾਲੀ ਕਹਿੰਦਾ ਵੀ 10 ਪੀੜ੍ਹੀਆਂ ਤੱਕ ਕੋਈ ਮੁਕਾਬਲਾ ਨਹੀਂ ਕਰ ਸਕੇਗਾ, ਪਰ ਅਬਦਾਲੀ ਢਾਉਣਾ ਮੈਦਾਨੇ ਜੰਗ 'ਚ। ਕਹਿੰਦੇ ਫਰਵਰੀ ਦੇ ਵਿੱਚ ਵੱਡਾ ਘੱਲੂਘਾਰਾ ਆਇਆ, 8 ਮਹੀਨੇ ਨਹੀਂ ਲੰਘੇ ਜਦੋਂ ਅਕਤੂਬਰ ਦੇ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਪੁਤਲੀ ਕਰ ਚੌਂਕ ਦੇ ਵਿੱਚ ਅਬਦਾਲੀ ਦੇ ਜੁੱਤੀ ਫੇਰੀ ਸਿੰਘਾਂ ਨੇ। ਵਾਹ ਵਾਹ। ਮੈਦਾਨੇ ਜੰਗ 'ਚ ਲਟਾਇਆ ਅਬਦਾਲੀ, ਬਾਬਾ ਫੈਂਟਾ ਚਾੜਿਆ। ਤੇ ਜਦੋਂ ਭੱਜਿਆ ਨਾ ਅਬਦਾਲੀ ਪੰਜਾਬ ਛੱਡ ਕੇ, ਦੁਬਾਰਾ ਫਿਰ ਪੰਜਾਬ ਨਹੀਂ ਵੜਿਆ। ਉਦੋਂ ਜੱਸਾ ਸਿੰਘ ਆਹਲੂਵਾਲੀਆ ਜਦੋਂ ਭੱਜਿਆ ਜਾਂਦਾ ਅਬਦਾਲੀ, ਉਹਨੂੰ ਲਲਕਾਰ ਕੇ ਕਹਿੰਦਾ ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਉਹ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਬੰਗਾਰਿਆ। ਤੇ ਵੀਰੋ, ਤੁਸੀਂ ਉਹਨਾਂ ਦੇ ਵਾਰਸ ਹੋ। ਇਹ ਖਾਲਸਾ ਪੰਥ ਇਹ ਕੜਕਦਾ ਰਿਹਾ, ਇਹ ਕੜਕਦਾ ਰਹੇਗਾ। ਇਹ ਕਲੀਆਂ ਤੋਂ ਕੋਮਲ, ਪੱਥਰਾਂ ਤੋਂ ਕਰੜਾ, ਕੜਕਦਾ ਕੜਕਦਾ ਰਹੇਗਾ। ਇਹ ਦੁੱਖਾਂ ਸੁੱਖਾਂ, ਜੰਗਲਾਂ ਚ ਮੰਗਲਾਂ ਚ, ਰੋੜਾਂ ਚ, ਰਕਣ ਚ, ਬੰਜਰਾਂ ਚ, ਅੱਖਾਂ ਚ, ਗੜਿਆਂ ਚ, ਮੀਆਂ ਸਰਾਂਦੀਆਂ ਵਿੱਚ, ਮੁਸ਼ਕਲ ਦੀ ਘੜੀ ਵਿੱਚ, ਚਮਕੌਰ ਦੀ ਘੜੀ ਵਿੱਚ, ਸਦਾ ਚੜ੍ਹਦੀ ਕਲਾ ਚ ਰਿਹਾ ਤੇ ਚੜ੍ਹਦੀ ਕਲਾ ਚ ਰਹੇਗਾ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ ਕੱਲੇ ਸਵਾ ਲੱਖ ਨਾਲ ਲੜ ਗਏ। ਸੱਚ ਹੈ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ 7 ਤੇ 9 ਸਾਲ ਦੀਆਂ ਉਮਰਾਂ 'ਚ ਸਰਹੰਦ ਦੀਆਂ ਨੀਹਾਂ 'ਚ ਖੜ ਗਏ। ਅਸੀਂ ਉਹਨਾਂ ਦੇ ਵਾਰਸ ਹਾਂ ਉਹ ਜਿਹੜੇ ਬਿਨਾਂ ਸੀਸ ਤੋਂ ਲੜ ਗਏ, ਖੰਡੇ ਨੂੰ ਹੱਥ ਤੇ ਬੈਰੀ ਨੂੰ ਨੱਥ ਯੋਧੇ ਵਿੱਚ ਮੈਦਾਨ ਦੇ ਪਾ ਲੈਂਦੇ। ਅਣਖਾਂ ਗੈਰਤਾਂ ਦੇ ਕਿਸੇ ਆਮ ਸਾਡੇ, ਉਹ ਲੋਕੀ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ, ਲੋਕੀ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ 84 ਦੇ ਅੰਦਰ ਉਹ ਲੱਖਾਂ ਦੀ ਫੌਜ ਚੜ ਕੇ ਆਈ, ਕਹਿ ਰਹੇ ਸੀ 28 घंटे का मिशन है,
भिंडरा वाले को गिरफ्तार कर लेंगे। पर होया कम उल्ट, गजिया भिंडरा दा शेर ਉੱਠੇ ਮਰਦ ਦਲੇਰ ਵੇਖ ਲੈ पूरी फौज ਨੂੰ ਛੜਵਾਤੀ जिन्ना कंबनी ਉਹ ਪੈਦਾ ਕੀਤੇ ਐਸੇ ਤੂੰ ਪਲੇਰ ਵੇਖ ਲੈ ਓਏ ਥੋਡੀਆਂ ਨਾਸਾਂ ਚੋਂ ਕਢਵਾਇਆ ਕਿ ਨਹੀਂ ਧੂਆਂ ਹੋਈ ਬਾਜਾਂ ਵਾਲੇ ਦੀ ਮਿਹਰ ਵੇਖ ਲੈ ਓ ਤੁਹਾਨੂੰ ਤੇ ਫੋਟੋ ਕੋਲੋਂ ਅੱਜ ਤੱਕ ਡਰ ਲੱਗਦਾ ਹੈ ਬਈ ਉਹ ਤਾਂ ਪੰਥ ਚੋਂ ਦਿਸੇ ਤੂੰ ਫੇਰ ਵੇਖ ਲੈ ਵੇਖ ਲੈ ਹਰਿਆਣੇ 'ਚ ਵੀ ਹੋਇਆ ਡਾਚਰ ਦੀ ਧਰਤੀ ਤੇ ਕਹਿੰਦੇ ਬੰਦੂਕ ਤੋਂ ਦੁਨੀਆ ਡਰਦੀ ਆ ਸ਼ਮਸ਼ੀਰ ਤੋਂ ਦੁਨੀਆ ਡਰਦੀ ਆ ਲਕੀਰ ਤੋਂ ਦੁਨੀਆ ਡਰਦੀ ਆ ਸੱਪ ਦੀ ਲਕੀਰ ਤੋਂ ਦੁਨੀਆ ਡਰਦੀ ਤੇ ਸ਼ੇਰ ਦੀ ਦਹਾੜ ਤੋਂ ਦੁਨੀਆ ਡਰਦੀ ਆ ਦੁੱਧ ਮੱਖਣਾ ਨਾਲ ਪਲੇ ਸ਼ਰੀਰ ਹੋ ਤਕੜੇ ਸ਼ਰੀਰ ਤੋਂ ਦੁਨੀਆ ਡਰਦੀ ਆ ਓਏ ਸੋਚ ਲੋ ਕਿੱਡਾ ਯੋਧਾ ਹੋ ਭਿੰਡਰਾਂ ਵਾਲਾ ਜੀ ਦੀ ਤਸਵੀਰ ਜਿਹਦੀ ਤਸਵੀਰ ਤੋਂ ਹੀ ਦੁਨੀਆ ਡਰਦੀ ਆ ਤੇ ਖਾਲਸਾ ਜੀ ਆ ਜਿਹੜੀਆਂ ਮੰਗਾਂ ਲੈ ਕੇ ਅੱਜ ਤੁਰੇ ਆ ਅੱਜ ਪੰਥਕ ਇਕੱਠ ਹੋਏ ਨੇ ਉੱਠ ਖਾਲਸਾ ਪੰਥ ਹੋਸ਼ में आ रमज समझ जमाने की यहाँ हर कोई अपने दाव को है सच बात कहूं मन माने की गुलामी वर्गी लांत कोई नहीं ਸੁਤੰਤਰਤਾ ਵਰਗੀ ਸ਼ਾਨ ਕੋਈ ਨਹੀਂ ਆਜ਼ਾਦੀ ਵਿੱਚ ਕਿਸੇ ਦੇ ਦਿਲ ਨੂੰ ਤੰਗੀ ਨਹੀਂ ਹੁੰਦੀ ਹਾਂ ਜੀ ਗੁਲਾਮੀ ਖੁਸ਼ੀ ਦੇ ਰੰਗਾਂ 'ਚ ਰੰਗੀ ਨਹੀਂ ਹੁੰਦੀ ਵਤਨ ਦੇ ਆਸ਼ਕਾਂ ਨੇ ਇਸ ਗੱਲ ਨੂੰ ਸਿੱਧ ਕੀਤਾ ਏ ਉਹ ਗੁਲਾਮੀ ਤੇ ਯਾਰੋ ਰੱਬ ਦੀ ਵੀ ਚੰਗੀ ਨਹੀਂ ਹੁੰਦੀ ਆਓ ਜਿੰਨੇ ਵੀ ਸ਼ਰੀਰ ਬੈਠੇ ਆ ਜਿਨ੍ਹਾਂ ਨੇ ਸੰਤਾਂ ਦੀ ਸੋਚ ਤੇ ਪਹਿਰਾ ਦਿੱਤਾ ਨਾ ਸਾਡੇ ਸੀਸ ਝੁਕਦੇ ਆ ਉਹਨਾਂ ਯੋਧਿਆਂ ਨੂੰ ਚਾਹੇ ਉਹ ਕੌਮੀ ਯੋਧਾ ਬਾਈ ਸੰਦੀਪ ਸਿੰਘ ਸਿੱਧੂ ਹੈ ਵਾਹਿਗੁਰੂ ਦੀਪ ਸਿੱਧੂ ਹੈ ਜਿਨੇ 26 ਜਨਵਰੀ ਨੂੰ ਲਾਲ ਕਿਲੇ ਉਤੇ ਕੇਸਰੀ ਨਿਸ਼ਾਨ ਚਲਾਇਆ ਸੱਚ ਹੈ ਤੇ ਉੱਚੀ ਨਾਰਾ ਲਾਇਆ ਕਿ ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਲਾਗ ਤੇ ਦੀਵਾਨ ਰਹੇ ਗਾਬ ਤੇ ਸੁਜਾਨ ਰਹੇ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਜਿਨੇ ਇਸ ਸੰਕਲਪ ਦੇ ਉਤੇ ਪਹਿਰਾ ਦਿੱਤਾ ਕਿ ਰਾਜ ਕਰੇਗਾ ਖਾਲਸਾ ਪਾਇਓ ਜੀ ਗੂੰਜਾਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖੁਆਰ ਹੋਏ ਸਭ ਮਿਲेंगे ਬਚੇ ਸ਼ਰਮ ਜੋ ਹੋਏ ਤੇ ਚਾਹੇ ਉਸੇ ਸੋਚ ਤੇ ਪਹਿਰਾ ਦਿੱਤਾ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਜਿਹੜੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਡੱਕੇ ਹੋਏ ਆ ਖਾਲਸਾ ਜੀ ਇਹ ਮੁੱਦੇ ਲੈ ਕੇ ਪੰਥ ਤੁਰਿਆ ਹੈ ਕਿ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਜੋ ਗੁਰੂ ਘਰਾਂ ਦੇ ਵਿੱਚ ਬਾਰ-ਬਾਰ ਬੇਅਦਬੀਆਂ ਹੋ ਰਹੀਆਂ ਮਹਾਰਾਜ ਦੇ ਸਰੂਪ ਦੀਆਂ ਬੇਅਦਬੀਆਂ ਹੋ ਰਹੀਆਂ ਕਤਲ ਦਾ ਦਰਜ ਮੁਕੱਦਮਾ ਹੋਵੇ ਜੋ ਬੇਅਦਬੀ ਕਰਦਾ ਏ ਕਰਾਂਗੇ ਅੱਜ ਆਨੰਦਪੁਰ ਦੇ ਮਤੇ ਦੀ ਗੱਲ ਆਨੰਦਪੁਰ ਦਾ ਮਤਾ ਸੁਣ ਪੁੱਤਰਾ ਆ ਹੱਕਾਂ ਦੀ ਗੱਲ ਕਰਦਾ ਤੇ ਆਓ ਖਾਲਸਾ ਜੀ ਉਹਨਾਂ ਯੋਧਿਆਂ ਨੂੰ ਮਰਜੀ ਬੜਿਆਂ ਨੂੰ ਬੱਬਰ ਸ਼ੇਰਾਂ ਨੂੰ ਕੌਮ ਦੇ ਜਰਨੈਲਾਂ ਨੂੰ ਮਰਦਾਂ ਨੂੰ ਫਤਿਹ ਗਜਾਉਣੀ ਆ ਕਿਉਂਕਿ ਮਹਾਰਾਜ ਕਹਿੰਦੇ ਜਿਹੜਾ ਗੱਜ ਕੇ ਫਤਿਹ ਗਜਾਉਂਦਾ ਨਾ ਉਹਦੇ ਵੱਲ ਮੇਰਾ ਮੁੱਖ ਤੇ ਕਰਿਓ ਕਿਰਪਾ ਬੈਠੋ ਸੱਜ ਕੇ ਤੇ ਬੋਲਿਓ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਬੇਅੰਤ ਮਹਾਂਪੁਰਖ ਹਾਜ਼ਰੀਆਂ ਦੇ ਕੇ ਗਏ ਬਹੁਤ ਹੀ ਸਤਿਕਾਰਯੋਗ ਬਾਬਾ ਮੇਹਰ ਸਿੰਘ ਜੀ ਨਬੀਆਬਾਦ ਵਾਲੇ ਜਿਨ੍ਹਾਂ ਵੱਲੋਂ ਬੇਅੰਤ ਖਜ਼ਾਨੇ ਸਾਡੇ ਚਾਵਲਾ ਸਾਹਿਬ ਯਮਨਾ ਨਗਰ ਤੋਂ ਉਹਨਾਂ ਵੱਲੋਂ ਬੇਅੰਤ ਖਜ਼ਾਨੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਗੁਰਮੀਤ ਸਿੰਘ ਜੀ ਉਹ ਲੰਗਰ ਸਾਹਿਬ ਸੰਪਰਦਾਏ ਹਜ਼ੂਰ ਸਾਹਿਬ ਜਿਨ੍ਹਾਂ ਦੇ ਉੱਤੇ ਵੱਡੀਆਂ ਕਿਰਪਾ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀਆਂ ਜਿਨ੍ਹਾਂ ਨੇ ਬਾਬੇ ਨਿਧਾਨ ਸਿੰਘ ਨੂੰ ਥਾਪੜਾ ਦੇ ਕੇ ਆਖਿਆ ਸੀ ਕਿ ਹੱਥ ਤੇਰਾ ਤੇ ਖਿੱਸਾ ਹੋ ਮੇਰਾ ਤੂੰ ਸੇਵ ਕਮਾਈ ਸੇਵਕਾ ਤੇ ਖਾਲਸਾ ਜੀ ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਪ ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਖਜ਼ਾਨੇ ਬਾਬਾ ਦਿਲਬਾਗ ਸਿੰਘ ਜੀ ਤੇ ਬਾਬਾ ਸੁਖਾ ਸਿੰਘ ਜੀ ਕਰਨਾਲ ਵਾਲੇ ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਏ ਨੇ ਬੀਬੀ ਜਸਵਿੰਦਰ ਕੌਰ ਜੀ ਉਹਨਾਂ ਵੱਲੋਂ ਵੀ ਬੇਅੰਤ ਖਜ਼ਾਨੇ ਆਏ ਨੇ ਮਹਾਰਾਜ ਮਿਹਰਾਂ ਕਰੇ ਆਓ ਸਮਾਂ ਰਫਤਾਰ ਦੇ ਨਾਲ ਤੁਰਿਆ ਜਾ ਰਿਹਾ 2-3 ਨਗਮੇ ਮੈਂ ਹੱਲੇ ਦੇ ਨਾਲ ਕਹਿਣ ਦਾ ਯਤਨ ਕਰਨਾ ਸੰਗਤ ਜੀ ਇੱਕ ਸ਼ਾਇਰ ਕਹਿੰਦਾ ਵੇਖ ਚਮਕੌਰ ਸਿਆਂ ਸਾਡੇ ਲਈ ਕੀ ਆਜ਼ਾਦੀ ਸੱਚ ਹੈ ਜਿਹੜੇ ਦੇਸ਼ ਲਈ ਅਸੀਂ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਕਦੇ ਪੜ੍ਹ ਕੇ ਵੇਖਿਓ ਗਿਆਨੀ ਨਰੈਣ ਸਿੰਘ ਨੂੰ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 126 ਬੰਦਿਆਂ ਨੇ ਫਾਂਸੀ ਦਾ ਰੱਸਾ ਝੁੱਟਿਆ ਉਹਦੇ ਵਿੱਚੋਂ 93 ਦੀ ਗਿਣਤੀ ਉਹ ਸਿੱਖਾਂ ਦੀ ਹੈ 2640 ਬੰਦੇ ਕਾਲੇ ਪਾਣੀ ਦੀ ਸਜ਼ਾ ਉਮਰ ਕੈਦ ਦੀ ਸਜ਼ਾ ਉਹਦੇ ਵਿੱਚੋਂ ਬਹੁਤਾਤ ਗਿਣਤੀ 2147 ਦੀ ਗਿਣਤੀ ਸਿੱਖਾਂ ਦੀ 1302 ਸ਼ਹੀਦ ਜਲਿਆਂ ਵਾਲੇ ਬਾਗ ਦੇ ਤੇ ਵੀਰੋ
ਉਹਦੇ ਵਿੱਚੋਂ 799 ਦੀ ਗਿਣਤੀ ਸਿੱਖਾਂ ਦੀ ਹੈ। ਵਾਹਿਗੁਰੂ। ਜਦੋਂ ਜਦੋਂ ਵੀ ਖੂਨ ਦੀ ਲੋੜ ਪਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ, ਰਚਿਆ ਕਿਤੇ ਸਬੰਬਰ ਜਾਂ ਬਿੱਦ ਮਾਤਾ, ਲਾੜੀ ਮੌਤ ਦੀ ਬਰੀ ਪੰਜਾਬੀਆਂ ਨੇ, ਜਦੋਂ ਜ਼ੁਲਮ ਦੀ ਨਦੀ ਚ ਕਾਂਗ ਆਈ, ਉਹ ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ, ਚੌਹਾਂ ਪਾਸਿਆਂ ਤੋਂ ਕਿਤੋਂ ਵੀ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ। ਪੰਜਾਂ ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ। ਇੱਕੋ ਮਾਂ ਪੰਜਾਬਣ ਹੈ ਅਣਖ ਬਦਲੇ, ਉਹ ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਏ, ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਆ। ਅਸੀਂ ਪੰਜਾਬ ਦੇ ਜੰਮੇ ਆਪਣਾ ਆਪ ਕੁਰਬਾਨ ਕਰਦੇ ਰਹੇ, ਪਰ ਜਿਹੜੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਨੇ ਮੁੱਲ ਕੋਈ ਨਹੀਂ ਪਾਇਆ। ਉਦੋਂ ਅੰਗਰੇਜ਼ਾਂ ਦੇ ਕਾਨੂੰਨਾਂ ਦੇ ਖਿਲਾਫ ਲੜਦੇ ਰਹੇ ਤੇ ਅੱਜ ਸਮੇਂ ਦੀਆਂ ਸਰਕਾਰਾਂ ਦੇ ਕਾਨੂੰਨਾਂ ਦੇ ਖਿਲਾਫ ਲੜ ਰਹੇ। ਸੱਚ ਹੈ। ਕਦੇ ਟਾਡਾ, ਕਦੇ ਐਨਐਸਏ ਜੋ ਸਾਡੇ ਯੋਧਿਆਂ ਦੇ ਉੱਤੇ ਲਾਈ ਹੋਈ ਹੈ, ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਤੇ ਉਹ ਸਾਡੇ ਯੋਧੇ ਜਿਨ੍ਹਾਂ ਦੀਆਂ ਸਜ਼ਾਵਾਂ ਕੋਈ 30 ਸਾਲ ਤੋਂ, ਕੋਈ 25 ਸਾਲ ਤੋਂ, ਕੋਈ 33 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ। ਚਾਹੇ ਉਹ ਕੌਮ ਦਾ ਯੋਧਾ ਜਗਤਾਰ ਸਿੰਘ ਹਵਾਰਾ ਹੈ, ਚਾਹੇ ਉਹ ਜਗਤਾਰ ਸਿੰਘ ਤਾਰਾ ਹੈ, ਚਾਹੇ ਉਹ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈ, ਚਾਹੇ ਉਹਨਾਂ ਦੇ ਨਾਲ ਦੇ ਉਹ ਬੇਅੰਤ ਯੋਧੇ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਇਹ ਕਿੱਥੋਂ ਦਾ ਦਸਤੂਰ? ਕੋਈ ਸਾਨੂੰ ਤੇ ਦੱਸੇ। ਸਾਡੇ ਕਾਤਲਾਂ ਨੂੰ ਉਹਦੇ ਤੇ ਸਾਡੇ ਸਿੰਘਾਂ ਨੂੰ ਜੇਲ੍ਹਾਂ 'ਚ ਡੱਕੇ। ਇਹਦੇ ਲਈ ਤਗੜੇ ਹੋਣਾ ਪੈਣਾ। ਸੱਚ ਹੈ। ਨਿਸ਼ਾਨ ਸਾਹਿਬ ਦੇ ਥੱਲੇ 71 ਹੋਣਾ ਪੈਣਾ। ਖਾਲਸਾ ਜੀ, ਇਹ ਜੰਗ ਲੜਨੀ ਪੈਣੀ ਹੈ। ਇਦਾਂ ਹੱਕ ਨਹੀਂ ਮਿਲਦੇ, ਹੱਕ ਮੰਗਿਆ ਨਹੀਂ ਮਿਲਦੇ। ਉਹ ਸਿੰਘੋ ਖੋਹੇ ਜਾਂਦੇ ਨੇ, ਸਿੰਘੋ ਖੋਹੇ ਜਾਂਦੇ ਨੇ। ਉਹ ਕਹਿੰਦਾ ਵੇਖ ਚਮਕੌਰ ਸਿਆਂ ਸਾਡੇ ਲਈ ਕੀ ਆਜ਼ਾਦੀ ਏ। ਅਸੀਂ ਹੱਕਾਂ ਦੀ ਗੱਲ ਕਰੀਏ ਤਾਂ ਕਹਿੰਦੇ ਅੱਤਵਾਦੀ। ਆਜ਼ਾਦ ਖਿੱਤਿਆਂ ਦੀ ਗੱਲ ਸਾਡੇ ਪੈਂਦੀ ਨਹੀਂ ਬੱਲੇ। ਸੱਚ ਹੈ। ਇੰਨਾ ਗਦਰ ਮਚਾ ਕੇ ਮਿਲੇ ਪਰੌਲ ਪਖੰਡੀਆਂ। ਉਹ ਸਰਸੇ ਵਾਲਾ ਪਖੰਡੀ ਸਾਧ ਜਿਹਦੇ ਉੱਤੇ ਬਲਾਤਕਾਰ ਦੇ ਦੋਸ਼ ਨੇ, ਬਲਾਤਕਾਰੀ ਸਾਧ, ਉਹ ਤੀਜੇ ਦਿਨ ਪਰੌਲ ਦੇ ਉੱਤੇ ਬਾਹਰ ਆ ਜਾਂਦਾ। ਪਰ ਸਾਡੇ ਯੋਧੇ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ। ਇੰਨਾ ਗਦਰ ਮਚਾ ਕੇ ਮਿਲੇ ਪਰੌਲ ਪਖੰਡੀਆਂ ਨੂੰ, ਪਰ ਸਾਡੇ ਯੋਧੇ ਜੇਲ੍ਹਾਂ ਦੇ ਵਿੱਚ ਉਮਟ ਪਾ ਚੱਲੇ। ਆਓ ਵੀਰੋ, ਉਹ ਨਾਰਾ ਲਾਈਏ, ਇਕੱਠੇ ਤੁਰੀਏ, ਪੰਥ ਦੀ ਆਵਾਜ਼ ਬਣੀਏ ਕਿ ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ। ਉਹ ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ। सूरा सो पहचानिए झोलरे दीन कहेत, पुरजा पुरजा कट मरे कबहू ना छाड़ है खेत। ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ, ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ, ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ, ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ। ਦੇਸ਼ ਕੌਮ ਦੀ ਖਾਤਰ ਜਿਹੜੇ ਬਾਗੀ ਬਣ ਗਏ ਸੀ, ਹੱਕ ਲੈਣ ਲਈ ਹਾਕਮ ਸਾਵੇਂ ਸੀਨਾ ਤਣ ਗਏ ਸੀ। ਉਹ ਹੱਕ ਲੈਣ ਲਈ ਹਾਕਮ ਸਾਵੇਂ ਸੀਨਾ ਤਣ ਗਏ ਸੀ। ਅਣਖ ਗੈਰਤਾਂ ਵਾਲਿਆਂ ਪਿੱਛੇ ਪੈਰ ਨਾ ਪਾਉਣੇ ਨੇ, ਅਣਖ ਗੈਰਤਾਂ ਵਾਲਿਆਂ ਪਿੱਛੇ ਪੈਰ ਨਾ ਪਾਉਣੇ ਨੇ। ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ, ਜੇਲ੍ਹਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ।
ਭੁੱਲਰ ਵਰਗੇ ਸਿੱਧਕੀ ਹਾਂ ਜੀ ਭੁੱਲਰ ਵਰਗੇ ਸਿੱਧਕੀ ਤੇ ਜਗਤਾਰ ਹਵਾਰੇ ਨੂੰ ਕਈ ਦਹਾਕੇ ਬੀਤੇ ਪਰਮਜੀਤ ਤੇ ਤਾਰੇ ਨੂੰ ਕਈ ਦਹਾਕੇ ਬੀਤੇ ਪਰਮਜੀਤ ਤੇ ਤਾਰੇ ਨੂੰ ਏਕੇ ਦੀ ਬਰਕਤ ਨੇ ਕਰਨੇ ਹੱਥ ਵਿਖਾਉਣੇ ਨੇ ਏਕੇ ਦੀ ਬਰਕਤ ਨੇ ਕਰਨੇ ਹੱਥ ਵਿਖਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਉਹ ਬੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਸੰਨ 84 ਵਾਲੇ ਫੱਟ ਅਜੇ ਵੀ ਅੱਲੇ ਨੇ ਉਹ ਸਿੱਖ ਕੌਮ ਨੇ ਬੇਅਦਬੀ ਤੱਕ ਉਹ ਧੱਕੇ ਚੱਲੇ ਨੇ ਉਹ ਧੱਕੇ ਚੱਲੇ ਨੇ ਸੰਨ 84 ਵਾਲੇ ਫੱਟ ਅਜੇ ਵੀ ਅੱਲੇ ਨੇ ਸਿੱਖ ਕੌਮ ਨੇ ਬੇਅਦਬੀ ਤੱਕ ਧੱਕੇ ਚੱਲੇ ਨੇ ਉਹ ਸਿੱਖ ਕੌਮ ਨੇ ਬੇਅਦਬੀ ਤੱਕ ਧੱਕੇ ਚੱਲੇ ਨੇ ਸਮਾਂ ਆ ਗਿਆ ਕੌਮ ਦੇ ਸਿਰ ਤੋਂ ਕਰਜ਼ੇ ਲਾਉਣੇ ਨੇ ਸਮਾਂ ਆ ਗਿਆ ਕੌਮ ਦੇ ਸਿਰ ਤੋਂ ਕਰਜ਼ੇ ਲਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਦੇਸ਼ ਪੰਜਾਬ ਦੇ ਯੋਧੇ ਹਾਂ ਜੀ ਦੇਸ਼ ਪੰਜਾਬ ਦੇ ਉਹ ਦੇਸ਼ ਪੰਜਾਬ ਦੇ ਯੋਧੇ ਜੇਲਾਂ ਦੇ ਵਿੱਚ ਡੱਕੇ ਨੇ ਬੁਲੰਦ ਹੌਸਲੇ ਮਰਦਾਂ ਦੇ ਅੱਕੇ ਨਾ ਥੱਕੇ ਨੇ ਬੁਲੰਦ ਹੌਸਲੇ ਮਰਦਾਂ ਦੇ ਅੱਕੇ ਨਾ ਥੱਕੇ ਨੇ ਅਣਖ ਗੈਰਤਾਂ ਵਾਲਿਆਂ ਪਿੱਛੇ ਪੈਰ ਨਾ ਪਾਉਣੇ ਨੇ ਅਣਖ ਗੈਰਤਾਂ ਵਾਲਿਆਂ ਪਿੱਛੇ ਪੈਰ ਨਾ ਪਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਉਹ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਹਾਕਮ ਨੇ ਅਜਮਾਇਆ ਹੈ ਸਿੰਘਾਂ ਸਰਦਾਰਾਂ ਨੂੰ ਲਾਂਡਰਾਂ ਵਾਲੇ ਢਾਡੀ ਹੋ ਤਾਈਓ ਗਾਉਂਦੇ ਵਾਰਾਂ ਨੂੰ ਹਾਕਮ ਨੇ ਅਜਮਾਇਆ ਹੈ ਸਿੰਘਾਂ ਸਰਦਾਰਾਂ ਨੂੰ ਹਾਕਮ ਨੇ ਅਜਮਾਇਆ ਹੈ ਸਿੰਘਾਂ ਸਰਦਾਰਾਂ ਨੂੰ ਉਹ ਲਾਂਡਰਾਂ ਵਾਲੇ ਢਾਡੀ ਤਾਈਓ ਗਾਉਂਦੇ ਵਾਰਾਂ ਨੂੰ ਲਾਂਡਰਾਂ ਵਾਲੇ ਢਾਡੀ ਤਾਈਓ ਗਾਉਂਦੇ ਵਾਰਾਂ ਨੂੰ ਪਿੰਡ ਪਰਿੰਗਲੀ ਵਾਲੇ ਸੋਹਣੇ ਗੀਤ ਬਣਾਉਣੇ ਨੇ ਪਿੰਡ ਪਰਿੰਗਲੀ ਵਾਲੇ ਸੋਹਣੇ ਗੀਤ ਬਣਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਹਾਂ ਆਜ਼ਾਦ ਕਰਾਉਣੇ ਨੇ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਉਹ ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ ਹਾਂ ਆਜ਼ਾਦ ਕਰਾਉਣੇ ਨੇ ਹਾਂ ਆਜ਼ਾਦ ਕਰਾਉਣੇ ਨੇ ਹੋ ਜੇਲਾਂ
ਜੇਲਾਂ ਵਿੱਚੋਂ ਬੰਦੀ ਸਿੰਘ ਆਜ਼ਾਦ ਕਰਾਉਣੇ ਨੇ, ਆਜ਼ਾਦ ਕਰਾਉਣੇ ਨੇ। ਅੰਬਾਂ ਦੀ ਗੂੜੀ ਛਾਂ ਥੱਲੇ ਹੁਣ ਮਿੱਤਰੋ ਬਹਿਣ ਦਾ ਮੌਕਾ ਨਹੀਂ। ਸਮਾਂ ਮੰਗ ਕਰਦਾ ਹੈ ਚੁਸਤੀ ਦੀ, ਹੁਣ ਢਿੱਲੇ ਰਹਿਣ ਦਾ ਮੌਕਾ ਨਹੀਂ। ਛੱਡ ਝੂਠੀ ਕੂਕੂ ਕੋਇਲ ਦੀ, ਨਾ ਸੁਣ ਚਾਤਰਕ ਦਿਆਂ ਗੀਤਾਂ ਨੂੰ। ਵਾਹਿਗੁਰੂ। ਛੱਡ ਮੱਧ ਭਰੇ ਪਿਆਲਿਆਂ ਨੂੰ, ਛੱਡ ਪਿੱਛਾ ਖਿੱਚੂ ਰੀਤਾਂ ਨੂੰ। ਛੱਡ ਦੋਜਕ ਜਾਣੀਆਂ ਸੱਸੀਆਂ ਨੂੰ ਤੇ ਪੱਠ ਪੈਣੀਆਂ ਹੀਰਾਂ ਨੂੰ। ਜੇ ਨਾਲ ਸਮੇਂ ਦੇ ਚੱਲਿਆ ਨਾ ਫਿਰ ਝੂਰੇਗਾ ਤਕਦੀਰਾਂ ਨੂੰ। ਆਓ ਆਪੋ ਵਿੱਚ ਰਲ ਮਿਲ ਕੇ ਆਪਣੀ ਤਕਦੀਰ ਬਣਾ ਲਈਏ। ਕੋਮਲ ਨਾ ਰਹਿ ਜੂ ਦੁਨੀਆ ਤੇ, ਜਿੰਦ ਕੌਮ ਦੇ ਲੇਖੇ ਲਾ ਲਈ, ਜਿੰਦ ਕੌਮ ਦੇ ਲੇਖੇ ਲਾਈਏ। ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਹਰਮੇਲ ਸਿੰਘ ਜੀ, ਉਹਨਾਂ ਵੱਲੋਂ ਵੀ ਬੇਅੰਤ ਖਜ਼ਾਨੇ ਢਾਡੀ ਜਥੇ ਲਈ ਆਏ ਨੇ। ਗਿਆਨੀ ਸੂਬਾ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਖਜ਼ਾਨੇ। ਵੀਰ ਜਸਪ੍ਰੀਤ ਸਿੰਘ ਜੀ ਨੀਰ ਸਿੰਘ, ਵੀਰ ਗੁਰਲਾਲ ਸਿੰਘ ਜੀ ਰੋਡ, ਸਾਰੇ ਹੀ ਭਰਾਵਾਂ ਵੱਲੋਂ ਬਹੁਤ ਸਤਿਕਾਰ ਤੇ ਪਿਆਰ ਭੇਜਿਆ ਗਿਆ। ਮਹਾਰਾਜ ਜੀ ਕਿਰਪਾ ਕਰਨ। ਤੇ ਖਾਲਸਾ ਜੀ ਇਸੇ ਤਰ੍ਹਾਂ ਕੈਥਲ ਤੋਂ ਵਿੱਕੀ ਵੀਰ ਜੀ, ਕਿਉਂਕਿ ਸਿੱਖ ਸੰਗਤ ਟੀਵੀ ਦੇ ਉੱਤੇ ਲਾਈਵ ਟੈਲੀਕਾਸਟ ਹੋ ਰਿਹਾ। ਪੀਰ ਬੁੱਧੂ ਸ਼ਾਹ ਪ੍ਰੋਡਕਸ਼ਨ ਜਿਨ੍ਹਾਂ ਦੇ ਇੱਥੇ ਵੱਡੇ ਉਪਰਾਲੇ ਨੇ, ਮਹਾਰਾਜ ਜੀ ਮਿਹਰਾਂ ਕਰੇ। ਅੱਜ ਪੰਥ ਦੀ ਆਵਾਜ਼ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਰਿਹਾ। ਤੇ ਚੇਤੇ ਰੱਖਿਓ, ਮੈਂ ਜ਼ਿਕਰ ਕਰਨ ਲੱਗਾ, ਕਈ ਕਹਿੰਦੇ ਆ ਕਿ ਸਿੱਖਾਂ ਨੂੰ ਰਾਜ ਨਹੀਂ ਕਰਨਾ ਹੁੰਦਾ, ਪਰ ਦੱਸਿਓ ਉਹਨਾਂ ਨੂੰ ਕਿ ਜਿਹੋ ਜਿਹਾ ਰਾਜ ਸਿੱਖਾਂ ਨੇ ਕੀਤਾ ਨਾ, ਸੱਚ ਉਹ ਜਿਹਾ ਰਾਜ ਤੇ ਮੁੜ ਕੇ ਆਇਆ ਹੀ ਨਹੀਂ। ਕਿਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਰਾਜ ਕੋਈ ਐਸੀ ਇੱਕ ਉਦਾਹਰਣ ਦੇ ਦਿਓ ਕਿ ਕਿਸੇ ਦਾ ਰੇਪ ਹੋਇਆ ਹੋਵੇ, ਕਿ ਕਿਸੇ ਦੀ ਪੱਤ ਲੁੱਟੀ ਗਈ ਹੋਵੇ, ਤੇ ਅੱਜ ਆਪਾਂ ਕਹਿੰਦੇ ਆ ਡਾਕਟਰ ਰੱਬ ਦਾ ਰੂਪ ਆ, ਪਰ ਸਾਡੇ ਦੇਸ਼ ਅੰਦਰ ਅੱਜ ਰੱਬੀ ਸੇਵ ਨਹੀਂ। ਕਲਕੱਤੇ ਵਾਲੀ ਘਟਨਾ ਨੇ ਦੁਨੀਆ ਹਿਲਾ ਕੇ ਰੱਖ ਦਿੱਤੀ ਆ। ਇਹ ਤੇ ਇੱਕ ਘਟਨਾ ਜਿਹੜੀ ਸਾਹਮਣੇ ਆ ਗਈ, ਹਜ਼ਾਰਾਂ ਹੋਰ ਜਿਹੜੀਆਂ ਨਿਤ ਇਸ ਦੇਸ਼ ਦੇ ਅੰਦਰ ਘਟਨਾਵਾਂ ਵਾਪਰਦੀਆਂ ਨੇ, ਜਿਹੜੀਆਂ ਲੋਕਾਂ ਸਾਹਮਣੇ ਨਹੀਂ ਆਉਂਦੀਆਂ। ਤੇ ਸ਼ੇਰੇ ਪੰਜਾਬ ਦਾ ਰਾਜ ਇੱਕ ਐਸੀ ਉਦਾਹਰਣ ਦੇ ਦਿਓ ਕਿ ਕਿਸੇ ਨੂੰ ਰੋਸ ਮੁਜ਼ਾਹਰੇ ਕਰਨੇ ਪੈਣ, ਸੱਚ ਹੈ, ਕਿਸੇ ਨੂੰ ਧਰਨੇ ਲਾਉਣੇ ਪੈਣ। ਇੱਥੇ ਤੇ ਕਿਸਾਨ ਨੱਤ ਧਰਨਿਆਂ ਦੇ ਉੱਤੇ ਬੈਠੇ, ਆਪਣੀਆਂ ਮੰਗਾਂ ਲੈ ਕੇ ਬੈਠਾ, ਪਰ ਸਰਕਾਰ ਸਾਡੇ ਹੱਕ ਨਹੀਂ ਦੇ ਰਹੀ। ਪਰ ਦੱਸਿਓ ਕਿ ਕਦੇ ਪੜਿਓ ਭਾਰਤ ਦੇ ਮੱਥੇ ਤੇ ਸਾਡੇ ਖੂਨ ਦੇ ਛੱਟੇ ਲੱਗੇ ਨੇ? ਕਦੇ ਪੜਿਓ ਭਾਰਤ ਦੇ ਮੱਥੇ ਤੇ ਸਾਡੇ ਖੂਨ ਦੇ ਛੱਟੇ ਲੱਗੇ ਨੇ? ਉਹ ਜਿਹੜੇ ਕਿਲਿਆਂ ਦਾ ਤੁਸੀਂ ਮਾਣ ਕਰਦੇ ਵੀ ਵਾਰੀ ਅਸੀਂ ਜਿੱਤ ਛੱਡੇ ਨੇ। ਕੌਣ ਸੀ ਬਘੇਲ ਸਿਆ ਤੇ ਕੌਣ ਸੀ ਦੀਪ ਸਿੱਧੂ? ਉਹ ਤੁਸੀਂ ਦੱਸ ਦਿਓ ਜੇ ਨਵਿਆਂ ਨੂੰ। ਨਿਤ ਦੀਆਂ ਮੁਹਿੰਮਾਂ ਨੇ। ਉਹ ਸਾਨੂੰ ਪੰਜਾਬ ਦੇ ਜੰਮਿਆਂ ਨੂੰ, ਸਾਨੂੰ ਪੰਜਾਬ ਦੇ ਜੰਮਿਆਂ। ਹਰਿਆਣਾ ਪੰਜਾਬ ਇੱਕੋ ਹੀ ਆ, ਪੰਜਾਬ ਚੋਂ ਹੀ ਹਰਿਆਣਾ ਨਿਕਲਿਆ ਹੈ, ਤੇ ਇਕੱਠੇ ਹੀ ਆ। ਕਿਸਾਨੀ ਮੋਰਚੇ ਇਕੱਠਿਆਂ ਨੇ ਰਲ ਕੇ ਲਾਏ। ਤੇ ਖਾਲਸਾ ਜੀ ਅੱਜ ਵੀ ਇਕੱਠੇ ਹਾਂ, ਅੱਜ ਵੀ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੇ ਹੱਕਾਂ ਲਈ ਇਕੱਠੇ ਤੁਰੇ ਹਾਂ। ਖਾਲਸਾ ਜੀ ਕਦੇ ਸ਼ੇਰੇ ਪੰਜਾਬ ਡੋਲੇ ਦੇ ਉੱਤੇ ਕੋਹੇ ਨੂਰ ਹੀਰਾ ਬੰਨ ਕੇ ਬੈਠਾ। ਇੱਕ ਬੰਦਾ ਆ ਕੇ ਕਹਿਣ ਲੱਗਾ, ਮਹਾਰਾਜਾ ਜੀ ਕੋਹੇ ਨੂਰ ਹੀਰਾ ਇਹ ਡੋਲੇ ਦੇ ਉੱਤੇ ਨਹੀਂ ਬੰਨੀਦਾ, ਇਹ ਤੇ ਸਿਰ ਦੇ ਤਾਜ ਵਿੱਚ ਜੜ ਕੇ ਰੱਖੀਦਾ, ਮੱਥੇ ਉੱਤੇ ਬੰਨ ਕੇ ਰੱਖੀਦਾ। ਵਾਹਿਗੁਰੂ। ਸ਼ੇਰੇ ਪੰਜਾਬ ਦਾ ਜਵਾਬ ਸੀ, ਕਹਿੰਦਾ ਮੱਥੇ ਉੱਤੇ ਬੰਨ ਕੇ ਉਹ ਰੱਖਦੇ ਨੇ ਜਿਨ੍ਹਾਂ ਨੇ ਮੱਥੇ ਰਗੜ ਕੇ ਲਿਆ ਹੋ। ਅਸੀਂ ਮੱਥੇ ਰਗੜ ਕੇ ਨਹੀਂ, ਸੱਚਾ ਅਸੀਂ ਡੋਲਿਆਂ ਦੇ ਜ਼ੋਰ ਦੇ ਉੱਤੇ ਲਿਆ, ਤਾਂ ਕਰਕੇ ਡੋਲੇ ਉੱਤੇ ਬੰਨਿਆ। ਇਹ ਸੀ ਸਾਡਾ ਰਾਜ। ਹਰ ਇੱਕ ਲਈ ਬਰਾਬਰ ਦਾ ਕਾਨੂੰਨ, ਬਰਾਬਰ ਦੇ ਅਧਿਕਾਰ, ਹਰ ਇੱਕ ਲਈ ਇੱਕੋ ਸੰਵਿਧਾਨ ਸੀ। ਪਰ ਅੱਜ ਕੰਮ ਉਲਟ ਹੋ ਗਿਆ। ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਸ਼ਿੰਗਾਰੀ ਕਰਨਾਲ, ਜਿਨ੍ਹਾਂ ਵੱਲੋਂ 2100 ਰੁਪਏ ਦਾ ਸਪੈਸ਼ਲ ਮਾਣ ਢਾਡੀ ਜਥੇ ਲਈ ਭੇਜਿਆ ਗਿਆ। ਸੰਗਤ ਜੀ ਜ਼ਿਕਰ ਚੱਲਿਆ ਖਾਲਸਾ ਰਾਜ ਦਾ, ਸ਼ੇਰੇ ਪੰਜਾਬ ਦੇ ਰਾਜ ਦਾ, ਤੇ ਇਸੇ ਤਰ੍ਹਾਂ ਮੈਂ ਜ਼ਿਕਰ ਕਰਾਂ ਕਦੇ ਆਨੰਦਪੁਰ ਦਾ ਮਤਾ ਜੋ ਅਕਤੂਬਰ ਮਹੀਨੇ ਦੇ ਵਿੱਚ 1973 ਦੇ ਵਿੱਚ ਆਨੰਦਾਂ ਦੀ ਪੂਰੀ ਤੇ ਲਿਖਿਆ ਗਿਆ। ਵਾਹਿਗੁਰੂ। ਜਿਸ ਕਰਕੇ ਉਹਨੂੰ ਆਨੰਦਪੁਰ ਦੇ ਮਤੇ ਦਾ ਨਾਂ ਦਿੱਤਾ। ਉਹ ਆਨੰਦਪੁਰ ਦਾ ਮਤਾ, ਉਹਦੀਆਂ ਕੀ ਮੰਗਾਂ, ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਜਦੋਂ ਧਰਮ ਯੁੱਧ ਮੋਰਚੇ ਆਰੰਭੇ, ਉਸ ਵੇਲੇ ਆਨੰਦਪੁਰ ਦਾ ਮਤਾ ਸੈਂਟਰ ਦੇ ਸਾਹਮਣੇ ਰੱਖਿਆ। ਵਾਹਿਗੁਰੂ। ਤੇ ਅੱਜ ਉਸ ਮਤੇ ਨੂੰ ਦੇਸ਼ ਪਾੜੂ ਕਹਿ ਕੇ ਲੋਕਾਂ ਦੇ ਵਿੱਚ ਪ੍ਰਚਾਰਿਆ ਗਿਆ। ਕਹਿੰਦੇ ਸਾਡੀਆਂ ਅੱਖਾਂ ਤੇ ਜਿਹੜਾ ਪਿਆ ਪਰਦਾ,
ਤੁਸੀਂ ਇਹਨੂੰ ਅੱਖਾਂ ਤੋਂ ਲਾਓ ਤਾਂ ਸਹੀ। ਸੱਚ ਹੈ। ਮਤੇ ਵਿੱਚ ਕਿਹਦੇ ਬਾਰੇ ਕੀ ਲਿਖਿਆ? ਇੱਕ ਵਾਰ ਪੜ੍ਹ ਕੇ ਸੁਣਾਓ ਤਾਂ ਸੁਣਾਓ ਤਾਂ ਸਹੀ। ਕਈ ਇਹਨੂੰ ਚੰਗਾ ਕਈ ਮਾੜਾ ਕਹਿੰਦੇ ਨੇ। ਓਏ ਅਸਲ ਗੱਲਬਾਤ ਸਮਝਾਓ ਤਾਂ ਸਹੀ। ਝੂਠ ਸੁਣ ਜਿਹੜੇ ਵੀ ਵਿਰੋਧੀ ਹੋ ਗਏ, ਉਹ ਕੰਨਾਂ ਵਿੱਚ ਸੱਚੀ ਗੱਲ ਪਾਓ ਤਾਂ ਸਹੀ। ਪੰਜਾਬ ਚਾਹੁੰਦਾ ਖੁਦ ਮੁਖਤਿਆਰੀ ਨੂੰ, ਨਾ ਐਵੇਂ ਕਿਸੇ ਤੋਂ ਦਬਦਾ ਬਈ। ਇਹਦੇ ਪਾਣੀਆਂ ਉੱਤੇ ਚਾਹੀਦਾ ਪਹਿਲਾਂ ਇਸ ਖਿੱਤੇ ਨੂੰ ਕਬਜ਼ਾ ਬਈ। ਪਹਿਲਾਂ ਇਸ ਖਿੱਤੇ ਨੂੰ ਕਬਜ਼ਾ ਬਈ। ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਅਸੀਂ ਦਿਵਾਉਣਾ ਏ। ਸਾਡੀਆਂ ਉਗਦੀਆਂ ਫਸਲਾਂ ਦੇ ਮੁੱਲ ਉਹ ਸੈਂਟਰ ਕਿਉਂ ਤੈਅ ਕਰਦਾ ਹੈ। ਤੇ ਆਨੰਦਪੁਰ ਦਾ ਮਤਾ ਸੁਣ ਸੰਗਤੇ, ਇਹਨਾਂ ਹੱਕਾਂ ਦੀ ਗੱਲ ਕਰਦਾ। ਉਹ YouTube ਦੇ ਉੱਤੇ ਗੀਤ ਰਿਲੀਜ਼ ਆ, ਜਰੂਰ ਸੁਣਿਓ। ਮਤਾ ਆਨੰਦਪੁਰ ਦਾ ਮਤਾ ਕੀ ਸੀ, ਸਾਡੀਆਂ ਮੰਗਾਂ ਕੀ ਸੀ, ਉਹੀ ਮੰਗਾਂ ਲੈ ਕੇ ਫਿਰ ਬਾਈ ਦੀਪ ਸਿੱਧੂ ਤੁਰਿਆ। ਉਹੀ ਮੰਗਾਂ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਸਰਕਾਰ ਅੱਗੇ ਰੱਖੀਆਂ। ਤੇ ਖਾਲਸਾ ਜੀ ਪਰ ਚੇਤੇ ਰੱਖਿਓ, ਠੰਡੇ ਠਾਰ ਬੰਦਿਆਂ ਨੂੰ ਦੱਬ ਲੈਂਦੇ ਲੋਕੀ ਇੱਥੇ। ਜੋ ਦਾਵਾ ਹਰ ਕੋਈ ਕਰਦਾ ਏ ਚੰਨ ਉੱਤੇ ਜਾਣ ਦਾ, ਟਾਮੀ ਟਾਮੀ ਮਾਂ ਜੰਮੇ ਯੋਧਾ ਸੂਰਬੀਰ, ਇੱਥੇ ਜਿਹੜਾ ਸੂਰਜ ਦੀ ਅੱਖ ਵਿੱਚ ਅੱਖ ਪਾਉਣੀ ਜਾਣਦਾ, ਚੱਪ ਕੇ ਅਕਾਲ ਉਹਨਾਂ ਕਾਲ ਹੁੰਦਾ ਕੀਤਾ। ਬਸ ਸੱਚ ਹੈ। ਕਰ ਧਰਮ ਦੀ ਦੁਨੀਆ 'ਚ ਅੱਤ ਜਾਣਾ ਹੁੰਦਾ ਏ। ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧੁਰੋਂ ਆਇਆ, ਉਹਨਾਂ ਝੁਕਣਾ ਨਹੀਂ ਹੁੰਦਾ, ਉਹਨਾਂ ਲੱਥ ਜਾਣਾ ਹੁੰਦਾ ਏ। ਓਏ ਉਹਦਾ ਸੀ ਬਾਈ ਦੀਪ ਸਿੱਧੂ। ਸੱਚ ਹੈ। ਆਪਣੇ ਸੁੱਖ ਆਰਾਮ ਐਸ਼ਾਂ ਭਰੀ ਜ਼ਿੰਦਗੀ ਛੱਡ ਕੇ ਪੰਜਾਬ ਦੇ ਦੁੱਖ ਆਪਣੀ ਝੋਲੀ 'ਚ ਪਵਾ ਕੇ ਤੁਰਿਆ। ਪੰਥ ਦੇ ਹੱਕਾਂ ਦੀ ਗੱਲ ਉਹ ਲੈ ਕੇ ਤੁਰਿਆ। ਜਦੋਂ ਤੋਂ ਤੁਰਿਆ ਨਾ ਰੁਕਿਆ, ਨਾ ਝੁਕਿਆ, ਨਾ ਅੱਕਿਆ, ਨਾ ਥੱਕਿਆ ਤੇ ਨਾ ਵਿਕਿਆ। ਤੇ ਅੱਜ ਉਸ ਯੋਧੇ ਦੀਆਂ ਤਸਵੀਰਾਂ ਵਿਕਦੀਆਂ। ਤਸਵੀਰਾਂ 1.5 ਸਾਲਾਂ ਦੇ ਅੰਦਰ ਉਹਨੇ 40 ਸਾਲਾਂ ਜਿੱਡਾ ਕੰਮ ਕਰਕੇ ਵਿਖਾਇਆ। ਪਰ ਉਹਦੇ ਜਿਉਂਦੇ ਜੀ ਕਈ ਸਾਡੇ ਆਪਣੇ ਵਿਰੋਧੀ ਬਣ ਗਏ, ਕਈ ਸਾਡੇ ਆਪਣਿਆਂ ਨੇ ਉਹਨੂੰ ਗਦਾਰ ਵੀ ਕਿਹਾ, ਗਦਾਰ। ਪਰ ਉਸੇ ਦਿੱਲੀ ਦੀ ਧਰਤੀ ਤੇ ਉਹਦਾ ਪਾਕ ਪਵਿੱਤਰ ਜਦੋਂ ਲਹੂ ਵਗਾ ਨਾ, ਉਹ ਕਹਿ ਰਿਹਾ ਸੀ ਵੀਰੋ ਮੈਂ ਗੱਦਾਰ ਨਹੀਂ, ਹਾਂ ਜੀ ਮੈਂ ਸਰਦਾਰ ਹਾਂ। ਸਰਦਾਰ ਹਾਂ ਸਰਦਾਰ। ਕਹਿੰਦਾ ਬੈਠਾ ਸ਼ੇਰ ਗੱਦੀ ਉੱਤੇ, ਗੋਰੇ ਜਦੋਂ ਤੱਕਦੇ ਸੀ ਕਿਹਦੀ ਸੀ ਮਜਾਲ ਅੱਖ, ਪੰਜਾਬ ਵੱਲ ਕਰ ਜੇ ਜੁਰਤ ਨਾ ਪੈਂਦੀ ਕਿਸੇ ਬਿੱਲੇ ਦੀ। ਦਲੀਪ ਸਿੰਘਾ ਕੇਸ ਤੇਰੇ ਮਲਕਾਂ ਨੂੰ ਤੋਹਫੇ ਵਿੱਚ ਧਰਦੇ, ਰਾਜ ਹੁੰਦਾ ਤਾਜ ਹੁੰਦਾ, ਉਹ ਵੱਖ ਨਾ ਪੰਜਾਬ ਹੁੰਦਾ। ਉਹ ਕੇਸਰੀ ਨਿਸ਼ਾਨ ਤੇਰੇ ਕਿਲਿਆਂ ਤੇ ਚੜਦੇ। ਜੱਸਾ ਸਿਆ ਅਸੀਂ ਕਦੇ ਜਿੱਤੀ ਬਾਜੀ ਹਾਰਦੇ ਨਾ, ਪੱਗਾ ਬੰਨ ਕੌਮ 'ਚ ਗਦਾਰ ਜੀ ਨਾ ਵੜਦੇ, ਜੇ ਸਾਡੇ ਆਪਣੇ ਗਦਾਰੀਆਂ ਨਾ ਕਰਦੇ। ਪਰ ਸੱਚ ਜਾਣਿਓ, ਜਦੋਂ ਉਸ ਵੀਰੇ ਦਾ ਤਰੀਕੇ ਦੀ ਧਰਤੀ ਤੇ ਸੰਸਕਾਰ ਹੋਇਆ ਨਾ, ਉੱਥੇ ਪੈਰ ਰੱਖਣ ਨੂੰ ਥਾਂ ਨਹੀਂ ਸੀ। ਸੱਚ ਹੈ। ਕੌਮ ਦੇ ਯੋਧੇ ਜੁਗਰਾਜ ਸਿੰਘ ਤੂਫਾਨ ਦੀ ਉਸ ਦਿਨ ਯਾਦ ਤਾਜ਼ਾ ਹੋ ਗਈ। ਇੱਕ ਵਿਦਵਾਨ ਕਹਿੰਦਾ ਸਫਲ ਤਿੰਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ, ਜਿਹਦੀ ਮੜੀ ਦੀ ਮਿੱਟੀ ਵੀ ਰਾਖ ਵੀ ਲੋਕੀ ਚੁੱਕ ਚੁੱਕ ਕੇ ਆਪਣੇ ਘਰਾਂ ਨੂੰ ਲੈ ਗਏ। ਸੱਚ ਹੈ। ਤੇ ਜਦੋਂ ਉਹ ਸਾਡੇ ਯੋਧੇ ਦਾ, ਉਹ ਕੌਮੀ ਯੋਧੇ ਦਾ ਜਿਹਦੇ ਉੱਤੇ ਵੱਡਾ ਮਾਣ ਹੈ, ਜਿਹੜਾ ਨੌਜਵਾਨੀ ਨੂੰ ਆਪਣੇ ਹੱਕਾਂ ਲਈ ਲੜਨਾ ਸਿਖਾ ਗਿਆ, ਵਾਹਿਗੁਰੂ, ਜਦੋਂ ਉਹਦਾ ਸੰਸਕਾਰ ਹੋ ਰਿਹਾ ਸੀ ਨਾ, ਇੱਕ ਬੱਚੇ ਨੇ ਪਿਓ ਕੋਲੋਂ ਸੀ ਗੱਲ ਇੱਕ ਪੁੱਛ ਲਈ ਕਿ ਸਿਵਿਆਂ 'ਚ ਕਿਹਦੀ ਇਹ ਅੱਗ ਬਲੀ ਜਾਂਦੀ ਆ। ਸਤਨਾਮ ਵਾਹਿਗੁਰੂ ਦਾ ਜਪ ਮੁਖੋਂ ਹੋ ਰਿਹਾ ਹੈ, ਖੜੀ ਹੈ ਜੋ ਦੁਨੀਆ ਉਹ ਅੱਖਾਂ ਮਲੀ ਜਾਂਦੀ। ਵਾਹਿਗੁਰੂ। ਪਿਓ ਨੇ ਜਵਾਬ ਦਿੱਤਾ, ਪੁੱਤਰਾ ਉਦੋਂ ਕੋਈ ਰੋਕ ਸਕੇ ਨਾ ਹੰਝੂਆਂ ਨੂੰ, ਹਾਂ ਜੀ, ਸੱਚ ਨਾਲ ਜੁੜੀ ਜਦੋਂ ਰੂਹ ਚਲੇ ਜਾਂਦੀ ਆ। ਦੀਪ ਸਿੱਧੂ ਨਾ ਸੀ ਇਸ ਮਾਂ ਦੇ ਸ਼ੇਰ ਦਾ। ਹਾਂ ਜੀ, ਇਹ ਸਰੀਰ ਨਹੀਂ, ਇਹ ਸਾਡੀ ਤਕਦੀਰ ਸੜੀ ਜਾਂਦੀ। ਵਾਹਿਗੁਰੂ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਉਹ ਸੜ ਗਈ ਤਕਦੀਰ ਪੰਜਾਬੀਆਂ। ਤੇ ਉਸ ਵੇਲੇ ਦਾ ਸੀਨ, ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਮਾਫ ਕਰੀ ਤੂੰ ਉਹਨਾਂ ਨੂੰ ਇਲਜ਼ਾਮ ਜਿਨ੍ਹਾਂ ਨੇ ਲਾਏ ਨੇ, ਗਦਾਰ ਜਿਨ੍ਹਾਂ ਨੇ ਕਿਹਾ ਸੀ
ਉਹਨਾਂ ਵੀ ਸੋਗ ਮਨਾਏ ਨੇ। ਉਹ ਸਾਨੂੰ ਛੱਡ ਤੂੰ ਦੂਰ ਗਿਆ, ਹਾਂ ਸਾਨੂੰ ਛੱਡ ਤੂੰ ਦੂਰ ਗਿਆ, ਹਾਲੇ ਵੀ ਆਖੇ ਰੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ। ਹੋ ਸੰਤਾਂ ਦੀ ਗੱਲ ਕਰਦਾ ਸੀ ਤਾਂ ਹੀ ਨਾ ਸਿਸਟਮ ਜਰਦਾ ਸੀ। ਦਿਨ ਚਾਨਣ ਦੇ ਆਉਣੇ ਸੀ, ਸਿੱਖ ਕੌਮ ਦਾ ਸੂਰਜ ਚੜਦਾ ਸੀ, ਸਿੱਖ ਕੌਮ ਦਾ ਸੂਰਜ ਚੜਦਾ ਸੀ। ਹੋ ਮਰਿਆ ਏ ਜਾਂ ਮਾਰਿਆ ਏ, ਹੋ ਮਰਿਆ ਏ ਜਾਂ ਮਾਰਿਆ ਏ, ਇਹ ਭੇਤ ਸਮਝ ਵੀ ਆਉਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ। ਤੂੰ ਛੱਡ ਆਇਆ ਸੀ ਸੁੱਖਾਂ ਨੂੰ, ਮੁੱਲ ਲੈ ਆਇਆ ਸੀ ਦੁੱਖਾਂ ਨੂੰ। ਸਿਵਿਆਂ ਵਿੱਚ ਮੇਲਾ ਕਾਦਾ ਏ, ਗੱਲ ਸਮਝ ਨਾ ਆਈ ਰੁੱਖਾਂ ਨੂੰ। ਤੂੰ ਛੱਡ ਆਇਆ ਸੀ ਸੁੱਖਾਂ ਨੂੰ, ਮੁੱਲ ਲੈ ਆਇਆ ਸੀ ਦੁੱਖਾਂ ਨੂੰ। ਸਿਵਿਆਂ ਵਿੱਚ ਮੇਲਾ ਕਾਦਾ ਏ, ਗੱਲ ਸਮਝ ਨਾ ਆਈ ਰੁੱਖਾਂ ਨੂੰ। ਗੱਲ ਸਮਝ ਨਾ ਆਈ ਰੁੱਖਾਂ ਨੂੰ। ਹੋ ਆਪ ਤੂੰ ਭਾਵੇਂ ਸੌਂ ਗਿਆ ਏ, ਪਰ ਸੋਚ ਤੇਰੀ ਨੇ ਸੌਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ। ਸੱਚ ਲਈ ਜੇਲ੍ਹ ਵੀ ਜਾ ਆਇਆ, ਉੱਥੇ ਵੀ ਦਾਣੇ ਖਾ ਆਇਆ। ਮੈਂ ਇਹ ਸਦੀ ਵਿੱਚ ਵੇਖ ਲਿਆ, ਲਾਲ ਕਿਲੇ ਨਿਸ਼ਾਨ ਚੁਲਾ ਆਇਆ, ਲਾਲ ਕਿਲੇ ਨਿਸ਼ਾਨ ਚੁਲਾ ਆਇਆ। ਵਿੱਕੀ ਜਾਨ ਗਵਾਉਣੀ ਪੈਂਦੀ ਏ, ਹੋ ਜਾਨ ਗਵਾਉਣੀ ਪੈਂਦੀ ਏ। ਸੌਖਾ ਵਿੱਚ ਸ਼ਹੀਦਾਂ ਆਉਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ, ਕਦੇ ਵੀ ਪੂਰਾ ਹੋਣਾ ਨਹੀਂ। ਹਾਂ ਹਾਂ ਜਿਨ੍ਹਾਂ ਵੀ ਯੋਧਿਆਂ ਨੇ ਪੰਥ ਦੀ ਚੜ੍ਹਦੀ ਕਲਾ ਲਈ ਅਹਿਮ ਯੋਗਦਾਨ ਪਾਏ ਨੇ, ਉਹਨਾਂ ਦੀ ਕੁਰਬਾਨੀ ਨੂੰ ਕੋਟਾਨ ਕੋਟਾਨ ਪ੍ਰਣਾਮ ਕਰਦੇ ਹਾਂ। ਹਰਿਆਣਾ ਸਿੱਖ ਏਕਤਾ ਦਲ ਵੱਲੋਂ ਅੱਜ ਜੋ ਵੱਡੇ ਇਕੱਠ ਕੀਤੇ ਗਏ ਨੇ ਕਿ ਪੁਰਾਣੇ ਰੋਸੇ ਭੁੱਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਤੁਰੀਏ। ਹੋਏ 71 ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਏ। ਇਹਨਾਂ ਦੇ ਇਸ ਸਮਾਗਮ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਆ,
ਜਾਂ ਜਿੰਨਿਆਂ ਨੇ ਸੇਵਾਵਾਂ ਨਿਭਾਈਆਂ ਨੇ, ਸਭ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਤੇਜ ਸਿੰਘ ਜੀ, ਜਿਨ੍ਹਾਂ ਦੇ ਪਿਆਰ ਸਦਕਾ ਆਪ ਜੀ ਦੇ ਜੋੜੇ ਝਾੜਨ ਦਾ ਯਤਨ ਕੀਤਾ। ਜਿੰਨੀ ਵੀ ਮੈਨੇਜਮੈਂਟ ਹੈ ਪੰਨੂ ਸਾਹਿਬ, ਸਾਰੇ ਹੀ ਸਤਿਕਾਰਯੋਗ ਨੇ। ਸਾਰੇ ਹੀ ਪ੍ਰਬੰਧਕ ਜਨਾਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਤੇ ਮੈਂ ਉਮੀਦ ਕਰਦਾ ਸੰਗਤਾਂ ਤੋਂ ਕਿ ਹਰਿਆਣੇ ਦੇ ਵਿੱਚ ਜੋ ਸਿੱਖਾਂ ਦੀਆਂ ਮੁਸੀਬਤਾਂ ਨੇ ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਵੋਗੇ। ਕਿਉਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਜੀ ਨੇ ਦੱਖਣ ਨੰਦੇੜ ਤੋਂ ਤੋਰਿਆ ਨਾ, ਇੱਕ ਨਿਸ਼ਾਨ ਸਾਹਿਬ ਦਿੱਤਾ ਸੀ ਕਿ ਬੰਦਾ ਸਿਆ ਨਿਸ਼ਾਨ ਸਾਹਿਬ ਦੇ ਥੱਲੇ ਜੰਗ ਲੜਿਆ ਜਾਵੇ। ਸੱਚ ਹੈ। ਤੇ ਇਸੇ ਤਰ੍ਹਾਂ ਅੱਜ ਵੀ ਲੋੜ ਆ ਸਾਨੂੰ ਇਕਜੁੱਟ ਹੋਣ ਦੀ, ਇਕਮੁੱਠ ਹੋਣ ਦੀ। ਕਿਉਂਕਿ ਜੇ ਸਾਹਮਣੇ ਵਾਲੇ ਦੇ ਅਸੀਂ ਆਪਣੀ ਇੱਕ ਉਂਗਲ ਮਾਰਾਂਗੇ ਨਾ ਤੇ ਉਂਗਲ ਸਾਡੀ ਟੁੱਟੂ, ਪਰ ਜਦੋਂ ਪੰਜਾਂ ਨੂੰ ਜੋੜ ਕੇ ਮੁੱਕਾ ਮਾਰਦੇ ਆ ਨਾ, ਫਿਰ ਨੁਕਸਾਨ ਸਾਹਮਣੇ ਵਾਲੇ ਦਾ ਹੁੰਦਾ। ਬਿਲਕੁਲ ਜੀ। ਇਸੇ ਤਰ੍ਹਾਂ ਏਕੇ ਵਿੱਚ ਬਰਕਤ ਆ ਤੇ ਅੱਜ ਸਾਨੂੰ ਇਕਜੁੱਟ ਹੋ ਕੇ ਇਕਮੁੱਠ ਹੋ ਕੇ ਆ ਪੰਥ ਦੀ ਲੜਾਈ ਲੜਨ ਦੀ ਲੋੜ ਹੈ। ਇਹਨਾਂ ਸਾਰੇ ਪ੍ਰਬੰਧਕ ਜਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਮੀਡੀਆ ਦਾ ਧੰਨਵਾਦ, ਵੀਡੀਓ ਵਾਲੇ ਵੀਰਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ, ਜਿਹੜੇ ਬਹੁਤ ਸੁਚੱਜੇ ਢੰਗ ਦੇ ਨਾਲ ਸਾਊਂਡ ਦੀ ਸੇਵਾ ਨਿਭਾ ਰਹੇ। ਇਸੇ ਤਰ੍ਹਾਂ 350 ਸਾਲਾ ਸ਼ਹੀਦੀ ਸ਼ਤਾਬਦੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਆ ਰਹੀ ਆ ਤੇ ਆਓ ਸਹਿਜ ਪਾਠ ਨਾਲ ਜੁੜੀਏ। ਸਹਿਜ ਪਾਠ ਕਰਨ ਲਈ ਸੈਂਚੀਆਂ ਪੋਥੀਆਂ ਵਾਸਤੇ ਬਾਹਰ ਸਟਾਲ ਲੱਗਾ ਹੋਇਆ, ਫ੍ਰੀ ਸੇਵਾ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਸੰਗਤ ਜੀ ਸਹਿਜ ਪਾਠ ਕਰੀਏ, ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਆਪਣੇ ਵਿਰਸੇ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੁੜੀਏ। ਤੇ ਮੇਰੇ ਕੋਲੋਂ ਇਤਿਹਾਸ ਸਰਵਣ ਕਰਵਾਉਂਦੇ ਆ, ਵਿਚਾਰਾਂ ਕਰਦੇ ਆ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਜੀ ਬਖਸ਼ਣਯੋਗ ਹੋ। ਸਮੁੱਚੀਆਂ ਸਿੱਖ ਸੰਗਤਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਜਿੰਨੇ ਵੀ ਮਹਾਂਪੁਰਖਾਂ ਨੇ ਹਾਜ਼ਰੀ ਭਰੀ ਆ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਬਹੁਤ ਹੀ ਸਤਿਕਾਰਯੋਗ ਪੰਥ ਦੀਆਂ ਮਹਾਨ ਸ਼ਖਸੀਅਤਾਂ ਜੁੜ ਕੇ ਬੈਠੀਆਂ, ਸਭ ਦਾ ਧੰਨਵਾਦ। ਇਸੇ ਤਰ੍ਹਾਂ ਜਿੰਨੇ ਵੀ ਨੌਜਵਾਨ ਵੀਰਾਂ ਨੇ ਹਾਜ਼ਰੀ ਭਰੀ ਆ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਆ। ਆਓ ਪੰਥ ਦੀ ਚੜ੍ਹਦੀ ਕਲਾ ਲਈ ਜਕਾਰਾ ਗਜਾਉਣ ਲੱਗੇ ਆ ਤੇ ਤੁਸੀਂ ਸਾਰਿਆਂ ਨੇ ਨਾਲ ਸਾਥ ਦੇਣਾ। ਗੱਜ ਕੇ ਜਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰਬਰੀ ਅਕਾਲ, ਚਿੱਟੀਆਂ ਬਾਜਾਂ ਫੌਜਾਂ ਵਾਲਿਆ ਸੱਜਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ, ਜਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬਾਕੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਤੇਗ ਫਤਿਹ ਪੰਥ ਖਾਲਸੇ ਕੀ, ਹਰ ਮੈਦਾਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਦਾ ਢਾਡੀ ਜਥਾ ਆਪ ਜੀ ਨੂੰ ਗੁਰੂ ਇਤਿਹਾਸ ਨਾਲ ਜੋੜ ਰਿਹਾ ਸੀ। ਸਾਰੀ ਸੰਗਤ ਵੱਲੋਂ, ਹਰਿਆਣਾ ਸਿੱਖ ਏਕਤਾ ਦਲ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਸਾਨੂੰ ਗੁਰਬਾਣੀ ਕੀਰਤਨ ਨਾਲ, ਇਤਿਹਾਸ ਨਾਲ ਤੇ ਇੱਕ ਝੰਡੇ ਥੱਲੇ ਕਿਵੇਂ ਆਉਣਾ ਹੈ ਉਹਦਾ ਮਾਰਗਦਰਸ਼ਨ ਕੀਤਾ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਹਾਜ਼ਰੀ ਭਰ ਰਹੇ ਹੋ। ਸਭ ਤੋਂ ਵੱਡੀ ਜਿਹੜੀ ਗੱਲ ਹੈ ਇਹ ਸਮਾਗਮ ਦੀ, ਅਸਾਂ ਅਰਦਾਸ ਕਰਨੀ ਗੁਰੂ ਮਹਾਰਾਜ ਦੇ ਚਰਨਾਂ 'ਚ, ਤੇ ਅਰਦਾਸ ਕਿਹੜੀ ਕਰਨੀ ਹੈ ਕਿ ਸਾਨੂੰ ਨਿਮਰਤਾ ਬਖਸ਼। ਜਿਨ੍ਹਾਂ ਅਗਵਾਈ ਕਰ ਰਹੇ ਨੇ, ਜਿਹੜੇ ਅੱਗੇ ਲੱਗੇ ਨੇ, ਉਹ ਸਾਰਿਆਂ ਨੂੰ ਨਾਲ ਲੈ ਕੇ ਬੜੇ ਹੀ ਨਿਮਰਤਾ ਸਹਿਤ, ਕਿਸੇ ਹੰਕਾਰ 'ਚ ਨਾ ਆਉਣ, ਸੰਗਤ ਨਾਲ ਸਾਥ ਦਿੱਤਾ ਹੈ, ਅਸੀਂ ਧੰਨਵਾਦ ਕਰਦੇ ਹਾਂ। ਪਰ ਫਿਰ ਵੀ ਅਰਦਾਸ ਕਰਿਓ ਜੇ ਜਿਹੜੇ ਹਰਿਆਣਾ ਸਿੱਖ ਏਕਤਾ ਦਲ ਦੀ ਇਸ ਮੁਹਿੰਮ ਦੇ ਵਿੱਚ ਜੁੜਨਗੇ, ਉਹ ਸਾਰੇ ਬਿਨਾਂ ਹਉਮੈ ਤੋਂ ਤਿਆਗ ਕਰਕੇ
ਆਪਣੇ ਖਾਲਸਾ ਪੰਥ ਦੀ ਸੇਵਾ ਕਰਨ। ਕੋਈ ਉੱਠ ਕੇ ਨਾ ਜਾਇਓ ਜੇ 15 ਕੁ ਮਿੰਟ ਦੀ ਸੇਵਾ ਹੋਰ ਰਹਿ ਗਈ ਏ। ਅਸੀਂ ਇੱਕ ਅੱਜ ਹੋਰ ਵੀ ਇੱਥੋਂ ਬੇਨਤੀ ਕਰਾਂਗੇ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਕਿ ਸਾਡੇ ਸਾਰੇ ਹੀ ਸਤਿਕਾਰਯੋਗ ਹੈ ਮਹਾਂਪੁਰਸ਼ ਜਿੰਨੇ ਵੀ ਹੈ, ਪਰ ਇੱਕ ਚੀਜ਼ ਹੈ ਜਿਹੜੀ ਗੱਲ ਸੰਗਤ ਦੇ ਵਿੱਚੋਂ ਵੀ ਉੱਭਰ ਕੇ ਆਈ ਹੈ ਕਿ ਮਹਾਂਪੁਰਸ਼ੋ ਜਦੋਂ ਆਪਾਂ ਗੁਰੂ ਦੀ ਹਜ਼ੂਰੀ 'ਚ ਆ ਜਾਂਦੇ ਆ, ਤੁਸੀਂ ਆਪ ਦੇ ਜਿਹੜੇ ਆ ਨਾਲ ਅੰਗ ਰਕਸ਼ਕ ਹੈ ਜਿਨ੍ਹਾਂ ਵਰਦੀ ਪਾਈ ਹੁੰਦੀ ਹੈ, ਇਹ ਤੋਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਾਂਗੇ ਗੁਰੇਜ਼ ਕਰਿਆ ਕਰੋ, ਕਿਉਂਕਿ ਤੁਸੀਂ ਸਾਨੂੰ ਉਪਦੇਸ਼ ਦੇਣ ਵਾਲੇ ਹੋ, ਤੁਸੀਂ ਪ੍ਰਚਾਰ ਕਰਨ ਵਾਲੇ ਹੋ। ਤੇ ਸੰਗਤ ਦੇ ਵਿੱਚ ਇਸ ਚੀਜ਼ ਦਾ ਜਾਂਦਾ ਹੈ ਕਿ ਜੇ ਗੁਰੂ ਦਾ ਜਿਹੜਾ ਸਾਡਾ ਸੰਤ ਸਮਾਜ ਹੈ ਐਡਾ ਪਹੁੰਚਿਆ ਤੇ ਉਹ ਵਰਦੀ ਧਾਰੀ ਨਾਲ ਹੋਵੇ ਤੇ ਉਸ ਚੀਜ਼ ਦਾ ਇਤਰਾਜ਼ ਹੁੰਦਾ ਹੈ। ਸੰਗਤ ਵੱਲੋਂ ਬੇਨਤੀ ਹੈ, ਸਟੇਜ ਤੋਂ ਆਪਣਾ ਸੈਕਟਰੀ ਹੋਣ ਦੇ ਨਾਤੇ ਮੈਂ ਆਪ ਇਸ ਮੰਚ ਦੇ ਉੱਤੋਂ ਅਪੀਲ ਕਰ ਰਿਹਾ ਸਾਰੇ ਹੀ ਸੰਤ ਸਮਾਜ ਨੂੰ ਕਿ ਇਸ ਚੀਜ਼ ਦਾ ਉਚੇਚੇ ਤੌਰ 'ਤੇ ਧਿਆਨ ਰੱਖੋ, ਕਿਉਂਕਿ ਸੰਗਤ ਵੱਡੀ ਹੈ। ਸੰਗਤ ਦਾ ਹੁਕਮ ਗੁਰੂ ਸਾਹਿਬ ਨੇ ਵੀ ਮੰਨਿਆ ਹੈ ਤੇ ਤੁਹਾਡੇ ਵੀ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਗੋਂ ਤੋਂ ਸਾਡੀ ਹਰਿਆਣਾ ਸਿੱਖ ਏਕਤਾ ਦਲ ਦਾ ਜਿਹੜਾ ਸਟੇਜ ਹੈ ਉੱਥੇ ਅਸੀਂ ਕਿਸੇ ਵੀ ਸੰਤ ਮਹਾਂਪੁਰਸ਼ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਆਪਣਾ ਕੋਈ ਬਾਡੀਗਾਰਡ ਇਸ ਤਰ੍ਹਾਂ ਦਾ ਸਰਕਾਰੀ ਵਰਦੀ ਵਾਲਾ ਲੈ ਕੇ ਆਓ, ਕਿਉਂਕਿ ਸੰਗਤ ਦੇ ਵਿੱਚ ਇਹਦੇ ਪ੍ਰਤੀ ਗਲਤ ਭਾਵਨਾ ਜਾਂਦੀ ਹੈ। ਇਹ ਬੇਨਤੀ ਕਰਨੀ ਸੀ ਤੁਹਾਡੇ ਚਰਨਾਂ ਦੇ ਵਿੱਚ। ਹੁਣ ਮੈਂ ਧੰਨਵਾਦ ਕਰਾਂਗਾ। ਵੇਖੋ ਜਿੱਥੇ ਸੰਗਤ ਦਾ ਧੰਨਵਾਦ ਹੈ, ਤੁਸੀਂ ਸਵੇਰ ਤੋਂ ਬੈਠੇ ਹੋ। ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਸਾਨੂੰ ਇਤਫਾਕ ਬਖਸ਼ਿਆ। ਅਸੀਂ ਸਾਰੇ ਇੱਥੇ ਇਕਾਗਰ ਚਿੱਤ ਹੋ ਕੇ ਬੈਠੇ ਹਾਂ ਤੇ ਉਸ ਤੋਂ ਬਾਅਦ ਵੇਖੋ ਅਸਾਂ ਸਾਰਿਆਂ ਨੇ ਚੰਗੇ ਵਿਚਾਰਾਂ ਦੀ ਖੁਰਾਕ ਲਈ ਹੈ ਗੁਰਬਾਣੀ ਦੀ, ਪਰ ਇੱਕ ਖੁਰਾਕ ਜਿਹਦੀ ਪੂਰਤੀ ਇਹ ਪੇਟ ਹੈ ਉਹ ਸਾਡੇ ਕੀਤੀ ਹੈ ਸੰਤਾਂ ਮਹਾਂਪੁਰਸ਼ਾਂ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਨ ਲੱਗੇ ਹਾਂ। ਮੈਂ ਪਹਿਲਾਂ ਆਪਣੇ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਨਾਮ ਲਾਂਗਾ, ਉਸ ਤੋਂ ਬਾਅਦ ਤੁਸੀਂ ਜਕਾਰੇ ਦੀ ਗੂੰਜ ਦੇ ਨਾਲ ਉਹਨਾਂ ਦਾ ਧੰਨਵਾਦ ਕਰਿਓ ਜੇ। ਬਾਬਾ ਸੁੱਖਾ ਸਿੰਘ ਜੀ ਡੇਰਾ ਕਾਰ ਸੇਵਾ ਵਾਲੇ ਬਹੁਤ ਧੰਨਵਾਦੀ ਹਾਂ। ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਉਹਨਾਂ ਨੇ ਲੰਗਰ ਇੱਥੇ ਲੈ ਕੇ ਆਏ, ਬਹੁਤ ਧੰਨਵਾਦੀ ਹਾਂ। ਬਾਬਾ ਦਿਲਬਾਗ ਸਿੰਘ ਜੀ ਸ਼ੇਖਪੁਰਾ ਆਨੰਦਪੁਰ ਸਾਹਿਬ ਵਾਲੇ, ਜਲੇਬਾਂ ਦਾ ਲੰਗਰ ਲਾਇਆ ਸੰਗਤ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਗੁਰਮੀਤ ਸਿੰਘ ਜੀ ਪੰਜੋਖਰਾ ਸਾਹਿਬ ਜਿਹੜੇ ਸ਼ਾਹਬਾਦ ਹੁੰਦੇ ਆ ਤਰਨ ਤਾਰਨ ਵਾਲੇ ਮਹਾਂਪੁਰਖ, ਲੰਗਰ ਦੀ ਸੇਵਾ ਕੀਤੀ ਹੈ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਮੇਹਰ ਸਿੰਘ ਜੀ ਨਬੀਆਂਬਾਦ ਵਾਲੇ, ਉੱਥੋਂ ਲੰਗਰ ਪਕਾ ਕੇ ਸੰਗਤ ਵਾਸਤੇ ਇੱਥੇ ਲੈ ਕੇ ਆਏ ਨੇ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਤੀ ਸਤਿਕਾਰਯੋਗ ਬਾਬਾ ਤਰਲੋਚਨ ਸਿੰਘ ਜੀ ਨਾਨਕਸਰ ਸਿੰਘੜਾ ਵਾਲੇ, ਸਵੇਰ ਦਾ ਉਹਨਾਂ ਦਾ ਚਾਹ ਦਾ ਪਕੌੜਿਆਂ ਦਾ ਲੰਗਰ ਚੱਲਦਾ ਪਿਆ ਹੈ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਡਬਰੀ ਨਾਲ ਲੱਗਦਾ ਪਿੰਡ ਹੈ, ਵੀਰ ਸ਼ੇਰ ਸਿੰਘ ਨੰਬਰਦਾਰ ਰਿਸ਼ਪਾਲ ਸਿੰਘ, ਉਹਨਾਂ ਵੀਰਾਂ ਨੇ ਸਵੇਰ ਤੋਂ ਚਾਹ ਦਾ ਬਿਸਕੁਟਾਂ ਦਾ ਲੰਗਰ ਚੱਲਦਾ ਸੀ, ਸਾਰੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੇਰੇ ਕਰਨਾਲ ਵਾਲੇ ਨੌਜਵਾਨ ਵੀਰਾਂ ਨੇ ਸਵੇਰੇ ਤੋਂ ਪਤਾ ਨਹੀਂ ਕਿੰਨਾ ਕੁ ਜਲ ਜੀਰੇ ਦਾ ਅਤੂਟ ਲੰਗਰ ਵਰਤ ਰਿਹਾ ਹੈ, ਸੇਵਾ ਕੀਤੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਗੁਰਮੀਤ ਸਿੰਘ ਜੀ ਨਾਨਕਸਰ ਪ੍ਰੇਮ ਨਗਰ ਵਾਲੇ ਆਏ ਨੇ, ਹਾਜ਼ਰੀ ਲਵਾਈ ਹੈ, ਸੰਗਤ ਨੂੰ ਅਸੀਸ ਬਖਸ਼ੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂਗਾ, ਵੇਖੋ ਬੜੀ ਵੱਡੀ ਸੇਵਾ, ਜੋੜਿਆਂ ਦੀ ਸੇਵਾ ਜਿਹੜੀ ਹੈ ਉਹ ਕੀਤੀ ਹੈ ਨੌਜਵਾਨ ਸਿੰਘ ਸਭਾ ਰਾਮਨਗਰ ਨੇ, ਤੇ ਗੁਰੂ ਤੇਗ ਬਹਾਦਰ ਸੇਵਾ ਫਾਊਂਡੇਸ਼ਨ ਉਹ ਵੀ ਇੱਥੇ ਕਰਨਾਲ ਸੇਵਾ ਕੀਤੀ ਆ। ਉਹਨਾਂ ਨੇ ਇਹ ਸੇਵਾ ਲਈ ਜੋੜਿਆਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਾਰਕਿੰਗ ਦੀ ਜਿਹੜੀ ਸੇਵਾ ਹੈ ਭਾਈ ਕਨਈਆ ਜੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਕਰਨਾਲ ਉਹ ਕਰਦੇ ਸਨ ਪਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਦੇ ਪੰਡਾਲ ਦੀ ਸੇਵਾ ਗੁਰੂ ਨਾਨਕ ਸੇਵਕ ਜਥਾ ਕਰਨਾਲ ਵੱਲੋਂ ਕੀਤੀ ਗਈ ਹੈ ਸਜਾਵਟ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਰਕਾਰ ਦੇ PW ਡਿਪਾਰਟਮੈਂਟ ਜਿਹੜਾ ਵਿਭਾਗ ਹੈ ਉਹ 2 ਤੇ 3 ਦਿਨ ਤੋਂ ਸਾਡੀਆਂ ਸਾਰੀਆਂ ਸੇਵਾਵਾਂ ਕਰ ਰਿਹਾ ਹੈ, ਸੰਗਤ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਾਇਰ ਬ੍ਰਿਗੇਡ ਵਾਲੇ ਉਹਨਾਂ ਨੇ ਵੀ ਸੇਵਾ ਕੀਤੀ ਹੈ, ਧੰਨਵਾਦ ਕਰਦੇ ਹਾਂ। ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਅਨਾਜ ਮੰਡੀ ਦੇ ਸੈਕਟਰੀ ਸਾਹਿਬ ਦਾ। ਵੇਖੋ ਜਿਹੜੀ ਅਸਾਂ ਉਹਨਾਂ ਨੂੰ ਸੇਵਾ ਲਾਈ ਹੈ, ਉਹਨਾਂ ਨੇ ਬੜੀ
ਤਹਿ ਦਿਲੀ ਨਾਲ ਉਹ ਸੇਵਾ ਕੀਤੀ ਹੈ। ਅਸੀਂ ਬਾਰ-ਬਾਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵੇਖੋ ਉਹਨਾਂ ਦੇ ਵਿੱਚ ਕਿੰਨੀ ਜਜ਼ਬਾ ਸੀ ਕਿ ਉਹ ਸਿੱਖ ਸੰਗਤ ਦੀ ਸੇਵਾ ਕਰ ਸਕਣ। ਤੇ ਨਿਰਮਲ ਕੁਟੀਆ ਕਰਨਾਲ, ਜਿਹੜੇ ਤੁਹਾਨੂੰ ਸਭ ਨੂੰ ਪਤਾ ਹੈ, ਪਤਾ ਨਹੀਂ ਰੋਜ਼ਾਨਾ ਕਿੰਨੇ ਕੁ ਭੁੱਖਿਆਂ ਨੂੰ ਲੰਗਰ ਛਕਾਉਂਦੇ ਨੇ। ਅੱਜ ਵੀ ਬੜੀ ਵੱਡੀ ਸੇਵਾ ਕੀਤੀ ਹੈ ਲੰਗਰ ਦੀ ਨਿਰਮਲ ਕੁਟੀਆ ਵਾਲੀ। ਸਾਰੇ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਸਮਾਗਮ ਜਿਹੜਾ ਹੈ ਇਹ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਪੂਰਨ ਹੋਇਆ ਹੈ। ਮੈਂ 2 ਮਿੰਟ ਦੇ ਵਿੱਚ ਆ ਜਿਹੜੇ ਮੇਰੇ ਵੀਰ ਦੂਰ ਦਰਾਡੇ ਤੋਂ, ਵੇਖੋ ਬੜਾ ਇੱਕ ਵੱਡਾ ਉਦਮ ਉਪਰਾਲਾ ਹੈ ਸੰਗਤ ਨੂੰ ਪ੍ਰੇਰ ਕੇ ਬੱਸਾਂ ਗੱਡੀਆਂ ਦੇ ਵਿੱਚ ਬਿਠਾ ਕੇ ਲਿਆਉਣ ਦਾ। ਮੈਂ ਉਹਨਾਂ ਦਾ ਅਤੀ ਧੰਨਵਾਦ ਕਰਦਾ ਹਾਂ। ਹਰਪਿੰਦਰ ਸਿੰਘ ਜੀ ਵਿਰਕ ਕੁਰਸ਼ੇਤਰ ਤੋਂ ਬਹੁਤ ਸਾਥ ਦਿੱਤਾ ਭਾਈ ਸਾਹਿਬ ਨੇ। ਸਰਬਜੀਤ ਸਿੰਘ ਜੀ ਬਰਿਆਰ, ਬਾਬਾ ਕਸ਼ਮੀਰ ਸਿੰਘ ਜੀ ਸੈਕਟਰ 7 ਵਾਲੇ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਸਾਰੀਆਂ ਉਹਨਾਂ ਸੇਵਾਵਾਂ ਕੀਤੀਆਂ, ਆਪ ਪਹੁੰਚੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਅਤੀ ਸਤਿਕਾਰਯੋਗ ਨਵਾਬ ਮਲਿਕ ਜੀ ਨਰਵਾਲ ਸਾਹਿਬ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਸਵੇਰ ਤੋਂ ਇੱਥੇ ਵੇਖੋ ਬੜੀ ਇੱਕ ਵੱਡੀ ਤਪੱਸਿਆ ਹੈ। ਮੈਂ ਨਾ ਜਦੋਂ ਤੋਂ ਮੈਂ ਸਟੇਜ 'ਤੇ ਸੇਵਾ ਸੰਭਾਲ ਰਿਹਾ ਉਦੋਂ ਦਾ ਇੱਥੇ ਬੈਠੇ ਨੇ ਸਾਡੇ ਵਿੱਚ। ਤੇ ਇਹ ਵੇਖੋ ਤੁਹਾਡੇ ਗੁਰੂ ਇਤਿਹਾਸ, ਸਾਡੇ ਗੁਰੂ ਦੀ ਬਖਸ਼ਿਸ਼ ਹੈ ਕਿ ਵੇਖੋ ਉਹਨਾਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਹੈ। ਬੀਬੀ ਹਰਜਿੰਦਰ ਕੌਰ ਜੀ ਹਿਸਾਰ ਤੋਂ ਪਹੁੰਚੇ ਨੇ, ਧੰਨਵਾਦ ਕਰਦੇ ਹਾਂ। ਪਟਵਾਰੀ ਦਿਲਬਾਰ ਸਿੰਘ ਜੀ ਪੋਲੜ ਤੋਂ, ਬਲਵੰਤ ਸਿੰਘ ਜੀ ਸਾਹਿਬ ਰਿਟਾਇਰਡ ਜੱਜ ਨੇ, ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ 2 ਮਹੀਨੇ ਚ ਨਾਲ ਜਾਂਦੇ ਨੇ ਪਏ। ਬੜੇ ਧੰਨਵਾਦੀ ਆ ਉਹਨਾਂ ਦਾ, ਜੱਜ ਹੋ ਕੇ ਤੇ ਤੁਹਾਡੀ ਮੁਹਿੰਮ ਨਾਲ ਜੁੜੇ ਨੇ। ਤੇ ਨਿਮਾਣੇ ਸਿੱਖ ਵਜੋਂ ਕੋਈ ਉਹ ਨਹੀਂ ਕਿ ਕਈ ਵਾਰ VIP ਕਲਚਰ, ਬਿਲਕੁਲ ਨਹੀਂ, ਬੜੇ ਨਿਮਾਣੇ ਨਿਮਰਤਾ ਵਾਲੇ ਸਿੱਖ। ਅੰਗਰੇਜ਼ ਸਿੰਘ ਜੀ ਮਾਂਡੀ, ਸੁਰੇਸ਼ ਕੌਰ ਜੀ ਸਾਡੇ ਖਾਪਾਂ ਦੇ ਪ੍ਰਧਾਨ ਨੇ, ਹਾਜ਼ਰੀ ਲਵਾ ਕੇ ਗਏ ਨੇ, ਧੰਨਵਾਦ ਕਰਨੇ ਆ। ਰਜੌਂਦ ਪਿੰਡ ਤੋਂ, ਮੰਡਵਾਲ, ਕਰਨ ਵਿਹਾਰ ਤੋਂ, ਰਤਕ ਪਿੰਡ ਤੋਂ ਬੜੀ ਵੱਡੀ ਗਿਣਤੀ ਵਿੱਚ ਸੰਗਤ ਆਈ ਹੈ, ਬਹੁਤ ਬਹੁਤ ਧੰਨਵਾਦ। ਬਾਬਾ ਅਮਨਦੀਪ ਸਿੰਘ ਜੀ ਰੇਰ ਕਲਾਂ, ਉਹ ਵੀ ਇੱਥੇ ਪਹੁੰਚੇ ਸਨ, ਧੰਨਵਾਦ ਕਰਦੇ ਹਾਂ। ਪਿੰਡ ਰੁਖਸਾਣਾ, ਪਿੰਡ ਜੂੰਡਲਾ, ਪਿੰਡ ਰਾਮਪੁਰਾ ਬੱਸਾਂ ਭਰ ਕੇ ਪਹੁੰਚੇ ਨੇ, ਧੰਨਵਾਦ ਕਰਦੇ ਹਾਂ। ਪਿੰਡ ਘੁੰਮਰ ਖੇੜੀ ਕੁਰਸ਼ੇਤਰ, ਉਹ ਵੀ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਨੇ, ਧੰਨਵਾਦ ਹੈ। ਕੁਲਬੀਰ ਸਿੰਘ ਜੀ ਅੰਬਾਲਾ ਕੈਂਟ ਤੋਂ, ਮੁਖੀ ਨੇ ਸਰਬੱਤ ਦਾ ਭਲਾ ਦੇ, ਉਹ ਵੀ ਇੱਥੇ ਪਹੁੰਚੇ ਨੇ, ਧੰਨਵਾਦ। ਪਿੰਡ ਨਡਾਣਾ, ਉਹ ਵੀ ਇੱਥੇ ਪਹੁੰਚੀ ਵੱਡੀ ਗਿਣਤੀ ਸੰਗਤ, ਉੱਥੋਂ ਧੰਨਵਾਦ ਹੈ। ਬਿਕਰਮਜੀਤ ਸਿੰਘ ਜੀ ਗੰਜੋਗੜੀ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਗੜੀ ਸਾਹਿਬ, ਸਾਹਿਬ ਸਿੰਘ ਜੀ ਹਾਬੜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਾਬਾ ਹਰਪਿੰਦਰ ਸਿੰਘ ਜੀ ਆਲਮਗੀਰ, ਬਾਬਾ ਅਮਰੀਕ ਸਿੰਘ ਜੀ ਦੇ ਜਥੇਦਾਰ ਨੇ, ਉਹਨਾਂ ਨੇ ਉਚੇਚੇ ਤੌਰ ਤੇ ਉੱਥੋਂ ਜਿਹੜੀ ਸੰਗਤ ਨੂੰ ਪ੍ਰੇਰ ਕੇ ਇੱਥੇ ਭੇਜਿਆ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਗੁਰਦੁਆਰਾ ਗੁਰੂ ਅਰਜਨ ਦੇਵ ਸਿੰਘ ਸਭਾ, ਉਹ ਵੀ ਇੱਥੇ ਪਹੁੰਚੇ ਨੇ, ਸਾਰੀ ਕਮੇਟੀ ਦਾ ਧੰਨਵਾਦ। ਕੁਲਵੰਤ ਸਿੰਘ ਜੀ, ਨਿਰਮਲ ਸਿੰਘ ਜੀ, ਅਰਜਨ ਸਿੰਘ ਜੀ, ਸੁਖਦੇਵ ਸਿੰਘ ਜੀ, ਗੁਰਤਾਮ ਸਿੰਘ ਜੀ, ਇਹ ਪ੍ਰਧਾਨ ਸਾਰੇ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਲੰਗਰ ਦੀ ਸੇਵਾ ਪੰਜੋਖੜਾ ਸਾਹਿਬ ਤੋਂ ਮੈਂ ਪਹਿਲਾਂ ਵੀ ਕੀਤਾ, ਬਾਬਾ ਜੀ ਨੇ ਬਹੁਤ ਸੇਵਾ ਕੀਤੀ ਹੈ, ਤਰਨਤਾਰਨ ਵਾਲਿਆਂ ਨੇ, ਧੰਨਵਾਦ ਕਰਦੇ ਹਾਂ। ਆਲ ਇੰਡੀਆ ਮਜਬੀ ਸਿੱਖ ਭਾਈਚਾਰਾ, ਸਵਿੰਦਰ ਸਿੰਘ ਜੀ ਗਿੱਲ, ਮੈਂ ਉਹਨਾਂ ਦਾ ਨਾਮ ਅਨਾਉਂਸ ਕੀਤਾ ਵੀ ਆ ਕੇ 2 ਮਿੰਟ ਸੰਗਤ ਦੇ ਦਰਸ਼ਨ ਕਰ ਪਹੁੰਚ ਨਹੀਂ ਸਕੇ, ਉਦੋਂ ਉਹਨਾਂ ਦਾ ਵੀ ਧੰਨਵਾਦ। ਦਿਲਬਾਗ ਸਿੰਘ ਜੀ ਸਰਪੰਚ ਠਸਕਾ ਤੋਂ ਬੈਠੇ ਨੇ ਅਜੇ ਤੱਕ, ਬਹੁਤ ਬਹੁਤ ਧੰਨਵਾਦ। ਸਤਕਾਰ ਸਿੰਘ ਬੰਦਰਾਲਾ ਤੋਂ, ਬਲਦੇਵ ਸਿੰਘ ਜੀ ਬੰਦਰਾਲਾ, ਪਿੰਡ ਬਾਂਸਾ, ਪਿਉਂਤ, ਜੁੰਡਲਾ, ਸ਼ੇਖਪੁਰਾ, ਗੋਬਿੰਦਗੜ੍ਹ, ਡਾਚਰ, ਗੋਂਦਰ, ਸਾਰੇ ਹੀ ਕਰਨਾਲ 'ਚ। ਮੈਂ ਨਾ ਕੋਈ ਹਰਿਆਣੇ ਦਾ ਐਸਾ ਸਿੱਖਾਂ ਦਾ ਸਾਡਾ ਪਿੰਡ ਨਹੀਂ ਜਿੱਥੋਂ ਸੰਗਤ ਨਹੀਂ ਪਹੁੰਚੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਚਰਨ ਸਿੰਘ ਜੀ ਸਰਪੰਚ ਪਿੰਡ ਹਰਤਾਨ ਤੋਂ, ਪਿੰਡ ਸਿਕੰਦਰਾ ਪ੍ਰਧਾਨ ਸਾਹਿਬ ਇੱਥੇ ਅੱਗੇ ਵੀ ਮੈਂ ਬੋਲਿਆ ਸੀ, ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਦਾ ਵੀ ਗੁਰਬਾਜ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਲਦੇਵ ਸਿੰਘ ਜੀ ਰਾਮਗੜੀਆ ਫਤਿਆਬਾਦ ਤੋਂ, ਕਮਲ ਬਰਾੜ ਜੀ ਪਗੜੀ ਸੰਭਾਲ ਜੱਟਾ ਤੋਂ, ਬੀਗੜ ਪਿੰਡ, ਮੈਂ ਪਹਿਲਾਂ ਵੀ ਸੇਵਾ ਇਹਨਾਂ ਦੀ ਬੜੀ ਵੱਡੀ ਸੀ ਕਿ ਉਹ ਵੱਡੀ ਗਿਣਤੀ 'ਚ ਇੱਥੇ ਬੀਗੜ ਪਿੰਡ ਫਤਿਆਬਾਦ ਤੋਂ ਪਹੁੰਚੇ ਨੇ, ਧੰਨਵਾਦ। ਸਰਦਾਰ ਸ਼ੇਰ ਸਿੰਘ ਜੀ ਸਰਪੰਚ ਰਾਮਪੁਰਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਲਾਬ ਸਿੰਘ ਜੀ ਖਰਕੜਾ ਤੋਂ, ਉਹਨਾਂ ਦਾ ਵੀ ਧੰਨਵਾਦ। ਸਰਪੰਚ ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਜੋਧਾ ਸਿੰਘ ਜੀ ਰੁਖਸਾਣਾ ਤੋਂ, ਉਹਨਾਂ ਨੂੰ ਅਸਾਂ ਟਾਈਮ ਦੇਣਾ ਸੀ, ਪਰ ਕਿਉਂਕਿ ਸਾਡੀ ਇੱਕ ਮਰਿਆਦਾ ਸੀ ਕਿ ਅਸੀਂ 11:15 ਵਜੇ ਤੋਂ ਪਹਿਲਾਂ ਹੀ ਬੁਲਾਰਿਆਂ ਨੂੰ ਬੁਲਾਉਣਾ ਹੈ, ਇਸ ਕਰਕੇ ਉਹਨਾਂ ਨੂੰ ਸਮਾਂ ਨਹੀਂ ਦੇ ਸਕਦੇ, ਮਾਫੀ ਚਾਹਾਂਗੇ। ਸਰਪੰਚ ਗੁਰਚਰਨ ਸਿੰਘ ਜੀ ਉਰਲਾਣਾ ਤੋਂ ਵੱਡੀ ਗਿਣਤੀ ਵਿੱਚ ਜਥਾ ਲੈ ਕੇ ਆਏ ਸਨ, ਧੰਨਵਾਦ ਕਰਦੇ ਹਾਂ। ਮਾਤਾ ਜਸਵੰਤ ਕੌਰ ਜੀ,
ਪਿੰਡ ਦਨੌਲੀ ਤੋਂ ਬੜਾ ਵੱਡਾ ਇੱਕ ਕਾਫਲਾ ਬੀਬੀਆਂ ਦਾ ਲੈ ਕੇ ਪਹੁੰਚੇ ਸਨ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਰਦਾਰ ਸਾਹਿਬ ਸਿੰਘ ਜੀ ਬਾਜਵਾ ਪਿੰਡ ਮਲਕਪੁਰ ਤੋਂ ਬੜੀ ਵੱਡੀ ਗਿਣਤੀ 'ਚ ਉਹ ਇੱਥੇ ਪਹੁੰਚੇ ਹਨ, ਸੰਗਤ ਲੈ ਕੇ ਧੰਨਵਾਦ ਕਰਦੇ ਹਾਂ। ਗੁਰਵਿੰਦਰ ਸਿੰਘ ਜੀ ਵਕੀਲ ਸਾਹਿਬ ਪਾਣੀਪਤ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੀਬੀ ਹਰਮੀਤ ਕੌਰ ਜੀ ਬਾਂਸਾ ਬੜੇ ਸਤਿਕਾਰ ਵਾਲੇ ਨੇ, ਉਹਨਾਂ ਤੇ ਮਹਾਰਾਜ ਦੀ ਕਿਰਪਾ ਹੈ, ਵਿੱਚ ਬੈਠੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟਾਈਮ ਨਹੀਂ ਉਹਨਾਂ ਨੂੰ ਦੇ ਸਕੇ, ਮਾਫੀ ਚਾਹਾਂਗੇ। ਪੰਜੋਲਾ ਜ਼ਿਲ੍ਹਾ ਅੰਬਾਲਾ ਤੋਂ ਬੱਸ ਲੈ ਕੇ ਜਿਹੜੀ ਸੰਗਤ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਸਾਡੇ ਇੱਕ ਬੜੀ ਸੰਘਰਸ਼ਸ਼ੀਲ ਸਾਡੀ ਕਿਸਾਨ ਜਥੇਬੰਦੀ ਸ਼ਹੀਦ ਭਗਤ ਸਿੰਘ, ਉਹਦੇ ਵੀਰ ਪ੍ਰਧਾਨ ਸਾਹਿਬ ਅਮਰਜੀਤ ਸਿੰਘ ਜੀ ਮੋੜੀ, ਚੜਿਆਲਾ ਸਾਹਿਬ, ਸਾਰੀ ਟੀਮ ਬੈਠੀ ਏ। ਇਹ ਕਿਸਾਨ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਡਾਂਗਾ ਮਾਰ ਨਾ ਖਾਧੀ, ਸਭ ਤੋਂ ਜ਼ਿਆਦਾ ਪਰਚੇ ਨਾ ਕਰਾਏ। ਮੇਰਾ ਵੀਰ ਨਵਦੀਪ ਜਲਵੇੜਾ, ਇਹਨਾਂ ਸਾਰਿਆਂ ਨੇ ਵਿਚਾਰਿਆਂ ਮਾਰਾਂ ਬੜੀਆਂ ਖਾਧੀਆਂ। ਕੌਮ ਨੂੰ ਚਾਹੀਦਾ ਏ ਜਿੱਥੇ ਵੀ ਇਹੋ ਜਿਹਾ ਭਰਾ ਕੋਈ ਹੋਕਾ ਦੇਵੇ, ਕੋਈ ਜਥੇਬੰਦੀ ਦੇਵੇ, ਸਾਰੇ ਪਹੁੰਚਿਆ ਕਰੋ। ਪਿੰਡ ਚਗਤਾ ਤੇ ਪਿੰਡ ਅਮੂਪੁਰ, ਮੈਂ ਅਮੂਪੁਰ ਵਾਲਿਆਂ ਦਾ ਇੱਕ ਬਗਾ ਵਾਸਤੇ ਧੰਨਵਾਦ ਕਰਾਂਗਾ ਸਪੈਸ਼ਲ ਸਟੇਜ ਤੋਂ ਕਿ ਤੁਹਾਡੇ ਉਹਨਾਂ ਭਰਾਵਾਂ ਚਾਰਾਂ ਦੇ ਮਕਾਨ ਟੁੱਟੇ ਤੇ ਸਾਰੀ ਕੌਮ ਨੂੰ ਦਰਦ ਆਇਆ। ਅੱਜ ਸਾਰਾ ਹਰਿਆਣਾ ਤੁਹਾਡੇ ਅੱਜ ਪਿੱਠ ਪਿੱਛੇ ਆ ਕੇ ਖਲੋ ਗਿਆ ਏ। ਜੇ ਤੁਹਾਡੇ ਮਕਾਨ ਨਾ ਟਹਿੰਦੇ ਤੇ ਮੇਰੇ ਖਿਆਲ ਅਸੀਂ ਇਕੱਠੇ ਨਾ ਹੁੰਦੇ, ਕਿਉਂਕਿ ਇਹਦੀ ਜੜ ਜਿਹੜੀ ਹੈ ਸਿੱਖ ਸੰਮੇਲਨ ਦੀ, ਉਹ ਉੱਥੋਂ ਹੀ ਵੱਜੀ ਹੈ। ਮੇਰਾ ਵੀਰ ਰਾਣਾ ਜੋੜ ਫਤਿਆਬਾਦ ਤੋਂ ਪਹੁੰਚਿਆ ਹੈ, ਮੈਂ ਬੈਠਾ ਸਾਹਮਣੇ, ਦਰਸ਼ਨ ਕੀਤੇ ਨੇ, ਬਹੁਤ ਬਹੁਤ ਧੰਨਵਾਦ। ਵੇਖੋ ਦੂਰ ਬੜੀ ਹੈ, ਪਰ ਇਹਨਾਂ ਦਾ ਹੌਸਲਾ ਹੈ ਕਿ ਹੁਣ ਤੱਕ ਬੈਠੇ ਨੇ, ਮੈਂ ਧੰਨਵਾਦ ਕਰਦਾ ਉਹਨਾਂ ਨਾਲ। ਪ੍ਰਧਾਨ ਜੀ ਮਹਿੰਦਰ ਸਿੰਘ ਜੀ ਵਧਵਾ, ਸਾਰੇ ਤੁਸੀਂ ਸਤਿਕਾਰਯੋਗ ਬੈਠੇ ਹੋ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਆਨੰਦ ਸਾਹਿਬ ਦਾ ਪਾਠ ਹੋਵੇਗਾ, ਅਰਦਾਸ ਹੋਣੀ ਹੈ, ਗੁਰੂ ਮਹਾਰਾਜ ਜੀ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਦੇਗ ਵਰਤਾਈ ਜਾਣੀ ਹੈ। ਮੈਂ ਉਸ ਤੋਂ ਪਹਿਲਾਂ 1 ਮਿੰਟ ਵਾਸਤੇ ਵੀਰ ਬਲਵਿੰਦਰ ਸਿੰਘ, ਇਹ ਉਹ ਯੋਧਾ ਏ ਵਿਚਾਰਾ ਘਰ ਘਰ ਜਾ ਕੇ, ਪਤਾ ਨਹੀਂ ਆ ਸਾਰਾ ਹੀ ਇਹਨੇ ਏਰੀਆ ਸਾਂਭਿਆ ਸੀ, ਕੁਰਸ਼ੇਤਰ, ਅੰਬਾਲਾ, ਯਮੁਨਾ ਨਗਰ, ਪੰਜੋਰ ਤੱਕ ਗਿਆ ਤੇ ਘਰ ਘਰ ਜਾ ਕੇ ਹੋਕਾ ਲਾਇਆ। 1 ਮਿੰਟ ਵਾਸਤੇ ਤੁਹਾਡਾ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਹੈ ਵੀਰ ਬਲਵਿੰਦਰ ਸਿੰਘ ਜੀ, ਆਓ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸਿੱਖ ਸੰਗਤਾਂ ਬੈਠੀਆਂ ਨੇ ਜਾਂ ਲੰਗਰ ਵਾਲੇ ਪਾਸੇ ਲੰਗਰ ਛਕ ਰਹੀਆਂ ਨੇ, ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਹੈ। ਚਲੋ ਵਿਚਾਰਾਂ ਸਵੇਰ ਤੋਂ ਚੱਲ ਰਹੀਆਂ ਨੇ ਤੇ ਬੇਨਤੀ ਇੱਕ ਜ਼ਰੂਰੀ, ਜਿੱਥੋਂ ਜਿੱਥੋਂ ਵੀ ਆਪਾਂ ਚੱਲ ਕਰਕੇ ਆਏ ਹਾਂ ਕਿ ਅਗਲਾ ਸਾਲ 2025 ਆ ਰਿਹਾ ਹੈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਤੇ ਥੋੜੇ ਦਿਨ ਪਹਿਲਾਂ ਗੁਰਦੁਆਰਾ ਪਾਤਸ਼ਾਹੀ 6ਵੀਂ ਵਰਕਸ਼ਾਪ ਰੱਖੀ ਗਈ ਸੀ ਪੂਰੇ ਹਰਿਆਣੇ ਦੀ। 18 ਲੱਖ ਸਿੱਖ ਵਸਦਾ ਹੈ ਤੇ ਉੱਥੇ ਜਿੰਨੇ ਵੀ ਜਥੇਬੰਦੀਆਂ ਆਈਆਂ ਸਨ, ਸਭ ਨੇ ਵਿਸ਼ਵਾਸ ਦਿਵਾਇਆ ਕਿ ਹਰਿਆਣੇ ਦੇ ਵਿੱਚ ਅਗਲਾ ਸਾਲ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਤਾਬਦੀ ਆਪਾਂ 2 ਲੱਖ ਸਹਿਜ ਪਾਠਾਂ ਦੇ ਭੋਗ ਪਾ ਕਰਕੇ ਮਨਾਵਾਂਗੇ। ਸੋ ਮੇਰੀ ਬੇਨਤੀ ਹੈ, ਜਿੰਨੀ ਵੀ ਜਥੇਬੰਦੀਆਂ ਆਈਆਂ ਹਨ, ਸੁਸਾਇਟੀਆਂ ਆਈਆਂ ਹਨ, ਗ੍ਰੰਥੀ ਸਿੰਘ ਪ੍ਰਚਾਰਕ ਆਏ ਹਨ, ਸਾਰਿਆਂ ਨੂੰ ਬੇਨਤੀ ਹੈ ਕਿ ਹਰ ਇੱਕ ਦਾ ਘਰ ਧਰਮਸ਼ਾਲਾ ਆਪਾਂ ਰਲ ਮਿਲ ਕੇ ਬਣਾਉਣਾ ਹੈ। ਘਰ ਧਰਮਸ਼ਾਲਾ ਬਣਾਉਣ ਲਈ ਸਾਨੂੰ ਪੋਥੀਆਂ ਦੀ, ਸੈਂਚੀਆਂ ਸਾਹਿਬ ਦੀ ਲੋੜ ਪਵੇਗੀ ਤੇ ਜੋ ਆਪਾਂ ਖਰੀਦਣ ਜਾਵਾਂਗੇ 1200 ਰੁਪਏ ਦਾ ਸੈੱਟ ਮਿਲੇਗਾ। ਪਰ ਅੱਜ ਜਿੰਨੀਆਂ ਵੀ ਸੰਗਤਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਲਿਸਟਾਂ ਤਿਆਰ ਕਰਨਗੀਆਂ ਸਹਿਜ ਪਾਠ ਕਰਨ ਦੇ ਲਈ, ਉਹਨਾਂ ਪਿੰਡਾਂ ਦੇ ਵਿੱਚ ਪੋਥੀਆਂ, ਸੈਂਚੀਆਂ ਬਿਲਕੁਲ ਫ੍ਰੀ ਸੇਵਾ 'ਚ ਦਿੱਤੀਆਂ ਜਾਣਗੀਆਂ, ਬਿਲਕੁਲ ਫ੍ਰੀ ਸੇਵਾ 'ਚ। ਸੋ ਅੱਜ ਸੰਗਤ ਜੀ ਬੜੀ ਲੋੜ ਹੈ, ਅਸੀਂ ਬਾਣੀ ਤੇ ਬਾਣੇ ਦੇ ਨਾਲ ਵੀ ਜੁੜੀਏ। ਹਰਿਆਣੇ ਦੇ ਵਿੱਚ ਤਕਰੀਬਨ 350 ਪਿੰਡਾਂ ਦੇ ਵਿੱਚ ਸੰਗਤ ਆਪ ਸਹਿਜ ਪਾਠ ਕਰ ਰਹੀ ਹੈ ਤੇ ਮੇਰੀ ਬੇਨਤੀ ਹੈ ਸਾਰੀ ਹਰਿਆਣੇ ਦੀ ਸਿੱਖ ਸੰਗਤ ਜਿੰਨੀ ਵੀ ਪੁੱਜੀ ਹੈ ਕਿ ਬਾਹਰ ਸਟਾਲ ਵੀ ਲੱਗਿਆ ਹੋਇਆ ਸਹਿਜ ਪਾਠ ਸੇਵਾ ਲਹਿਰ ਦਾ, ਜਿਨ੍ਹਾਂ ਨੂੰ ਪੋਥੀਆਂ ਸੈਂਚੀਆਂ ਚਾਹੀਦੀਆਂ ਨੇ ਆਪੋ ਆਪਣਾ ਬਾਹਰ ਐਡਰੈਸ ਲਿਖਵਾ ਸਕਦੇ ਨੇ। ਅਸੀਂ ਆਪ ਜੀ ਦੇ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਬਿਲਕੁਲ ਫ੍ਰੀ ਸੇਵਾ 'ਚ ਸਮਾਗਮ ਅਸੀਂ ਕਰਦੇ ਹੁੰਦੇ ਹਾਂ। ਕੋਈ ਟਰਾਂਸਪੋਰਟਰ ਦਾ ਖਰਚਾ ਨਹੀਂ, ਕੋਈ ਦਸਵੰਧ ਦੀ ਅਪੀਲ ਨਹੀਂ, ਕੋਈ ਰਸੀਦ ਬੁੱਕ ਨਹੀਂ ਸਾਡੇ ਕੋਲ। ਸੋ ਆਪ ਵੱਧ ਤੋਂ ਵੱਧ ਸੰਗਤ ਜੀ ਆਪਣੇ ਪਿੰਡਾਂ ਦੇ ਵਿੱਚ ਇਸ ਸ਼ਤਾਬਦੀ ਸ਼੍ਰੀ ਸਹਿਜ ਪਾਠਾਂ ਦੇ ਭੋਗਾਂ ਦੇ ਨਾਲ ਮਨਾਈਏ। ਸ੍ਰੀ ਸਹਿਜ ਪਾਠ ਸੇਵਾ ਲਹਿਰ ਸੁਸਾਇਟੀ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਪੂਰੇ ਵਿਸ਼ਵ ਦੀ ਗੱਲ ਕਰੀਏ ਅੱਜ
ਪੂਰੇ ਭੇਟਾ ਰਹਿਤ ਪੋਥੀ ਸਾਹਿਬ ਪਹੁੰਚ ਰਹੀ ਹੈ। ਤੇ ਆਪ ਜੀ ਨੰਬਰ ਨੋਟ ਕਰ ਸਕਦੇ ਹੋ ਆਪਣੇ ਪਿੰਡਾਂ 'ਚ ਜਿਨ੍ਹਾਂ ਨੇ ਸਮਾਗਮ ਕਰਾਉਣੇ ਹੋਣ। 9896964706 9896964706। ਆਪ ਜੀ ਇਸ ਨੰਬਰ ਨੂੰ ਸਹਿਜ ਪਾਠ ਸੇਵਾ ਦੇ ਨਾਮ ਤੋਂ ਐਡ ਕਰਕੇ ਜਿੱਥੇ ਵੀ ਸੰਗਤ ਸਹਿਜ ਪਾਠ ਕਰਨਾ ਚਾਹੁੰਦੀ ਹੈ ਉੱਥੇ ਪੋਥੀ ਸਾਹਿਬ ਨਾਲ ਮਿਲ ਕੇ ਆਪਾਂ ਨੇ ਪਹੁੰਚਾਉਣੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਸਾਰੀਆਂ ਸਰਬੱਤ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਬੈਠੇ ਨੇ ਸਾਡੇ ਵਿੱਚ, ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਨਾਮ ਪਹਿਲਾਂ ਨਹੀਂ ਲੈ ਸਕੇ, ਮਾਫੀ ਚਾਹਾਂਗੇ। ਮੇਰੇ ਵੀਰ ਗੁਰਬਾਜ ਸਿੰਘ ਜੀ ਚੱਕਦਾ ਚੇਨਈ ਤੋਂ ਸਪੈਸ਼ਲ ਸੰਗਤ ਦੇ ਦਰਸ਼ਨ ਕਰਨ ਵਾਸਤੇ ਆਏ ਨੇ, ਬੈਠੇ ਨੇ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਜੀ ਆਪ ਆਨੰਦ ਸਾਹਿਬ ਦਾ ਪਾਠ ਕਰੋ, ਉਸ ਤੋਂ ਬਾਅਦ ਅਰਦਾਸ, ਹੁਕਮਨਾਮਾ ਸਾਹਿਬ ਤੇ ਦੇਗ ਲੈ ਕੇ ਫਿਰ ਅਸੀਂ ਸਮਾਪ ਗੁਰੂ ਸਾਹਿਬ ਜਾਣਗੇ ਤੇ ਅਸਾਂ ਸਾਰਿਆਂ ਨੇ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤੰਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਈ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੀ। ਹਰ ਨਾਲ ਰਹੋ ਤੂੰ ਮਨ ਮੇਰੀ, ਦੁਖ ਸਭ ਵਿਸਾਰਨਾ। ਅੰਗੀਕਾਰੁ ਕਰੀ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੀ। ਸਾਚੀ ਸਾਹਿਬਾ ਕਿਆ ਨਾਹੀ ਕਰ ਤੇਰੀ, ਘਰ ਤਾਂ ਤੇਰੀ ਸਭ ਕੁਛ ਹੈ। ਜਿਸ ਦੇਹ ਸੋ ਪਾਵੀ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੀ, ਨਾਮ ਜਿਨ ਕੈ ਮਨ ਵਸਿਆ। ਵਾਜੀ ਸ਼ਬਦ ਕਨੇਰੀ, ਕਹਿ ਨਾਨਕ ਸੱਚੀ ਸਾਹਿਬ ਕਿਆ ਨਹੀਂ ਕਰ ਤੇਰੀ। ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਜਿਹਦੀਆਂ ਏ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ ਸ਼ਬਦ ਰੂਪੀ ਆਰੂ। ਸਾਚਾ ਨਾਮ ਮੇਰਾ ਆਧਾਰੂ, ਵਾਜੀ ਪੰਚ ਸ਼ਬਦ ਤਿਤਕਾਰ ਸੁਭਾਗੀ। ਕਾਰ ਸੁਭਾਗੀ ਸ਼ਬਦ ਵਾਜੀ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਦੁਆਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕੈਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੀ। ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਣਹਦ ਵਾਜੀ। ਆਨੰਦ ਸੁਨੋ ਵੱਡ ਭਾਗੀਓ, ਸਗਲ ਮਨੋਰਥ ਪੂਰੀ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੀ ਸਗਲ ਵਿਸੂਰੀ। ਦੁਖ ਰੋਗ ਸੰਤਾਪ ਉਤਰੀ, ਸੋਹਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੀ, ਪੂਰੀ ਗੁਰਤੀ ਜਾਣੀ। ਸੁਨਤੀ ਪੁਨੀਤ ਕਹਿਤੀ ਪਵਿੱਤ, ਸਤਿਗੁਰ ਆ ਭਰਪੂਰੀ। ਬਿਨਵੰਤ ਨਾਨਕ ਗੁਰ ਚਾਰਨ ਲਾਗੀ, ਵਾਜੇ ਅਣਹਦ ਤੁਰੀ ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਤਰਤ ਮਹਤ। ਦਿਵਸ ਰਾਤ ਦੁਇਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੀ ਦੂਰ। ਜਿਨੀ ਨਾਮ ਤੇ ਆਇਆ, ਗਈ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ, ਗਈ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ ਤੁਮ ਜੀਉ ਪਿੰਡ ਸਭ ਮਾਤ ਪਿਤਾ ਹਮ ਬਾਰਿਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਰੇ। कोई न जाने तुमरा ऊंचे ते सगल समगरी तुमरे सूत्र तारी तुम ते होए। तुमरी गत मित नानक दास सदा कुर्बानी। बोलो जी वाहिगुरु वाहिगुरु। एक ओंकार वाहिगुरु जी की फतेह। श्री भगवती जी सहाय वार श्री भगवती जी की पातशाही 10वीं। प्रीतम भगवती सिमर कै गुरु नानक लई त्याए। फिर अंगद गुरु ते अमरदास रामदास से हुई सहाय। अर्जुन हर गोबिंद नू सिमरों श्री हर राय। श्री हर कृष्ण ध्याइए जिस डिठै सब दुख जाए। तेग बहादुर सिमरै करनौ निद्या भी ताई सब थाई हुई सहाय। 10वां पातशाह साहिब श्री गुरु गोबिंद सिंह साहिब जी सब थाई होई सहाय। 10 पातशाहियां दी जोत श्री गुरु ग्रंथ साहिब जी दी पाठ दीदार दा ध्यान धर के बोलो जी बोलो जी। 5 प्यारियां 4 साहिबजादियां 40 मुक्तियां हठियां जपियां तपियां जिन्हां नाम जपिया वंड छकिया दीक चलाई ती गवाही। देख के अंडिड़ कीता तिन्हां प्यारियां सचियारियां दी कमाई दा ध्यान धर के बोलो जी। जिन्हां ਸਿੰਘਾਂ ਸਿੰਘਣੀਆਂ ਧਰਮੀ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨੇ ਹਾਰਿਆ ਸਿੱਖੀ ਕਿਸਾ ਸਵਾਸਾਂ ਸੰਗ ਨਿਭਾਈ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। 5 ਤਖ਼ਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। प्रथम सर्वत खालसा जी की अरदास है जी। सर्वत खालसा जी को वाहिगुरु वाहिगुरु वाहिगुरु। चितावी चितावन का सदका सार्व सुख हुई जान जा खालसा साहिब। तहाँ तां रछिया रियायत दीक तिक फतेह बिरद की पैज। पंथ की जीत श्री साहिब जी सहाय। खालसा जी के बोल वाले बोलो जी। सिखा नू सिखी दान कीस दान रहत दान। भवीक दान विसा दान भरोसा दान। दाना सिरदान नाम दान श्री अमृतसर जी के इशनान। चौंकियाँ झंडी बुंगी जुगो जुग टल। धर्म का जयकार बोलो जी। सिखां दा मन नीवा मत उच्ची मत दे राखे आप अकाल पुरख वाहिगुरु। हे अकाल पुरख वाहिगुरु अपने पंथ दे सदा सहाई दातार जीओ। श्री ननकाना साहिब ते होर गुरुद्वारियां ਗੌਰ ਧਾਮਾਂ ਦੀ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ।
ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੀ ਮਾਨ ਸਤਿਗੁਰੂ ਨਿਤਾਣਿਆਂ ਦੀ ਤਾਨ ਸਤਿਗੁਰੂ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੀ ਛਤਰ ਛਾਇਆ ਹੇਠ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਮਹਾਰਾਜ ਜੋ ਸੰਮੇਲਨ ਕੀਤਾ ਗਿਆ ਪਾਤਸ਼ਾਹ ਜੀਓ। ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਏ ਕਾਰਜ ਦੇ ਸਵਾਰ ਸਤਿਗੁਰ ਸਾਖੀਏ ਦੇ ਮਾਂ ਵਾਕਾਂ ਅਨੁਸਾਰ ਮਹਾਰਾਜ ਆਪਣੇ ਗੁਰਸਿੱਖਾਂ ਦੇ ਜਿਸ ਤਰ੍ਹਾਂ ਸ਼ੁਰੂ ਤੋਂ ਮਹਾਰਾਜ ਅੰਗ ਸੰਗ ਸਹਾਈ ਹੋ ਕਰਕੇ ਹਰ ਥਾਂ ਤੇ ਫਤਿਹ ਬਖਸ਼ਦੇ ਆਏ ਹੋ, ਇਸੇ ਤਰ੍ਹਾਂ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ। ਮੈਂ ਤੋਦੇ ਅੱਗੇ ਅਰਦਾਸ ਮੈਂ ਹੋਰ ਥਾਉ ਨਾਹੀਂ, ਜਿਸ ਪੈ ਕਰੂੰ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ। ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਮਹਾਰਾਜ ਆਪ ਕਿਰਪਾ ਕਰਨੀ। ਮਹਾਰਾਜ ਜਿਸ ਮੰਗਾਂ ਨੂੰ ਮੁੱਖ ਰੱਖਦਿਆਂ ਲੋੜਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਬੱਚਿਆਂ ਨੇ ਹਰਿਆਣਾ ਵਿੱਚ ਪਹਿਲੀ ਵਾਰ ਇਹ ਸੰਮੇਲਨ ਕੀਤਾ। ਆਪ ਨੇ ਬਹੁਤ ਰਹਿਮਤਾਂ ਬਖਸ਼ਾਂ ਕੀਤੀਆਂ। ਆਪ ਜੀ ਦੀ ਪ੍ਰੇਰਨਾ ਦੇ ਸਦਕਾ ਮਹਾਰਾਜ ਸਾਰੇ ਹਰਿਆਣਾ ਪੰਜਾਬ ਯੂਪੀ ਆਦਿਕ ਤੋਂ ਗੁਰਸਿੱਖ ਸੰਗਤਾਂ ਇਕੱਤਰਤ ਹੋਈਆਂ ਹਨ। ਸਭ ਦੀ ਤਨ ਮਨ ਧਨ ਕਰਕੇ ਹਾਜ਼ਰੀ ਸੇਵਾ ਭੇਟਾ ਪ੍ਰਵਾਨ ਕਰਨੀ। ਮਹਾਰਾਜ ਜਿਸ ਮੁੱਦੇ ਨੂੰ ਮੁੱਖ ਰੱਖਦਿਆਂ ਆਪ ਜੀ ਦੀ ਅਸੀਸ ਪ੍ਰਾਪਤ ਕੀਤੀ ਹੈ, ਆਪ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜਾਂ ਜਿਸ ਦੇ ਹੋਏ ਵੱਲ ਸੋ ਕਦੇ ਨਾ ਹਾਰਦਾ। ਆਪ ਆਪਣੇ ਬੱਚਿਆਂ ਨੂੰ ਸੁਚੱਜੀ ਮੱਧ ਪ੍ਰੇਮ ਪਿਆਰ ਇਤਫਾਕ ਏਕਤਾ ਦੀ ਦਾਤ ਨਿਮਰਤਾ ਦੀ ਦਾਤ ਦਰੋਂ ਕਰਮ ਬਖਸ਼ਿਸ਼ ਕਰਨੀ। ਭਾਈਚਾਰਾ ਸਾਰਿਆਂ ਦਾ ਕਾਇਮ ਰਵੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਆਉਣ ਵਾਲੇ ਸਾਰੇ ਸਮੇਂ ਦੇ ਵਿੱਚ ਮਹਾਰਾਜ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ ਦੀ ਅਸੀਸ ਦੇ ਕਰਕੇ ਆਪਣੇ ਪੰਥ ਨੂੰ ਸਦਾ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਮਿਹਰ ਪ੍ਰਿਆਤ ਰੱਖਣਾ ਹਰ ਥਾਂ ਤੇ ਫਤਿਹ ਬਖਸ਼ਿਸ਼ ਕਰਨੀ। ਗੁਰ ਮੇਰੇ ਸੰਗ ਸਦਾ ਹੈ ਨਾਲੇ ਅੰਗ ਸੰਗ ਸਹਾਈ ਰਹਿਣਾ ਜੀ ਮਿਹਰਬਾਨ। ਆਪ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਸ਼ਬਦ ਕੀਰਤਨ ਗੁਰਮਤਿ ਵਿਚਾਰਾਂ ਢਾਡੀ ਵਾਰਾਂ ਸੇਵਾ ਸੰਭਾਲਦਿਆਂ ਜਾਣੇ ਅਣਜਾਣੇ ਅੰਦਰ ਅਨੇਕ ਪ੍ਰਕਾਰ ਦੀਆਂ ਊਣ ਤਾਈਆਂ ਰਹਿ ਗਈਆਂ ਨੇ। ਮਹਾਰਾਜ ਅਣਜਾਣ ਬੱਚੇ ਸਮਝ ਕਰਕੇ ਮੁਆਫ ਕਰ ਦੇਣਾ। ਦਰੋਂ ਘਰੋਂ ਸਮਤ ਬਖਸ਼ਿਸ਼ ਕਰਨੀ ਜੀ ਮਿਹਰਬਾਨ। ਸਤਿਗੁਰ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੈ ਲਿਓ ਉਭਾਰ। 6 ਪੌੜੀਆਂ ਆਨੰਦ ਸਾਹਿਬ ਜੀ ਕੀ ਜਾਪ ਹੋਏ। ਪਵਿੱਤਰ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਦਰ ਪ੍ਰਵਾਨ ਕਰੋ। ਪ੍ਰਵਾਨੇ ਪ੍ਰਸ਼ਾਦ ਸਰਬੱਤ ਸੰਗਤਾਂ ਵਿੱਚ ਵਰਤਾਵਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਹਰਿਆਣਾ ਸੇ ਏਕਤਾ ਦਲ ਵੱਲੋਂ ਬੇਅੰਤ ਅਰਦਾਸ ਭੇਟ ਪ੍ਰਵਾਨ ਕਰਨੀ। ਕਿਰਤ ਕਮਾਈਆਂ 'ਚ ਬਰਕਤ ਆਪਣੇ ਬੱਚਿਆਂ ਨੂੰ ਸਦਾ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਕੇ ਮਹਾਰਾਜ ਇਹਨਾਂ ਮੋਰਚਿਆਂ ਨੂੰ ਫਤਿਹ ਕਰਨ ਵਾਸਤੇ ਸਦਾ ਸੀਸ ਬਖਸ਼ਣੀ। ਤਿਲ ਫੁੱਲ ਪ੍ਰਵਾਨ ਕਰਨੇ ਕਿਰਤ ਕਮਾਈ ਬਰਕਤ ਬਖਸ਼ਣੀ। ਮਹਿੰਦਰ ਸਿੰਘ ਸ਼ਿੰਗਾਰੀ ਵੱਲੋਂ ਸਤਿਗੁਰ ਤਿਲ ਫੁੱਲ ਪ੍ਰਵਾਨ ਕਰਨੇ। ਸਭ ਦੀ ਤਨ ਮਨ ਧਨ ਕਰਕੇ ਹਾਜ਼ਰੀ ਸੇਵਾ ਭੇਟਾ ਪ੍ਰਵਾਨ ਕਰਦਿਆਂ ਇਲਾਹੀ ਫੁਰਮਾਨ ਜੁਗੋ ਜੁਗ ਟਲ ਹੁਕਮਨਾਮਾ ਬਖਸ਼ ਕੇ ਕਿਰਤਾਰਥ ਕਰੋ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਨ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਸਾਬ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਾਪ ਕੋ ਮਿਲਵੋ ਚੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਾ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ। ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਜੋ ਸ਼ਰਧਾ ਕਰ ਸੇਵੰਦੇ। ਬੋਲੇ